लो भाई कर लो। सेवा सिंह एक बहुत तगड़े सूझवान पढ़े लिखे चंगे किसान आज़ादी घुलाटीए सीगे। आज़ादी किस नूं मिलनी है, अंग्रेज़ां नूं बाहर क्यों कढ़ना है, उस तो बाद हिंदुस्तान का की नक्शा होगा, ये बारे सारिਆਂ ਨੂੰ ज़्यादा पता नहीं सी। सर सेवा सिंह ਨੂੰ पता सी कि ਜਦੋਂ अंग्रेज चलिया गया ये जमहूरीयत ਦਾ दिन हैगा। जमहूरीयत ਦੇ ਨਾਲ ही राज बनाए जाते हैं तो वो चाहते सी कि सिख कौम नूं जिथे बहुत गिनती मुसलमान ते हिंदू की ज़्यादा है उन्होंने तो अपने अपना किता मिल जूगा, पर सिख कित्थे जाणगे। महाराजा भुपिंदर सिंह जिन्हां दे कोले बहुत ज़्यादा पावर सीगी, वो इन्हां दा फायदा लैके अंग्रेज दे नाल गल कर सकते सी कि जे मुसलमानों का जिन्हें का कुछ बन रहा है, नेहरू गांधी का बन रहा है, फिर सिखां का की बनूगा। ये गल साडे आज़ादी घुलाटिया ने नहीं की है। अज असी 100 साल सेंटर कहता है कि असी नेता जी सुभाष चंद्र बोस का 100वां साल मनाना है, पर तुहानू पता होना चाहिए कि नेहरू ते गांधी ने सुभाष चंद्र बोस जी नूं तानाशाही हिटलर दे नाल मिलाता सीगा, जर्मन दे नाल, इटली दे तानाशाह मुसोलिनी दे नाल ते जापान दे तानाशाह टोजो दे नाल। ते नेता जी जाके जापान दे नाल रल गए सीगे। 1942 दे विच जापान ने एंडमान आइलैंड्स फतेह करता सी, जिथे साडा काला पानी सी, जिथे साडे आज़ादी दे घुलाटीए बब्बर ते बाबे काला पानी दे विच बंद सीगे। पर सुभाष चंद्र बोस दा 100 ते 20 साल होर मना लो। वो मैं पुछदा कि जदों तुसी जापानियां दे नाल रल के काला पानी दे उत्ते कब्जा कर लिया सी, फिर जिहड़े गदरी बाबे सीगे, बब्बर सीगे, वो तुसी क्यों नहीं छड़ाए हैगे। हुण सुभाष चंद्र बोस का बुत अंमृतसर पहाड़ी दे उत्ते है ते थल्ले उतरदे हैं ते दरबार साहब है। किसी नूं नहीं सुझिया कि सुभाष चंद्र बोस ने तां जिहड़े काला पानी दे विच बब्बर गदरी बाबे वो क्यों नहीं छड़ाए। ਉਹਦਾ सवाल असी पुछते हैं कि क्यों नहीं छड़ाए हैं। तो साथ सेवा सिंह एक इहो जी शख्सियत सीगे ਜਿਹੜੇ ਸਿੱਖਾਂ ਦੇ ਲਈ ਅਲੱਗਾ ਆਪਣਾ ਕਿੱਤਾ ਮੰਗਦੇ ਸੀਗੇ, ਔਰ ਸਾਨੂੰ ਬੜਾ ਅਫਸੋਸ ਹੈ ਕਿ ਇਹਨਾਂ ਨੂੰ ਟੌਰਚਰ ਕੀਤਾ ਗਿਆ, ਪਰ ਇਹਨਾਂ ਨੇ ਹਾਰ ਕਦੇ ਮੰਨੀ ਨਹੀਂ ਔਰ ਬਿਲਕੁਲ ਆਪਣੀ ਜ਼ਿੰਦਗੀ ਨੂੰ ਫਤਿਹ ਕਰਕੇ ਗਏ ਹੈ। ਤੇ ਅਸੀਂ ਪਾਰਟੀ MP ਲੈਡ ਫੰਡ ਦੇ ਵਿੱਚੋਂ ਇਹਨਾਂ ਦੇ ਲਈ ਅਜਾਇਬ ਘਰ ਬਣਾਉਣਾ ਚਾਹੁੰਦੀ ਹੈ, पर जिहड़ा कैनेडा का बड़ा मशहूर सिख सियासतदान वो भी इसे पिंड का है, उन्होंने भी असी अपील करते हैं कि तू भी कुछ कैनेडा की सरकार वालों अपनी पार्टी वालों इत्थे कुछ चिन्ह ला के जा
ਕਿ ਕੈਨੇਡਾ ਦੇ ਸਿੱਖਾਂ ਨੇ ਸਾਧ ਸੇਵਾ ਸਿੰਘ ਦੇ ਲਈ ਕੀ ਕੀਤਾ। ਅੱਛਾ, ਜਿਹੜਾ ਸਰਦਾਰ ਸਾਹਿਬ ਭਾਈ ਅਮਰਪਾਲ ਸਿੰਘ ਦੇ ਸਾਥੀ ਨੂੰ ਕੱਲ੍ਹ ਜਿਹੜਾ ਅਰੈਸਟ ਕੀਤਾ ਗਿਆ ਹੈਗਾ ਅਸਲੇ ਦੇ ਮਾਮਲੇ ਵਿੱਚ ਕਹਿਣਾ ਚਾਹੁੰਦਾ। ਇਹ ਸਰਕਾਰ ਸਿੱਖਾਂ ਨੂੰ ਡਰਾਉਣਾ ਚਾਹੁੰਦੀ ਹੈ ਤੇ ਸਿੱਖ ਕਦੇ ਡਰਦੇ ਨਹੀਂ ਹੁੰਦੇ ਹੈਗੇ ਤੇ ਇਹਦੇ ਨਾਲ ਕਾਫੀ ਮਾਹੌਲ ਵਿਗੜੂਗਾ, ਚੰਗਾ ਨਹੀਂ ਹੋਣਾ ਹੈਗਾ। ਤੇ ਵੈਸੇ ਆਪਾਂ ਨੂੰ ਫੋਕੀ ਗੋਲੀ ਨਹੀਂ ਚਲਾਉਣੀ ਚਾਹੀਦੀ। ਫੋਕੀ ਗੋਲੀ ਸਿੱਖ ਨਹੀਂ ਕਦੇ ਚਲਾਉਂਦਾ ਹੈ। ਸਿੱਖ ਦੀ ਗੋਲੀ ਜਾਂਦੀ ਹੈ ਨਿਸ਼ਾਨੇ ਤੇ, ਠੀਕ ਹੈ, ਗੋਲੀ ਨੂੰ ਐ ਜ਼ਾਇਆ ਨਹੀਂ ਕਰੀ ਜਾਂਦਾ। ਅੱਛਾ, ਇੱਕ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚਾ ਲੱਗਿਆ ਹੈਗਾ, ਉਸ ਮੋਰਚੇ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਐਸਜੀਪੀਸੀ ਦੇ ਪ੍ਰਧਾਨ ਵੀ ਗਏ ਸੀ। ਉਹਨਾਂ ਵੱਲੋਂ ਬਾਅਦ ਦੇ ਵਿੱਚ ਇਹ ਇਲਜ਼ਾਮ ਲਾਇਆ ਗਿਆ ਕਿ ਮੇਰੇ ਤੇ ਹਮਲਾ ਕੀਤਾ ਗਿਆ, ਉੱਥੇ ਧਰਨਾਕਾਰੀਆਂ ਵੱਲੋਂ ਜਲੀਲ ਕੀਤਾ ਗਿਆ। ਇਸ ਮਾਮਲੇ ਨੂੰ ਕਿਵੇਂ ਦੇਖਦੇ ਹੋ ਜਿਹੜਾ ਇਹ ਵਿਵਾਦ ਖੜਾ ਹੋਇਆ? ਦੇਖੋ, ਇਹ ਜਿਹੜੇ ਲੋਕ ਹੈ ਇਹ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਨੂੰ ਕਹਿੰਦੇ ਸੀਗੇ ਕਿ ਤੇਰੇ ਨਾਲ ਅਸੀਂ ਸ਼ਹੀਦ ਹੋਵਾਂਗੇ ਤੇ ਸੰਤ ਜਰਨੈਲ ਸਿੰਘ ਦੀਆਂ ਅੱਖਾਂ ਮੀਟਣ ਦੀ ਦੇਰ ਹੈ ਤੇ ਜਿਨ੍ਹਾਂ ਦੇ ਨਾਲ ਇਹ ਜਾ ਰਲੇ ਹੈ ਉਹਨਾਂ ਨੇ ਤਾਂ ਇੰਦਰਾ ਗਾਂਧੀ ਤੇ ਬੀਜੇਪੀ ਦੇ ਨਾਲ ਮਿਲ ਕੇ ਮਿਲਟਰੀ ਹਮਲਾ ਕਰਾਇਆ ਹੈ ਇਹ ਦਰਬਾਰ ਸਾਹਿਬ ਦੇ ਉੱਤੇ। ਤੇ ਫਿਰ ਜਿਨ੍ਹਾਂ ਨੇ ਅੱਗੇ ਲਾਇਆ ਸੀ ਲੋਕਾਂ ਨੂੰ ਉਹ ਸਰਕਾਰ ਦੇ ਨਾਲ ਜਾ ਕੇ ਫਾਇਦੇ ਲੈ ਲੈਣ ਤੇ ਮਹਾਲੀ ਦੇ ਮੈਦਾਨ ਦੇ ਵਿੱਚ ਇਹ ਜਿਹੜੇ ਲੋਕ ਸੰਤਾਂ ਦੀ ਗੱਲ ਕਰਦੇ ਸੀਗੇ ਇਹ ਹੁਣ ਨੰਗੇ ਹੋ ਗਏ ਆ। ਇਹ ਨੰਗੇ ਨਹੀਂ ਸੀ ਹੁੰਦੇ, ਇਹ ਵਿੱਚ ਹੀ ਸਾਡੇ ਭੱਜੇ ਫਿਰਦੇ ਸੀਗੇ। ਹੁਣ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਿਹੜੇ ਲੋਕ ਹੈਗੇ ਆ ਜਿਹੜੇ ਸਿੱਖ ਸੋਚ ਤੋਂ ਦੂਰ ਹੋ ਕੇ ਬੀਜੇਪੀ ਆਰਐਸਐਸ ਤੇ ਹਿੰਦੂਤਵ ਦੀ ਸੋਚ ਇਹਨਾਂ ਨੇ ਹਾਸਲ ਕਰ ਲਈ ਹੈ। ਅੱਛਾ, ਐਸਜੀਪੀਸੀ ਦੀ ਇਲੈਕਸ਼ਨ ਲੰਬੇ ਸਮੇਂ ਤੋਂ ਤੁਸੀਂ ਮੰਗ ਕਰਦੇ ਹੋ ਔਰ ਹਜੇ ਵੀ ਜਿਹੜਾ ਉਹਦਾ ਫੈਸਲਾ ਨਹੀਂ ਲਿਆ ਜਾ ਰਿਹਾ, ਕੀ ਤਿਆਰੀ ਹੈ ਉਹਦੇ ਲਈ ਜਾਂ ਕੀ ਜਿਹੜੇ ਮੰਗ ਵੀ ਕੋਈ ਜਾਂ ਸੰਸਦ ਦੇ ਵਿੱਚ ਇਹਦੀ ਗੱਲ ਵੀ ਚੱਕੀ? ਸਾਡੀ ਪਾਰਟੀ ਨੇ ਪਾਰਲੀਮੈਂਟ ਦੇ ਵਿੱਚ ਵੀ ਕਿਹਾ ਕਿ ਐਸਜੀਪੀਸੀ ਦੇ ਇਲੈਕਸ਼ਨਸ ਕਰਾਓ। 11 ਸਾਲ ਹੋ ਗਏ ਇਲੈਕਸ਼ਨ ਨਹੀਂ ਕਰ ਰਹੇ। ਆਪਣੀ ਬਹੁ ਗਿਣਤੀ ਦੀ ਪਾਰਲੀਮੈਂਟ ਹੈਗੀ ਹੈ ਦਿੱਲੀ ਦੇ ਵਿੱਚ, ਜੇ ਉਹਦੇ 5 ਸਾਲ ਦੇ ਅੰਦਰ ਅੰਦਰ ਇਲੈਕਸ਼ਨ ਨਾ ਹੋਣ ਪਾਰਲੀਮੈਂਟ ਦੇ ਤੇ ਇੱਥੇ ਦਾ ਸਾਰਾ ਰੌਲਾ ਪੈ ਜਾਊਗਾ। ਤੇ ਸਿੱਖਾਂ ਦੀ ਜਿਹੜੀ ਪਾਰਲੀਮੈਂਟ ਕਾਨੂੰਨ ਦੇ ਰਾਹੀਂ ਸਥਾਪਿਤ 1925 ਦੇ ਵਿੱਚ ਕੀਤੀ ਗਈ ਹੈ ਉਹਦੇ ਇਲੈਕਸ਼ਨ ਹਿੰਦੂਤਵ ਦੀ ਸਰਕਾਰ ਸੈਂਟਰ ਕਿਉਂ ਨਹੀਂ ਕਰਾ ਰਹੀ? ਅੱਛਾ, ਇੱਕ ਸ਼ਰਾਬ ਫੈਕਟਰੀ ਲੱਗੀ ਹੋਈ ਸੀ ਉਹਨੂੰ ਬੰਦ ਕਰਨ ਦਾ ਫੈਸਲਾ ਲਿਆ ਗਿਆ। ਲੰਬੇ ਸਮੇਂ ਤੋਂ ਲੋਕ ਹੈ ਜਿਹੜੇ ਸੰਘਰਸ਼ ਵੀ ਕਰਦੇ ਨੇ, ਉਸ ਫੈਸਲੇ ਨੂੰ ਕਿਵੇਂ ਦੇਖਦੇ ਸਰਕਾਰ? ਜਿਹੜੇ ਆਪਣੇ ਸਿੰਘ ਸੰਘਰਸ਼ ਕਰ ਰਹੇ ਸੀਗੇ ਉਹਨਾਂ ਦੇ ਅੱਗੇ ਝੁਕਣਾ ਪਿਆ, ਪਰ ਤੁਹਾਨੂੰ ਪਤਾ ਨਹੀਂ ਕਿ ਜਿਹੜਾ ਯੂਰੇਨੀਅਮ ਹੈ ਇਹਦੀ ਇਨਰਿਚਮੈਂਟ ਪਲਾਂਟ ਸਤਲੁਜ ਦੇ ਉੱਤੇ ਕਿਤੇ ਲੱਗੀ ਹੋਈ ਹੈ ਜਿਹਦਾ ਸਾਨੂੰ ਪਤਾ ਨਹੀਂ। ਜਾਂ ਤਾਂ ਚੀਨ ਨੇ ਆਪਣੇ ਇਲਾਕੇ 'ਚ ਲਾਈ ਹੈ ਜਾਂ ਇੰਡੀਆ ਨੇ ਆਪਣੇ ਇਲਾਕੇ 'ਚ ਲਾਈ ਹੈ। ਇਹ ਯੂਰੇਨੀਅਮ ਦਾ ਇਨਰਿਚਮੈਂਟ ਪਲਾਂਟ ਦਾ ਜਿਹੜਾ ਗੰਦਾ ਪਾਣੀ ਹੈ ਉਹ ਸਾਡੇ ਸਤਲੁਜ ਦਰਿਆ ਦੇ ਵਿੱਚ ਜਾ ਰਿਹਾ ਹੈ। ਫਿਰ ਜਿਹੜੀ ਨੰਗਲ ਫਰਟੀਲਾਈਜ਼ਰ ਫੈਕਟਰੀ ਹੈ ਉੱਥੇ ਜਿਹੜਾ ਨਿਊਕਲੀਅਰ ਪਰਮਾਣੂ ਹਥਿਆਰਾਂ ਦੇ ਲਈ ਹਥਿਆਰ ਤਿਆਰ ਹੁੰਦੇ ਹੈ ਉੱਥੇ ਹੈਵੀ ਵਾਟਰ ਪਲਾਂਟ ਹੈ, ਉਹਦਾ ਵੀ ਗੰਦਾ ਪਾਣੀ ਸਤਲੁਜ ਦੇ ਵਿੱਚ ਜਾ ਰਿਹਾ ਹੈ। ਇਸ ਕਰਕੇ ਸਤਲੁਜ ਠਹਿਰ ਜਾ ਯਾਰ, ਇਸ ਕਰਕੇ ਸਤਲੁਜ ਦਾ ਪਾਣੀ ਸਾਰੇ ਮਾਲਵੇ 'ਚ ਆਉਂਦਾ ਹੈ। ਇਸ ਕਰਕੇ ਮਾਲਵੇ ਦੇ ਵਿੱਚ ਕੈਂਸਰ ਜ਼ਿਆਦਾ ਹੋ ਰਿਹਾ ਹੈ ਪਰ ਮਾਝੇ ਦੇ ਵਿੱਚ ਤੇ ਦੁਆਬੇ ਦੇ ਵਿੱਚ ਘੱਟ ਹੈ। ਇਹਦੇ ਬਾਰੇ ਆਪਾਂ ਕੀ ਕਰ ਰਹੇ ਹਾਂ? ਜਿਹੜੀ ਫੈਕਟਰੀ ਦੀ ਗੱਲ ਤੁਸੀਂ ਕੀਤੀ ਹੈ ਉੱਥੋਂ ਦੀ, ਜਿਹਦਾ ਚੀਫ ਮਿਨਿਸਟਰ ਨੇ ਕਿਹਾ ਕਿ ਇਹਨੂੰ ਬੰਦ ਕਰਾਂਗੇ ਜ਼ੀਰੇ ਦੀ, ਉਹਦਾ ਪਾਣੀ ਵੀ ਸਤਲੁਜ ਦੇ ਵਿੱਚ ਜਾ ਰਿਹਾ ਹੈ। ਸੋ ਮੇਰਾ ਮਤਲਬ ਹੈ ਕਿ ਜਿੰਨਾ ਚਿਰ ਅਸੀਂ ਲੋਕ ਪੰਜਾਬ ਦੇ ਮਾਲਵੇ ਦੇ ਚੌਕਸ ਨਹੀਂ ਹੋਵਾਂਗੇ
ਤੇ ਸਾਡੇ ਵਿੱਚ ਜਿਹੜਾ ਕੈਂਸਰ ਫੈਲੀ ਜਾਂਦਾ ਹੈ ਇਹ ਫੈਲਦਾ ਰਹੂਗਾ। ਇੱਕ ਟਰਾਈਡੈਂਟ ਫੈਕਟਰੀ ਵੀ ਲੱਗੀ ਹੈ ਜਿਹਦੇ ਵੱਲੋਂ ਜੀ ਵੀ ਇਹ ਜਿਹੜਾ ਧਰਤੀ ਹੇਠਲਾ ਪਾਣੀ ਦੂਸ਼ਿਤ ਕੀਤਾ ਜਾ ਰਿਹਾ, ਕੀ ਇਸ ਕਿਸਮ ਦੀ ਕਾਰਵਾਈ ਉਹਦੇ ਖਿਲਾਫ ਵੀ ਹੋਣੀ ਚਾਹੀਦੀ ਹੈ? ਸਾਰਿਆਂ ਦੇ ਖਿਲਾਫ ਹੋਣੀ ਚਾਹੀਦੀ ਹੈ। ਪਿਛਲੀ ਪਾਰਲੀਮੈਂਟ ਦੇ ਵਿੱਚ ਮੈਂ ਕਿਹਾ ਸੀਗਾ ਜਿਹੜੇ ਸਾਡੇ ਬਰਨਾਲੇ ਦੇ ਵਜ਼ੀਰ ਸਾਹਿਬ ਹੈ, ਕੀ ਨਾਮ ਉਹਨਾਂ ਦਾ, ਇਹ ਜਿਹੜਾ ਟਰਾਈਡੈਂਟ ਦੇ ਮਾਲਕ ਘੁੰਨਰ ਸਾਹਿਬ, ਉਹਨਾਂ ਦੇ ਪਿੰਡ ਦੇ ਵਿੱਚੋਂ ਇਹ ਗੰਦਾ ਨਾਲਾ ਜਾਂਦਾ ਹੈ ਜਿਹਦੇ ਵਿੱਚ ਟਰਾਈਡੈਂਟ ਦੀ ਸਾਰੀ ਜਿਹੜੀ ਤੇਜ਼ਾਬ ਹੈ, ਤੇ ਇਹ ਵਜ਼ੀਰ ਸਾਹਿਬ ਆਪਣਾ ਪਿੰਡ ਛੱਡ ਕੇ ਹੁਣ ਬਰਨਾਲੇ ਵਸਣ ਆ ਗਏ ਹੈ। ਤੇ ਜੇ ਵਜ਼ੀਰ ਆਪਣੇ ਪਿੰਡਾਂ ਨੂੰ ਛੱਡ ਕੇ ਬਰਨਾਲੇ ਆ ਰਹੇ ਹੈ ਤਾਂ ਫਿਰ ਮੇਰਾ ਮਤਲਬ ਵਜ਼ੀਰਾਂ ਨੂੰ ਸੋਚਣਾ ਚਾਹੀਦਾ ਹੈ ਕਿ ਅਸੀਂ ਤਾਂ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਜਿਹੜੇ ਬਾਕੀ ਰਹਿ ਗਏ ਇਸ ਜਿਹੜੀ ਨਾਲੀ ਜਾਂਦੀ ਹੈ ਉਹਨਾਂ ਦਾ ਕੀ ਬਣੂਗਾ? ਇੱਕ ਇਹਦੇ ਮਾਲਕ ਨੂੰ ਜੀ ਪੰਜਾਬ ਸਰਕਾਰ ਵੱਲੋਂ ਪਲੈਨਿੰਗ ਬੋਰਡ ਦਾ ਵਾਈਸ ਚੇਅਰਮੈਨ ਲਾ ਦਿੱਤਾ ਗਿਆ, ਜਿਹੜੇ ਟਰਾਈਡੈਂਟ ਦੇ ਮਾਲਕ ਨੂੰ। ਫਿਰ ਜਿਹਦੇ ਕੋਲੇ ਧਨ ਹੋਊਗਾ ਉਹਨੂੰ ਕੁਰਸੀ ਵੀ ਮਿਲੂਗੀ। ਆਮ ਪਾਰਟੀ ਹੈਗੀ ਹੈ, ਜਿਹੜੇ ਤੁਹਾਡੇ MP ਇਹਨਾਂ ਨੇ ਬਣਾਏ ਹੈ, ਕਿਸੇ ਨੂੰ ਪਤਾ ਕੌਣ ਹੈ? ਉਹ ਅਜਨਬੀ ਬੰਦਿਆਂ ਨੂੰ MP ਬਣਾਤਾ, ਉਹਨਾਂ ਦਾ ਕੋਈ ਲੈਣ ਦੇਣ ਨਹੀਂ ਹੈਗਾ ਲੋਕਾਂ ਦੇ ਨਾਲ। ਇੱਕ ਭਗਵੰਤ ਮਾਨ ਨੇ ਕਿਹਾ ਜੀ ਵੀ ਕੱਲ ਜਿਹੜਾ ਮੋਹਾਲੀ ਇੰਟਰਨੈਸ਼ਨਲ 에ਅਰਪੋਰਟ ਦਾ ਨਾਂ ਸ਼ਹੀਦ ਦੇ ਆਜ਼ਮ ਸਰਦਾਰ ਭਗਤ ਸਿੰਘ ਦੇ ਨਾਂ ਤੇ ਰੱਖਿਆ ਜਾਊਗਾ ਜੀ, ਉੱਥੇ ਉਹਨਾਂ ਦਾ ਬੁੱਤ ਵੀ ਲਾਇਆ ਜਾਊਗਾ। ਕਿੱਥੇ? ਮੋਹਾਲੀ ਜੀ, ਰੱਖਤਾ ਨਾਂ ਜੀ। ਹਾਂ, ਇਹਨੂੰ ਕਿਵੇਂ ਦੇਖਦੇ ਹੋ ਜੀ? ਇਹ ਆਮ ਪਾਰਟੀ ਨੇ ਵੀ ਇਹ ਨਾਂ ਲਾਇਆ ਤੇ ਸੈਂਟਰ ਦੇ ਵਜ਼ੀਰ ਆਜ਼ਮ ਮੋਦੀ ਸਾਹਿਬ ਨੇ ਵੀ ਕਿਹਾ ਕਿ ਇਸ ਹਵਾਈ ਅੱਡੇ ਦਾ ਨਾਂ ਹੋਊਗਾ ਭਗਤ ਸਿੰਘ ਇੰਟਰਨੈਸ਼ਨਲ 에ਅਰਪੋਰਟ। ਚਲੋ ਠੀਕ ਹੈ, ਪਰ ਹੁਣ ਹਵਾੜੇ ਦਾ ਜਿਹੜਾ ਇਹ 에ਅਰਪੋਰਟ ਬਣ ਰਿਹਾ ਹੈ, ਫਿਰ ਉਹਦਾ ਨਾਂ ਕਰਤਾਰ ਸਿੰਘ ਸਰਾਭਾ ਬੋਲ ਕੇ ਗਏ ਨੇ ਜੀ। ਹਾਂਜੀ, ਕੱਲ ਅਨਾਉਂਸ ਕਰਕੇ ਗਏ ਨੇ ਵੀ ਉਹਦਾ ਨਾਮ ਕਰਤਾਰ ਸਿੰਘ ਸਰਾਭਾ ਦੇ ਨਾਂ ਤੇ ਬਣਾਇਆ। ਨਹੀਂ, ਉਹਦਾ ਰੱਖਣਗੇ ਜਿੰਨੇ ਗਾਂਧੀ ਨੂੰ ਕੀਤਾ ਸੀ ਕਿ ਨੱਥੂ ਰਾਮ ਗੋਡਸੇ, ਇੱਕ ਭਗਤ ਸਿੰਘ ਦਾ ਹੋ ਜਾਊਗਾ, ਇੱਕ ਨੱਥੂ ਰਾਮ ਗੋਡਸੇ ਦਾ ਹੋ ਜਾਊਗਾ। ਠਿਕਰੀ ਵਾਲੇ ਦਾ ਕੋਈ ਨਹੀਂ ਜਾਣਦਾ ਹੈਗਾ ਇੱਥੇ। ਠੀਕ ਹੈ ਜੀ, ਆਓ ਸਰ। ਚਲੋ ਭਾਈ ਕਰ ਲਓ। ਭਗਤ ਸਿੰਘ ਇੱਕ ਬਹੁਤ ਤਕੜੇ, ਸੂਝਵਾਨ, ਪੜ੍ਹੇ ਲਿਖੇ, ਚੰਗੇ ਕਿਸਾਨ, ਆਜ਼ਾਦੀ ਘੁਲਾਟੀਏ ਸੀਗੇ। ਆਜ਼ਾਦੀ ਕਿਸ ਨੂੰ ਮਿਲਣੀ ਹੈ? ਅੰਗਰੇਜ਼ਾਂ ਨੂੰ ਬਾਹਰ ਕਿਉਂ ਕੱਢਣਾ ਹੈ? ਉਸ ਤੋਂ ਬਾਅਦ ਹਿੰਦੁਸਤਾਨ ਦਾ ਕੀ ਨਕਸ਼ਾ ਹੋਊਗਾ? ਇਹਦੇ ਬਾਰੇ ਸਾਰਿਆਂ ਨੂੰ ਜ਼ਿਆਦਾ ਪਤਾ ਨਹੀਂ ਸੀ। ਸਰ ਸੇਵਾ ਸਿੰਘ ਨੂੰ ਪਤਾ ਸੀ ਕਿ ਜਦੋਂ ਅੰਗਰੇਜ਼ ਚਲਿਆ ਗਿਆ, ਇਹ ਜਮਹੂਰੀਅਤ ਦਾ ਦਿਨ ਹੈਗਾ। ਜਮਹੂਰੀਅਤ ਦੇ ਨਾਲ ਹੀ ਰਾਜ ਬਣਾਏ ਜਾਂਦੇ ਆ, ਤੇ ਉਹ ਚਾਹੁੰਦੇ ਸੀ ਕਿ ਸਿੱਖ ਕੌਮ ਨੂੰ, ਜਿੱਥੇ ਬਹੁਤ ਗਿਣਤੀ ਮੁਸਲਮਾਨ ਤੇ ਹਿੰਦੂ ਦੀ ਜ਼ਿਆਦਾ ਹੈ, ਉਹਨਾਂ ਨੂੰ ਤਾਂ ਆਪਣਾ ਕਿੱਤਾ ਮਿਲ ਜੂਗਾ, ਪਰ ਸਿੱਖ ਕਿੱਥੇ ਜਾਣਗੇ? ਮਹਾਰਾਜਾ ਭੁਪਿੰਦਰ ਸਿੰਘ, ਜਿਨ੍ਹਾਂ ਦੇ ਕੋਲੇ ਬਹੁਤ ਜ਼ਿਆਦਾ ਪਾਵਰ ਸੀਗੀ, ਉਹ ਇਹਨਾਂ ਦਾ ਫਾਇਦਾ ਲੈ ਕੇ ਅੰਗਰੇਜ਼ ਦੇ ਨਾਲ ਗੱਲ ਕਰ ਸਕਦੇ ਸੀ ਕਿ ਜੇ ਮੁਸਲਮਾਨਾਂ ਦਾ ਜਿਹਨੇ ਦਾ ਕੁਛ ਬਣ ਰਿਹਾ ਹੈ, ਨਹਿਰੂ ਗਾਂਧੀ ਦਾ ਬਣ ਰਿਹਾ ਹੈ, ਫਿਰ ਸਿੱਖਾਂ ਦਾ ਕੀ ਬਣੂਗਾ? ਇਹ ਗੱਲ ਸਾਡੇ ਆਜ਼ਾਦੀ ਘੁਲਾਟੀਆਂ ਨੇ ਨਹੀਂ ਕੀਤੀ ਹੈ। ਅੱਜ ਅਸੀਂ 100 ਸਾਲ ਸੈਂਟਰ ਕਹਿੰਦਾ ਹੈ ਕਿ ਅਸੀਂ ਨੇਤਾ ਜੀ ਸੁਭਾਸ਼ ਚੰਦਰ ਬੋਸ ਦਾ 100ਵਾਂ ਸਾਲ ਮਨਾਉਣਾ ਹੈ, ਪਰ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਨਹਿਰੂ ਤੇ ਗਾਂਧੀ ਨੇ
ਸੁਭਾਸ਼ ਚੰਦਰ ਬੋਸ ਜੀ ਨੂੰ ਤਾਨਾਸ਼ਾਹੀ ਹਿਟਲਰ ਦੇ ਨਾਲ ਮਿਲਾਤਾ ਸੀਗਾ, ਜਰਮਨ ਦੇ ਨਾਲ, ਇਟਲੀ ਦੇ ਤਾਨਾਸ਼ਾਹ ਮੁਸਲੀਨੀ ਦੇ ਨਾਲ ਤੇ ਜਾਪਾਨ ਦੇ ਤਾਨਾਸ਼ਾਹ ਟੋਜੋ ਦੇ ਨਾਲ। ਤੇ ਨੇਤਾ ਜੀ ਜਾ ਕੇ ਜਾਪਾਨ ਦੇ ਨਾਲ ਰਲ ਗਏ ਸੀਗੇ। 1942 ਦੇ ਵਿੱਚ ਜਾਪਾਨ ਨੇ ਐਂਡੇਮਾਨ ਆਈਲੈਂਡਸ ਫਤਿਹ ਕਰਤਾ ਸੀ, ਜਿੱਥੇ ਸਾਡਾ ਕਾਲਾ ਪਾਣੀ ਸੀ, ਜਿੱਥੇ ਸਾਡੇ ਆਜ਼ਾਦੀ ਦੇ ਘੁਲਾਟੀਏ ਬੱਬਰ ਤੇ ਬਾਬੇ ਕਾਲਾ ਪਾਣੀ ਦੇ ਵਿੱਚ ਬੰਦ ਸੀਗੇ। ਪਰ ਸੁਭਾਸ਼ ਚੰਦਰ ਬੋਸ ਦਾ 100 ਤੇ 20 ਸਾਲ ਹੋਰ ਮਨਾ ਲਓ। ਉਹ ਮੈਂ ਪੁੱਛਦਾ ਕਿ ਜਦੋਂ ਤੁਸੀਂ ਜਾਪਾਨੀਆਂ ਦੇ ਨਾਲ ਰਲ ਕੇ ਕਾਲਾ ਪਾਣੀ ਦੇ ਉੱਤੇ ਕਬਜ਼ਾ ਕਰ ਲਿਆ ਸੀ, ਫਿਰ ਜਿਹੜੇ ਗਦਰੀ ਬਾਬੇ ਸੀਗੇ, ਬੱਬਰ ਸੀਗੇ, ਉਹ ਤੁਸੀਂ ਕਿਉਂ ਨਹੀਂ ਛਡਾਏ ਹੈਗੇ? ਹੁਣ ਸੁਭਾਸ਼ ਚੰਦਰ ਬੋਸ ਦਾ ਬੁੱਤ ਅੰਮ੍ਰਿਤਸਰ ਪਹਾੜੀ ਦੇ ਉੱਤੇ ਹੈ ਤੇ ਥੱਲੇ ਉਤਰਦੇ ਆ ਤੇ ਦਰਬਾਰ ਸਾਹਿਬ ਹੈ। ਕਿਸੇ ਨੂੰ ਨਹੀਂ ਸੁਝਿਆ ਕਿ ਸੁਭਾਸ਼ ਚੰਦਰ ਬੋਸ ਨੇ ਤਾਂ ਜਿਹੜੇ ਕਾਲਾ ਪਾਣੀ ਦੇ ਵਿੱਚ ਬੱਬਰ ਗਦਰੀ ਬਾਬੇ ਉਹ ਕਿਉਂ ਨਹੀਂ ਛਡਾਏ? ਉਹਦਾ ਸਵਾਲ ਅਸੀਂ ਪੁੱਛਦੇ ਹਾਂ ਕਿ ਕਿਉਂ ਨਹੀਂ ਛਡਾਏ ਹੈ। ਤੇ ਸਾਧ ਸੇਵਾ ਸਿੰਘ ਇੱਕ ਇਹੋ ਜਿਹੀ ਸ਼ਖਸੀਅਤ ਸੀਗੇ ਜਿਹੜੇ ਸਿੱਖਾਂ ਦੇ ਲਈ ਅਲੱਗਾ ਆਪਣਾ ਕਿੱਤਾ ਮੰਗਦੇ ਸੀਗੇ। ਔਰ ਸਾਨੂੰ ਬੜਾ ਅਫਸੋਸ ਹੈ ਕਿ ਇਹਨਾਂ ਨੂੰ ਟੌਰਚਰ ਕੀਤਾ ਗਿਆ, ਪਰ ਇਹਨਾਂ ਨੇ ਹਾਰ ਕਦੇ ਮੰਨੀ ਨਹੀਂ ਔਰ ਬਿਲਕੁਲ ਆਪਣੀ ਜ਼ਿੰਦਗੀ ਨੂੰ ਫਤਿਹ ਕਰਕੇ ਗਏ ਹੈ। ਤੇ ਅਸੀਂ ਪਾਰਟੀ MP ਲੈਡ ਫੰਡ ਦੇ ਵਿੱਚੋਂ ਇਹਨਾਂ ਦੇ ਲਈ ਅਜਾਇਬ ਘਰ ਬਣਾਉਣਾ ਚਾਹੁੰਦੀ ਹੈ। ਪਰ ਜਿਹੜਾ ਕੈਨੇਡਾ ਦਾ ਬੜਾ ਮਸ਼ਹੂਰ ਸਿੱਖ ਸਿਆਸਤਦਾਨ, ਉਹ ਵੀ ਇਸੇ ਪਿੰਡ ਦਾ ਹੈ, ਉਹਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਤੂੰ ਵੀ ਕੁਛ ਕੈਨੇਡਾ ਦੀ ਸਰਕਾਰ ਵੱਲੋਂ, ਆਪਣੀ ਪਾਰਟੀ ਵੱਲੋਂ ਇੱਥੇ ਕੁਛ ਚਿੰਨ੍ਹ ਲਾ ਕੇ ਜਾ ਕਿ ਕੈਨੇਡਾ ਦੇ ਸਿੱਖਾਂ ਨੇ ਸਾਧ ਸੇਵਾ ਸਿੰਘ ਦੇ ਲਈ ਕੀ ਕੀਤਾ। ਅੱਛਾ, ਜਿਹੜਾ ਸਰਦਾਰ ਸਾਹਿਬ ਭਾਈ ਅਮਰਪਾਲ ਸਿੰਘ ਦੇ ਸਾਥੀ ਨੂੰ ਕੱਲ੍ਹ ਜਿਹੜਾ ਅਰੈਸਟ ਕੀਤਾ ਗਿਆ ਹੈਗਾ ਅਸਲੇ ਦੇ ਮਾਮਲੇ ਵਿੱਚ, ਇਹ ਸਰਕਾਰ ਸਿੱਖਾਂ ਨੂੰ ਡਰਾਉਣਾ ਚਾਹੁੰਦੀ ਹੈ ਤੇ ਸਿੱਖ ਕਦੇ ਡਰਦੇ ਨਹੀਂ ਹੁੰਦੇ ਹੈਗੇ। ਤੇ ਇਹਦੇ ਨਾਲ ਕਾਫੀ ਮਾਹੌਲ ਵਿਗੜੂਗਾ, ਚੰਗਾ ਨਹੀਂ ਹੋਣਾ ਹੈਗਾ। ਤੇ ਵੈਸੇ ਆਪਾਂ ਨੂੰ ਫੋਕੀ ਗੋਲੀ ਨਹੀਂ ਚਲਾਉਣੀ ਚਾਹੀਦੀ। ਫੋਕੀ ਗੋਲੀ ਸਿੱਖ ਨਹੀਂ ਕਦੇ ਚਲਾਉਂਦਾ ਹੈ। ਸਿੱਖ ਦੀ ਗੋਲੀ ਜਾਂਦੀ ਹੈ ਨਿਸ਼ਾਨੇ ਤੇ, ਠੀਕ ਹੈ, ਗੋਲੀ ਨੂੰ ਐ ਜ਼ਾਇਆ ਨਹੀਂ ਕਰੀਦਾ ਹੁੰਦਾ। ਅੱਛਾ, ਇੱਕ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚਾ ਲੱਗਿਆ ਹੈਗਾ, ਉਸ ਮੋਰਚੇ ਦੇ ਵਿੱਚ ਹਰਜਿੰਦਰ ਸਿੰਘ ਧਾਮੀ SGPC ਦੇ ਪ੍ਰਧਾਨ ਵੀ ਗਏ ਸੀ। ਉਹਨਾਂ ਵੱਲੋਂ ਬਾਅਦ ਦੇ ਵਿੱਚ ਇਹ ਇਲਜ਼ਾਮ ਲਾਇਆ ਗਿਆ ਕਿ ਮੇਰੇ ਤੇ ਹਮਲਾ ਕੀਤਾ ਗਿਆ, ਉੱਥੇ ਧਰਨਾਕਾਰੀਆਂ ਵੱਲੋਂ ਜਲੀਲ ਕੀਤਾ ਗਿਆ। ਇਸ ਮਾਮਲੇ ਨੂੰ ਕਿਵੇਂ ਦੇਖਦੇ ਹੋ, ਜਿਹੜਾ ਇਹ ਵਿਵਾਦ ਖੜਾ ਹੋਇਆ? ਦੇਖੋ, ਇਹ ਜਿਹੜੇ ਲੋਕ ਹੈ, ਇਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਕਹਿੰਦੇ ਸੀਗੇ ਕਿ ਤੇਰੇ ਨਾਲ ਅਸੀਂ ਸ਼ਹੀਦ ਹੋਵਾਂਗੇ। ਤੇ ਸੰਤ ਜਰਨੈਲ ਸਿੰਘ ਦੀਆਂ ਅੱਖਾਂ ਮੀਟਣ ਦੀ ਦੇਰ ਹੈ ਤੇ ਜਿਨ੍ਹਾਂ ਦੇ ਨਾਲ ਇਹ ਜਾ ਰਲੇ ਹੈ, ਉਹਨਾਂ ਨੇ ਤਾਂ ਇੰਦਰਾ ਗਾਂਧੀ ਤੇ BJP ਦੇ ਨਾਲ ਮਿਲ ਕੇ ਮਿਲਟਰੀ ਹਮਲਾ ਕਰਾਇਆ ਇਹ ਦਰਬਾਰ ਸਾਹਿਬ ਦੇ ਉੱਤੇ। ਤੇ ਫਿਰ ਜਿਨ੍ਹਾਂ ਨੇ ਅੱਗੇ ਲਾਇਆ ਸੀ ਲੋਕਾਂ ਨੂੰ, ਉਹ ਸਰਕਾਰ ਦੇ ਨਾਲ ਜਾ ਕੇ ਫਾਇਦੇ ਲੈ ਲੈਣ ਤੇ ਮੋਹਾਲੀ ਦੇ ਮੈਦਾਨ ਦੇ ਵਿੱਚ ਇਹ ਜਿਹੜੇ ਲੋਕ ਸੰਤਾਂ ਦੀ ਗੱਲ ਕਰਦੇ ਸੀਗੇ, ਇਹ ਹੁਣ ਨੰਗੇ ਹੋ ਗਏ ਆ। ਇਹ ਨੰਗੇ ਨਹੀਂ ਸੀ ਹੁੰਦੇ, ਇਹ ਵਿੱਚ ਹੀ ਸਾਡੇ ਭੱਜੇ ਫਿਰਦੇ ਸੀਗੇ। ਹੁਣ ਲੋਕਾਂ ਨੂੰ ਪਤਾ ਲੱਗ ਗਿਆ
ਕਿ ਕਿਹੜੇ ਲੋਕ ਹੈਗੇ ਆ ਜਿਹੜੇ ਸਿੱਖ ਸੋਚ ਤੋਂ ਦੂਰ ਹੋ ਕੇ ਬੀਜੇਪੀ ਆਰਐਸਐਸ ਤੇ ਹਿੰਦੂਤਵ ਦੀ ਸੋਚ ਇਹਨਾਂ ਨੇ ਹਾਸਲ ਕਰ ਲਈ ਹੈ। ਅੱਛਾ, ਐਜੀਪੀਸੀ ਦੀ ਇਲੈਕਸ਼ਨ ਲੰਬੇ ਸਮੇਂ ਤੋਂ ਤੁਸੀਂ ਮੰਗ ਕਰਦੇ ਹੋ ਔਰ ਹਜੇ ਵੀ ਜਿਹੜਾ ਉਹਦਾ ਫੈਸਲਾ ਨਹੀਂ ਲਿਆ ਜਾ ਰਿਹਾ, ਕੀ ਤਿਆਰੀ ਹੈ ਉਹਦੇ ਲਈ ਜਾਂ ਕੀ ਜਿਹੜੇ ਮੰਗ ਵੀ ਕੋਈ ਜਾਂ ਸੰਸਦ ਦੇ ਵਿੱਚ ਇਹਦੀ ਗੱਲ ਵੀ ਚੱਕੀ ਹੋਈ? ਸਾਡੀ ਪਾਰਟੀ ਨੇ ਪਾਰਲੀਮੈਂਟ ਦੇ ਵਿੱਚ ਵੀ ਕਿਹਾ ਕਿ ਐਸਜੀਪੀਸੀ ਦੇ ਇਲੈਕਸ਼ਨਸ ਕਰਾਓ। 11 ਸਾਲ ਹੋ ਗਏ ਇਲੈਕਸ਼ਨ ਨਹੀਂ ਕਰ ਰਹੇ। ਆਪਣੀ ਬਹੁ ਗਿਣਤੀ ਦੀ ਪਾਰਲੀਮੈਂਟ ਹੈਗੀ ਹੈ ਦਿੱਲੀ ਦੇ ਵਿੱਚ, ਜੇ ਉਹਦੇ 5 ਸਾਲ ਦੇ ਅੰਦਰ ਅੰਦਰ ਇਲੈਕਸ਼ਨ ਨਾ ਹੋਣ ਪਾਰਲੀਮੈਂਟ ਦੇ ਤੇ ਇੱਥੇ ਦਾ ਸਾਰਾ ਰੌਲਾ ਪੈ ਜਾਊਗਾ। ਤੇ ਸਿੱਖਾਂ ਦੀ ਜਿਹੜੀ ਪਾਰਲੀਮੈਂਟ ਕਾਨੂੰਨ ਦੇ ਰਾਹੀਂ ਸਥਾਪਿਤ 1925 ਦੇ ਵਿੱਚ ਕੀਤੀ ਗਈ ਹੈ, ਉਹਦੇ ਇਲੈਕਸ਼ਨਸ ਹਿੰਦੂਤਵ ਦੀ ਸਰਕਾਰ ਸੈਂਟਰ ਕਿਉਂ ਨਹੀਂ ਕਰਾ ਰਹੀ? ਅੱਛਾ, ਇੱਕ ਸ਼ਰਾਬ ਫੈਕਟਰੀ ਲੱਗੀ ਹੋਈ ਸੀ ਉਹਨੂੰ ਜਿਹੜਾ ਬੰਦ ਕਰਨ ਦਾ ਫੈਸਲਾ ਲਿਆ ਗਿਆ। ਲੰਬੇ ਸਮੇਂ ਤੋਂ ਲੋਕ ਹੈ ਜਿਹੜੇ ਸੰਘਰਸ਼ ਵੀ ਕਰਦੇ ਨੇ, ਉਸ ਫੈਸਲੇ ਨੂੰ ਕਿਵੇਂ ਦੇਖਦਾ ਸਰਕਾਰ? ਜਿਹੜੇ ਆਪਣੇ ਸਿੰਘ ਸੰਘਰਸ਼ ਕਰ ਰਹੇ ਸੀਗੇ ਉਹਨਾਂ ਦੇ ਅੱਗੇ ਝੁਕਣਾ ਪਿਆ, ਪਰ ਤੁਹਾਨੂੰ ਪਤਾ ਨਹੀਂ ਕਿ ਜਿਹੜਾ ਯੂਰੇਨੀਅਮ ਹੈ ਇਹਦੀ ਇਨਰਿਚਮੈਂਟ ਪਲਾਂਟ ਸਤਲੁਜ ਦੇ ਉੱਤੇ ਕਿਤੇ ਲੱਗੀ ਹੋਈ ਹੈ ਜਿਹਦਾ ਸਾਨੂੰ ਪਤਾ ਨਹੀਂ। ਜਾਂ ਤਾਂ ਚੀਨ ਨੇ ਆਪਣੇ ਇਲਾਕੇ 'ਚ ਲਾਈ ਹੈ ਜਾਂ ਇੰਡੀਆ ਨੇ ਆਪਣੇ ਇਲਾਕੇ 'ਚ ਲਾਈ ਹੈ। ਇਹ ਯੂਰੇਨੀਅਮ ਦਾ ਇਨਰਿਚਮੈਂਟ ਪਲਾਂਟ ਦਾ ਜਿਹੜਾ ਗੰਦਾ ਪਾਣੀ ਹੈ ਉਹ ਸਾਡੇ ਸਤਲੁਜ ਦਰਿਆ ਦੇ ਵਿੱਚ ਜਾ ਰਿਹਾ ਹੈ। ਫਿਰ ਜਿਹੜੀ ਨੰਗਲ ਫਰਟੀਲਾਈਜ਼ਰ ਫੈਕਟਰੀ ਹੈ ਉੱਥੇ ਜਿਹੜਾ ਨਿਊਕਲੀਅਰ ਪਰਮਾਣੂ ਹਥਿਆਰਾਂ ਦੇ ਲਈ ਹਥਿਆਰ ਤਿਆਰ ਹੁੰਦੇ ਹੈ, ਉੱਥੇ ਹੈਵੀ ਵਾਟਰ ਪਲਾਂਟ ਹੈ, ਉਹਦਾ ਵੀ ਗੰਦਾ ਪਾਣੀ ਸਤਲੁਜ ਦੇ ਵਿੱਚ ਜਾ ਰਿਹਾ ਹੈ। ਇਸ ਕਰਕੇ ਸਤਲੁਜ ਠਹਿਰ ਜਾਇਆ, ਇਸ ਕਰਕੇ ਸਤਲੁਜ ਦਾ ਪਾਣੀ ਸਾਰੇ ਮਾਲਵੇ 'ਚ ਆਉਂਦਾ ਹੈ। ਇਸ ਕਰਕੇ ਮਾਲਵੇ ਦੇ ਵਿੱਚ ਕੈਂਸਰ ਜ਼ਿਆਦਾ ਹੋ ਰਿਹਾ ਹੈ, ਪਰ ਮਾਝੇ ਦੇ ਵਿੱਚ ਤੇ ਦੁਆਬੇ ਦੇ ਵਿੱਚ ਘੱਟ ਹੈ। ਇਹਦੇ ਬਾਰੇ ਆਪਾਂ ਕੀ ਕਰ ਰਹੇ ਹਾਂ? ਜਿਹੜੀ ਫੈਕਟਰੀ ਦੀ ਗੱਲ ਤੁਸੀਂ ਕੀਤੀ ਹੈ ਉੱਥੋਂ ਦੀ, ਜਿਹਦਾ ਚੀਫ ਮਿਨਿਸਟਰ ਨੇ ਕਿਹਾ ਕਿ ਇਹਨੂੰ ਬੰਦ ਕਰਾਂਗੇ ਜ਼ੀਰੇ ਦੀ, ਉਹਦਾ ਪਾਣੀ ਵੀ ਸਤਲੁਜ ਦੇ ਵਿੱਚ ਜਾ ਰਿਹਾ ਹੈ। ਸੋ ਮੇਰਾ ਮਤਲਬ ਹੈ ਕਿ ਜਿੰਨਾ ਚਿਰ ਅਸੀਂ ਲੋਕ ਪੰਜਾਬ ਦੇ ਮਾਲਵੇ ਦੇ ਚੌਕਸ ਨਹੀਂ ਹੋਵਾਂਗੇ ਤੇ ਸਾਡੇ ਵਿੱਚ ਜਿਹੜਾ ਕੈਂਸਰ ਫੈਲੀ ਜਾਂਦਾ ਹੈ ਇਹ ਫੈਲਦਾ ਰਹੂਗਾ। ਇੱਕ ਟ੍ਰਾਈਡੈਂਟ ਫੈਕਟਰੀ ਵੀ ਲੱਗੀ ਹੈ ਜਿਹਦੇ ਵੱਲੋਂ ਵੀ ਜਿਹੜਾ ਧਰਤੀ ਹੇਠਲਾ ਪਾਣੀ ਦੂਸ਼ਿਤ ਕੀਤਾ ਜਾ ਰਿਹਾ, ਕੀ ਇਸ ਕਿਸਮ ਦੀ ਕਾਰਵਾਈ ਉਹਦੇ ਖਿਲਾਫ ਵੀ ਹੋਣੀ ਚਾਹੀਦੀ ਹੈ? ਸਾਰਿਆਂ ਦੇ ਖਿਲਾਫ ਹੋਣੀ ਚਾਹੀਦੀ ਹੈ। ਪਿਛਲੀ ਪਾਰਲੀਮੈਂਟ ਦੇ ਵਿੱਚ ਮੈਂ ਕਿਹਾ ਸੀਗਾ ਜਿਹੜੇ ਸਾਡੇ ਬਰਨਾਲੇ ਦੇ ਵਜ਼ੀਰ ਸਾਹਿਬ ਹੈ, ਕੀ ਨਾਮ ਉਹਨਾਂ ਦਾ, ਇਹ ਜਿਹੜਾ ਟ੍ਰਾਈਡੈਂਟ ਦੇ ਮਾਲਕ ਘੁੰਨਰ ਸਾਹਿਬ, ਉਹਨਾਂ ਦੇ ਪਿੰਡ ਦੇ ਵਿੱਚੋਂ ਇਹ ਗੰਦਾ ਨਾਲਾ ਜਾਂਦਾ ਹੈ ਜਿਹਦੇ ਵਿੱਚ ਟ੍ਰਾਈਡੈਂਟ ਦੀ ਸਾਰੀ ਜਿਹੜੀ ਤੇਜ਼ਾਬ ਹੈ। ਤੇ ਇਹ ਵਜ਼ੀਰ ਸਾਹਿਬ ਆਪਣਾ ਪਿੰਡ ਛੱਡ ਕੇ ਹੁਣ ਬਰਨਾਲੇ ਵਸਣ ਆ ਗਏ ਹੈ। ਤੇ ਜੇ ਵਜ਼ੀਰ ਆਪਣੇ ਪਿੰਡਾਂ ਨੂੰ ਛੱਡ ਕੇ ਬਰਨਾਲੇ ਆ ਰਹੇ ਹੈ ਤਾਂ ਫਿਰ ਮੇਰਾ ਮਤਲਬ ਵਜ਼ੀਰਾਂ ਨੂੰ ਸੋਚਣਾ ਚਾਹੀਦਾ ਹੈ ਕਿ ਅਸੀਂ ਤਾਂ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਜਿਹੜੇ ਬਾਕੀ ਰਹਿ ਗਏ ਇਸ ਜਿਹੜੀ ਨਾਲੀ ਜਾਂਦੀ ਹੈ ਉਹਨਾਂ ਦਾ ਕੀ ਬਣੂਗਾ? ਇੱਕ ਇਹਦੇ ਮਾਲਕ ਨੂੰ ਜੀ ਪੰਜਾਬ ਸਰਕਾਰ ਵੱਲੋਂ ਪਲੈਨਿੰਗ ਬੋਰਡ ਦਾ ਵਾਈਸ ਚੇਅਰਮੈਨ ਲਾ ਦਿੱਤਾ ਗਿਆ, ਜੇ ਟ੍ਰਾਈਡੈਂਟ ਦੇ ਮਾਲਕ ਨੂੰ। ਫਿਰ ਜਿਹਦੇ ਕੋਲੇ ਧਨ ਹੋਊਗਾ ਉਹਨੂੰ ਕੁਰਸੀ ਵੀ ਮਿਲੂਗੀ। ਆਮ ਪਾਰਟੀ ਹੈਗੀ ਹੈ, ਜਿਹੜੇ ਤੁਹਾਡੇ ਐਮਪੀ ਇਹਨਾਂ ਨੇ ਬਣਾਏ ਹੈ, ਕਿਸੇ ਨੂੰ ਪਤਾ ਕੌਣ ਹੈ? ਉਹ ਅਜਨਬੀ ਬੰਦਿਆਂ ਨੂੰ ਐਮਪੀ ਬਣਾਤਾ ਹੈ। ਉਹਨਾਂ ਦਾ ਕੋਈ ਲੈਣ ਦੇਣ ਨਹੀਂ ਹੈਗਾ ਲੋਕਾਂ ਦੇ ਨਾਲ। ਇੱਕ ਭਗਵੰਤ ਮਾਨ ਨੇ ਕਿਹਾ ਜੀ ਵੀ ਕੱਲ ਜਿਹੜਾ ਮੋਹਾਲੀ ਇੰਟਰਨੈਸ਼ਨਲ 에ਅਰਪੋਰਟ ਦਾ ਨਾਂ ਸ਼ਹੀਦ ਦੇ ਆਜ਼ਮ ਸਰਦਾਰ ਭਗਤ ਸਿੰਘ ਦੇ ਨਾਂ ਤੇ ਰੱਖਿਆ ਜਾਊਗਾ ਜੀ, ਉੱਥੇ ਉਹਨਾਂ ਦਾ ਬੁੱਤ ਵੀ ਲਾਇਆ ਜਾਊਗਾ। ਕਿੱਥੇ? ਮੋਹਾਲੀ ਜੀ, ਰੱਖਤਾ ਨਾਂ ਜੀ। ਹਾਂ, ਇਹਨੂੰ ਕਿਵੇਂ ਦੇਖਦੇ ਹੋ ਜੀ? ਇਹ ਆਮ ਪਾਰਟੀ ਨੇ ਵੀ ਇਹ ਨਾਂ ਲਾਇਆ ਤੇ ਸੈਂਟਰ ਦੇ ਵਜ਼ੀਰ ਆਜ਼ਮ ਮੋਦੀ ਸਾਹਿਬ ਨੇ ਵੀ ਕਿਹਾ ਕਿ ਇਸ ਹਵਾਈ ਅੱਡੇ ਦਾ ਨਾਂ ਹੋਊਗਾ ਭਗਤ ਸਿੰਘ ਇੰਟਰਨੈਸ਼ਨਲ 에ਅਰਪੋਰਟ। ਚਲੋ ਠੀਕ ਹੈ, ਪਰ ਹੁਣ ਹਵਾੜੇ ਦਾ ਜਿਹੜਾ ਇਹ 에ਅਰਪੋਰਟ ਬਣ ਰਿਹਾ ਹੈ
ਫਿਰ ਉਹਦਾ ਨਾਂ ਉਹ ਕਰਤਾਰ ਸਿੰਘ ਸਰਾਭਾ ਬੋਲ ਕੇ ਗਏ ਨੇ ਜੀ। ਹਾਂਜੀ ਕੱਲ ਅਨਾਉਂਸ ਕਰਕੇ ਗਏ ਨੇ ਵੀ ਉਹਦਾ ਨਾਮ ਕਰਤਾਰ ਸਿੰਘ ਸਰਾਭਾ ਦੇ ਨਾਂ ਤੇ ਬਣਾਇਆ। ਨਹੀਂ ਉਹਦਾ ਰੱਖਣਗੇ ਜਿੰਨੇ ਗਾਂਧੀ ਨੂੰ ਕੀਤਾ ਸੀ ਕਿ ਨੱਥੂ ਰਾਮ ਗੋਡਸੇ, ਇੱਕ ਭਗਤ ਸਿੰਘ ਦਾ ਹੋ ਜਾਊਗਾ, ਇੱਕ ਨੱਥੂ ਰਾਮ ਗੋਡਸੇ ਦਾ ਹੋ ਜਾਊਗਾ। ਠਿਕਰੀ ਵਾਲੇ ਦਾ ਕੋਈ ਨਹੀਂ ਜਾਣਦਾ ਹੈਗਾ ਇੱਥੇ। ਠੀਕ ਹੈ ਜੀ, ਆਓ ਸਰ। ਭਾਈ ਕਰ ਲਓ। ਭਗਤ ਸਿੰਘ ਇੱਕ ਬਹੁਤ ਤਕੜੇ, ਸੂਝਵਾਨ, ਪੜ੍ਹੇ ਲਿਖੇ, ਚੰਗੇ ਕਿਸਾਨ, ਆਜ਼ਾਦੀ ਘੁਲਾਟੀਏ ਸੀਗੇ। ਆਜ਼ਾਦੀ ਕਿਸ ਨੂੰ ਮਿਲਣੀ ਹੈ, ਅੰਗਰੇਜ਼ਾਂ ਨੂੰ ਬਾਹਰ ਕਿਉਂ ਕੱਢਣਾ ਹੈ, ਉਸ ਤੋਂ ਬਾਅਦ ਹਿੰਦੁਸਤਾਨ ਦਾ ਕੀ ਨਕਸ਼ਾ ਹੋਊਗਾ, ਇਹਦੇ ਬਾਰੇ ਸਾਰਿਆਂ ਨੂੰ ਜ਼ਿਆਦਾ ਪਤਾ ਨਹੀਂ ਸੀ। ਸਰ ਸੇਵਾ ਸਿੰਘ ਨੂੰ ਪਤਾ ਸੀ ਕਿ ਜਦੋਂ ਅੰਗਰੇਜ਼ ਚਲਿਆ ਗਿਆ, ਇਹ ਜਮਹੂਰੀਅਤ ਦਾ ਦਿਨ ਹੈਗਾ। ਜਮਹੂਰੀਅਤ ਦੇ ਨਾਲ ਹੀ ਰਾਜ ਬਣਾਏ ਜਾਂਦੇ ਆ, ਤੇ ਉਹ ਚਾਹੁੰਦੇ ਸੀ ਕਿ ਸਿੱਖ ਕੌਮ ਨੂੰ, ਜਿੱਥੇ ਬਹੁ ਗਿਣਤੀ ਮੁਸਲਮਾਨ ਤੇ ਹਿੰਦੂ ਦੀ ਜ਼ਿਆਦਾ ਹੈ, ਉਹਨਾਂ ਨੂੰ ਤਾਂ ਆਪਣਾ ਕਿੱਤਾ ਮਿਲ ਜਾਊਗਾ, ਪਰ ਸਿੱਖ ਕਿੱਥੇ ਜਾਣਗੇ। ਮਹਾਰਾਜਾ ਭੁਪਿੰਦਰ ਸਿੰਘ, ਜਿਨ੍ਹਾਂ ਦੇ ਕੋਲੇ ਬਹੁਤ ਜ਼ਿਆਦਾ ਪਾਵਰ ਸੀਗੀ, ਉਹ ਇਹਨਾਂ ਦਾ ਫਾਇਦਾ ਲੈ ਕੇ ਅੰਗਰੇਜ਼ ਦੇ ਨਾਲ ਗੱਲ ਕਰ ਸਕਦੇ ਸੀ ਕਿ ਜੇ ਮੁਸਲਮਾਨਾਂ ਦਾ ਜਿਹਨੇ ਦਾ ਕੁਝ ਬਣ ਰਿਹਾ ਹੈ, ਨਹਿਰੂ ਗਾਂਧੀ ਦਾ ਬਣ ਰਿਹਾ ਹੈ, ਫਿਰ ਸਿੱਖਾਂ ਦਾ ਕੀ ਬਣੂਗਾ। ਇਹ ਗੱਲ ਸਾਡੇ ਆਜ਼ਾਦੀ ਘੁਲਾਟੀਆਂ ਨੇ ਨਹੀਂ ਕੀਤੀ ਹੈ। ਅੱਜ ਅਸੀਂ 100 ਸਾਲ ਸੈਂਟਰ ਕਹਿੰਦਾ ਕਿ ਅਸੀਂ ਨੇਤਾ ਜੀ ਸੁਭਾਸ਼ ਚੰਦਰ ਬੋਸ ਦਾ 100ਵਾਂ ਸਾਲ ਮਨਾਉਣਾ ਹੈ, ਪਰ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਨਹਿਰੂ ਤੇ ਗਾਂਧੀ ਨੇ ਸੁਭਾਸ਼ ਚੰਦਰ ਬੋਸ ਜੀ ਨੂੰ ਤਾਨਾਸ਼ਾਹੀ ਹਿਟਲਰ ਦੇ ਨਾਲ ਮਿਲਾਤਾ ਸੀਗਾ, ਜਰਮਨ ਦੇ ਨਾਲ, ਇਟਲੀ ਦੇ ਤਾਨਾਸ਼ਾਹ ਮੁਸੋਲਿਨੀ ਦੇ ਨਾਲ, ਤੇ ਜਾਪਾਨ ਦੇ ਤਾਨਾਸ਼ਾਹ ਟੋਜੋ ਦੇ ਨਾਲ। ਤੇ ਨੇਤਾ ਜੀ ਜਾ ਕੇ ਜਾਪਾਨ ਦੇ ਨਾਲ ਰਲ ਗਏ ਸੀਗੇ। 1942 ਦੇ ਵਿੱਚ ਜਾਪਾਨ ਨੇ ਐਂਡੇਮਾਨ ਆਈਲੈਂਡਸ ਫਤਿਹ ਕਰਤਾ ਸੀ, ਜਿੱਥੇ ਸਾਡਾ ਕਾਲਾ ਪਾਣੀ ਸੀ, ਜਿੱਥੇ ਸਾਡੇ ਆਜ਼ਾਦੀ ਦੇ ਘੁਲਾਟੀਏ ਬੱਬਰ ਤੇ ਬਾਬੇ ਕਾਲਾ ਪਾਣੀ ਦੇ ਵਿੱਚ ਬੰਦ ਸੀਗੇ। ਪਰ ਸੁਭਾਸ਼ ਚੰਦਰ ਬੋਸ ਦਾ 100 ਤੇ 20 ਸਾਲ ਹੋਰ ਜਿਹੜੀ ਨਾਲੀ ਜਾਂਦੀ ਹੈ, ਉਹਨਾਂ ਦਾ ਕੀ ਬਣੂਗਾ। ਇੱਕ ਇਹਦੇ ਮਾਲਕ ਨੂੰ ਜੀ ਪੰਜਾਬ ਸਰਕਾਰ ਵੱਲੋਂ ਪਲੈਨਿੰਗ ਬੋਰਡ ਦਾ ਵਾਈਸ ਚੇਅਰਮੈਨ ਲਾ ਦਿੱਤਾ ਗਿਆ, ਜੇ ਟਰਾਈਡੈਂਟ ਦੇ ਮਾਲਕ ਨੂੰ। ਫਿਰ ਜਿਹਦੇ ਕੋਲੇ ਧਨ ਹੋਊਗਾ ਉਹਨੂੰ ਕੁਰਸੀ ਵੀ ਮਿਲੂਗੀ। ਆਮ ਪਾਰਟੀ ਹੈਗੀ ਹੈ, ਜਿਹੜੇ ਤੁਹਾਡੇ MP ਇਹਨਾਂ ਨੇ ਬਣਾਏ ਹੈ, ਕਿਸੇ ਨੂੰ ਪਤਾ ਕੌਣ ਹੈ ਉਹ? ਅਜਨਬੀ ਬੰਦਿਆਂ ਨੂੰ MP ਬਣਾਤਾ ਹੈ। ਉਹਨਾਂ ਦਾ ਕੋਈ ਲੈਣ ਦੇਣ ਨਹੀਂ ਹੈਗਾ ਲੋਕਾਂ ਦੇ ਨਾਲ। ਇੱਕ ਭਗਵੰਤ ਮਾਨ ਨੇ ਕਿਹਾ ਜੀ ਵੀ ਕੱਲ ਜਿਹੜਾ ਮੋਹਾਲੀ ਇੰਟਰਨੈਸ਼ਨਲ 에ਅਰਪੋਰਟ ਦਾ ਨਾਂ ਸ਼ਹੀਦ ਦੇ ਆਜ਼ਮ ਸਰਦਾਰ ਭਗਤ ਸਿੰਘ ਦੇ ਨਾਂ ਤੇ ਰੱਖਿਆ ਜਾਊਗਾ ਜੀ, ਉੱਥੇ ਉਹਨਾਂ ਦਾ ਬੁੱਤ ਵੀ ਲਾਇਆ ਜਾਊਗਾ। ਕਿੱਥੇ? ਮੋਹਾਲੀ ਜੀ, ਰੱਖਤਾ ਨਾਂ ਜੀ। ਹਾਂ, ਇਹਨੂੰ ਕਿਵੇਂ ਦੇਖਦੇ ਹੋ ਜੀ? ਇਹ ਆਮ ਪਾਰਟੀ ਨੇ ਵੀ ਇਹ ਨਾਂ ਲਾਇਆ, ਤੇ ਸੈਂਟਰ ਦੇ ਵਜ਼ੀਰ ਆਜ਼ਮ ਮੋਦੀ ਸਾਹਿਬ ਨੇ ਵੀ ਕਿਹਾ ਕਿ ਇਸ ਹਵਾਈ ਅੱਡੇ ਦਾ ਨਾਂ ਹੋਊਗਾ ਭਗਤ ਸਿੰਘ ਇੰਟਰਨੈਸ਼ਨਲ 에ਅਰਪੋਰਟ। ਚਲੋ ਠੀਕ ਹੈ, ਪਰ ਹੁਣ ਹਵਾੜੇ ਦਾ ਜਿਹੜਾ ਇਹ 에ਅਰਪੋਰਟ ਬਣ ਰਿਹਾ ਹੈ, ਫਿਰ ਉਹਦਾ ਨਾਂ ਉਹ ਕਰਤਾਰ ਸਿੰਘ ਸਰਾਭਾ ਬੋਲ ਕੇ ਗਏ ਨੇ ਜੀ। ਹਾਂਜੀ ਕੱਲ ਅਨਾਉਂਸ ਕਰਕੇ ਗਏ ਨੇ ਵੀ ਉਹਦਾ ਨਾਮ ਕਰਤਾਰ ਸਿੰਘ ਸਰਾਭਾ
ਦੇ ਨਾਂ ਤੇ ਬਣਾਇਆ? ਨਹੀਂ ਉਹਦਾ ਰੱਖਣਗੇ ਜਿੰਨੇ ਗਾਂਧੀ ਨੂੰ ਕੀਤਾ ਸੀ ਕਿ ਨੱਥੂ ਰਾਮ ਗੋਡਸੇ, ਇੱਕ ਭਗਤ ਸਿੰਘ ਦਾ ਹੋ ਜਾਊਗਾ, ਇੱਕ ਨੱਥੂ ਰਾਮ ਗੋਡਸੇ ਦਾ ਹੋ ਜਾਊਗਾ। ਠਿਕਰੀ ਵਾਲੇ ਦਾ ਕੋਈ ਨਹੀਂ ਜਾਣਦਾ ਹੈਗਾ ਇੱਥੇ। ਠੀਕ ਹੈ ਜੀ, ਠੀਕ ਹੈ ਸਰ, ਆਓ ਸਰ। ਭਾਈ ਕਰ ਲਓ। ਸੇਵਾ ਸਿੰਘ ਇੱਕ ਬਹੁਤ ਤਕੜੇ, ਸੂਝਵਾਨ, ਪੜ੍ਹੇ ਲਿਖੇ, ਚੰਗੇ ਕਿਸਾਨ, ਆਜ਼ਾਦੀ ਘੁਲਾਟੀਏ ਸੀਗੇ। ਆਜ਼ਾਦੀ ਕਿਸ ਨੂੰ ਮਿਲਣੀ ਹੈ, ਅੰਗਰੇਜ਼ਾਂ ਨੂੰ ਬਾਹਰ ਕਿਉਂ ਕੱਢਣਾ ਹੈ, ਉਸ ਤੋਂ ਬਾਅਦ ਹਿੰਦੁਸਤਾਨ ਦਾ ਕੀ ਨਕਸ਼ਾ ਹੋਊਗਾ, ਇਹਦੇ ਬਾਰੇ ਸਾਰਿਆਂ ਨੂੰ ਜ਼ਿਆਦਾ ਪਤਾ ਨਹੀਂ ਸੀ। ਸਰ ਸੇਵਾ ਸਿੰਘ ਨੂੰ ਪਤਾ ਸੀ ਕਿ ਜਦੋਂ ਅੰਗਰੇਜ਼ ਚਲਿਆ ਗਿਆ, ਇਹ ਜਮਹੂਰੀਅਤ ਦਾ ਦਿਨ ਹੈਗਾ। ਜਮਹੂਰੀਅਤ ਦੇ ਨਾਲ ਹੀ ਰਾਜ ਬਣਾਏ ਜਾਂਦੇ ਆ, ਤੇ ਉਹ ਚਾਹੁੰਦੇ ਸੀ ਕਿ ਸਿੱਖ ਕੌਮ ਨੂੰ, ਜਿੱਥੇ ਬਹੁਤ ਗਿਣਤੀ ਮੁਸਲਮਾਨ ਤੇ ਹਿੰਦੂ ਦੀ ਜ਼ਿਆਦਾ ਹੈ, ਉਹਨਾਂ ਨੂੰ ਤਾਂ ਆਪਣਾ ਕਿੱਤਾ ਮਿਲ ਜਾਊਗਾ, ਪਰ ਸਿੱਖ ਕਿੱਥੇ ਜਾਣਗੇ। ਮਹਾਰਾਜਾ ਭੁਪਿੰਦਰ ਸਿੰਘ, ਜਿਨ੍ਹਾਂ ਦੇ ਕੋਲੇ ਬਹੁਤ ਜ਼ਿਆਦਾ ਪਾਵਰ ਸੀਗੀ, ਉਹ ਇਹਨਾਂ ਦਾ ਫਾਇਦਾ ਲੈ ਕੇ ਅੰਗਰੇਜ਼ ਦੇ ਨਾਲ ਗੱਲ ਕਰ ਸਕਦੇ ਸੀ ਕਿ ਜੇ ਮੁਸਲਮਾਨਾਂ ਦਾ ਜਿਹਨੇ ਦਾ ਕੁਛ ਬਣ ਰਿਹਾ ਹੈ, ਨਹਿਰੂ ਗਾਂਧੀ ਦਾ ਬਣ ਰਿਹਾ ਹੈ, ਫਿਰ ਸਿੱਖਾਂ ਦਾ ਕੀ ਬਣੂਗਾ। ਇਹ ਗੱਲ ਸਾਡੇ ਆਜ਼ਾਦੀ ਘੁਲਾਟੀਆਂ ਨੇ ਨਹੀਂ ਕੀਤੀ ਹੈ। ਅੱਜ ਅਸੀਂ 100 ਸਾਲ ਸੈਂਟਰ ਕਹਿੰਦਾ ਕਿ ਅਸੀਂ ਨੇਤਾ ਜੀ ਸੁਭਾਸ਼ ਚੰਦਰ ਬੋਸ ਦਾ 100ਵਾਂ ਸਾਲ ਮਨਾਉਣਾ ਹੈ, ਪਰ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਨਹਿਰੂ ਤੇ ਗਾਂਧੀ ਨੇ ਸੁਭਾਸ਼ ਚੰਦਰ ਬੋਸ ਜੀ ਨੂੰ ਤਾਨਾਸ਼ਾਹੀ ਹਿਟਲਰ ਦੇ ਨਾਲ ਮਿਲਾਤਾ ਸੀਗਾ, ਜਰਮਨ ਦੇ ਨਾਲ, ਇਟਲੀ ਦੇ ਤਾਨਾਸ਼ਾਹ ਮੁਸੋਲਿਨੀ ਦੇ ਨਾਲ, ਤੇ ਜਾਪਾਨ ਦੇ ਤਾਨਾਸ਼ਾਹ ਟੋਜੋ ਦੇ ਨਾਲ। ਤੇ ਨੇਤਾ ਜੀ ਜਾ ਕੇ ਜਾਪਾਨ ਦੇ ਨਾਲ ਰਲ ਗਏ ਸੀਗੇ। 1942 ਦੇ ਵਿੱਚ ਜਾਪਾਨ ਨੇ ਐਂਡੇਮਾਨ ਆਈਲੈਂਡਸ ਫਤਿਹ ਕਰਤਾ ਸੀ, ਜਿੱਥੇ ਸਾਡਾ ਕਾਲਾ ਪਾਣੀ ਸੀ, ਜਿੱਥੇ ਸਾਡੇ ਆਜ਼ਾਦੀ ਦੇ ਘੁਲਾਟੀਏ ਬੱਬਰ ਤੇ ਬਾਬੇ ਕਾਲਾ ਪਾਣੀ ਦੇ ਵਿੱਚ ਬੰਦ ਸੀਗੇ। ਪਰ ਸੁਭਾਸ਼ ਚੰਦਰ ਬੋਸ ਦਾ 100 ਤੇ 20 ਸਾਲ ਹੋਰ ਮਨਾ ਲਓ। ਉਹ ਮੈਂ ਪੁੱਛਦਾ ਕਿ ਜਦੋਂ ਤੁਸੀਂ ਜਾਪਾਨੀਆਂ ਦੇ ਨਾਲ ਰਲ ਕੇ ਕਾਲਾ ਪਾਣੀ ਦੇ ਉੱਤੇ ਕਬਜ਼ਾ ਕਰ ਲਿਆ ਸੀ, ਫਿਰ ਜਿਹੜੇ ਗਦਰੀ ਬਾਬੇ ਸੀਗੇ, ਬੱਬਰ ਸੀਗੇ, ਉਹ ਤੁਸੀਂ ਕਿਉਂ ਨਹੀਂ ਛਡਾਏ ਹੈਗੇ। ਹੁਣ ਸੁਭਾਸ਼ ਚੰਦਰ ਬੋਸ ਦਾ ਬੁੱਤ ਅੰਮ੍ਰਿਤਸਰ ਪਹਾੜੀ ਦੇ ਉੱਤੇ ਹੈ, ਤੇ ਥੱਲੇ ਉਤਰਦੇ ਆ ਤੇ ਦਰਬਾਰ ਸਾਹਿਬ ਹੈ। ਕਿਸੇ ਨੂੰ ਨਹੀਂ ਸੁਝਿਆ ਕਿ ਸੁਭਾਸ਼ ਚੰਦਰ ਬੋਸ ਨੇ ਤਾਂ ਜਿਹੜੇ ਕਾਲਾ ਪਾਣੀ ਦੇ ਵਿੱਚ ਬੱਬਰ, ਗਦਰੀ ਬਾਬੇ, ਉਹ ਕਿਉਂ ਨਹੀਂ ਛਡਾਏ। ਉਹਦਾ ਸਵਾਲ ਅਸੀਂ ਪੁੱਛਦੇ ਹਾਂ ਕਿ ਕਿਉਂ ਨਹੀਂ ਛਡਾਏ ਹੈ। ਤੇ ਸਾਧ ਸੇਵਾ ਸਿੰਘ ਇੱਕ ਇਹੋ ਜਿਹੀ ਸ਼ਖਸੀਅਤ ਸੀਗੇ ਜਿਹੜੇ ਸਿੱਖਾਂ ਦੇ ਲਈ ਅਲੱਗਾ ਆਪਣਾ ਕਿੱਤਾ ਮੰਗਦੇ ਸੀਗੇ, ਔਰ ਸਾਨੂੰ ਬੜਾ ਅਫਸੋਸ ਹੈ ਕਿ ਇਹਨਾਂ ਨੂੰ ਟੌਰਚਰ ਕੀਤਾ ਗਿਆ, ਪਰ ਇਹਨਾਂ ਨੇ ਹਾਰ ਕਦੇ ਮੰਨੀ ਨਹੀਂ, ਔਰ ਬਿਲਕੁਲ ਆਪਣੀ ਜ਼ਿੰਦਗੀ ਨੂੰ ਫਤਿਹ ਕਰਕੇ ਗਏ ਆ। ਤੇ ਅਸੀਂ ਪਾਰਟੀ MP ਲੈਡ ਫੰਡ ਦੇ ਵਿੱਚੋਂ ਇਹਨਾਂ ਦੇ ਲਈ ਅਜਾਇਬ ਘਰ ਬਣਾਉਣਾ ਚਾਹੁੰਦੀ ਹੈ, ਪਰ ਜਿਹੜਾ ਕੈਨੇਡਾ ਦਾ
ਬੜਾ ਮਸ਼ਹੂਰ ਸਿੱਖ ਸਿਆਸਤਦਾਨ, ਉਹ ਵੀ ਇਸੇ ਪਿੰਡ ਦਾ ਹੈ। ਉਹਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਤੂੰ ਵੀ ਕੁਛ ਕੈਨੇਡਾ ਦੀ ਸਰਕਾਰ ਵੱਲੋਂ, ਆਪਣੀ ਪਾਰਟੀ ਵੱਲੋਂ ਇੱਥੇ ਕੁਛ ਚਿੰਨ੍ਹ ਲਾ ਕੇ ਜਾ ਕਿ ਕੈਨੇਡਾ ਦੇ ਸਿੱਖਾਂ ਨੇ ਸਾਧ ਸੇਵਾ ਸਿੰਘ ਦੇ ਲਈ ਕੀ ਕੀਤਾ। ਅੱਛਾ, ਜਿਹੜਾ ਸਰਦਾਰ ਸਾਹਿਬ ਭਾਈ ਅਮਰਪਾਲ ਸਿੰਘ ਦੇ ਸਾਥੀ ਨੂੰ ਕੱਲ੍ਹ ਜਿਹੜਾ ਅਰੈਸਟ ਕੀਤਾ ਗਿਆ ਹੈਗਾ ਅਸਲੇ ਦੇ ਮਾਮਲੇ ਦੇ ਵਿੱਚ ਕਹਿਣਾ ਚਾਹੁੰਦਾ। ਇਹ ਸਰਕਾਰ ਸਿੱਖਾਂ ਨੂੰ ਡਰਾਉਣਾ ਚਾਹੁੰਦੀ ਹੈ ਤੇ ਸਿੱਖ ਕਦੇ ਡਰਦੇ ਨਹੀਂ ਹੁੰਦੇ ਹੈਗੇ, ਤੇ ਇਹਦੇ ਨਾਲ ਕਾਫੀ ਮਾਹੌਲ ਵਿਗੜੂਗਾ, ਚੰਗਾ ਨਹੀਂ ਹੋਣਾ ਹੈਗਾ। ਤੇ ਵੈਸੇ ਆਪਾਂ ਨੂੰ ਫੋਕੀ ਗੋਲੀ ਨਹੀਂ ਚਲਾਉਣੀ ਚਾਹੀਦੀ। ਫੋਕੀ ਗੋਲੀ ਸਿੱਖ ਨਹੀਂ ਕਦੇ ਚਲਾਉਂਦਾ ਹੈ। ਸਿੱਖ ਦੀ ਗੋਲੀ ਜਾਂਦੀ ਹੈ ਨਿਸ਼ਾਨੇ ਤੇ, ਠੀਕ ਹੈ, ਗੋਲੀ ਨੂੰ ਐ ਜ਼ਾਇਆ ਨਹੀਂ ਕਰੀ ਜਾਂਦਾ। ਅੱਛਾ, ਇੱਕ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚਾ ਲੱਗਿਆ ਹੋਇਆ, ਉਸ ਮੋਰਚੇ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਐਸਜੀਪੀਸੀ ਦੇ ਪ੍ਰਧਾਨ ਵੀ ਗਏ ਸੀ। ਉਹਨਾਂ ਵੱਲੋਂ ਬਾਅਦ ਦੇ ਵਿੱਚ ਇਹ ਇਲਜ਼ਾਮ ਲਾਇਆ ਗਿਆ ਕਿ ਮੇਰੇ ਤੇ ਹਮਲਾ ਕੀਤਾ ਗਿਆ, ਉੱਥੇ ਧਰਨਾਕਾਰੀਆਂ ਵੱਲੋਂ ਜਲੀਲ ਕੀਤਾ ਗਿਆ। ਇਸ ਮਾਮਲੇ ਨੂੰ ਕਿਵੇਂ ਦੇਖਦੇ ਹੋ, ਜਿਹੜਾ ਇਹ ਵਿਵਾਦ ਖੜਾ ਹੋਇਆ? ਦੇਖੋ, ਇਹ ਜਿਹੜੇ ਲੋਕ ਹੈ, ਇਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਕਹਿੰਦੇ ਸੀਗੇ ਕਿ ਤੇਰੇ ਨਾਲ ਅਸੀਂ ਸ਼ਹੀਦ ਹੋਵਾਂਗੇ, ਤੇ ਸੰਤ ਜਰਨੈਲ ਸਿੰਘ ਦੀਆਂ ਅੱਖਾਂ ਮੀਟਣ ਦੀ ਦੇਰ ਹੈ, ਤੇ ਜਿਨ੍ਹਾਂ ਦੇ ਨਾਲ ਇਹ ਜਾ ਰਲੇ ਹੈ, ਉਹਨਾਂ ਨੇ ਤਾਂ ਇੰਦਰਾ ਗਾਂਧੀ ਤੇ ਬੀਜੇਪੀ ਦੇ ਨਾਲ ਮਿਲ ਕੇ ਮਿਲਟਰੀ ਹਮਲਾ ਕਰਾਇਆ ਹੈ ਇਹ ਦਰਬਾਰ ਸਾਹਿਬ ਦੇ ਉੱਤੇ। ਤੇ ਫਿਰ ਜਿਨ੍ਹਾਂ ਨੇ ਅੱਗੇ ਲਾਇਆ ਸੀ ਲੋਕਾਂ ਨੂੰ, ਉਹ ਸਰਕਾਰ ਦੇ ਨਾਲ ਜਾ ਕੇ ਫਾਇਦੇ ਲੈ ਲੈਣ, ਤੇ ਮੁਹਾਲੀ ਦੇ ਮੈਦਾਨ ਦੇ ਵਿੱਚ ਇਹ ਜਿਹੜੇ ਲੋਕ ਸੰਤਾਂ ਦੀ ਗੱਲ ਕਰਦੇ ਸੀਗੇ, ਇਹ ਹੁਣ ਨੰਗੇ ਹੋ ਗਏ ਆ। ਇਹ ਨੰਗੇ ਨਹੀਂ ਸੀ ਹੁੰਦੇ, ਇਹ ਵਿੱਚ ਹੀ ਸਾਡੇ ਭੱਜੇ ਫਿਰਦੇ ਸੀਗੇ। ਹੁਣ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਿਹੜੇ ਲੋਕ ਹੈਗੇ ਆ ਜਿਹੜੇ ਸਿੱਖ ਸੋਚ ਤੋਂ ਦੂਰ ਹੋ ਕੇ ਬੀਜੇਪੀ, ਆਰਐਸਐਸ ਤੇ ਹਿੰਦੂਤਵ ਸੋਚ ਇਹਨਾਂ ਨੇ ਹਾਸਲ ਕਰ ਲਈ ਹੈ। ਅੱਛਾ, ਐਸਜੀਪੀਸੀ ਦੀ ਇਲੈਕਸ਼ਨ ਲੰਬੇ ਸਮੇਂ ਤੋਂ ਤੁਸੀਂ ਮੰਗ ਕਰਦੇ ਹੋ, ਹਜੇ ਵੀ ਜਿਹੜਾ ਉਹਦਾ ਫੈਸਲਾ ਨਹੀਂ ਲਿਆ ਜਾ ਰਿਹਾ, ਕੀ ਤਿਆਰੀ ਹੈ ਉਹਦੇ ਲਈ, ਜਾਂ ਕੀ ਜਿਹੜੇ ਮੰਗ ਵੀ ਕੋਈ ਜਾਂ ਸੰਸਦ ਦੇ ਵਿੱਚ ਇਹਦੀ ਗੱਲ ਵੀ ਚੱਕੀ? ਸਾਡੀ ਪਾਰਟੀ ਨੇ ਪਾਰਲੀਮੈਂਟ ਦੇ ਵਿੱਚ ਵੀ ਕਿਹਾ ਕਿ ਐਸਜੀਪੀਸੀ ਦੇ ਇਲੈਕਸ਼ਨਸ ਕਰਾਓ। 11 ਸਾਲ ਹੋ ਗਏ ਇਲੈਕਸ਼ਨ ਨਹੀਂ ਕਰ ਰਹੇ। ਆਪਣੀ ਬਹੁ ਗਿਣਤੀ ਦੀ ਪਾਰਲੀਮੈਂਟ ਹੈਗੀ ਹੈ ਦਿੱਲੀ ਦੇ ਵਿੱਚ, ਜੇ ਉਹਦੇ 5 ਸਾਲ ਦੇ ਅੰਦਰ ਅੰਦਰ ਇਲੈਕਸ਼ਨ ਨਾ ਹੋਣ ਪਾਰਲੀਮੈਂਟ ਦੇ, ਤੇ ਇੱਥੇ ਦਾ ਸਾਰਾ ਰੌਲਾ ਪੈ ਜਾਊਗਾ। ਤੇ ਸਿੱਖਾਂ ਦੀ ਜਿਹੜੀ ਪਾਰਲੀਮੈਂਟ ਕਾਨੂੰਨ ਦੇ ਰਾਹੀਂ ਸਥਾਪਿਤ 1925 ਦੇ ਵਿੱਚ ਕੀਤੀ ਗਈ ਹੈ, ਉਹਦੇ ਇਲੈਕਸ਼ਨ ਹਿੰਦੂਤਵ ਦੀ ਸਰਕਾਰ ਸੈਂਟਰ ਕਿਉਂ ਨਹੀਂ ਕਰਾ ਰਹੀ? ਅੱਛਾ, ਇੱਕ ਸ਼ਰਾਬ ਫੈਕਟਰੀ ਲੱਗੀ ਹੋਈ ਸੀ, ਉਹਨੂੰ ਬੰਦ ਕਰਨ ਦਾ ਫੈਸਲਾ ਲਿਆ ਗਿਆ। ਲੰਬੇ ਸਮੇਂ ਤੋਂ ਲੋਕ ਹੈ ਜਿਹੜੇ ਸੰਘਰਸ਼ ਵੀ ਕਰਦੇ ਨੇ, ਉਸ ਫੈਸਲੇ ਨੂੰ ਕਿਵੇਂ ਦੇਖਦਾ ਸਰਕਾਰ? ਜਿਹੜੇ ਆਪਣੇ ਸਿੰਘ ਸੰਘਰਸ਼ ਕਰ ਰਹੇ ਸੀਗੇ, ਉਹਨਾਂ ਦੇ ਅੱਗੇ ਝੁਕਣਾ ਪਿਆ। ਪਰ ਤੁਹਾਨੂੰ ਪਤਾ ਨਹੀਂ ਕਿ ਜਿਹੜਾ ਯੂਰੇਨੀਅਮ ਹੈ, ਇਹਦੀ ਇਨਰਿਚਮੈਂਟ ਪਲਾਂਟ ਸਤਲੁਜ ਦੇ ਉੱਤੇ ਕਿਤੇ ਲੱਗੀ ਹੋਈ ਹੈ, ਜਿਹਦਾ ਸਾਨੂੰ ਪਤਾ ਨਹੀਂ। ਜਾਂ ਤਾਂ ਚੀਨ ਨੇ ਆਪਣੇ ਇਲਾਕੇ 'ਚ ਲਾਈ ਹੈ, ਜਾਂ ਇੰਡੀਆ ਨੇ ਆਪਣੇ ਇਲਾਕੇ 'ਚ ਲਾਈ ਹੈ। ਇਹ ਯੂਰੇਨੀਅਮ ਦਾ ਇਨਰਿਚਮੈਂਟ ਪਲਾਂਟ ਦਾ ਜਿਹੜਾ ਗੰਦਾ ਪਾਣੀ ਹੈ, ਉਹ ਸਾਡੇ ਸਤਲੁਜ ਦਰਿਆ ਦੇ ਵਿੱਚ ਜਾ ਰਿਹਾ ਹੈ। ਫਿਰ ਜਿਹੜੀ ਨੰਗਲ ਫਰਟੀਲਾਈਜ਼ਰ ਫੈਕਟਰੀ ਹੈ, ਉੱਥੇ ਜਿਹੜਾ ਨਿਊਕਲੀਅਰ ਪਰਮਾਣੂ ਹਥਿਆਰਾਂ ਦੇ ਲਈ ਹਥਿਆਰ ਤਿਆਰ ਹੁੰਦੇ ਹੈ, ਉੱਥੇ ਹੈਵੀ ਵਾਟਰ ਪਲਾਂਟ ਹੈ, ਉਹਦਾ ਵੀ ਗੰਦਾ ਪਾਣੀ ਸਤਲੁਜ ਦੇ ਵਿੱਚ ਜਾ ਰਿਹਾ ਹੈ। ਇਸ ਕਰਕੇ ਸਤਲੁਜ ਠਹਿਰ ਜਾਇਆ, ਇਸ ਕਰਕੇ ਸਤਲੁਜ ਦਾ ਪਾਣੀ ਸਾਰੇ ਮਾਲਵੇ 'ਚ ਆਉਂਦਾ ਹੈ। ਇਸ ਕਰਕੇ ਮਾਲਵੇ ਦੇ ਵਿੱਚ ਕੈਂਸਰ ਜ਼ਿਆਦਾ ਹੋ ਰਿਹਾ ਹੈ, ਪਰ ਮਾਝੇ ਦੇ ਵਿੱਚ ਤੇ ਦੁਆਬੇ ਦੇ ਵਿੱਚ ਘੱਟ ਹੈ। ਇਹਦੇ ਬਾਰੇ ਆਪਾਂ ਕੀ ਕਰ ਰਹੇ ਹਾਂ? ਜਿਹੜੀ ਫੈਕਟਰੀ ਦੀ ਗੱਲ ਤੁਸੀਂ ਕੀਤੀ ਹੈ ਉੱਥੋਂ ਦੀ, ਜਿਹਦਾ
ਚੀਫ ਮਿਨਿਸਟਰ ਨੇ ਕਿਹਾ ਕਿ ਇਹਨੂੰ ਬੰਦ ਕਰਾਂਗੇ ਜ਼ੀਰੇ ਦੀ, ਉਹਦਾ ਪਾਣੀ ਵੀ ਸਤਲੁਜ ਦੇ ਵਿੱਚ ਜਾ ਰਿਹਾ ਹੈ। ਸੋ ਮੇਰਾ ਮਤਲਬ ਹੈ ਕਿ ਜਿੰਨਾ ਚਿਰ ਅਸੀਂ ਲੋਕ ਪੰਜਾਬ ਦੇ ਮਾਲਵੇ ਦੇ ਚੌਕਸ ਨਹੀਂ ਹੋਵਾਂਗੇ ਤੇ ਸਾਡੇ ਵਿੱਚ ਜਿਹੜਾ ਕੈਂਸਰ ਫੈਲੀ ਜਾਂਦਾ ਹੈ ਇਹ ਫੈਲਦਾ ਰਹੂਗਾ। ਇੱਕ ਟਰਾਈਡੈਂਟ ਫੈਕਟਰੀ ਵੀ ਲੱਗੀ ਹੈ ਜਿਹਦੇ ਵੱਲੋਂ ਜਿਹੜਾ ਧਰਤੀ ਹੇਠਲਾ ਪਾਣੀ ਦੂਸ਼ਿਤ ਕੀਤਾ ਜਾ ਰਿਹਾ, ਕੀ ਇਸ ਕਿਸਮ ਦੀ ਕਾਰਵਾਈ ਉਹਦੇ ਖਿਲਾਫ ਵੀ ਹੋਣੀ ਚਾਹੀਦੀ ਹੈ? ਸਾਰਿਆਂ ਦੇ ਖਿਲਾਫ ਹੋਣੀ ਚਾਹੀਦੀ ਹੈ। ਪਿਛਲੀ ਪਾਰਲੀਮੈਂਟ ਦੇ ਵਿੱਚ ਮੈਂ ਕਿਹਾ ਸੀਗਾ ਜਿਹੜੇ ਸਾਡੇ ਬਰਨਾਲੇ ਦੇ ਵਜ਼ੀਰ ਸਾਹਿਬ ਹੈ, ਕੀ ਨਾਮ ਉਹਨਾਂ ਦਾ, ਇਹ ਜਿਹੜਾ ਟਰਾਈਡੈਂਟ ਦੇ ਮਾਲਕ ਜੀ ਭੁੰਨਰ ਸਾਹਿਬ, ਉਹਨਾਂ ਦੇ ਪਿੰਡ ਦੇ ਵਿੱਚੋਂ ਇਹ ਗੰਦਾ ਨਾਲਾ ਜਾਂਦਾ ਹੈ ਜਿਹਦੇ ਵਿੱਚ ਟਰਾਈਡੈਂਟ ਦੀ ਸਾਰੀ ਜਿਹੜੀ ਤੇਜ਼ਾਬ ਹੈ, ਤੇ ਇਹ ਵਜ਼ੀਰ ਸਾਹਿਬ ਆਪਣਾ ਪਿੰਡ ਛੱਡ ਕੇ ਹੁਣ ਬਰਨਾਲੇ ਵਸਣ ਆ ਗਏ ਆ। ਤੇ ਜੇ ਵਜ਼ੀਰ ਆਪਣੇ ਪਿੰਡਾਂ ਨੂੰ ਛੱਡ ਕੇ ਬਰਨਾਲੇ ਆ ਰਹੇ ਹੈ ਤਾਂ ਫਿਰ ਮੇਰਾ ਮਤਲਬ ਵਜ਼ੀਰਾਂ ਨੂੰ ਸੋਚਣਾ ਚਾਹੀਦਾ ਹੈ ਕਿ ਅਸੀਂ ਤਾਂ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਜਿਹੜੇ ਬਾਕੀ ਰਹਿ ਗਏ ਇਸ ਜਿਹੜੀ ਨਾਲੀ ਜਾਂਦੀ ਹੈ ਉਹਨਾਂ ਦਾ ਕੀ ਬਣੂਗਾ? ਇੱਕ ਇਹਦੇ ਮਾਲਕ ਨੂੰ ਜੀ ਪੰਜਾਬ ਸਰਕਾਰ ਵੱਲੋਂ ਪਲੈਨਿੰਗ ਬੋਰਡ ਦਾ ਵਾਈਸ ਚੇਅਰਮੈਨ ਲਾ ਦਿੱਤਾ ਗਿਆ, ਜਿਹੜੇ ਟਰਾਈਡੈਂਟ ਦੇ ਮਾਲਕ ਨੂੰ। ਫਿਰ ਜਿਹਦੇ ਕੋਲੇ ਧਨ ਹੋਊਗਾ ਉਹਨੂੰ ਕੁਰਸੀ ਵੀ ਮਿਲੂਗੀ। ਆਮ ਪਾਰਟੀ ਹੈਗੀ ਹੈ, ਜਿਹੜੇ ਤੁਹਾਡੇ MP ਇਹਨਾਂ ਨੇ ਬਣਾਏ ਹੈ, ਕਿਸੇ ਨੂੰ ਪਤਾ ਕੌਣ ਹੈ? ਉਹ ਅਜਨਬੀ ਬੰਦਿਆਂ ਨੂੰ MP ਬਣਾਤਾ ਹੈ। ਉਹਨਾਂ ਦਾ ਕੋਈ ਲੈਣ ਦੇਣ ਨਹੀਂ ਹੈਗਾ ਲੋਕਾਂ ਦੇ ਨਾਲ। ਇੱਕ ਭਗਵੰਤ ਮਾਨ ਨੇ ਕਿਹਾ ਜੀ ਵੀ ਕੱਲ ਜਿਹੜਾ ਮੋਹਾਲੀ ਇੰਟਰਨੈਸ਼ਨਲ 에ਅਰਪੋਰਟ ਦਾ ਨਾਂ ਸ਼ਹੀਦ ਦੇ ਆਜ਼ਮ ਸਰਦਾਰ ਭਗਤ ਸਿੰਘ ਦੇ ਨਾਂ ਤੇ ਰੱਖਿਆ ਜਾਊਗਾ ਜੀ, ਉੱਥੇ ਉਹਨਾਂ ਦਾ ਬੁੱਤ ਵੀ ਲਾਇਆ ਜਾਊਗਾ। ਕਿੱਥੇ? ਮੋਹਾਲੀ ਜੀ, ਰੱਖਤਾ ਨਾਂ ਜੀ। ਹਾਂ, ਇਹਨੂੰ ਕਿਵੇਂ ਦੇਖਦੇ ਹੋ ਜੀ? ਇਹ ਆਮ ਪਾਰਟੀ ਨੇ ਵੀ ਇਹ ਨਾਂ ਲਾਇਆ ਤੇ ਸੈਂਟਰ ਦੇ ਵਜ਼ੀਰ ਆਜ਼ਮ ਮੋਦੀ ਸਾਹਿਬ ਨੇ ਵੀ ਕਿਹਾ ਕਿ ਇਸ ਹਵਾਈ ਅੱਡੇ ਦਾ ਨਾਂ ਹੋਊਗਾ ਭਗਤ ਸਿੰਘ ਇੰਟਰਨੈਸ਼ਨਲ 에ਅਰਪੋਰਟ। ਚਲੋ ਠੀਕ ਹੈ, ਪਰ ਹੁਣ ਹਵਾੜੇ ਦਾ ਜਿਹੜਾ ਇਹ 에ਅਰਪੋਰਟ ਬਣ ਰਿਹਾ ਹੈ, ਫਿਰ ਉਹਦਾ ਨਾਂ ਉਹ ਕਰਤਾਰ ਸਿੰਘ ਸਰਾਭਾ ਬੋਲ ਕੇ ਗਏ ਨੇ ਜੀ। ਹਾਂਜੀ, ਕੱਲ ਅਨਾਉਂਸ ਕਰਕੇ ਗਏ ਨੇ ਵੀ ਉਹਦਾ ਨਾਮ ਕਰਤਾਰ ਸਿੰਘ ਸਰਾਭਾ ਦੇ ਨਾਂ ਤੇ ਬਣਾਇਆ। ਨਹੀਂ, ਉਹਦਾ ਰੱਖਣਗੇ ਜਿੰਨੇ ਗਾਂਧੀ ਨੂੰ ਕੀਤਾ ਸੀ ਕਿ ਨੱਥੂ ਰਾਮ ਗੋਡਸੇ। ਇੱਕ ਭਗਤ ਸਿੰਘ ਦਾ ਹੋ ਜਾਊਗਾ, ਇੱਕ ਨੱਥੂ ਰਾਮ ਗੋਡਸੇ ਦਾ ਹੋ ਜਾਊਗਾ। ਫਿਕਰੀ ਵਾਲੇ ਦਾ ਕੋਈ ਨਹੀਂ ਜਾਣਦਾ ਹੈਗਾ ਇੱਥੇ। ਠੀਕ ਹੈ ਜੀ, ਆਓ ਸਰ। ਭਾਈ ਕਰ ਲਓ। ਭਗਤ ਸਿੰਘ ਇੱਕ ਬਹੁਤ ਤਕੜੇ, ਸੂਝਵਾਨ, ਪੜ੍ਹੇ ਲਿਖੇ, ਚੰਗੇ ਕਿਸਾਨ, ਆਜ਼ਾਦੀ ਘੁਲਾਟੀਏ ਸੀਗੇ। ਆਜ਼ਾਦੀ ਕਿਸ ਨੂੰ ਮਿਲਣੀ ਹੈ? ਅੰਗਰੇਜ਼ਾਂ ਨੂੰ ਬਾਹਰ ਕਿਉਂ ਕੱਢਣਾ ਹੈ? ਉਸ ਤੋਂ ਬਾਅਦ ਹਿੰਦੁਸਤਾਨ ਦਾ ਕੀ ਨਕਸ਼ਾ ਹੋਊਗਾ? ਇਹਦੇ ਬਾਰੇ ਸਾਰਿਆਂ ਨੂੰ ਜ਼ਿਆਦਾ ਪਤਾ ਨਹੀਂ ਸੀ। ਸਰ ਸੇਵਾ ਸਿੰਘ ਨੂੰ ਪਤਾ ਸੀ ਕਿ ਜਦੋਂ ਅੰਗਰੇਜ਼ ਚਲਿਆ ਗਿਆ, ਇਹ ਜਮਹੂਰੀਅਤ ਦਾ ਦਿਨ ਹੈਗਾ। ਜਮਹੂਰੀਅਤ ਦੇ ਨਾਲ ਹੀ ਰਾਜ ਬਣਾਏ ਜਾਂਦੇ ਆ, ਤੇ ਉਹ ਚਾਹੁੰਦੇ ਸੀ ਕਿ ਸਿੱਖ ਕੌਮ ਨੂੰ, ਜਿੱਥੇ ਬਹੁਤ ਗਿਣਤੀ ਮੁਸਲਮਾਨ ਤੇ ਹਿੰਦੂ ਦੀ ਜ਼ਿਆਦਾ ਹੈ, ਉਹਨਾਂ ਨੂੰ ਤਾਂ ਆਪਣਾ ਕਿੱਤਾ ਮਿਲ ਜਾਊਗਾ, ਪਰ ਸਿੱਖ ਕਿੱਥੇ ਜਾਣਗੇ? ਮਹਾਰਾਜਾ ਭੁਪਿੰਦਰ ਸਿੰਘ, ਜਿਨ੍ਹਾਂ ਦੇ ਕੋਲੇ ਬਹੁਤ ਜ਼ਿਆਦਾ ਪਾਵਰ ਸੀਗੀ, ਉਹ ਇਹਨਾਂ ਦਾ ਫਾਇਦਾ ਲੈ ਕੇ ਅੰਗਰੇਜ਼ ਦੇ ਨਾਲ ਗੱਲ ਕਰ ਸਕਦੇ ਸੀ ਕਿ ਜੇ ਮੁਸਲਮਾਨਾਂ ਦਾ ਜਿਹਨੇ ਦਾ ਕੁਝ ਬਣ ਰਿਹਾ ਹੈ, ਨਹਿਰੂ ਗਾਂਧੀ ਦਾ ਬਣ ਰਿਹਾ ਹੈ, ਫਿਰ ਸਿੱਖਾਂ ਦਾ ਕੀ ਬਣੂਗਾ? ਇਹ ਗੱਲ ਸਾਡੇ ਆਜ਼ਾਦੀ ਘੁਲਾਟੀਆਂ ਨੇ ਨਹੀਂ ਕੀਤੀ ਹੈ। ਅੱਜ ਅਸੀਂ 100 ਸਾਲ
ਸੈਂਟਰ ਕਹਿੰਦਾ ਹੈ ਕਿ ਅਸੀਂ ਨੇਤਾ ਜੀ ਸੁਭਾਸ਼ ਚੰਦਰ ਬੋਸ ਦਾ 100ਵਾਂ ਸਾਲ ਮਨਾਉਣਾ ਹੈ। ਪਰ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਨਹਿਰੂ ਤੇ ਗਾਂਧੀ ਨੇ ਸੁਭਾਸ਼ ਚੰਦਰ ਬੋਸ ਜੀ ਨੂੰ ਤਾਨਾਸ਼ਾਹੀ ਹਿਟਲਰ ਦੇ ਨਾਲ ਮਿਲਾਤਾ ਸੀਗਾ, ਜਰਮਨ ਦੇ ਨਾਲ, ਇਟਲੀ ਦੇ ਤਾਨਾਸ਼ਾਹ ਮੁਸਲੀਨੀ ਦੇ ਨਾਲ ਤੇ ਜਾਪਾਨ ਦੇ ਤਾਨਾਸ਼ਾਹ ਟੋਜੋ ਦੇ ਨਾਲ। ਤੇ ਨੇਤਾ ਜੀ ਜਾ ਕੇ ਜਾਪਾਨ ਦੇ ਨਾਲ ਰਲ ਗਏ ਸੀਗੇ। 1942 ਦੇ ਵਿੱਚ ਜਾਪਾਨ ਨੇ ਐਂਡੇਮਾਨ ਆਈਲੈਂਡਸ ਫਤਿਹ ਕਰਤਾ ਸੀ, ਜਿੱਥੇ ਸਾਡਾ ਕਾਲਾ ਪਾਣੀ ਸੀ, ਜਿੱਥੇ ਸਾਡੇ ਆਜ਼ਾਦੀ ਦੇ ਘੁਲਾਟੀਏ ਬੱਬਰ ਤੇ ਬਾਬੇ ਕਾਲਾ ਪਾਣੀ ਦੇ ਵਿੱਚ ਬੰਦ ਸੀਗੇ। ਪਰ ਸੁਭਾਸ਼ ਚੰਦਰ ਬੋਸ ਦਾ 100 ਤੇ 20 ਸਾਲ ਹੋਰ ਮਨਾ ਲਓ। ਉਹ ਮੈਂ ਪੁੱਛਦਾ ਕਿ ਜਦੋਂ ਤੁਸੀਂ ਜਾਪਾਨੀਆਂ ਦੇ ਨਾਲ ਰਲ ਕੇ ਕਾਲਾ ਪਾਣੀ ਦੇ ਉੱਤੇ ਕਬਜ਼ਾ ਕਰ ਲਿਆ ਸੀ, ਫਿਰ ਜਿਹੜੇ ਗਦਰੀ ਬਾਬੇ ਸੀਗੇ, ਬੱਬਰ ਸੀਗੇ, ਉਹ ਤੁਸੀਂ ਕਿਉਂ ਨਹੀਂ ਛਡਾਏ ਹੈਗੇ? ਹੁਣ ਸੁਭਾਸ਼ ਚੰਦਰ ਬੋਸ ਦਾ ਬੁੱਤ ਅੰਮ੍ਰਿਤਸਰ ਪਹਾੜੀ ਦੇ ਉੱਤੇ ਹੈ ਤੇ ਥੱਲੇ ਉਤਰਦੇ ਆ ਤੇ ਦਰਬਾਰ ਸਾਹਿਬ ਹੈ। ਕਿਸੇ ਨੂੰ ਨਹੀਂ ਸੁਝਿਆ ਕਿ ਸੁਭਾਸ਼ ਚੰਦਰ ਬੋਸ ਨੇ ਤਾਂ ਜਿਹੜੇ ਕਾਲਾ ਪਾਣੀ ਦੇ ਵਿੱਚ ਬੱਬਰ ਗਦਰੀ ਬਾਬੇ ਉਹ ਕਿਉਂ ਨਹੀਂ ਛਡਾਏ? ਉਹਦਾ ਸਵਾਲ ਅਸੀਂ ਪੁੱਛਦੇ ਹਾਂ ਕਿ ਕਿਉਂ ਨਹੀਂ ਛਡਾਏ ਹੈ। ਤੇ ਸਾਧ ਸੇਵਾ ਸਿੰਘ ਇੱਕ ਇਹੋ ਜਿਹੀ ਸ਼ਖਸੀਅਤ ਸੀਗੇ ਜਿਹੜੇ ਸਿੱਖਾਂ ਦੇ ਲਈ ਅਲੱਗਾ ਆਪਣਾ ਕਿੱਤਾ ਮੰਗਦੇ ਸੀਗੇ। ਔਰ ਸਾਨੂੰ ਬੜਾ ਅਫਸੋਸ ਹੈ ਕਿ ਇਹਨਾਂ ਨੂੰ ਟੌਰਚਰ ਕੀਤਾ ਗਿਆ, ਪਰ ਇਹਨਾਂ ਨੇ ਹਾਰ ਕਦੇ ਮੰਨੀ ਨਹੀਂ ਔਰ ਬਿਲਕੁਲ ਆਪਣੀ ਜ਼ਿੰਦਗੀ ਨੂੰ ਫਤਿਹ ਕਰਕੇ ਗਏ ਹੈ। ਤੇ ਅਸੀਂ ਪਾਰਟੀ MP ਲੈਡ ਫੰਡ ਦੇ ਵਿੱਚੋਂ ਇਹਨਾਂ ਦੇ ਲਈ ਅਜਾਇਬ ਘਰ ਬਣਾਉਣਾ ਚਾਹੁੰਦੀ ਹੈ। ਪਰ ਜਿਹੜਾ ਕੈਨੇਡਾ ਦਾ ਬੜਾ ਮਸ਼ਹੂਰ ਸਿੱਖ ਸਿਆਸਤਦਾਨ, ਉਹ ਵੀ ਇਸੇ ਪਿੰਡ ਦਾ ਹੈ, ਉਹਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਤੂੰ ਵੀ ਕੁਛ ਕੈਨੇਡਾ ਦੀ ਸਰਕਾਰ ਵੱਲੋਂ, ਆਪਣੀ ਪਾਰਟੀ ਵੱਲੋਂ ਇੱਥੇ ਕੁਛ ਚਿੰਨ੍ਹ ਲਾ ਕੇ ਜਾ ਕਿ ਕੈਨੇਡਾ ਦੇ ਸਿੱਖਾਂ ਨੇ ਸਾਧ ਸੇਵਾ ਸਿੰਘ ਦੇ ਲਈ ਕੀ ਕੀਤਾ। ਅੱਛਾ, ਜਿਹੜਾ ਸਰਦਾਰ ਸਾਹਿਬ ਭਾਈ ਅਮਰਪਾਲ ਸਿੰਘ ਦੇ ਸਾਥੀ ਨੂੰ ਕੱਲ੍ਹ ਜਿਹੜਾ ਅਰੈਸਟ ਕੀਤਾ ਗਿਆ ਹੈਗਾ ਅਸਲੇ ਦੇ ਮਾਮਲੇ ਵਿੱਚ, ਕਹਿਣਾ ਚਾਹੁੰਦਾ ਇਹ ਸਰਕਾਰ ਸਿੱਖਾਂ ਨੂੰ ਡਰਾਉਣਾ ਚਾਹੁੰਦੀ ਹੈ ਤੇ ਸਿੱਖ ਕਦੇ ਡਰਦੇ ਨਹੀਂ ਹੁੰਦੇ ਹੈਗੇ। ਤੇ ਇਹਦੇ ਨਾਲ ਕਾਫੀ ਮਾਹੌਲ ਵਿਗੜੂਗਾ, ਚੰਗਾ ਨਹੀਂ ਹੋਣਾ ਹੈਗਾ। ਤੇ ਵੈਸੇ ਆਪਾਂ ਨੂੰ ਫੋਕੀ ਗੋਲੀ ਨਹੀਂ ਚਲਾਉਣੀ ਚਾਹੀਦੀ। ਫੋਕੀ ਗੋਲੀ ਸਿੱਖ ਨਹੀਂ ਕਦੇ ਚਲਾਉਂਦਾ ਹੈ। ਸਿੱਖ ਦੀ ਗੋਲੀ ਜਾਂਦੀ ਹੈ ਨਿਸ਼ਾਨੇ ਤੇ, ਠੀਕ ਹੈ, ਗੋਲੀ ਨੂੰ ਐ ਜ਼ਾਇਆ ਨਹੀਂ ਕਰੀਦਾ ਹੁੰਦਾ। ਅੱਛਾ, ਇੱਕ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚਾ ਲੱਗਿਆ ਹੈਗਾ, ਉਸ ਮੋਰਚੇ ਦੇ ਵਿੱਚ ਹਰਜਿੰਦਰ ਸਿੰਘ ਧਾਮੀ SGPC ਦੇ ਪ੍ਰਧਾਨ ਵੀ ਗਏ ਸੀ। ਉਹਨਾਂ ਵੱਲੋਂ ਬਾਅਦ ਦੇ ਵਿੱਚ ਇਹ ਇਲਜ਼ਾਮ ਲਾਇਆ ਗਿਆ ਕਿ ਮੇਰੇ ਤੇ ਹਮਲਾ ਕੀਤਾ ਗਿਆ, ਉੱਥੇ ਧਰਨਾਕਾਰੀਆਂ ਵੱਲੋਂ ਜਲੀਲ ਕੀਤਾ ਗਿਆ। ਇਸ ਮਾਮਲੇ ਨੂੰ ਕਿਵੇਂ ਦੇਖਦੇ ਹੋ, ਜਿਹੜਾ ਇਹ ਵਿਵਾਦ ਖੜਾ ਹੋਇਆ? ਦੇਖੋ, ਇਹ ਜਿਹੜੇ ਲੋਕ ਹੈ, ਇਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਕਹਿੰਦੇ ਸੀਗੇ ਕਿ ਤੇਰੇ ਨਾਲ ਅਸੀਂ ਸ਼ਹੀਦ ਹੋਵਾਂਗੇ। ਤੇ ਸੰਤ ਜਰਨੈਲ ਸਿੰਘ ਦੀਆਂ ਅੱਖਾਂ ਮੀਟਣ ਦੀ ਦੇਰ ਹੈ ਤੇ ਜਿਨ੍ਹਾਂ ਦੇ ਨਾਲ ਇਹ ਜਾ ਰਲੇ ਹੈ, ਉਹਨਾਂ ਨੇ ਤਾਂ ਇੰਦਰਾ ਗਾਂਧੀ ਤੇ BJP ਦੇ ਨਾਲ ਮਿਲ ਕੇ ਮਿਲਟਰੀ ਹਮਲਾ ਕਰਾਇਆ ਹੈ ਇਹ ਦਰਬਾਰ ਸਾਹਿਬ ਦੇ ਉੱਤੇ। ਤੇ ਫਿਰ ਜਿਨ੍ਹਾਂ ਨੇ ਅੱਗੇ ਲਾਇਆ ਸੀ ਲੋਕਾਂ ਨੂੰ, ਉਹ ਸਰਕਾਰ ਦੇ ਨਾਲ ਜਾ ਕੇ ਫਾਇਦੇ ਲੈ ਲੈਣ ਤੇ ਮਹਾਲੀ ਦੇ ਮੈਦਾਨ ਦੇ ਵਿੱਚ ਇਹ ਜਿਹੜੇ ਲੋਕ ਸੰਤਾਂ ਦੀ ਗੱਲ ਕਰਦੇ ਸੀਗੇ, ਇਹ ਹੁਣ ਨੰਗੇ ਹੋ ਗਏ ਆ।
ਇਹ ਨੰਗੇ ਨਹੀਂ ਸੀ ਹੁੰਦੇ, ਇਹ ਵਿੱਚ ਹੀ ਸਾਡੇ ਭੱਜੇ ਫਿਰਦੇ ਸੀਗੇ। ਹੁਣ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਿਹੜੇ ਲੋਕ ਹੈਗੇ ਆ ਜਿਹੜੇ ਸਿੱਖ ਸੋਚ ਤੋਂ ਦੂਰ ਹੋ ਕੇ ਬੀਜੇਪੀ ਆਰਐਸਐਸ ਤੇ ਹਿੰਦੂਤਵ ਦੀ ਸੋਚ ਇਹਨਾਂ ਨੇ ਹਾਸਲ ਕਰ ਲਈ ਹੈ। ਅੱਛਾ, ਐਜੀਪੀਸੀ ਦੀ ਇਲੈਕਸ਼ਨ ਲੰਬੇ ਸਮੇਂ ਤੋਂ ਤੁਸੀਂ ਮੰਗ ਕਰਦੇ ਹੋ, ਹਜੇ ਵੀ ਜਿਹੜਾ ਉਹਦਾ ਫੈਸਲਾ ਨਹੀਂ ਲਿਆ ਜਾ ਰਿਹਾ, ਕੀ ਤਿਆਰੀ ਹੈ ਉਹਦੇ ਲਈ, ਜਾਂ ਕੀ ਜਿਹੜੇ ਮੰਗ ਵੀ ਕੋਈ ਜਾਂ ਸੰਸਦ ਦੇ ਵਿੱਚ ਇਹਦੀ ਗੱਲ ਵੀ ਚੱਕੀ ਹੋਈ? ਸਾਡੀ ਪਾਰਟੀ ਨੇ ਪਾਰਲੀਮੈਂਟ ਦੇ ਵਿੱਚ ਵੀ ਕਿਹਾ ਕਿ ਐਸਜੀਪੀਸੀ ਦੇ ਇਲੈਕਸ਼ਨਸ ਕਰਾਓ। 11 ਸਾਲ ਹੋ ਗਏ ਆ ਇਲੈਕਸ਼ਨ ਨਹੀਂ ਕਰ ਰਹੇ। ਆਪਣੀ ਬਹੁ ਗਿਣਤੀ ਦੀ ਪਾਰਲੀਮੈਂਟ ਹੈਗੀ ਹੈ ਦਿੱਲੀ ਦੇ ਵਿੱਚ, ਜੇ ਉਹਦੇ 5 ਸਾਲ ਦੇ ਅੰਦਰ ਅੰਦਰ ਇਲੈਕਸ਼ਨ ਨਾ ਹੋਣ ਪਾਰਲੀਮੈਂਟ ਦੇ ਤੇ ਇੱਥੇ ਦਾ ਸਾਰਾ ਰੌਲਾ ਪੈ ਜਾਊਗਾ। ਤੇ ਸਿੱਖਾਂ ਦੀ ਜਿਹੜੀ ਪਾਰਲੀਮੈਂਟ ਕਾਨੂੰਨ ਦੇ ਰਾਹੀਂ ਸਥਾਪਿਤ 1925 ਦੇ ਵਿੱਚ ਕੀਤੀ ਗਈ ਹੈ, ਉਹਦੇ ਇਲੈਕਸ਼ਨਸ ਹਿੰਦੂਤਵ ਦੀ ਸਰਕਾਰ ਸੈਂਟਰ ਕਿਉਂ ਨਹੀਂ ਕਰਾ ਰਹੀ? ਅੱਛਾ, ਇੱਕ ਸ਼ਰਾਬ ਫੈਕਟਰੀ ਲੱਗੀ ਹੋਈ ਸੀ, ਜਿਹੜਾ ਬੰਦ ਕਰਨ ਦਾ ਫੈਸਲਾ ਲਿਆ ਗਿਆ। ਲੰਬੇ ਸਮੇਂ ਤੋਂ ਲੋਕ ਹੈ ਜਿਹੜੇ ਸੰਘਰਸ਼ ਵੀ ਕਰਦੇ ਨੇ, ਉਸ ਫੈਸਲੇ ਨੂੰ ਕਿਵੇਂ ਦੇਖਦਾ ਸਰਕਾਰ? ਜਿਹੜੇ ਆਪਣੇ ਸਿੰਘ ਸੰਘਰਸ਼ ਕਰ ਰਹੇ ਸੀਗੇ ਉਹਨਾਂ ਦੇ ਅੱਗੇ ਝੁਕਣਾ ਪਿਆ, ਪਰ ਤੁਹਾਨੂੰ ਪਤਾ ਨਹੀਂ ਕਿ ਜਿਹੜਾ ਯੂਰੇਨੀਅਮ ਹੈ ਇਹਦੀ ਇਨਰਿਚਮੈਂਟ ਪਲਾਂਟ ਸਤਲੁਜ ਦੇ ਉੱਤੇ ਕਿਤੇ ਲੱਗੀ ਹੋਈ ਹੈ ਜਿਹਦਾ ਸਾਨੂੰ ਪਤਾ ਨਹੀਂ। ਜਾਂ ਤਾਂ ਚੀਨ ਨੇ ਆਪਣੇ ਇਲਾਕੇ 'ਚ ਲਾਈ ਹੈ ਜਾਂ ਇੰਡੀਆ ਨੇ ਆਪਣੇ ਇਲਾਕੇ 'ਚ ਲਾਈ ਹੈ। ਇਹ ਯੂਰੇਨੀਅਮ ਦਾ ਇਨਰਿਚਮੈਂਟ ਪਲਾਂਟ ਦਾ ਜਿਹੜਾ ਗੰਦਾ ਪਾਣੀ ਹੈ ਉਹ ਸਾਡੇ ਸਤਲੁਜ ਦਰਿਆ ਦੇ ਵਿੱਚ ਜਾ ਰਿਹਾ ਹੈ। ਫਿਰ ਜਿਹੜੀ ਨੰਗਲ ਫਰਟੀਲਾਈਜ਼ਰ ਫੈਕਟਰੀ ਹੈ ਉੱਥੇ ਜਿਹੜਾ ਨਿਊਕਲੀਅਰ ਪਰਮਾਣੂ ਹਥਿਆਰਾਂ ਦੇ ਲਈ ਹਥਿਆਰ ਤਿਆਰ ਹੁੰਦੇ ਹੈ, ਉੱਥੇ ਹੈਵੀ ਵਾਟਰ ਪਲਾਂਟ ਹੈ, ਉਹਦਾ ਵੀ ਗੰਦਾ ਪਾਣੀ ਸਤਲੁਜ ਦੇ ਵਿੱਚ ਜਾ ਰਿਹਾ ਹੈ। ਇਸ ਕਰਕੇ ਸਤਲੁਜ ਠਹਿਰ ਜਾ ਯਾਰ, ਇਸ ਕਰਕੇ ਸਤਲੁਜ ਦਾ ਪਾਣੀ ਸਾਰੇ ਮਾਲਵੇ 'ਚ ਆਉਂਦਾ ਹੈ। ਇਸ ਕਰਕੇ ਮਾਲਵੇ ਦੇ ਵਿੱਚ ਕੈਂਸਰ ਜ਼ਿਆਦਾ ਹੋ ਰਿਹਾ ਹੈ, ਪਰ ਮਾਝੇ ਦੇ ਵਿੱਚ ਤੇ ਦੁਆਬੇ ਦੇ ਵਿੱਚ ਘੱਟ ਹੈ। ਇਹਦੇ ਬਾਰੇ ਆਪਾਂ ਕੀ ਕਰ ਰਹੇ ਹਾਂ? ਜਿਹੜੀ ਫੈਕਟਰੀ ਦੀ ਗੱਲ ਤੁਸੀਂ ਕੀਤੀ ਹੈ ਉੱਥੋਂ ਦੀ, ਜਿਹਦਾ ਚੀਫ ਮਿਨਿਸਟਰ ਨੇ ਕਿਹਾ ਕਿ ਇਹਨੂੰ ਬੰਦ ਕਰਾਂਗੇ, ਜ਼ੀਰੇ ਦੀ, ਉਹਦਾ ਪਾਣੀ ਵੀ ਸਤਲੁਜ ਦੇ ਵਿੱਚ ਜਾ ਰਿਹਾ ਹੈ। ਸੋ ਮੇਰਾ ਮਤਲਬ ਹੈ ਕਿ ਜਿੰਨਾ ਚਿਰ ਅਸੀਂ ਲੋਕ ਪੰਜਾਬ ਦੇ ਮਾਲਵੇ ਦੇ ਚੌਕਸ ਨਹੀਂ ਹੋਵਾਂਗੇ ਤੇ ਸਾਡੇ ਵਿੱਚ ਜਿਹੜਾ ਕੈਂਸਰ ਫੈਲੀ ਜਾਂਦਾ ਹੈ ਇਹ ਫੈਲਦਾ ਰਹੂਗਾ। ਇੱਕ ਟਰਾਈਡੈਂਟ ਫੈਕਟਰੀ ਵੀ ਲੱਗੀ ਹੈ ਜਿਹਦੇ ਵੱਲੋਂ ਵੀ ਜਿਹੜਾ ਧਰਤੀ ਹੇਠਲਾ ਪਾਣੀ ਦੂਸ਼ਿਤ ਕੀਤਾ ਜਾ ਰਿਹਾ, ਕੀ ਇਸ ਕਿਸਮ ਦੀ ਕਾਰਵਾਈ ਉਹਦੇ ਖਿਲਾਫ ਵੀ ਹੋਣੀ ਚਾਹੀਦੀ ਹੈ? ਸਾਰਿਆਂ ਦੇ ਖਿਲਾਫ ਹੋਣੀ ਚਾਹੀਦੀ ਹੈ। ਪਿਛਲੀ ਪਾਰਲੀਮੈਂਟ ਦੇ ਵਿੱਚ ਮੈਂ ਕਿਹਾ ਸੀਗਾ, ਜਿਹੜੇ ਸਾਡੇ ਬਰਨਾਲੇ ਦੇ ਵਜ਼ੀਰ ਸਾਹਿਬ ਹੈ, ਕੀ ਨਾਮ ਉਹਨਾਂ ਦਾ, ਇਹ ਜਿਹੜਾ ਟਰਾਈਡੈਂਟ ਦੇ ਮਾਲਕ ਘੁੰਨਰ ਸਾਹਿਬ, ਉਹਨਾਂ ਦੇ ਪਿੰਡ ਦੇ ਵਿੱਚੋਂ ਇਹ ਗੰਦਾ ਨਾਲਾ ਜਾਂਦਾ ਜਿਹਦੇ ਵਿੱਚ ਟਰਾਈਡੈਂਟ ਦੀ ਸਾਰੀ ਜਿਹੜੀ ਤੇਜ਼ਾਬ ਹੈ, ਤੇ ਇਹ ਵਜ਼ੀਰ ਸਾਹਿਬ ਆਪਣਾ ਪਿੰਡ ਛੱਡ ਕੇ ਹੁਣ ਬਰਨਾਲੇ ਵਸਣ ਆ ਗਏ ਹੈ। ਤੇ ਜੇ ਵਜ਼ੀਰ ਆਪਣੇ ਪਿੰਡਾਂ ਨੂੰ ਛੱਡ ਕੇ ਬਰਨਾਲੇ ਆ ਰਹੇ ਹੈ ਤਾਂ ਫਿਰ ਮੇਰਾ ਮਤਲਬ ਵਜ਼ੀਰਾਂ ਨੂੰ ਸੋਚਣਾ ਚਾਹੀਦਾ ਹੈ ਕਿ ਅਸੀਂ ਤਾਂ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਜਿਹੜੇ ਬਾਕੀ ਰਹਿ ਗਏ ਇਸ ਜਿਹੜੀ ਨਾਲੀ ਜਾਂਦੀ ਹੈ ਉਹਨਾਂ ਦਾ ਕੀ ਬਣੂਗਾ? ਇੱਕ ਇਹਦੇ ਮਾਲਕ ਨੂੰ ਜੀ ਪੰਜਾਬ ਸਰਕਾਰ ਵੱਲੋਂ ਪਲੈਨਿੰਗ ਬੋਰਡ ਦਾ ਵਾਈਸ ਚੇਅਰਮੈਨ ਲਾ ਦਿੱਤਾ ਗਿਆ, ਜਿਹੜੇ ਟਰਾਈਡੈਂਟ ਦੇ ਮਾਲਕ ਨੂੰ। ਫਿਰ ਜਿਹਦੇ ਕੋਲੇ ਧਨ ਹੋਊਗਾ ਉਹਨੂੰ ਕੁਰਸੀ ਵੀ ਮਿਲੂਗੀ। ਆਮ ਪਾਰਟੀ ਹੈਗੀ ਹੈ, ਜਿਹੜੇ ਤੁਹਾਡੇ ਐਮਪੀ ਇਹਨਾਂ ਨੇ ਬਣਾਏ ਹੈ, ਕਿਸੇ ਨੂੰ ਪਤਾ ਕੌਣ ਹੈ? ਉਹ ਅਜਨਬੀ ਬੰਦਿਆਂ ਨੂੰ ਐਮਪੀ ਬਣਾਤਾ, ਉਹਨਾਂ ਦਾ ਕੋਈ ਲੈਣ ਦੇਣ ਨਹੀਂ ਹੈਗਾ ਲੋਕਾਂ ਦੇ ਨਾਲ। ਇੱਕ ਭਗਵੰਤ ਮਾਨ ਨੇ ਕਿਹਾ ਜੀ ਵੀ ਕੱਲ ਜਿਹੜਾ ਮੋਹਾਲੀ ਇੰਟਰਨੈਸ਼ਨਲ 에ਅਰਪੋਰਟ ਦਾ ਨਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਨਾਂ ਤੇ ਰੱਖਿਆ ਜਾਊਗਾ ਜੀ, ਉੱਥੇ ਉਹਨਾਂ ਦਾ ਬੁੱਤ ਵੀ ਲਾਇਆ ਜਾਊਗਾ। ਕਿੱਥੇ? ਮੋਹਾਲੀ ਜੀ, ਰੱਖਤਾ ਨਾਂ ਜੀ। ਹਾਂ, ਇਹਨੂੰ ਕਿਵੇਂ ਦੇਖਦੇ ਹੋ ਜੀ? ਇਹ ਆਮ ਪਾਰਟੀ ਨੇ ਵੀ ਇਹ ਨਾਂ ਲਾਇਆ ਤੇ ਸੈਂਟਰ ਦੇ ਵਜ਼ੀਰ ਆਜ਼ਮ ਮੋਦੀ ਸਾਹਿਬ ਨੇ ਵੀ ਕਿਹਾ ਕਿ ਇਸ ਹਵਾਈ ਅੱਡੇ ਦਾ ਨਾਂ ਹੋਊਗਾ ਭਗਤ ਸਿੰਘ ਇੰਟਰਨੈਸ਼ਨਲ 에ਅਰਪੋਰਟ।
ਚਲੋ ਠੀਕ ਹੈ, ਪਰ ਹੁਣ ਹਵਾੜੇ ਦਾ ਜਿਹੜਾ ਇਹ ਏਅਰਪੋਰਟ ਬਣ ਰਿਹਾ ਹੈ, ਫਿਰ ਉਹਦਾ ਨਾਂ ਉਹ ਕਰਤਾਰ ਸਿੰਘ ਸਰਾਭਾ ਬੋਲ ਕੇ ਗਏ ਨੇ ਜੀ, ਹਾਂਜੀ ਕੱਲ ਅਨਾਉਂਸ ਕਰਕੇ ਗਏ ਨੇ ਵੀ ਉਹਦਾ ਨਾਮ ਕਰਤਾਰ ਸਿੰਘ ਸਰਾਭਾ ਦੇ ਨਾਂ ਤੇ ਬਣਾਇਆ। ਨਹੀਂ ਉਹਦਾ ਰੱਖਣਗੇ ਜਿੰਨੇ ਗਾਂਧੀ ਨੂੰ ਕੀਤਾ ਸੀ ਕਿ ਨੱਥੂਰਾਮ ਗੋਡਸੇ, ਇੱਕ ਭਗਤ ਸਿੰਘ ਦਾ ਹੋ ਜਾਊਗਾ, ਇੱਕ ਨੱਥੂਰਾਮ ਗੋਡਸੇ ਦਾ ਹੋ ਜਾਊਗਾ। ਫਿਕਰੀ ਵਾਲੇ ਦਾ ਕੋਈ ਨਹੀਂ ਜਾਣਦਾ ਹੈਗਾ ਇੱਥੇ। ਠੀਕ ਹੈ ਜੀ, ਠੀਕ ਹੈ ਸਰ, ਥੈਂਕ ਯੂ। ਆਓ ਸਰ। ਭਾਈ ਕਰ ਲਓ ਸੇਵਾ ਸਿੰਘ ਇੱਕ ਬਹੁਤ ਤਕੜੇ, ਸੂਝਵਾਨ, ਪੜ੍ਹੇ ਲਿਖੇ, ਚੰਗੇ ਕਿਸਾਨ, ਆਜ਼ਾਦੀ ਘੁਲਾਟੀਏ ਸੀਗੇ। ਆਜ਼ਾਦੀ ਕਿਸ ਨੂੰ ਮਿਲਣੀ ਹੈ, ਅੰਗਰੇਜ਼ਾਂ ਨੂੰ ਬਾਹਰ ਕਿਉਂ ਕੱਢਣਾ ਹੈ, ਉਸ ਤੋਂ ਬਾਅਦ ਹਿੰਦੁਸਤਾਨ ਦਾ ਕੀ ਨਕਸ਼ਾ ਹੋਊਗਾ, ਇਹਦੇ ਬਾਰੇ ਸਾਰਿਆਂ ਨੂੰ ਜ਼ਿਆਦਾ ਪਤਾ ਨਹੀਂ ਸੀ। ਸਰ ਸੇਵਾ ਸਿੰਘ ਨੂੰ ਪਤਾ ਸੀ ਕਿ ਜਦੋਂ ਅੰਗਰੇਜ਼ ਚਲਿਆ ਗਿਆ, ਇਹ ਜਮਹੂਰੀਅਤ ਦਾ ਦਿਨ ਹੈਗਾ। ਜਮਹੂਰੀਅਤ ਦੇ ਨਾਲ ਹੀ ਰਾਜ ਬਣਾਏ ਜਾਂਦੇ ਆ, ਤੇ ਉਹ ਚਾਹੁੰਦੇ ਸੀ ਕਿ ਸਿੱਖ ਕੌਮ ਨੂੰ, ਜਿੱਥੇ ਬਹੁਤ ਗਿਣਤੀ ਮੁਸਲਮਾਨ ਤੇ ਹਿੰਦੂ ਦੀ ਜ਼ਿਆਦਾ ਹੈ, ਉਹਨਾਂ ਨੂੰ ਤਾਂ ਆਪਣਾ ਕਿੱਤਾ ਮਿਲ ਜੂਗਾ, ਪਰ ਸਿੱਖ ਕਿੱਥੇ ਜਾਣਗੇ। ਮਹਾਰਾਜਾ ਭੁਪਿੰਦਰ ਸਿੰਘ, ਜਿਨ੍ਹਾਂ ਦੇ ਕੋਲੇ ਬਹੁਤ ਜ਼ਿਆਦਾ ਪਾਵਰ ਸੀਗੀ, ਉਹ ਇਹਨਾਂ ਦਾ ਫਾਇਦਾ ਲੈ ਕੇ ਅੰਗਰੇਜ਼ ਦੇ ਨਾਲ ਗੱਲ ਕਰ ਸਕਦੇ ਸੀ ਕਿ ਜੇ ਮੁਸਲਮਾਨਾਂ ਦਾ ਜਿਹਨੇ ਦਾ ਕੁਝ ਬਣ ਰਿਹਾ ਹੈ, ਨਹਿਰੂ ਗਾਂਧੀ ਦਾ ਬਣ ਰਿਹਾ ਹੈ, ਫਿਰ ਸਿੱਖਾਂ ਦਾ ਕੀ ਬਣੂਗਾ। ਇਹ ਗੱਲ ਸਾਡੇ ਆਜ਼ਾਦੀ ਘੁਲਾਟੀਆਂ ਨੇ ਨਹੀਂ ਕੀਤੀ ਹੈ। ਅੱਜ ਅਸੀਂ 100 ਸਾਲ ਸੈਂਟਰ ਕਹਿੰਦਾ ਕਿ ਅਸੀਂ ਨੇਤਾ ਜੀ ਸੁਭਾਸ਼ ਚੰਦਰ ਬੋਸ ਦਾ 100ਵਾਂ ਸਾਲ ਮਨਾਉਣਾ ਹੈ, ਪਰ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਨਹਿਰੂ ਤੇ ਗਾਂਧੀ ਨੇ ਸੁਭਾਸ਼ ਚੰਦਰ ਬੋਸ ਜੀ ਨੂੰ ਤਾਨਾਸ਼ਾਹੀ ਹਿਟਲਰ ਦੇ ਨਾਲ ਮਿਲਾਤਾ ਸੀਗਾ, ਜਰਮਨ ਦੇ ਨਾਲ, ਇਟਲੀ ਦੇ ਤਾਨਾਸ਼ਾਹ ਮੁਸੋਲਿਨੀ ਦੇ ਨਾਲ, ਤੇ ਜਾਪਾਨ ਦੇ ਤਾਨਾਸ਼ਾਹ ਟੋਜੋ ਦੇ ਨਾਲ। ਤੇ ਨੇਤਾ ਜੀ ਜਾ ਕੇ ਜਾਪਾਨ ਦੇ ਨਾਲ ਰਲ ਗਏ ਸੀਗੇ। 1942 ਦੇ ਵਿੱਚ ਜਾਪਾਨ ਨੇ ਐਂਡੇਮਾਨ ਆਈਲੈਂਡਸ ਫਤਿਹ ਕਰਤਾ ਸੀ, ਜਿੱਥੇ ਸਾਡਾ ਕਾਲਾ ਪਾਣੀ ਸੀ, ਜਿੱਥੇ ਸਾਡੇ ਆਜ਼ਾਦੀ ਦੇ ਘੁਲਾਟੀਏ ਬੱਬਰ ਤੇ ਬਾਬੇ ਕਾਲਾ ਪਾਣੀ ਦੇ ਵਿੱਚ ਬੰਦ ਸੀਗੇ। ਪਰ ਸੁਭਾਸ਼ ਚੰਦਰ ਬੋਸ ਦਾ 100 ਤੇ 20 ਸਾਲ ਹੋਰ ਮਨਾ ਲਓ। ਉਹ ਮੈਂ ਪੁੱਛਦਾ ਕਿ ਜਦੋਂ ਤੁਸੀਂ ਜਾਪਾਨੀਆਂ ਦੇ ਨਾਲ ਰਲ ਕੇ ਕਾਲਾ ਪਾਣੀ ਦੇ ਉੱਤੇ ਕਬਜ਼ਾ ਕਰ ਲਿਆ ਸੀ, ਫਿਰ ਜਿਹੜੇ ਗਦਰੀ ਬਾਬੇ ਸੀਗੇ, ਬੱਬਰ ਸੀਗੇ, ਉਹ ਤੁਸੀਂ ਕਿਉਂ ਨਹੀਂ ਛਡਾਏ ਹੈਗੇ। ਹੁਣ ਸੁਭਾਸ਼ ਚੰਦਰ ਬੋਸ ਦਾ ਬੁੱਤ ਅੰਮ੍ਰਿਤਸਰ ਪਹਾੜੀ ਦੇ ਉੱਤੇ ਹੈ, ਤੇ ਥੱਲੇ ਉਤਰਦੇ ਆ ਤੇ ਦਰਬਾਰ ਸਾਹਿਬ ਹੈ। ਕਿਸੇ ਨੂੰ ਨਹੀਂ ਸੁਝਿਆ ਕਿ ਸੁਭਾਸ਼ ਚੰਦਰ ਬੋਸ ਨੇ ਤਾਂ ਜਿਹੜੇ ਕਾਲਾ ਪਾਣੀ ਦੇ ਵਿੱਚ ਬੱਬਰ, ਗਦਰੀ ਬਾਬੇ, ਉਹ ਕਿਉਂ ਨਹੀਂ ਛਡਾਏ। ਉਹਦਾ ਸਵਾਲ ਅਸੀਂ ਪੁੱਛਦੇ ਹਾਂ ਕਿ ਕਿਉਂ ਨਹੀਂ ਛਡਾਏ ਹੈ। ਤੇ ਸਾਧ ਸੇਵਾ ਸਿੰਘ ਇੱਕ ਇਹੋ ਜਿਹੀ ਸ਼ਖਸੀਅਤ ਸੀਗੇ ਜਿਹੜੇ ਸਿੱਖਾਂ ਦੇ ਲਈ ਅਲੱਗਾ ਆਪਣਾ ਕਿੱਤਾ ਮੰਗਦੇ ਸੀਗੇ। ਔਰ ਸਾਨੂੰ ਬੜਾ ਅਫਸੋਸ ਹੈ ਕਿ ਇਹਨਾਂ ਨੂੰ ਟੌਰਚਰ ਕੀਤਾ ਗਿਆ, ਪਰ ਇਹਨਾਂ ਨੇ ਹਾਰ ਕਦੇ ਮੰਨੀ ਨਹੀਂ ਔਰ ਬਿਲਕੁਲ ਆਪਣੀ ਜ਼ਿੰਦਗੀ ਨੂੰ ਫਤਿਹ ਕਰਕੇ ਗਏ ਹੈ।
ਤੇ ਅਸੀਂ ਪਾਰਟੀ MP ਲੈਡ ਫੰਡ ਦੇ ਵਿੱਚੋਂ ਇਹਨਾਂ ਦੇ ਲਈ ਅਜਾਇਬ ਘਰ ਬਣਾਉਣਾ ਚਾਹੁੰਦੀ ਹੈ। ਪਰ ਜਿਹੜਾ ਕੈਨੇਡਾ ਦਾ ਬੜਾ ਮਸ਼ਹੂਰ ਸਿੱਖ ਸਿਆਸਤਦਾਨ ਉਹ ਵੀ ਇਸੇ ਪਿੰਡ ਦਾ ਹੈ, ਉਹਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਤੂੰ ਵੀ ਕੁਛ ਕੈਨੇਡਾ ਦੀ ਸਰਕਾਰ ਵੱਲੋਂ ਆਪਣੀ ਪਾਰਟੀ ਵੱਲੋਂ ਇੱਥੇ ਕੁਛ ਚਿੰਨ੍ਹ ਲਾ ਕੇ ਜਾ ਕਿ ਕੈਨੇਡਾ ਦੇ ਸਿੱਖਾਂ ਨੇ ਸਾਧ ਸੇਵਾ ਸਿੰਘ ਦੇ ਲਈ ਕੀ ਕੀਤਾ। ਅੱਛਾ, ਜਿਹੜਾ ਸਰਦਾਰ ਸਾਹਿਬ ਭਾਈ ਅਮਰਪਾਲ ਸਿੰਘ ਦੇ ਸਾਥੀ ਨੂੰ ਕੱਲ੍ਹ ਜਿਹੜਾ ਅਰੈਸਟ ਕੀਤਾ ਗਿਆ ਹੈਗਾ ਅਸਲੇ ਦੇ ਮਾਮਲੇ ਵਿੱਚ ਕਹਿਣਾ ਚਾਹੁੰਦਾ। ਇਹ ਸਰਕਾਰ ਸਿੱਖਾਂ ਨੂੰ ਡਰਾਉਣਾ ਚਾਹੁੰਦੀ ਹੈ ਤੇ ਸਿੱਖ ਕਦੇ ਡਰਦੇ ਨਹੀਂ ਹੁੰਦੇ ਹੈਗੇ ਤੇ ਇਹਦੇ ਨਾਲ ਕਾਫੀ ਮਾਹੌਲ ਵਿਗੜੂਗਾ, ਚੰਗਾ ਨਹੀਂ ਹੋਣਾ ਹੈਗਾ। ਤੇ ਵੈਸੇ ਆਪਾਂ ਨੂੰ ਫੋਕੀ ਗੋਲੀ ਨਹੀਂ ਚਲਾਉਣੀ ਚਾਹੀਦੀ। ਫੋਕੀ ਗੋਲੀ ਸਿੱਖ ਨਹੀਂ ਕਦੇ ਚਲਾਉਂਦਾ ਹੈ। ਸਿੱਖ ਦੀ ਗੋਲੀ ਜਾਂਦੀ ਹੈ ਨਿਸ਼ਾਨੇ ਤੇ, ਠੀਕ ਹੈ, ਗੋਲੀ ਨੂੰ ਐ ਜ਼ਾਇਆ ਨਹੀਂ ਕਰੀ ਜਾਂਦਾ। ਅੱਛਾ, ਇੱਕ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚਾ ਲੱਗਿਆ ਹੋਇਆ, ਉਸ ਮੋਰਚੇ ਦੇ ਵਿੱਚ ਹਰਜਿੰਦਰ ਸਿੰਘ ਧਾਮੀ SGPC ਦੇ ਪ੍ਰਧਾਨ ਵੀ ਗਏ ਸੀ। ਉਹਨਾਂ ਵੱਲੋਂ ਬਾਅਦ ਦੇ ਵਿੱਚ ਇਹ ਇਲਜ਼ਾਮ ਲਾਇਆ ਗਿਆ ਕਿ ਮੇਰੇ ਤੇ ਹਮਲਾ ਕੀਤਾ ਗਿਆ, ਉੱਥੇ ਧਰਨਾਕਾਰੀਆਂ ਵੱਲੋਂ ਜਲੀਲ ਕੀਤਾ ਗਿਆ। ਇਸ ਮਾਮਲੇ ਨੂੰ ਕਿਵੇਂ ਦੇਖਦੇ ਹੋ ਜਿਹੜਾ ਇਹ ਵਿਵਾਦ ਖੜਾ ਹੋਇਆ? ਦੇਖੋ, ਇਹ ਜਿਹੜੇ ਲੋਕ ਹੈ ਇਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਕਹਿੰਦੇ ਸੀਗੇ ਕਿ ਤੇਰੇ ਨਾਲ ਅਸੀਂ ਸ਼ਹੀਦ ਹੋਵਾਂਗੇ ਤੇ ਸੰਤ ਜਰਨੈਲ ਸਿੰਘ ਦੀ ਅੱਖਾਂ ਮੀਟਣ ਦੀ ਦੇਰ ਹੈ ਤੇ ਜਿਨ੍ਹਾਂ ਦੇ ਨਾਲ ਇਹ ਜਾ ਰਲੇ ਹੈ ਉਹਨਾਂ ਨੇ ਤਾਂ ਇੰਦਰਾ ਗਾਂਧੀ ਤੇ BJP ਦੇ ਨਾਲ ਮਿਲ ਕੇ ਮਿਲਟਰੀ ਹਮਲਾ ਕਰਾਇਆ ਹੈ ਇਹ ਦਰਬਾਰ ਸਾਹਿਬ ਦੇ ਉੱਤੇ। ਤੇ ਫਿਰ ਜਿਨ੍ਹਾਂ ਨੇ ਅੱਗੇ ਲਾਇਆ ਸੀ ਲੋਕਾਂ ਨੂੰ ਉਹ ਸਰਕਾਰ ਦੇ ਨਾਲ ਜਾ ਕੇ ਫਾਇਦੇ ਲੈ ਲੈਣ ਤੇ ਮਹਾਲੀ ਦੇ ਮੈਦਾਨ ਦੇ ਵਿੱਚ ਇਹ ਜਿਹੜੇ ਲੋਕ ਸੰਤਾਂ ਦੀ ਗੱਲ ਕਰਦੇ ਸੀਗੇ ਇਹ ਹੁਣ ਨੰਗੇ ਹੋ ਗਏ ਆ। ਇਹ ਨੰਗੇ ਨਹੀਂ ਸੀ ਹੁੰਦੇ, ਇਹ ਵਿੱਚ ਹੀ ਸਾਡੇ ਭੱਜੇ ਫਿਰਦੇ ਸੀਗੇ। ਹੁਣ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਿਹੜੇ ਲੋਕ ਹੈਗੇ ਆ ਜਿਹੜੇ ਸਿੱਖ ਸੋਚ ਤੋਂ ਦੂਰ ਹੋ ਕੇ BJP RSS ਤੇ ਹਿੰਦੂਤਵ ਦੀ ਸੋਚ ਇਹਨਾਂ ਨੇ ਹਾਸਲ ਕਰ ਲਈ ਹੈ। ਅੱਛਾ, SGPC ਦੀ ਇਲੈਕਸ਼ਨ ਲੰਬੇ ਸਮੇਂ ਤੋਂ ਤੁਸੀਂ ਮੰਗ ਕਰਦੇ ਹੋ ਔਰ ਹਜੇ ਵੀ ਜਿਹੜਾ ਉਹਦਾ ਫੈਸਲਾ ਨਹੀਂ ਲਿਆ ਜਾ ਰਿਹਾ, ਕੀ ਤਿਆਰੀ ਹੈ ਉਹਦੇ ਲਈ ਜਾਂ ਕੀ ਜਿਹੜੇ ਮੰਗ ਵੀ ਕੋਈ ਜਾਂ ਸੰਸਦ ਦੇ ਵਿੱਚ ਇਹਦੀ ਗੱਲ ਵੀ ਚੱਕੀ? ਸਾਡੀ ਪਾਰਟੀ ਨੇ ਪਾਰਲੀਮੈਂਟ ਦੇ ਵਿੱਚ ਵੀ ਕਿਹਾ ਕਿ SGPC ਦੇ ਇਲੈਕਸ਼ਨਸ ਕਰਾਓ। 11 ਸਾਲ ਹੋ ਗਏ ਇਲੈਕਸ਼ਨ ਨਹੀਂ ਕਰ ਰਹੇ। ਆਪਣੀ ਬਹੁ ਗਿਣਤੀ ਦੀ ਪਾਰਲੀਮੈਂਟ ਹੈਗੀ ਹੈ ਦਿੱਲੀ ਦੇ ਵਿੱਚ, ਜੇ ਉਹਦੇ 5 ਸਾਲ ਦੇ ਅੰਦਰ ਅੰਦਰ ਇਲੈਕਸ਼ਨ ਨਾ ਹੋਣ ਪਾਰਲੀਮੈਂਟ ਦੇ ਤੇ ਇੱਥੇ ਦਾ ਸਾਰਾ ਰੌਲਾ ਪੈ ਜਾਊਗਾ। ਤੇ ਸਿੱਖਾਂ ਦੀ ਜਿਹੜੀ ਪਾਰਲੀਮੈਂਟ ਕਾਨੂੰਨ ਦੇ ਰਾਹੀਂ ਸਥਾਪਿਤ 1925 ਦੇ ਵਿੱਚ ਕੀਤੀ ਗਈ ਹੈ ਉਹਦੇ ਇਲੈਕਸ਼ਨਸ ਹਿੰਦੂਤਵ ਦੀ ਸਰਕਾਰ ਸੈਂਟਰ ਕਿਉਂ ਨਹੀਂ ਕਰਾ ਰਹੀ? ਅੱਛਾ, ਇੱਕ ਸ਼ਰਾਬ ਫੈਕਟਰੀ ਲੱਗੀ ਹੋਈ ਸੀ ਉਹਨੂੰ ਬੰਦ ਕਰਨ ਦਾ ਫੈਸਲਾ ਲਿਆ ਗਿਆ। ਲੰਬੇ ਸਮੇਂ ਤੋਂ ਲੋਕ ਹੈ ਜਿਹੜੇ ਸੰਘਰਸ਼ ਵੀ ਕਰਦੇ ਨੇ, ਉਸ ਫੈਸਲੇ ਨੂੰ ਕਿਵੇਂ ਦੇਖਦਾ ਸਰਕਾਰ? ਜਿਹੜੇ ਆਪਣੇ ਸਿੰਘ ਸੰਘਰਸ਼ ਕਰ ਰਹੇ ਸੀਗੇ ਉਹਨਾਂ ਦੇ ਅੱਗੇ ਝੁਕਣਾ ਪਿਆ, ਪਰ ਤੁਹਾਨੂੰ ਪਤਾ ਨਹੀਂ ਕਿ ਜਿਹੜਾ ਯੂਰੇਨੀਅਮ ਹੈ ਇਹਦੀ ਇਨਰਿਚਮੈਂਟ ਪਲਾਂਟ ਸਤਲੁਜ ਦੇ ਉੱਤੇ ਕਿਤੇ ਲੱਗੀ ਹੋਈ ਹੈ ਜਿਹਦਾ ਸਾਨੂੰ ਪਤਾ ਨਹੀਂ। ਜਾਂ ਤਾਂ ਚੀਨ ਨੇ ਆਪਣੇ ਇਲਾਕੇ 'ਚ ਲਾਈ ਹੈ ਜਾਂ ਇੰਡੀਆ ਨੇ ਆਪਣੇ ਇਲਾਕੇ 'ਚ ਲਾਈ ਹੈ। ਇਹ ਯੂਰੇਨੀਅਮ ਦਾ ਇਨਰਿਚਮੈਂਟ ਪਲਾਂਟ ਦਾ ਜਿਹੜਾ ਗੰਦਾ ਪਾਣੀ ਹੈ ਉਹ ਸਾਡੇ ਸਤਲੁਜ ਦਰਿਆ ਦੇ ਵਿੱਚ ਜਾ ਰਿਹਾ ਹੈ। ਫਿਰ ਜਿਹੜੀ ਨੰਗਲ ਫਰਟੀਲਾਈਜ਼ਰ ਫੈਕਟਰੀ ਹੈ ਉੱਥੇ ਜਿਹੜਾ ਨਿਊਕਲੀਅਰ ਪਰਮਾਣੂ ਹਥਿਆਰਾਂ ਦੇ ਲਈ ਹਥਿਆਰ ਤਿਆਰ ਹੁੰਦੇ ਹੈ ਉੱਥੇ ਹੈਵੀ ਵਾਟਰ ਪਲਾਂਟ ਹੈ, ਉਹਦਾ ਵੀ ਗੰਦਾ ਪਾਣੀ ਸਤਲੁਜ ਦੇ ਵਿੱਚ ਜਾ ਰਿਹਾ। ਇਸ ਕਰਕੇ ਸਤਲੁਜ ਠਹਿਰ ਜਾ ਯਾਰ, ਇਸ ਕਰਕੇ ਸਤਲੁਜ ਦਾ ਪਾਣੀ ਸਾਰੇ ਮਾਲਵੇ 'ਚ ਆਉਂਦਾ ਹੈ।
ਇਸ ਕਰਕੇ ਮਾਲਵੇ ਦੇ ਵਿੱਚ ਕੈਂਸਰ ਜ਼ਿਆਦਾ ਹੋ ਰਿਹਾ ਹੈ, ਪਰ ਮਾਝੇ ਦੇ ਵਿੱਚ ਤੇ ਦੁਆਬੇ ਦੇ ਵਿੱਚ ਘੱਟ ਹੈ। ਇਹਦੇ ਬਾਰੇ ਆਪਾਂ ਕੀ ਕਰ ਰਹੇ ਹਾਂ? ਜਿਹੜੀ ਫੈਕਟਰੀ ਦੀ ਗੱਲ ਤੁਸੀਂ ਕੀਤੀ ਹੈ ਉੱਥੋਂ ਦੀ, ਜਿਹਦਾ ਚੀਫ ਮਿਨਿਸਟਰ ਨੇ ਕਿਹਾ ਕਿ ਇਹਨੂੰ ਬੰਦ ਕਰਾਂਗੇ ਜ਼ੀਰੇ ਦੀ, ਉਹਦਾ ਪਾਣੀ ਵੀ ਸਤਲੁਜ ਦੇ ਵਿੱਚ ਜਾ ਰਿਹਾ ਹੈ। ਸੋ ਮੇਰਾ ਮਤਲਬ ਹੈ ਕਿ ਜਿੰਨਾ ਚਿਰ ਅਸੀਂ ਲੋਕ ਪੰਜਾਬ ਦੇ ਮਾਲਵੇ ਦੇ ਚੌਕਸ ਨਹੀਂ ਹੋਵਾਂਗੇ ਤੇ ਸਾਡੇ ਵਿੱਚ ਜਿਹੜਾ ਕੈਂਸਰ ਫੈਲੀ ਜਾਂਦਾ ਹੈ ਇਹ ਫੈਲਦਾ ਰਹੂਗਾ। ਇੱਕ ਟ੍ਰਾਈਡੈਂਟ ਫੈਕਟਰੀ ਵੀ ਲੱਗੀ ਹੈ ਜਿਹਦੇ ਵੱਲੋਂ ਵੀ ਇਹ ਜਿਹੜਾ ਧਰਤੀ ਹੇਠਲਾ ਪਾਣੀ ਦੂਸ਼ਿਤ ਕੀਤਾ ਜਾ ਰਿਹਾ, ਕੀ ਇਸ ਕਿਸਮ ਦੀ ਕਾਰਵਾਈ ਉਹਦੇ ਖਿਲਾਫ ਵੀ ਹੋਣੀ ਚਾਹੀਦੀ ਹੈ? ਸਾਰਿਆਂ ਦੇ ਖਿਲਾਫ ਹੋਣੀ ਚਾਹੀਦੀ ਹੈ। ਪਿਛਲੀ ਪਾਰਲੀਮੈਂਟ ਦੇ ਵਿੱਚ ਮੈਂ ਕਿਹਾ ਸੀਗਾ, ਜਿਹੜੇ ਸਾਡੇ ਬਰਨਾਲੇ ਦੇ ਵਜ਼ੀਰ ਸਾਹਿਬ ਹੈ, ਕੀ ਨਾਮ ਉਹਨਾਂ ਦਾ, ਇਹ ਜਿਹੜਾ ਟ੍ਰਾਈਡੈਂਟ ਦੇ ਮਾਲਕ ਭੁੰਨਰ ਸਾਹਿਬ, ਉਹਨਾਂ ਦੇ ਪਿੰਡ ਦੇ ਵਿੱਚੋਂ ਇਹ ਗੰਦਾ ਨਾਲਾ ਜਾਂਦਾ ਹੈ, ਜਿਹਦੇ ਵਿੱਚ ਟ੍ਰਾਈਡੈਂਟ ਦੀ ਸਾਰੀ ਜਿਹੜੀ ਤੇਜ਼ਾਬ ਹੈ, ਤੇ ਇਹ ਵਜ਼ੀਰ ਸਾਹਿਬ ਆਪਣਾ ਪਿੰਡ ਛੱਡ ਕੇ ਹੁਣ ਬਰਨਾਲੇ ਵਸਣ ਆ ਗਏ ਹੈ। ਤੇ ਜੇ ਵਜ਼ੀਰ ਆਪਣੇ ਪਿੰਡਾਂ ਨੂੰ ਛੱਡ ਕੇ ਬਰਨਾਲੇ ਆ ਰਹੇ ਹੈ ਤਾਂ ਫਿਰ ਮੇਰਾ ਮਤਲਬ ਵਜ਼ੀਰਾਂ ਨੂੰ ਸੋਚਣਾ ਚਾਹੀਦਾ ਹੈ ਕਿ ਅਸੀਂ ਤਾਂ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਜਿਹੜੇ ਬਾਕੀ ਰਹਿ ਗਏ ਇਸ ਜਿਹੜੀ ਨਾਲੀ ਜਾਂਦੀ ਹੈ ਉਹਨਾਂ ਦਾ ਕੀ ਬਣੂਗਾ? ਇੱਕ ਇਹਦੇ ਮਾਲਕ ਨੂੰ ਜੀ ਪੰਜਾਬ ਸਰਕਾਰ ਵੱਲੋਂ ਪਲੈਨਿੰਗ ਬੋਰਡ ਦਾ ਵਾਈਸ ਚੇਅਰਮੈਨ ਲਾ ਦਿੱਤਾ ਗਿਆ, ਜੇ ਟ੍ਰਾਈਡੈਂਟ ਦੇ ਮਾਲਕ ਨੂੰ। ਫਿਰ ਜਿਹਦੇ ਕੋਲੇ ਧਨ ਹੋਊਗਾ ਉਹਨੂੰ ਕੁਰਸੀ ਵੀ ਮਿਲੂਗੀ। ਆਮ ਪਾਰਟੀ ਹੈਗੀ ਹੈ, ਜਿਹੜੇ ਤੁਹਾਡੇ MP ਇਹਨਾਂ ਨੇ ਬਣਾਏ ਹੈ, ਕਿਸੇ ਨੂੰ ਪਤਾ ਕੌਣ ਹੈ? ਉਹ ਅਜਨਬੀ ਬੰਦਿਆਂ ਨੂੰ MP ਬਣਾਤਾ ਹੈ। ਉਹਨਾਂ ਦਾ ਕੋਈ ਲੈਣ ਦੇਣ ਨਹੀਂ ਹੈਗਾ ਲੋਕਾਂ ਦੇ ਨਾਲ। ਇੱਕ ਭਗਵੰਤ ਮਾਨ ਨੇ ਕਿਹਾ ਜੀ ਵੀ ਕੱਲ ਜਿਹੜਾ ਮੋਹਾਲੀ ਇੰਟਰਨੈਸ਼ਨਲ 에ਅਰਪੋਰਟ ਦਾ ਨਾਂ ਸ਼ਹੀਦ ਦੇ ਆਜ਼ਮ ਸਰਦਾਰ ਭਗਤ ਸਿੰਘ ਦੇ ਨਾਂ ਤੇ ਰੱਖਿਆ ਜਾਊਗਾ ਜੀ, ਉੱਥੇ ਉਹਨਾਂ ਦਾ ਬੁੱਤ ਵੀ ਲਾਇਆ ਜਾਊਗਾ। ਕਿੱਥੇ? ਮੋਹਾਲੀ ਜੀ, ਰੱਖਤਾ ਨਾਂ ਜੀ। ਹਾਂ, ਇਹਨੂੰ ਕਿਵੇਂ ਦੇਖਦੇ ਹੋ ਜੀ? ਇਹ ਆਮ ਪਾਰਟੀ ਨੇ ਵੀ ਇਹ ਨਾਂ ਲਾਇਆ ਤੇ ਸੈਂਟਰ ਦੇ ਵਜ਼ੀਰ ਆਜ਼ਮ ਮੋਦੀ ਸਾਹਿਬ ਨੇ ਵੀ ਕਿਹਾ ਕਿ ਇਸ ਹਵਾਈ ਅੱਡੇ ਦਾ ਨਾਂ ਹੋਊਗਾ ਭਗਤ ਸਿੰਘ ਇੰਟਰਨੈਸ਼ਨਲ 에ਅਰਪੋਰਟ। ਚਲੋ ਠੀਕ ਹੈ, ਪਰ ਹੁਣ ਹਵਾੜੇ ਦਾ ਜਿਹੜਾ ਇਹ 에ਅਰਪੋਰਟ ਬਣ ਰਿਹਾ ਹੈ, ਫਿਰ ਉਹਦਾ ਨਾਂ ਉਹ ਕਰਤਾਰ ਸਿੰਘ ਸਰਾਭਾ ਬੋਲ ਕੇ ਗਏ ਨੇ ਜੀ। ਹਾਂਜੀ, ਕੱਲ ਅਨਾਉਂਸ ਕਰਕੇ ਗਏ ਨੇ ਵੀ ਉਹਦਾ ਨਾਮ ਕਰਤਾਰ ਸਿੰਘ ਸਰਾਭਾ ਦੇ ਨਾਂ ਤੇ ਬਣਾਇਆ। ਨਹੀਂ, ਉਹਦਾ ਰੱਖਣਗੇ ਜਿੰਨੇ ਗਾਂਧੀ ਨੂੰ ਕੀਤਾ ਸੀ ਕਿ ਨੱਥੂ ਰਾਮ ਗੋਡਸੇ। ਇੱਕ ਭਗਤ ਸਿੰਘ ਦਾ ਹੋ ਜਾਊਗਾ, ਇੱਕ ਨੱਥੂ ਰਾਮ ਗੋਡਸੇ ਦਾ ਹੋ ਜਾਊਗਾ। ਠਿਕਰੀ ਵਾਲੇ ਦਾ ਕੋਈ ਨਹੀਂ ਜਾਣਦਾ ਹੈਗਾ ਇੱਥੇ। ਠੀਕ ਹੈ ਜੀ, ਆਓ ਸਰ। ਉਹ ਭਾਈ ਕਰ ਲਓ। ਭਗਤ ਸਿੰਘ ਇੱਕ ਬਹੁਤ ਤਕੜੇ, ਸੂਝਵਾਨ, ਪੜ੍ਹੇ ਲਿਖੇ, ਚੰਗੇ ਕਿਸਾਨ, ਆਜ਼ਾਦੀ ਘੁਲਾਟੀਏ ਸੀਗੇ। ਆਜ਼ਾਦੀ ਕਿਸ ਨੂੰ ਮਿਲਣੀ ਹੈ? ਅੰਗਰੇਜ਼ਾਂ ਨੂੰ ਬਾਹਰ ਕਿਉਂ ਕੱਢਣਾ ਹੈ? ਉਸ ਤੋਂ ਬਾਅਦ ਹਿੰਦੁਸਤਾਨ ਦਾ ਕੀ ਨਕਸ਼ਾ ਹੋਊਗਾ? ਇਹਦੇ ਬਾਰੇ ਸਾਰਿਆਂ ਨੂੰ ਜ਼ਿਆਦਾ ਪਤਾ ਨਹੀਂ ਸੀ। ਸਰ ਸੇਵਾ ਸਿੰਘ ਨੂੰ ਪਤਾ ਸੀ ਕਿ ਜਦੋਂ ਅੰਗਰੇਜ਼ ਚਲਿਆ ਗਿਆ, ਇਹ ਜਮਹੂਰੀਅਤ ਦਾ ਦਿਨ ਹੈਗਾ। ਜਮਹੂਰੀਅਤ ਦੇ ਨਾਲ ਹੀ ਰਾਜ ਬਣਾਏ ਜਾਂਦੇ ਆ, ਤੇ ਉਹ ਚਾਹੁੰਦੇ ਸੀ ਕਿ ਸਿੱਖ ਕੌਮ ਨੂੰ, ਜਿੱਥੇ ਬਹੁਤ ਗਿਣਤੀ ਮੁਸਲਮਾਨ ਤੇ ਹਿੰਦੂ ਦੀ ਜ਼ਿਆਦਾ ਹੈ, ਉਹਨਾਂ ਨੂੰ ਤਾਂ ਆਪਣਾ ਕਿੱਤਾ ਮਿਲ ਜਾਊਗਾ, ਪਰ ਸਿੱਖ ਕਿੱਥੇ ਜਾਣਗੇ? ਮਹਾਰਾਜਾ ਭੁਪਿੰਦਰ ਸਿੰਘ, ਜਿਨ੍ਹਾਂ ਦੇ ਕੋਲੇ ਬਹੁਤ ਜ਼ਿਆਦਾ ਪਾਵਰ ਸੀਗੀ, ਉਹ ਇਹਨਾਂ ਦਾ ਫਾਇਦਾ ਲੈ ਕੇ ਅੰਗਰੇਜ਼ ਦੇ ਨਾਲ ਗੱਲ ਕਰ ਸਕਦੇ ਸੀ ਕਿ ਜੇ ਮੁਸਲਮਾਨਾਂ ਦਾ ਜਿਹਨੇ ਦਾ ਕੁਛ ਬਣ ਰਿਹਾ ਹੈ
ਨਹਿਰੂ ਗਾਂਧੀ ਦਾ ਬਣ ਰਿਹਾ ਹੈ, ਫਿਰ ਸਿੱਖਾਂ ਦਾ ਕੀ ਬਣੂਗਾ? ਇਹ ਗੱਲ ਸਾਡੇ ਆਜ਼ਾਦੀ ਘੁਲਾਟੀਆਂ ਨੇ ਨਹੀਂ ਕੀਤੀ ਹੈ। ਅੱਜ ਅਸੀਂ 100 ਸਾਲ ਸੈਂਟਰ ਕਹਿੰਦਾ ਹੈ ਕਿ ਅਸੀਂ ਨੇਤਾ ਜੀ ਸੁਭਾਸ਼ ਚੰਦਰ ਬੋਸ ਦਾ 100ਵਾਂ ਸਾਲ ਮਨਾਉਣਾ ਹੈ। ਪਰ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਨਹਿਰੂ ਤੇ ਗਾਂਧੀ ਨੇ ਸੁਭਾਸ਼ ਚੰਦਰ ਬੋਸ ਜੀ ਨੂੰ ਤਾਨਾਸ਼ਾਹੀ ਹਿਟਲਰ ਦੇ ਨਾਲ ਮਿਲਾਤਾ ਸੀਗਾ, ਜਰਮਨ ਦੇ ਨਾਲ, ਇਟਲੀ ਦੇ ਤਾਨਾਸ਼ਾਹ ਮੁਸੋਲਿਨੀ ਦੇ ਨਾਲ, ਤੇ ਜਾਪਾਨ ਦੇ ਤਾਨਾਸ਼ਾਹ ਟੋਜੋ ਦੇ ਨਾਲ। ਤੇ ਨੇਤਾ ਜੀ ਜਾ ਕੇ ਜਾਪਾਨ ਦੇ ਨਾਲ ਰਲ ਗਏ ਸੀਗੇ। 1942 ਦੇ ਵਿੱਚ ਜਾਪਾਨ ਨੇ ਐਂਡੇਮਾਨ ਆਈਲੈਂਡਸ ਫਤਿਹ ਕਰਤਾ ਸੀ, ਜਿੱਥੇ ਸਾਡਾ ਕਾਲਾ ਪਾਣੀ ਸੀ, ਜਿੱਥੇ ਸਾਡੇ ਆਜ਼ਾਦੀ ਦੇ ਘੁਲਾਟੀਏ ਬੱਬਰ ਤੇ ਬਾਬੇ ਕਾਲਾ ਪਾਣੀ ਦੇ ਵਿੱਚ ਬੰਦ ਸੀਗੇ। ਪਰ ਸੁਭਾਸ਼ ਚੰਦਰ ਬੋਸ ਦਾ 100 ਤੇ 20 ਸਾਲ ਹੋਰ ਮਨਾ ਲਓ। ਉਹ ਮੈਂ ਪੁੱਛਦਾ ਕਿ ਜਦੋਂ ਤੁਸੀਂ ਜਾਪਾਨੀਆਂ ਦੇ ਨਾਲ ਰਲ ਕੇ ਕਾਲਾ ਪਾਣੀ ਦੇ ਉੱਤੇ ਕਬਜ਼ਾ ਕਰ ਲਿਆ ਸੀ, ਫਿਰ ਜਿਹੜੇ ਗਦਰੀ ਬਾਬੇ ਸੀਗੇ, ਬੱਬਰ ਸੀਗੇ, ਉਹ ਤੁਸੀਂ ਕਿਉਂ ਨਹੀਂ ਛਡਾਏ ਹੈਗੇ? ਹੁਣ ਸੁਭਾਸ਼ ਚੰਦਰ ਬੋਸ ਦਾ ਬੁੱਤ ਅੰਮ੍ਰਿਤਸਰ ਪਹਾੜੀ ਦੇ ਉੱਤੇ ਹੈ, ਤੇ ਥੱਲੇ ਉਤਰਦੇ ਆ ਤੇ ਦਰਬਾਰ ਸਾਹਿਬ ਹੈ। ਕਿਸੇ ਨੂੰ ਨਹੀਂ ਸੁਝਿਆ ਕਿ ਸੁਭਾਸ਼ ਚੰਦਰ ਬੋਸ ਨੇ ਤਾਂ ਜਿਹੜੇ ਕਾਲਾ ਪਾਣੀ ਦੇ ਵਿੱਚ ਬੱਬਰ ਗਦਰੀ ਬਾਬੇ ਉਹ ਕਿਉਂ ਨਹੀਂ ਛਡਾਏ? ਉਹਦਾ ਸਵਾਲ ਅਸੀਂ ਪੁੱਛਦੇ ਹਾਂ ਕਿ ਕਿਉਂ ਨਹੀਂ ਛਡਾਏ ਹੈ। ਤੇ ਸਾਧ ਸੇਵਾ ਸਿੰਘ ਇੱਕ ਇਹੋ ਜਿਹੀ ਸ਼ਖਸੀਅਤ ਸੀਗੇ ਜਿਹੜੇ ਸਿੱਖਾਂ ਦੇ ਲਈ ਅਲੱਗਾ ਆਪਣਾ ਕਿੱਤਾ ਮੰਗਦੇ ਸੀਗੇ। ਔਰ ਸਾਨੂੰ ਬੜਾ ਅਫਸੋਸ ਹੈ ਕਿ ਇਹਨਾਂ ਨੂੰ ਟੌਰਚਰ ਕੀਤਾ ਗਿਆ, ਪਰ ਇਹਨਾਂ ਨੇ ਹਾਰ ਕਦੇ ਮੰਨੀ ਨਹੀਂ ਔਰ ਬਿਲਕੁਲ ਆਪਣੀ ਜ਼ਿੰਦਗੀ ਨੂੰ ਫਤਿਹ ਕਰਕੇ ਗਏ ਹੈ। ਤੇ ਅਸੀਂ ਪਾਰਟੀ MP ਲੈਡ ਫੰਡ ਦੇ ਵਿੱਚੋਂ ਇਹਨਾਂ ਦੇ ਲਈ ਅਜਾਇਬ ਘਰ ਬਣਾਉਣਾ ਚਾਹੁੰਦੀ ਹੈ। ਪਰ ਜਿਹੜਾ ਕੈਨੇਡਾ ਦਾ ਬੜਾ ਮਸ਼ਹੂਰ ਸਿੱਖ ਸਿਆਸਤਦਾਨ, ਉਹ ਵੀ ਇਸੇ ਪਿੰਡ ਦਾ ਹੈ, ਉਹਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਤੂੰ ਵੀ ਕੁਛ ਕੈਨੇਡਾ ਦੀ ਸਰਕਾਰ ਵੱਲੋਂ, ਆਪਣੀ ਪਾਰਟੀ ਵੱਲੋਂ ਇੱਥੇ ਕੁਛ ਚਿੰਨ੍ਹ ਲਾ ਕੇ ਜਾ ਕਿ ਕੈਨੇਡਾ ਦੇ ਸਿੱਖਾਂ ਨੇ ਸਾਧ ਸੇਵਾ ਸਿੰਘ ਦੇ ਲਈ ਕੀ ਕੀਤਾ। ਅੱਛਾ, ਜਿਹੜਾ ਸਰਦਾਰ ਸਾਹਿਬ ਭਾਈ ਅਮਰਪਾਲ ਸਿੰਘ ਦੇ ਸਾਥੀ ਨੂੰ ਕੱਲ੍ਹ ਜਿਹੜਾ ਅਰੈਸਟ ਕੀਤਾ ਗਿਆ ਹੈਗਾ ਅਸਲੇ ਦੇ ਮਾਮਲੇ ਵਿੱਚ, ਇਹ ਸਰਕਾਰ ਸਿੱਖਾਂ ਨੂੰ ਡਰਾਉਣਾ ਚਾਹੁੰਦੀ ਹੈ ਤੇ ਸਿੱਖ ਕਦੇ ਡਰਦੇ ਨਹੀਂ ਹੁੰਦੇ ਹੈਗੇ। ਤੇ ਇਹਦੇ ਨਾਲ ਕਾਫੀ ਮਾਹੌਲ ਵਿਗੜੂਗਾ, ਚੰਗਾ ਨਹੀਂ ਹੋਣਾ ਹੈਗਾ। ਤੇ ਵੈਸੇ ਆਪਾਂ ਨੂੰ ਫੋਕੀ ਗੋਲੀ ਨਹੀਂ ਚਲਾਉਣੀ ਚਾਹੀਦੀ। ਫੋਕੀ ਗੋਲੀ ਸਿੱਖ ਨਹੀਂ ਕਦੇ ਚਲਾਉਂਦਾ ਹੈ। ਸਿੱਖ ਦੀ ਗੋਲੀ ਜਾਂਦੀ ਹੈ ਨਿਸ਼ਾਨੇ ਤੇ, ਠੀਕ ਹੈ, ਗੋਲੀ ਨੂੰ ਐ ਜ਼ਾਇਆ ਨਹੀਂ ਕਰੀਦਾ ਹੁੰਦਾ। ਅੱਛਾ, ਇੱਕ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚਾ ਲੱਗਿਆ ਹੈਗਾ, ਉਸ ਮੋਰਚੇ ਦੇ ਵਿੱਚ ਹਰਜਿੰਦਰ ਸਿੰਘ ਧਾਮੀ SGPC ਦੇ ਪ੍ਰਧਾਨ ਵੀ ਗਏ ਸੀ। ਉਹਨਾਂ ਵੱਲੋਂ ਬਾਅਦ ਦੇ ਵਿੱਚ ਇਹ ਇਲਜ਼ਾਮ ਲਾਇਆ ਗਿਆ ਕਿ ਮੇਰੇ ਤੇ ਹਮਲਾ ਕੀਤਾ ਗਿਆ, ਉੱਥੇ ਧਰਨਾਕਾਰੀਆਂ ਵੱਲੋਂ ਜਲੀਲ ਕੀਤਾ ਗਿਆ। ਇਸ ਮਾਮਲੇ ਨੂੰ ਕਿਵੇਂ ਦੇਖਦੇ ਹੋ, ਜਿਹੜਾ ਇਹ ਵਿਵਾਦ ਖੜਾ ਹੋਇਆ? ਦੇਖੋ, ਇਹ ਜਿਹੜੇ ਲੋਕ ਹੈ, ਇਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਕਹਿੰਦੇ ਸੀਗੇ ਕਿ ਤੇਰੇ ਨਾਲ ਅਸੀਂ ਸ਼ਹੀਦ ਹੋਵਾਂਗੇ। ਤੇ ਸੰਤ ਜਰਨੈਲ ਸਿੰਘ ਦੀਆਂ ਅੱਖਾਂ ਮੀਟਣ ਦੀ ਦੇਰ ਹੈ, ਤੇ ਜਿਨ੍ਹਾਂ ਦੇ ਨਾਲ ਇਹ ਜਾ ਰਲੇ ਹੈ, ਉਹਨਾਂ ਨੇ ਤਾਂ ਇੰਦਰਾ ਗਾਂਧੀ ਤੇ BJP ਦੇ ਨਾਲ ਮਿਲ ਕੇ ਮਿਲਟਰੀ ਹਮਲਾ ਕਰਾਇਆ ਹੈ ਇਹ ਦਰਬਾਰ ਸਾਹਿਬ ਦੇ ਉੱਤੇ। ਤੇ ਫਿਰ ਜਿਨ੍ਹਾਂ ਨੇ ਅੱਗੇ ਲਾਇਆ ਸੀ ਲੋਕਾਂ ਨੂੰ, ਉਹ ਸਰਕਾਰ ਦੇ ਨਾਲ ਜਾ ਕੇ ਫਾਇਦੇ ਲੈ ਲੈਣ
ਤੇ ਮੋਹਾਲੀ ਦੇ ਮੈਦਾਨ ਦੇ ਵਿੱਚ ਇਹ ਜਿਹੜੇ ਲੋਕ ਸੰਤਾਂ ਦੀ ਗੱਲ ਕਰਦੇ ਸੀਗੇ ਇਹ ਹੁਣ ਨੰਗੇ ਹੋ ਗਏ ਆ। ਇਹ ਨੰਗੇ ਨਹੀਂ ਸੀ ਹੁੰਦੇ, ਇਹ ਵਿੱਚ ਹੀ ਸਾਡੇ ਭੱਜੇ ਫਿਰਦੇ ਸੀਗੇ। ਹੁਣ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਿਹੜੇ ਲੋਕ ਹੈਗੇ ਆ ਜਿਹੜੇ ਸਿੱਖ ਸੋਚ ਤੋਂ ਦੂਰ ਹੋ ਕੇ ਬੀਜੇਪੀ ਆਰਐਸਐਸ ਤੇ ਹਿੰਦੂਤਵ ਦੀ ਸੋਚ ਇਹਨਾਂ ਨੇ ਹਾਸਲ ਕਰ ਲਈ ਹੈ। ਅੱਛਾ, ਐਜੀਪੀਸੀ ਦੀ ਇਲੈਕਸ਼ਨ ਲੰਬੇ ਸਮੇਂ ਤੋਂ ਤੁਸੀਂ ਮੰਗ ਕਰਦੇ ਹੋ, ਹਜੇ ਵੀ ਜਿਹੜਾ ਉਹਦਾ ਫੈਸਲਾ ਨਹੀਂ ਲਿਆ ਜਾ ਰਿਹਾ, ਕੀ ਤਿਆਰੀ ਹੈ ਉਹਦੇ ਲਈ, ਜਾਂ ਕੀ ਜਿਹੜੇ ਮੰਗ ਵੀ ਕੋਈ ਜਾਂ ਸੰਸਦ ਦੇ ਵਿੱਚ ਇਹਦੀ ਗੱਲ ਵੀ ਚੱਕੀ ਹੋਈ? ਸਾਡੀ ਪਾਰਟੀ ਨੇ ਪਾਰਲੀਮੈਂਟ ਦੇ ਵਿੱਚ ਵੀ ਕਿਹਾ ਕਿ ਐਸਜੀਪੀਸੀ ਦੇ ਇਲੈਕਸ਼ਨਸ ਕਰਾਓ। 11 ਸਾਲ ਹੋ ਗਏ ਆ ਇਲੈਕਸ਼ਨ ਨਹੀਂ ਕਰ ਰਹੇ। ਆਪਣੀ ਬਹੁ ਗਿਣਤੀ ਦੀ ਪਾਰਲੀਮੈਂਟ ਹੈਗੀ ਹੈ ਦਿੱਲੀ ਦੇ ਵਿੱਚ, ਜੇ ਉਹਦੇ 5 ਸਾਲ ਦੇ ਅੰਦਰ ਅੰਦਰ ਇਲੈਕਸ਼ਨ ਨਾ ਹੋਣ ਪਾਰਲੀਮੈਂਟ ਦੇ ਤੇ ਇੱਥੇ ਦਾ ਸਾਰਾ ਰੌਲਾ ਪੈ ਜਾਊਗਾ। ਤੇ ਸਿੱਖਾਂ ਦੀ ਜਿਹੜੀ ਪਾਰਲੀਮੈਂਟ ਕਾਨੂੰਨ ਦੇ ਰਾਹੀਂ ਸਥਾਪਿਤ 1925 ਦੇ ਵਿੱਚ ਕੀਤੀ ਗਈ ਹੈ, ਉਹਦੇ ਇਲੈਕਸ਼ਨਸ ਹਿੰਦੂਤਵ ਦੀ ਸਰਕਾਰ ਸੈਂਟਰ ਕਿਉਂ ਨਹੀਂ ਕਰਾ ਰਹੀ? ਅੱਛਾ, ਇੱਕ ਸ਼ਰਾਬ ਫੈਕਟਰੀ ਲੱਗੀ ਹੋਈ ਸੀ, ਜਿਹੜਾ ਬੰਦ ਕਰਨ ਦਾ ਫੈਸਲਾ ਲਿਆ ਗਿਆ। ਲੰਬੇ ਸਮੇਂ ਤੋਂ ਲੋਕ ਹੈ ਜਿਹੜੇ ਸੰਘਰਸ਼ ਵੀ ਕਰਦੇ ਨੇ, ਉਸ ਫੈਸਲੇ ਨੂੰ ਕਿਵੇਂ ਦੇਖਦਾ ਸਰਕਾਰ? ਜਿਹੜੇ ਆਪਣੇ ਸਿੰਘ ਸੰਘਰਸ਼ ਕਰ ਰਹੇ ਸੀਗੇ ਉਹਨਾਂ ਦੇ ਅੱਗੇ ਝੁਕਣਾ ਪਿਆ, ਪਰ ਤੁਹਾਨੂੰ ਪਤਾ ਨਹੀਂ ਕਿ ਜਿਹੜਾ ਯੂਰੇਨੀਅਮ ਹੈ ਇਹਦੀ ਇਨਰਿਚਮੈਂਟ ਪਲਾਂਟ ਸਤਲੁਜ ਦੇ ਉੱਤੇ ਕਿਤੇ ਲੱਗੀ ਹੋਈ ਹੈ ਜਿਹਦਾ ਸਾਨੂੰ ਪਤਾ ਨਹੀਂ। ਜਾਂ ਤਾਂ ਚੀਨ ਨੇ ਆਪਣੇ ਇਲਾਕੇ 'ਚ ਲਾਈ ਹੈ ਜਾਂ ਇੰਡੀਆ ਨੇ ਆਪਣੇ ਇਲਾਕੇ 'ਚ ਲਾਈ ਹੈ। ਇਹ ਯੂਰੇਨੀਅਮ ਦਾ ਇਨਰਿਚਮੈਂਟ ਪਲਾਂਟ ਦਾ ਜਿਹੜਾ ਗੰਦਾ ਪਾਣੀ ਹੈ ਉਹ ਸਾਡੇ ਸਤਲੁਜ ਦਰਿਆ ਦੇ ਵਿੱਚ ਜਾ ਰਿਹਾ ਹੈ। ਫਿਰ ਜਿਹੜੀ ਨੰਗਲ ਫਰਟੀਲਾਈਜ਼ਰ ਫੈਕਟਰੀ ਹੈ ਉੱਥੇ ਜਿਹੜਾ ਨਿਊਕਲੀਅਰ ਪਰਮਾਣੂ ਹਥਿਆਰਾਂ ਦੇ ਲਈ ਹਥਿਆਰ ਤਿਆਰ ਹੁੰਦੇ ਹੈ, ਉੱਥੇ ਹੈਵੀ ਵਾਟਰ ਪਲਾਂਟ ਹੈ, ਉਹਦਾ ਵੀ ਗੰਦਾ ਪਾਣੀ ਸਤਲੁਜ ਦੇ ਵਿੱਚ ਜਾ ਰਿਹਾ ਹੈ। ਇਸ ਕਰਕੇ ਸਤਲੁਜ ਠਹਿਰ ਜਾ ਯਾਰ, ਇਸ ਕਰਕੇ ਸਤਲੁਜ ਦਾ ਪਾਣੀ ਸਾਰੇ ਮਾਲਵੇ 'ਚ ਆਉਂਦਾ ਹੈ। ਇਸ ਕਰਕੇ ਮਾਲਵੇ ਦੇ ਵਿੱਚ ਕੈਂਸਰ ਜ਼ਿਆਦਾ ਹੋ ਰਿਹਾ ਹੈ, ਪਰ ਮਾਝੇ ਦੇ ਵਿੱਚ ਤੇ ਦੁਆਬੇ ਦੇ ਵਿੱਚ ਘੱਟ ਹੈ। ਇਹਦੇ ਬਾਰੇ ਆਪਾਂ ਕੀ ਕਰ ਰਹੇ ਹਾਂ? ਜਿਹੜੀ ਫੈਕਟਰੀ ਦੀ ਗੱਲ ਤੁਸੀਂ ਕੀਤੀ ਹੈ ਉੱਥੋਂ ਦੀ, ਜਿਹਦਾ ਚੀਫ ਮਿਨਿਸਟਰ ਨੇ ਕਿਹਾ ਕਿ ਇਹਨੂੰ ਬੰਦ ਕਰਾਂਗੇ ਜ਼ੀਰੇ ਦੀ, ਉਹਦਾ ਪਾਣੀ ਵੀ ਸਤਲੁਜ ਦੇ ਵਿੱਚ ਜਾ ਰਿਹਾ ਹੈ। ਸੋ ਮੇਰਾ ਮਤਲਬ ਹੈ ਕਿ ਜਿੰਨਾ ਚਿਰ ਅਸੀਂ ਲੋਕ ਪੰਜਾਬ ਦੇ ਮਾਲਵੇ ਦੇ ਚੌਕਸ ਨਹੀਂ ਹੋਵਾਂਗੇ ਤੇ ਸਾਡੇ ਵਿੱਚ ਜਿਹੜਾ ਕੈਂਸਰ ਫੈਲੀ ਜਾਂਦਾ ਹੈ ਇਹ ਫੈਲਦਾ ਰਹੂਗਾ। ਇੱਕ ਟਰਾਈਡੈਂਟ ਫੈਕਟਰੀ ਵੀ ਲੱਗੀ ਹੈ ਜਿਹਦੇ ਵੱਲੋਂ ਵੀ ਜਿਹੜਾ ਧਰਤੀ ਹੇਠਲਾ ਪਾਣੀ ਦੂਸ਼ਿਤ ਕੀਤਾ ਜਾ ਰਿਹਾ, ਕੀ ਇਸ ਕਿਸਮ ਦੀ ਕਾਰਵਾਈ ਉਹਦੇ ਖਿਲਾਫ ਵੀ ਹੋਣੀ ਚਾਹੀਦੀ ਹੈ? ਸਾਰਿਆਂ ਦੇ ਖਿਲਾਫ ਹੋਣੀ ਚਾਹੀਦੀ ਹੈ। ਪਿਛਲੀ ਪਾਰਲੀਮੈਂਟ ਦੇ ਵਿੱਚ ਮੈਂ ਕਿਹਾ ਸੀਗਾ ਜਿਹੜੇ ਸਾਡੇ ਬਰਨਾਲੇ ਦੇ ਵਜ਼ੀਰ ਸਾਹਿਬ ਹੈ, ਕੀ ਨਾਮ ਦਾ ਇਹ ਜਿਹੜਾ ਟਰਾਈਡੈਂਟ ਦੇ ਮਾਲਕ ਗੁਰਨਾ ਸਾਹਿਬ, ਉਹਨਾਂ ਦੇ ਪਿੰਡ ਦੇ ਵਿੱਚੋਂ ਇਹ ਗੰਦਾ ਨਾਲਾ ਜਾਂਦਾ ਜਿਹਦੇ ਵਿੱਚ ਟਰਾਈਡੈਂਟ ਦੀ ਸਾਰੀ ਜਿਹੜੀ ਤੇਜ਼ਾਬ ਹੈ, ਤੇ ਇਹ ਵਜ਼ੀਰ ਸਾਹਿਬ ਆਪਣਾ ਪਿੰਡ ਛੱਡ ਕੇ ਹੁਣ ਬਰਨਾਲੇ ਵਸਣ ਆ ਗਏ ਹੈ। ਤੇ ਜੇ ਵਜ਼ੀਰ ਆਪਣੇ ਪਿੰਡਾਂ ਨੂੰ ਛੱਡ ਕੇ ਬਰਨਾਲੇ ਆ ਰਹੇ ਹੈ ਤਾਂ ਫਿਰ ਮੇਰਾ ਮਤਲਬ ਵਜ਼ੀਰਾਂ ਨੂੰ ਸੋਚਣਾ ਚਾਹੀਦਾ ਹੈ ਕਿ ਅਸੀਂ ਤਾਂ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਜਿਹੜੇ ਬਾਕੀ ਰਹਿ ਗਏ ਇਸ ਜਿਹੜੀ ਨਾਲੀ ਜਾਂਦੀ ਹੈ ਉਹਨਾਂ ਦਾ ਕੀ ਬਣੂਗਾ? ਇੱਕ ਇਹਦੇ ਮਾਲਕ ਨੂੰ ਜੀ ਪੰਜਾਬ ਸਰਕਾਰ ਵੱਲੋਂ ਪਲੈਨਿੰਗ ਬੋਰਡ ਦਾ ਵਾਈਸ ਚੇਅਰਮੈਨ ਲਾ ਦਿੱਤਾ ਗਿਆ, ਜਿਹੜੇ ਟਰਾਈਡੈਂਟ ਦੇ ਮਾਲਕ ਨੂੰ। ਫਿਰ ਜਿਹਦੇ ਕੋਲੇ ਧਨ ਹੋਊਗਾ ਉਹਨੂੰ ਕੁਰਸੀ ਵੀ ਮਿਲੂਗੀ। ਆਮ ਪਾਰਟੀ ਹੈਗੀ ਹੈ, ਜਿਹੜੇ ਤੁਹਾਡੇ ਐਮਪੀ ਇਹਨਾਂ ਨੇ ਬਣਾਏ ਹੈ, ਕਿਸੇ ਨੂੰ ਪਤਾ ਕੌਣ ਹੈ? ਉਹ ਅਜਨਬੀ ਬੰਦਿਆਂ ਨੂੰ ਐਮਪੀ ਬਣਾਤਾ, ਉਹਨਾਂ ਦਾ ਕੋਈ ਲੈਣ ਦੇਣ ਨਹੀਂ ਹੈਗਾ ਲੋਕਾਂ ਦੇ ਨਾਲ। ਇੱਕ ਭਗਵੰਤ ਮਾਨ ਨੇ ਕਿਹਾ ਜੀ ਵੀ ਕੱਲ ਜਿਹੜਾ ਮੋਹਾਲੀ ਇੰਟਰਨੈਸ਼ਨਲ 에ਅਰਪੋਰਟ ਦਾ ਨਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਨਾਂ ਤੇ ਰੱਖਿਆ ਜਾਊਗਾ ਜੀ, ਉੱਥੇ ਉਹਨਾਂ ਦਾ ਬੁੱਤ ਵੀ ਲਾਇਆ ਜਾਊਗਾ। ਕਿੱਥੇ? ਮੋਹਾਲੀ ਜੀ, ਰੱਖਤਾ ਨਾਂ ਜੀ। ਹਾਂ, ਇਹਨੂੰ ਕਿਵੇਂ ਦੇਖਦੇ ਹੋ ਜੀ? ਇਹ
ਆਮ ਪਾਰਟੀ ਨੇ ਵੀ ਇਹ ਨਾਂ ਲਾਇਆ ਤੇ ਸੈਂਟਰ ਦੇ ਵਜ਼ੀਰ ਆਜ਼ਮ ਮੋਦੀ ਸਾਹਿਬ ਨੇ ਵੀ ਕਿਹਾ ਕਿ ਇਸ ਹਵਾਈ ਅੱਡੇ ਦਾ ਨਾਂ ਹੋਊਗਾ ਭਗਤ ਸਿੰਘ ਇੰਟਰਨੈਸ਼ਨਲ 에ਅਰਪੋਰਟ। ਚਲੋ ਠੀਕ ਹੈ, ਪਰ ਹੁਣ ਹਵਾੜੇ ਦਾ ਜਿਹੜਾ ਇਹ 에ਅਰਪੋਰਟ ਬਣ ਰਿਹਾ ਹੈ, ਫਿਰ ਉਹਦਾ ਨਾਂ ਉਹ ਕਰਤਾਰ ਸਿੰਘ ਸਰਾਭਾ ਬੋਲ ਕੇ ਗਏ ਨੇ ਜੀ, ਹਾਂਜੀ ਕੱਲ ਅਨਾਉਂਸ ਕਰਕੇ ਗਏ ਨੇ ਵੀ ਉਹਦਾ ਨਾਮ ਕਰਤਾਰ ਸਿੰਘ ਸਰਾਭਾ ਦੇ ਨਾਂ ਤੇ ਬਣਾਇਆ। ਨਹੀਂ ਉਹਦਾ ਰੱਖਣਗੇ ਜਿੰਨੇ ਗਾਂਧੀ ਨੂੰ ਕੀਤਾ ਸੀ ਕਿ ਨੱਥੂਰਾਮ ਗੋਡਸੇ, ਇੱਕ ਭਗਤ ਸਿੰਘ ਦਾ ਹੋ ਜਾਊਗਾ, ਇੱਕ ਨੱਥੂਰਾਮ ਗੋਡਸੇ ਦਾ ਹੋ ਜਾਊਗਾ। ਠਿਕਰੀ ਵਾਲੇ ਦਾ ਕੋਈ ਨਹੀਂ ਜਾਣਦਾ ਹੈਗਾ ਇੱਥੇ। ਠੀਕ ਹੈ ਜੀ, ਠੀਕ ਹੈ ਸਰ, ਥੈਂਕ ਯੂ। ਆਓ ਸਰ। ਭਾਈ ਕਰ ਲਓ ਸੇਵਾ ਸਿੰਘ ਇੱਕ ਬਹੁਤ ਤਕੜੇ, ਸੂਝਵਾਨ, ਪੜ੍ਹੇ ਲਿਖੇ, ਚੰਗੇ ਕਿਸਾਨ, ਆਜ਼ਾਦੀ ਘੁਲਾਟੀਏ ਸੀਗੇ। ਆਜ਼ਾਦੀ ਕਿਸ ਨੂੰ ਮਿਲਣੀ ਹੈ, ਅੰਗਰੇਜ਼ਾਂ ਨੂੰ ਬਾਹਰ ਕਿਉਂ ਕੱਢਣਾ ਹੈ, ਉਸ ਤੋਂ ਬਾਅਦ ਹਿੰਦੁਸਤਾਨ ਦਾ ਕੀ ਨਕਸ਼ਾ ਹੋਊਗਾ, ਇਹਦੇ ਬਾਰੇ ਸਾਰਿਆਂ ਨੂੰ ਜ਼ਿਆਦਾ ਪਤਾ ਨਹੀਂ ਸੀ। ਸਰ ਸੇਵਾ ਸਿੰਘ ਨੂੰ ਪਤਾ ਸੀ ਕਿ ਜਦੋਂ ਅੰਗਰੇਜ਼ ਚਲਿਆ ਗਿਆ, ਇਹ ਜਮਹੂਰੀਅਤ ਦਾ ਦਿਨ ਹੈਗਾ। ਜਮਹੂਰੀਅਤ ਦੇ ਨਾਲ ਹੀ ਰਾਜ ਬਣਾਏ ਜਾਂਦੇ ਆ, ਤੇ ਉਹ ਚਾਹੁੰਦੇ ਸੀ ਕਿ ਸਿੱਖ ਕੌਮ ਨੂੰ, ਜਿੱਥੇ ਬਹੁਤ ਗਿਣਤੀ ਮੁਸਲਮਾਨ ਤੇ ਹਿੰਦੂ ਦੀ ਜ਼ਿਆਦਾ ਹੈ, ਉਹਨਾਂ ਨੂੰ ਤਾਂ ਆਪਣਾ ਕਿੱਤਾ ਮਿਲ ਜੂਗਾ, ਪਰ ਸਿੱਖ ਕਿੱਥੇ ਜਾਣਗੇ। ਮਹਾਰਾਜਾ ਭੁਪਿੰਦਰ ਸਿੰਘ, ਜਿਨ੍ਹਾਂ ਦੇ ਕੋਲੇ ਬਹੁਤ ਜ਼ਿਆਦਾ ਪਾਵਰ ਸੀਗੀ, ਉਹ ਇਹਨਾਂ ਦਾ ਫਾਇਦਾ ਲੈ ਕੇ ਅੰਗਰੇਜ਼ ਦੇ ਨਾਲ ਗੱਲ ਕਰ ਸਕਦੇ ਸੀ ਕਿ ਜੇ ਮੁਸਲਮਾਨਾਂ ਦਾ ਜਿਹਨੇ ਦਾ ਕੁਝ ਬਣ ਰਿਹਾ ਹੈ, ਨਹਿਰੂ ਗਾਂਧੀ ਦਾ ਬਣ ਰਿਹਾ ਹੈ, ਫਿਰ ਸਿੱਖਾਂ ਦਾ ਕੀ ਬਣੂਗਾ। ਇਹ ਗੱਲ ਸਾਡੇ ਆਜ਼ਾਦੀ ਘੁਲਾਟੀਆਂ ਨੇ ਨਹੀਂ ਕੀਤੀ ਹੈ। ਅੱਜ ਅਸੀਂ 100 ਸਾਲ ਸੈਂਟਰ ਕਹਿੰਦਾ ਕਿ ਅਸੀਂ ਨੇਤਾ ਜੀ ਸੁਭਾਸ਼ ਚੰਦਰ ਬੋਸ ਦਾ 100ਵਾਂ ਸਾਲ ਮਨਾਉਣਾ ਹੈ, ਪਰ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਨਹਿਰੂ ਤੇ ਗਾਂਧੀ ਨੇ ਸੁਭਾਸ਼ ਚੰਦਰ ਬੋਸ ਜੀ ਨੂੰ ਤਾਨਾਸ਼ਾਹੀ ਹਿਟਲਰ ਦੇ ਨਾਲ ਮਿਲਾਤਾ ਸੀਗਾ, ਜਰਮਨ ਦੇ ਨਾਲ, ਇਟਲੀ ਦੇ ਤਾਨਾਸ਼ਾਹ ਮੁਸੋਲਿਨੀ ਦੇ ਨਾਲ, ਤੇ ਜਾਪਾਨ ਦੇ ਤਾਨਾਸ਼ਾਹ ਟੋਜੋ ਦੇ ਨਾਲ। ਤੇ ਨੇਤਾ ਜੀ ਜਾ ਕੇ ਜਾਪਾਨ ਦੇ ਨਾਲ ਰਲ ਗਏ ਸੀਗੇ। 1942 ਦੇ ਵਿੱਚ ਜਾਪਾਨ ਨੇ ਐਂਡੇਮਾਨ ਆਈਲੈਂਡਸ ਫਤਿਹ ਕਰਤਾ ਸੀ, ਜਿੱਥੇ ਸਾਡਾ ਕਾਲਾ ਪਾਣੀ ਸੀ, ਜਿੱਥੇ ਸਾਡੇ ਆਜ਼ਾਦੀ ਦੇ ਘੁਲਾਟੀਏ ਬੱਬਰ ਤੇ ਬਾਬੇ ਕਾਲਾ ਪਾਣੀ ਦੇ ਵਿੱਚ ਬੰਦ ਸੀਗੇ। ਪਰ ਸੁਭਾਸ਼ ਚੰਦਰ ਬੋਸ ਦਾ 100 ਤੇ 20 ਸਾਲ ਹੋਰ ਮਨਾ ਲਓ। ਉਹ ਮੈਂ ਪੁੱਛਦਾ ਕਿ ਜਦੋਂ ਤੁਸੀਂ ਜਾਪਾਨੀਆਂ ਦੇ ਨਾਲ ਰਲ ਕੇ ਕਾਲਾ ਪਾਣੀ ਦੇ ਉੱਤੇ ਕਬਜ਼ਾ ਕਰ ਲਿਆ ਸੀ, ਫਿਰ ਜਿਹੜੇ ਗਦਰੀ ਬਾਬੇ ਸੀਗੇ, ਬੱਬਰ ਸੀਗੇ, ਉਹ ਤੁਸੀਂ ਕਿਉਂ ਨਹੀਂ ਛਡਾਏ ਹੈਗੇ। ਹੁਣ ਸੁਭਾਸ਼ ਚੰਦਰ ਬੋਸ ਦਾ ਬੁੱਤ ਅੰਮ੍ਰਿਤਸਰ ਪਹਾੜੀ ਦੇ ਉੱਤੇ ਹੈ, ਤੇ ਥੱਲੇ ਉਤਰਦੇ ਆ ਤੇ ਦਰਬਾਰ ਸਾਹਿਬ ਹੈ। ਕਿਸੇ ਨੂੰ ਨਹੀਂ ਸੁਝਿਆ ਕਿ ਸੁਭਾਸ਼ ਚੰਦਰ ਬੋਸ ਨੇ ਤਾਂ ਜਿਹੜੇ ਕਾਲਾ ਪਾਣੀ ਦੇ ਵਿੱਚ ਬੱਬਰ, ਗਦਰੀ ਬਾਬੇ, ਉਹ ਕਿਉਂ ਨਹੀਂ ਛਡਾਏ। ਉਹਦਾ ਸਵਾਲ ਅਸੀਂ ਪੁੱਛਦੇ ਹਾਂ ਕਿ ਕਿਉਂ ਨਹੀਂ ਛਡਾਏ ਹੈ। ਤੇ ਸਾਧ ਸੇਵਾ ਸਿੰਘ ਇੱਕ ਇਹੋ ਜਿਹੀ ਸ਼ਖਸੀਅਤ ਸੀਗੇ ਜਿਹੜੇ ਸਿੱਖਾਂ ਦੇ ਲਈ ਅਲੱਗਾ
ਆਪਣਾ ਕਿੱਤਾ ਮੰਗਦੇ ਸੀਗੇ ਔਰ ਸਾਨੂੰ ਬੜਾ ਅਫਸੋਸ ਹੈ ਕਿ ਇਹਨਾਂ ਨੂੰ ਟੌਰਚਰ ਕੀਤਾ ਗਿਆ ਹੈ, ਪਰ ਇਹਨਾਂ ਨੇ ਹਾਰ ਕਦੇ ਮੰਨੀ ਨਹੀਂ ਔਰ ਬਿਲਕੁਲ ਆਪਣੀ ਜ਼ਿੰਦਗੀ ਨੂੰ ਫਤਿਹ ਕਰਕੇ ਗਏ ਹੈ। ਤੇ ਅਸੀਂ ਪਾਰਟੀ MP ਲੈਡ ਫੰਡ ਦੇ ਵਿੱਚੋਂ ਇਹਨਾਂ ਦੇ ਲਈ ਅਜਾਇਬ ਘਰ ਬਣਾਉਣਾ ਚਾਹੁੰਦੀ ਹੈ, ਪਰ ਜਿਹੜਾ ਕੈਨੇਡਾ ਦਾ ਬੜਾ ਮਸ਼ਹੂਰ ਸਿੱਖ ਸਿਆਸਤਦਾਨ ਉਹ ਵੀ ਇਸੇ ਪਿੰਡ ਦਾ ਹੈ, ਉਹਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਤੂੰ ਵੀ ਕੁਛ ਕੈਨੇਡਾ ਦੀ ਸਰਕਾਰ ਵੱਲੋਂ ਆਪਣੀ ਪਾਰਟੀ ਵੱਲੋਂ ਇੱਥੇ ਕੁਛ ਚਿੰਨ੍ਹ ਲਾ ਕੇ ਜਾ ਕਿ ਕੈਨੇਡਾ ਦੇ ਸਿੱਖਾਂ ਨੇ ਸਾਧ ਸੇਵਾ ਸਿੰਘ ਦੇ ਲਈ ਕੀ ਕੀਤਾ। ਅੱਛਾ, ਜਿਹੜਾ ਸਰਦਾਰ ਸਾਹਿਬ ਭਾਈ ਅਮਰਪਾਲ ਸਿੰਘ ਦੇ ਸਾਥੀ ਨੂੰ ਕੱਲ੍ਹ ਜਿਹੜਾ ਅਰੈਸਟ ਕੀਤਾ ਗਿਆ ਹੈਗਾ ਅਸਲੇ ਦੇ ਮਾਮਲੇ ਦੇ ਵਿੱਚ ਕਹਿਣਾ ਚਾਹੁੰਦਾ। ਇਹ ਸਰਕਾਰ ਸਿੱਖਾਂ ਨੂੰ ਡਰਾਉਣਾ ਚਾਹੁੰਦੀ ਹੈ ਤੇ ਸਿੱਖ ਕਦੇ ਡਰਦੇ ਨਹੀਂ ਹੁੰਦੇ ਹੈਗੇ, ਤੇ ਇਹਦੇ ਨਾਲ ਕਾਫੀ ਮਾਹੌਲ ਵਿਗੜੂਗਾ, ਚੰਗਾ ਨਹੀਂ ਹੋਣਾ ਹੈਗਾ। ਤੇ ਵੈਸੇ ਆਪਾਂ ਨੂੰ ਫੋਕੀ ਗੋਲੀ ਨਹੀਂ ਚਲਾਉਣੀ ਚਾਹੀਦੀ। ਫੋਕੀ ਗੋਲੀ ਸਿੱਖ ਨਹੀਂ ਕਦੇ ਚਲਾਉਂਦਾ ਹੈ, ਸਿੱਖ ਦੀ ਗੋਲੀ ਜਾਂਦੀ ਹੈ ਨਿਸ਼ਾਨੇ ਤੇ, ਠੀਕ ਹੈ, ਗੋਲੀ ਨੂੰ ਐ ਜ਼ਾਇਆ ਨਹੀਂ ਕਰੀਦਾ ਹੁੰਦਾ। ਅੱਛਾ, ਇੱਕ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚਾ ਲੱਗਿਆ ਹੋਇਆ, ਉਸ ਮੋਰਚੇ ਦੇ ਵਿੱਚ ਹਰਜਿੰਦਰ ਸਿੰਘ ਧਾਮੀ SGPC ਦੇ ਪ੍ਰਧਾਨ ਵੀ ਗਏ ਸੀ। ਉਹਨਾਂ ਵੱਲੋਂ ਬਾਅਦ ਦੇ ਵਿੱਚ ਇਹ ਇਲਜ਼ਾਮ ਲਾਇਆ ਗਿਆ ਕਿ ਮੇਰੇ ਤੇ ਹਮਲਾ ਕੀਤਾ ਗਿਆ, ਉੱਥੇ ਧਰਨਾਕਾਰੀਆਂ ਵੱਲੋਂ ਜਲੀਲ ਕੀਤਾ ਗਿਆ। ਇਸ ਮਾਮਲੇ ਨੂੰ ਕਿਵੇਂ ਦੇਖਦੇ ਹੋ ਜਿਹੜਾ ਇਹ ਵਿਵਾਦ ਖੜਾ ਹੋਇਆ? ਦੇਖੋ, ਇਹ ਜਿਹੜੇ ਲੋਕ ਹੈ ਇਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਕਹਿੰਦੇ ਸੀਗੇ ਕਿ ਤੇਰੇ ਨਾਲ ਅਸੀਂ ਸ਼ਹੀਦ ਹੋਵਾਂਗੇ, ਤੇ ਸੰਤ ਜਰਨੈਲ ਸਿੰਘ ਦੀ ਅੱਖਾਂ ਮੀਟਣ ਦੀ ਦੇਰ ਹੈ, ਤੇ ਜਿਨ੍ਹਾਂ ਦੇ ਨਾਲ ਇਹ ਜਾ ਰਲੇ ਹੈ ਉਹਨਾਂ ਨੇ ਤਾਂ ਇੰਦਰਾ ਗਾਂਧੀ ਤੇ BJP ਦੇ ਨਾਲ ਮਿਲ ਕੇ ਮਿਲਟਰੀ ਹਮਲਾ ਕਰਾਇਆ ਹੈ ਇਹ ਦਰਬਾਰ ਸਾਹਿਬ ਦੇ ਉੱਤੇ। ਤੇ ਫਿਰ ਜਿਨ੍ਹਾਂ ਨੇ ਅੱਗੇ ਲਾਇਆ ਸੀ ਲੋਕਾਂ ਨੂੰ, ਉਹ ਸਰਕਾਰ ਦੇ ਨਾਲ ਜਾ ਕੇ ਫਾਇਦੇ ਲੈ ਲੈਣ ਤੇ ਮਹਾਲੀ ਦੇ ਮੈਦਾਨ ਦੇ ਵਿੱਚ ਇਹ ਜਿਹੜੇ ਲੋਕ ਸੰਤਾਂ ਦੀ ਗੱਲ ਕਰਦੇ ਸੀਗੇ ਇਹ ਹੁਣ ਨੰਗੇ ਹੋ ਗਏ ਆ। ਇਹ ਨੰਗੇ ਨਹੀਂ ਸੀ ਹੁੰਦੇ, ਇਹ ਵਿੱਚ ਹੀ ਸਾਡੇ ਭੱਜੇ ਫਿਰਦੇ ਸੀਗੇ। ਹੁਣ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਿਹੜੇ ਲੋਕ ਹੈਗੇ ਆ ਜਿਹੜੇ ਸਿੱਖ ਸੋਚ ਤੋਂ ਦੂਰ ਹੋ ਕੇ BJP RSS ਤੇ ਹਿੰਦੂਤਵ ਦੀ ਸੋਚ ਇਹਨਾਂ ਨੇ ਹਾਸਲ ਕਰ ਲਈ ਹੈ। ਅੱਛਾ, SGPC ਦੀ ਇਲੈਕਸ਼ਨ ਲੰਬੇ ਸਮੇਂ ਤੋਂ ਤੁਸੀਂ ਮੰਗ ਕਰਦੇ ਹੋ, ਹਜੇ ਵੀ ਜਿਹੜਾ ਉਹਦਾ ਫੈਸਲਾ ਨਹੀਂ ਲਿਆ ਜਾ ਰਿਹਾ, ਕੀ ਤਿਆਰੀ ਹੈ ਉਹਦੇ ਲਈ, ਜਾਂ ਕੀ ਜਿਹੜੇ ਮੰਗ ਵੀ ਕੋਈ ਜਾਂ ਸੰਸਦ ਦੇ ਵਿੱਚ ਇਹਦੀ ਗੱਲ ਵੀ ਚੱਕੀ? ਸਾਡੀ ਪਾਰਟੀ ਨੇ ਪਾਰਲੀਮੈਂਟ ਦੇ ਵਿੱਚ ਵੀ ਕਿਹਾ ਕਿ SGPC ਦੇ ਇਲੈਕਸ਼ਨਸ ਕਰਾਓ। 11 ਸਾਲ ਹੋ ਗਏ ਇਲੈਕਸ਼ਨ ਨਹੀਂ ਕਰ ਰਹੇ। ਆਪਣੀ ਬਹੁ ਗਿਣਤੀ ਦੀ ਪਾਰਲੀਮੈਂਟ ਹੈਗੀ ਹੈ ਦਿੱਲੀ ਦੇ ਵਿੱਚ, ਜੇ ਉਹਦੇ 5 ਸਾਲ ਦੇ ਅੰਦਰ ਅੰਦਰ ਇਲੈਕਸ਼ਨ ਨਾ ਹੋਣ ਪਾਰਲੀਮੈਂਟ ਦੇ, ਤੇ ਇੱਥੇ ਦਾ ਸਾਰਾ ਰੌਲਾ ਪੈ ਜਾਊਗਾ। ਤੇ ਸਿੱਖਾਂ ਦੀ ਜਿਹੜੀ ਪਾਰਲੀਮੈਂਟ ਕਾਨੂੰਨ ਦੇ ਰਾਹੀਂ ਸਥਾਪਿਤ 1925 ਦੇ ਵਿੱਚ ਕੀਤੀ ਗਈ ਹੈ, ਉਹਦੇ ਇਲੈਕਸ਼ਨਸ ਹਿੰਦੂਤਵ ਦੀ ਸਰਕਾਰ ਸੈਂਟਰ ਕਿਉਂ ਨਹੀਂ ਕਰਾ ਰਹੀ? ਅੱਛਾ, ਇੱਕ ਸ਼ਰਾਬ ਫੈਕਟਰੀ ਲੱਗੀ ਹੋਈ ਸੀ, ਜਿਹੜਾ ਬੰਦ ਕਰਨ ਦਾ ਫੈਸਲਾ ਲਿਆ ਗਿਆ। ਲੰਬੇ ਸਮੇਂ ਤੋਂ ਲੋਕ ਹੈ ਜਿਹੜੇ ਸੰਘਰਸ਼ ਵੀ ਕਰਦੇ ਨੇ, ਉਸ ਫੈਸਲੇ ਨੂੰ ਕਿਵੇਂ ਦੇਖਦਾ ਸਰਕਾਰ? ਜਿਹੜੇ ਆਪਣੇ ਸਿੰਘ ਸੰਘਰਸ਼ ਕਰ ਰਹੇ ਸੀਗੇ ਉਹਨਾਂ ਦੇ ਅੱਗੇ ਝੁਕਣਾ ਪਿਆ, ਪਰ ਤੁਹਾਨੂੰ ਪਤਾ ਨਹੀਂ ਕਿ ਜਿਹੜਾ ਯੂਰੇਨੀਅਮ ਹੈ ਇਹਦੀ ਇਨਰਿਚਮੈਂਟ ਪਲਾਂਟ ਸਤਲੁਜ ਦੇ ਉੱਤੇ ਕਿਤੇ ਲੱਗੀ ਹੋਈ ਹੈ ਜਿਹਦਾ ਸਾਨੂੰ ਪਤਾ ਨਹੀਂ। ਜਾਂ ਤਾਂ ਚੀਨ ਨੇ ਆਪਣੇ ਇਲਾਕੇ 'ਚ ਲਾਈ ਹੈ ਜਾਂ ਇੰਡੀਆ ਨੇ ਆਪਣੇ ਇਲਾਕੇ 'ਚ ਲਾਈ ਹੈ। ਇਹ ਯੂਰੇਨੀਅਮ ਦਾ ਇਨਰਿਚਮੈਂਟ ਪਲਾਂਟ ਦਾ ਜਿਹੜਾ ਗੰਦਾ ਪਾਣੀ ਹੈ ਉਹ ਸਾਡੇ ਸਤਲੁਜ ਦਰਿਆ ਦੇ ਵਿੱਚ ਜਾ ਰਿਹਾ ਹੈ। ਫਿਰ ਜਿਹੜੀ ਨੰਗਲ ਫਰਟੀਲਾਈਜ਼ਰ ਫੈਕਟਰੀ ਹੈ ਉੱਥੇ ਜਿਹੜਾ ਨਿਊਕਲੀਅਰ ਪਰਮਾਣੂ ਹਥਿਆਰਾਂ ਦੇ ਲਈ ਹਥਿਆਰ ਤਿਆਰ ਹੁੰਦੇ ਹੈ, ਉੱਥੇ ਹੈਵੀ ਵਾਟਰ ਪਲਾਂਟ ਹੈ
ਉਹਦਾ ਵੀ ਗੰਦਾ ਪਾਣੀ ਸਤਲੁਜ ਦੇ ਵਿੱਚ ਜਾ ਰਿਹਾ ਇਸ ਕਰਕੇ ਸਤਲੁਜ ਠਹਿਰ ਜਾ ਯਾਰ ਇਸ ਕਰਕੇ ਸਤਲੁਜ ਦਾ ਪਾਣੀ ਸਾਰੇ ਮਾਲਵੇ 'ਚ ਆਉਂਦਾ ਹੈ ਇਸ ਕਰਕੇ ਮਾਲਵੇ ਦੇ ਵਿੱਚ ਕੈਂਸਰ ਜ਼ਿਆਦਾ ਹੋ ਰਿਹਾ ਹੈ ਪਰ ਮਾਝੇ ਦੇ ਵਿੱਚ ਤੇ ਦੁਆਬੇ ਦੇ ਵਿੱਚ ਘੱਟ ਹੈ ਇਹਦੇ ਬਾਰੇ ਆਪਾਂ ਕੀ ਕਰ ਰਹੇ ਹਾਂ ਜਿਹੜੀ ਫੈਕਟਰੀ ਦੀ ਗੱਲ ਤੁਸੀਂ ਕੀਤੀ ਹੈ ਉੱਥੋਂ ਦੀ ਜਿਹਦਾ ਚੀਫ ਮਿਨਿਸਟਰ ਨੇ ਕਿਹਾ ਕਿ ਇਹਨੂੰ ਬੰਦ ਕਰਾਂਗੇ ਜ਼ੀਰੇ ਦੀ ਉਹਦਾ ਪਾਣੀ ਵੀ ਸਤਲੁਜ ਦੇ ਵਿੱਚ ਜਾ ਰਿਹਾ ਹੈ ਸੋ ਮੇਰਾ ਮਤਲਬ ਹੈ ਕਿ ਜਿੰਨਾ ਚਿਰ ਅਸੀਂ ਲੋਕ ਪੰਜਾਬ ਦੇ ਮਾਲਵੇ ਦੇ ਚੌਕਸ ਨਹੀਂ ਹੋਵਾਂਗੇ ਤੇ ਸਾਡੇ ਵਿੱਚ ਜਿਹੜਾ ਕੈਂਸਰ ਫੈਲੀ ਜਾਂਦਾ ਹੈ ਇਹ ਫੈਲਦਾ ਰਹੂਗਾ ਇੱਕ ਟਰਾਈਡੈਂਟ ਫੈਕਟਰੀ ਵੀ ਲੱਗੀ ਹੈ ਜਿਹਦੇ ਵੱਲੋਂ ਵੀ ਜਿਹੜਾ ਧਰਤੀ ਹੇਠਲਾ ਪਾਣੀ ਦੂਸ਼ਿਤ ਕੀਤਾ ਜਾ ਰਿਹਾ ਕੀ ਇਸ ਕਿਸਮ ਦੀ ਕਾਰਵਾਈ ਉਹਦੇ ਖਿਲਾਫ ਵੀ ਹੋਣੀ ਚਾਹੀਦੀ ਹੈ ਸਾਰਿਆਂ ਦੇ ਖਿਲਾਫ ਹੋਣੀ ਚਾਹੀਦੀ ਹੈ ਪਿਛਲੀ ਪਾਰਲੀਮੈਂਟ ਦੇ ਵਿੱਚ ਮੈਂ ਕਿਹਾ ਸੀਗਾ ਜਿਹੜੇ ਸਾਡੇ ਬਰਨਾਲੇ ਦੇ ਵਜ਼ੀਰ ਸਾਹਿਬ ਹੈ ਕੀ ਨਾਮ ਉਹਨਾਂ ਦਾ ਇਹ ਜਿਹੜਾ ਟਰਾਈਡੈਂਟ ਦੇ ਮਾਲਕ ਭੁੰਨਰ ਸਾਹਿਬ ਉਹਨਾਂ ਦੇ ਪਿੰਡ ਦੇ ਵਿੱਚੋਂ ਇਹ ਗੰਦਾ ਨਾਲਾ ਜਾਂਦਾ ਹੈ ਜਿਹਦੇ ਵਿੱਚ ਟਰਾਈਡੈਂਟ ਦੀ ਸਾਰੀ ਜਿਹੜੀ ਤੇਜ਼ਾਬ ਹੈ ਤੇ ਇਹ ਵਜ਼ੀਰ ਸਾਹਿਬ ਆਪਣਾ ਪਿੰਡ ਛੱਡ ਕੇ ਹੁਣ ਬਰਨਾਲੇ ਵਸਣ ਆ ਗਏ ਹੈ ਤੇ ਜੇ ਵਜ਼ੀਰ ਆਪਣੇ ਪਿੰਡਾਂ ਨੂੰ ਛੱਡ ਕੇ ਬਰਨਾਲੇ ਆ ਰਹੇ ਹੈ ਤਾਂ ਫਿਰ ਮੇਰਾ ਮਤਲਬ ਵਜ਼ੀਰਾਂ ਨੂੰ ਸੋਚਣਾ ਚਾਹੀਦਾ ਹੈ ਕਿ ਅਸੀਂ ਤਾਂ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ ਪਰ ਜਿਹੜੇ ਬਾਕੀ ਰਹਿ ਗਏ ਇਸ ਜਿਹੜੀ ਨਾਲੀ ਜਾਂਦੀ ਹੈ ਉਹਨਾਂ ਦਾ ਕੀ ਬਣੂਗਾ ਇੱਕ ਇਹਦੇ ਮਾਲਕ ਨੂੰ ਜੀ ਪੰਜਾਬ ਸਰਕਾਰ ਵੱਲੋਂ ਪਲੈਨਿੰਗ ਬੋਰਡ ਦਾ ਵਾਈਸ ਚੇਅਰਮੈਨ ਲਾ ਦਿੱਤਾ ਗਿਆ ਜਿਹੜੇ ਟਰਾਈਡੈਂਟ ਦੇ ਮਾਲਕ ਨੂੰ ਫਿਰ ਜਿਹਦੇ ਕੋਲੇ ਧਨ ਹੋਊਗਾ ਉਹਨੂੰ ਕੁਰਸੀ ਵੀ ਮਿਲੂਗੀ ਆਮ ਪਾਰਟੀ ਹੈਗੀ ਹੈ ਜਿਹੜੇ ਤੁਹਾਡੇ ਐਮਪੀ ਇਹਨਾਂ ਨੇ ਬਣਾਏ ਹੈ ਕਿਸੇ ਨੂੰ ਪਤਾ ਕੌਣ ਹੈ ਉਹ ਅਜਨਬੀ ਬੰਦਿਆਂ ਨੂੰ ਐਮਪੀ ਬਣਾਤਾ ਉਹਨਾਂ ਦਾ ਕੋਈ ਲੈਣ ਦੇਣ ਨਹੀਂ ਹੈਗਾ ਲੋਕਾਂ ਦੇ ਨਾਲ ਇੱਕ ਭਗਵੰਤ ਮਾਨ ਨੇ ਕਿਹਾ ਜੀ ਵੀ ਕੱਲ ਜਿਹੜਾ ਮੋਹਾਲੀ ਇੰਟਰਨੈਸ਼ਨਲ 에ਅਰਪੋਰਟ ਦਾ ਨਾਂ ਸ਼ਹੀਦ ਦੇ ਆਜ਼ਮ ਸਰਦਾਰ ਭਗਤ ਸਿੰਘ ਦੇ ਨਾਂ ਤੇ ਰੱਖਿਆ ਜਾਊਗਾ ਜੀ ਉੱਥੇ ਉਹਨਾਂ ਦਾ ਬੁੱਤ ਵੀ ਲਾਇਆ ਜਾਊਗਾ ਕਿੱਥੇ ਮੋਹਾਲੀ ਜੀ ਰੱਖਤਾ ਨਾਂ ਜੀ ਹਾਂ ਇਹਨੂੰ ਕਿਵੇਂ ਦੇਖਦੇ ਹੋ ਜੀ ਇਹ ਆਮ ਪਾਰਟੀ ਨੇ ਵੀ ਇਹ ਨਾਂ ਲਾਇਆ ਤੇ ਸੈਂਟਰ ਦੇ ਵਜ਼ੀਰ ਆਜ਼ਮ ਮੋਦੀ ਸਾਹਿਬ ਨੇ ਵੀ ਕਿਹਾ ਕਿ ਇਸ ਹਵਾਈ ਅੱਡੇ ਦਾ ਨਾਂ ਹੋਊਗਾ ਭਗਤ ਸਿੰਘ ਇੰਟਰਨੈਸ਼ਨਲ 에ਅਰਪੋਰਟ ਚਲੋ ਠੀਕ ਹੈ ਪਰ ਹੁਣ ਹਵਾੜੇ ਦਾ ਜਿਹੜਾ ਇਹ 에ਅਰਪੋਰਟ ਬਣ ਰਿਹਾ ਹੈ ਫਿਰ ਉਹਦਾ ਨਾਂ ਕਰਤਾਰ ਸਿੰਘ ਸਰਾਭਾ ਬੋਲ ਕੇ ਗਏ ਨੇ ਜੀ ਹਾਂਜੀ ਕੱਲ ਅਨਾਉਂਸ ਕਰਕੇ ਗਏ ਨੇ ਵੀ ਉਹਦਾ ਨਾਮ ਕਰਤਾਰ ਸਿੰਘ ਸਰਾਭਾ ਦੇ ਨਾਂ ਤੇ ਬਣਾਇਆ ਨਹੀਂ ਉਹਦਾ ਰੱਖਣਗੇ ਜਿੰਨੇ ਗਾਂਧੀ ਨੂੰ ਕੀਤਾ ਸੀ ਕਿ ਨੱਥੂ ਰਾਮ ਗੋਡਸੇ ਇੱਕ ਭਗਤ ਸਿੰਘ ਦਾ ਹੋ ਜਾਊਗਾ ਇੱਕ ਨੱਥੂ ਰਾਮ ਗੋਡਸੇ ਦਾ ਹੋ ਜਾਊਗਾ ਠਿਕਰੀ ਵਾਲੇ ਦਾ ਕੋਈ ਨਹੀਂ ਜਾਣਦਾ ਹੈਗਾ ਇੱਥੇ ਠੀਕ ਹੈ ਜੀ ਆਓ ਸਰ ਭਾਈ ਕਰ ਲਓ ਭਗਤ ਸਿੰਘ ਇੱਕ ਬਹੁਤ ਤਕੜੇ ਸੂਝਵਾਨ ਪੜ੍ਹੇ ਲਿਖੇ ਚੰਗੇ ਕਿਸਾਨ ਆਜ਼ਾਦੀ ਘੁਲਾਟੀਏ ਸੀਗੇ ਆਜ਼ਾਦੀ ਕਿਸ ਨੂੰ ਮਿਲਣੀ ਹੈ ਅੰਗਰੇਜ਼ਾਂ ਨੂੰ ਬਾਹਰ ਕਿਉਂ ਕੱਢਣਾ ਹੈ ਉਸ ਤੋਂ ਬਾਅਦ ਹਿੰਦੁਸਤਾਨ ਦਾ ਕੀ ਨਕਸ਼ਾ ਹੋਊਗਾ ਇਹਦੇ ਬਾਰੇ ਸਾਰਿਆਂ ਨੂੰ ਜ਼ਿਆਦਾ ਪਤਾ ਨਹੀਂ ਸੀ ਸਰ ਸੇਵਾ ਸਿੰਘ ਨੂੰ ਪਤਾ ਸੀ ਕਿ ਜਦੋਂ ਅੰਗਰੇਜ਼ ਚਲਿਆ ਗਿਆ ਇਹ ਜਮਹੂਰੀਅਤ ਦਾ ਦਿਨ ਹੈਗਾ ਜਮਹੂਰੀਅਤ ਦੇ ਨਾਲ ਹੀ ਰਾਜ ਬਣਾਏ ਜਾਂਦੇ ਆ ਤੇ ਉਹ ਚਾਹੁੰਦੇ ਸੀ ਕਿ ਸਿੱਖ ਕੌਮ ਨੂੰ ਜਿੱਥੇ ਬਹੁਤ ਗਿਣਤੀ ਮੁਸਲਮਾਨ ਤੇ ਹਿੰਦੂ ਦੀ ਜ਼ਿਆਦਾ ਹੈ ਉਹਨਾਂ ਨੂੰ ਤਾਂ ਆਪਣਾ ਕਿੱਤਾ ਮਿਲ ਜਾਊਗਾ ਪਰ ਸਿੱਖ ਕਿੱਥੇ ਜਾਣਗੇ ਮਹਾਰਾਜਾ ਭੁਪਿੰਦਰ ਸਿੰਘ
ਜਿਨ੍ਹਾਂ ਦੇ ਕੋਲੇ ਬਹੁਤ ਜ਼ਿਆਦਾ ਪਾਵਰ ਸੀਗੀ, ਉਹ ਇਹਨਾਂ ਦਾ ਫਾਇਦਾ ਲੈ ਕੇ ਅੰਗਰੇਜ਼ ਦੇ ਨਾਲ ਗੱਲ ਕਰ ਸਕਦੇ ਸੀ ਕਿ ਜੇ ਮੁਸਲਮਾਨਾਂ ਦਾ ਜਿਹਨੇ ਦਾ ਕੁਛ ਬਣ ਰਿਹਾ ਹੈ, ਨਹਿਰੂ ਗਾਂਧੀ ਦਾ ਬਣ ਰਿਹਾ ਹੈ, ਫਿਰ ਸਿੱਖਾਂ ਦਾ ਕੀ ਬਣੂਗਾ। ਇਹ ਗੱਲ ਸਾਡੇ ਆਜ਼ਾਦੀ ਘੁਲਾਟੀਆਂ ਨੇ ਨਹੀਂ ਕੀਤੀ ਹੈ। ਅੱਜ ਅਸੀਂ 100 ਸਾਲ ਸੈਂਟਰ ਕਹਿੰਦਾ ਹੈ ਕਿ ਅਸੀਂ ਨੇਤਾ ਜੀ ਸੁਭਾਸ਼ ਚੰਦਰ ਬੋਸ ਦਾ 100ਵਾਂ ਸਾਲ ਮਨਾਉਣਾ ਹੈ, ਪਰ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਨਹਿਰੂ ਤੇ ਗਾਂਧੀ ਨੇ ਸੁਭਾਸ਼ ਚੰਦਰ ਬੋਸ ਜੀ ਨੂੰ ਤਾਨਾਸ਼ਾਹੀ ਹਿਟਲਰ ਦੇ ਨਾਲ ਮਿਲਾਤਾ ਸੀਗਾ, ਜਰਮਨ ਦੇ ਨਾਲ, ਇਟਲੀ ਦੇ ਤਾਨਾਸ਼ਾਹ ਮੁਸੋਲਿਨੀ ਦੇ ਨਾਲ, ਤੇ ਜਾਪਾਨ ਦੇ ਤਾਨਾਸ਼ਾਹ ਟੋਜੋ ਦੇ ਨਾਲ। ਤੇ ਨੇਤਾ ਜੀ ਜਾ ਕੇ ਜਾਪਾਨ ਦੇ ਨਾਲ ਰਲ ਗਏ ਸੀਗੇ। 1942 ਦੇ ਵਿੱਚ ਜਾਪਾਨ ਨੇ ਐਂਡੇਮਾਨ ਆਈਲੈਂਡਸ ਫਤਿਹ ਕਰਤਾ ਸੀ, ਜਿੱਥੇ ਸਾਡਾ ਕਾਲਾ ਪਾਣੀ ਸੀ, ਜਿੱਥੇ ਸਾਡੇ ਆਜ਼ਾਦੀ ਦੇ ਘੁਲਾਟੀਏ ਬੱਬਰ ਤੇ ਬਾਬੇ ਕਾਲਾ ਪਾਣੀ ਦੇ ਵਿੱਚ ਬੰਦ ਸੀਗੇ। ਪਰ ਸੁਭਾਸ਼ ਚੰਦਰ ਬੋਸ ਦਾ 100 ਤੇ 20 ਸਾਲ ਹੋਰ ਮਨਾ ਲਓ। ਉਹ ਮੈਂ ਪੁੱਛਦਾ ਕਿ ਜਦੋਂ ਤੁਸੀਂ ਜਾਪਾਨੀਆਂ ਦੇ ਨਾਲ ਰਲ ਕੇ ਕਾਲਾ ਪਾਣੀ ਦੇ ਉੱਤੇ ਕਬਜ਼ਾ ਕਰ ਲਿਆ ਸੀ, ਫਿਰ ਜਿਹੜੇ ਗਦਰੀ ਬਾਬੇ ਸੀਗੇ, ਬੱਬਰ ਸੀਗੇ, ਉਹ ਤੁਸੀਂ ਕਿਉਂ ਨਹੀਂ ਛਡਾਏ ਹੈਗੇ। ਹੁਣ ਸੁਭਾਸ਼ ਚੰਦਰ ਬੋਸ ਦਾ ਬੁੱਤ ਅੰਮ੍ਰਿਤਸਰ ਪਹਾੜੀ ਦੇ ਉੱਤੇ ਹੈ, ਤੇ ਥੱਲੇ ਉਤਰਦੇ ਆ ਤੇ ਦਰਬਾਰ ਸਾਹਿਬ ਹੈ। ਕਿਸੇ ਨੂੰ ਨਹੀਂ ਸੁਝਿਆ ਕਿ ਸੁਭਾਸ਼ ਚੰਦਰ ਬੋਸ ਨੇ ਤਾਂ ਜਿਹੜੇ ਕਾਲਾ ਪਾਣੀ ਦੇ ਵਿੱਚ ਬੱਬਰ ਗਦਰੀ ਬਾਬੇ, ਉਹ ਕਿਉਂ ਨਹੀਂ ਛਡਾਏ। ਉਹਦਾ ਸਵਾਲ ਅਸੀਂ ਪੁੱਛਦੇ ਹਾਂ ਕਿ ਕਿਉਂ ਨਹੀਂ ਛਡਾਏ ਹੈ। ਤੇ ਸਾਧ ਸੇਵਾ ਸਿੰਘ ਇੱਕ ਇਹੋ ਜਿਹੀ ਸ਼ਖਸੀਅਤ ਸੀਗੇ ਜਿਹੜੇ ਸਿੱਖਾਂ ਦੇ ਲਈ ਅਲੱਗਾ ਆਪਣਾ ਕਿੱਤਾ ਮੰਗਦੇ ਸੀਗੇ, ਔਰ ਸਾਨੂੰ ਬੜਾ ਅਫਸੋਸ ਹੈ ਕਿ ਇਹਨਾਂ ਨੂੰ ਟੌਰਚਰ ਕੀਤਾ ਗਿਆ, ਪਰ ਇਹਨਾਂ ਨੇ ਹਾਰ ਕਦੇ ਮੰਨੀ ਨਹੀਂ, ਔਰ ਬਿਲਕੁਲ ਆਪਣੀ ਜ਼ਿੰਦਗੀ ਨੂੰ ਫਤਿਹ ਕਰਕੇ ਗਏ ਹੈ। ਤੇ ਅਸੀਂ ਪਾਰਟੀ MP ਲੈਡ ਫੰਡ ਦੇ ਵਿੱਚੋਂ ਇਹਨਾਂ ਦੇ ਲਈ ਅਜਾਇਬ ਘਰ ਬਣਾਉਣਾ ਚਾਹੁੰਦੀ ਹੈ, ਪਰ ਜਿਹੜਾ ਕੈਨੇਡਾ ਦਾ ਬੜਾ ਮਸ਼ਹੂਰ ਸਿੱਖ ਸਿਆਸਤਦਾਨ, ਉਹ ਵੀ ਇਸੇ ਪਿੰਡ ਦਾ ਹੈ, ਉਹਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਤੂੰ ਵੀ ਕੁਛ ਕੈਨੇਡਾ ਦੀ ਸਰਕਾਰ ਵੱਲੋਂ, ਆਪਣੀ ਪਾਰਟੀ ਵੱਲੋਂ ਇੱਥੇ ਕੁਛ ਚਿੰਨ੍ਹ ਲਾ ਕੇ ਜਾ ਕਿ ਕੈਨੇਡਾ ਦੇ ਸਿੱਖਾਂ ਨੇ ਸਾਧ ਸੇਵਾ ਸਿੰਘ ਦੇ ਲਈ ਕੀ ਕੀਤਾ। ਅੱਛਾ, ਜਿਹੜਾ ਸਰਦਾਰ ਸਾਹਿਬ ਭਾਈ ਅਮਰਪਾਲ ਸਿੰਘ ਦੇ ਸਾਥੀ ਨੂੰ ਕੱਲ੍ਹ ਜਿਹੜਾ ਅਰੈਸਟ ਕੀਤਾ ਗਿਆ ਹੈਗਾ ਅਸਲੇ ਦੇ ਮਾਮਲੇ ਵਿੱਚ, ਇਹ ਸਰਕਾਰ ਸਿੱਖਾਂ ਨੂੰ ਡਰਾਉਣਾ ਚਾਹੁੰਦੀ ਹੈ, ਤੇ ਸਿੱਖ ਕਦੇ ਡਰਦੇ ਨਹੀਂ ਹੁੰਦੇ ਹੈਗੇ, ਤੇ ਇਹਦੇ ਨਾਲ ਕਾਫੀ ਮਾਹੌਲ ਵਿਗੜੂਗਾ, ਚੰਗਾ ਨਹੀਂ ਹੋਣਾ ਹੈਗਾ। ਤੇ ਵੈਸੇ ਆਪਾਂ ਨੂੰ ਫੋਕੀ ਗੋਲੀ ਨਹੀਂ ਚਲਾਉਣੀ ਚਾਹੀਦੀ। ਫੋਕੀ ਗੋਲੀ ਸਿੱਖ ਨਹੀਂ ਕਦੇ ਚਲਾਉਂਦਾ ਹੈ। ਸਿੱਖ ਦੀ ਗੋਲੀ ਜਾਂਦੀ ਹੈ ਨਿਸ਼ਾਨੇ ਤੇ, ਠੀਕ ਹੈ, ਗੋਲੀ ਨੂੰ ਐ ਜ਼ਾਇਆ ਨਹੀਂ ਕਰੀਦਾ ਹੁੰਦਾ। ਅੱਛਾ, ਇੱਕ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚਾ ਲੱਗਿਆ ਹੋਇਆ, ਉਸ ਮੋਰਚੇ ਦੇ ਵਿੱਚ ਹਰਜਿੰਦਰ ਸਿੰਘ ਧਾਮੀ SGPC ਦੇ ਪ੍ਰਧਾਨ ਵੀ ਗਏ ਸੀ। ਉਹਨਾਂ ਵੱਲੋਂ ਬਾਅਦ ਦੇ ਵਿੱਚ ਇਹ ਇਲਜ਼ਾਮ ਲਾਇਆ ਗਿਆ ਕਿ ਮੇਰੇ ਤੇ ਹਮਲਾ ਕੀਤਾ ਗਿਆ, ਉੱਥੇ ਧਰਨਾਕਾਰੀਆਂ ਵੱਲੋਂ ਜਲੀਲ ਕੀਤਾ ਗਿਆ। ਇਸ ਮਾਮਲੇ ਨੂੰ ਕਿਵੇਂ ਦੇਖਦੇ ਹੋ, ਜਿਹੜਾ ਇਹ ਵਿਵਾਦ ਖੜਾ ਹੋਇਆ? ਦੇਖੋ, ਇਹ ਜਿਹੜੇ ਲੋਕ ਹੈ, ਇਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਕਹਿੰਦੇ ਸੀਗੇ ਕਿ ਤੇਰੇ ਨਾਲ ਅਸੀਂ ਸ਼ਹੀਦ ਹੋਵਾਂਗੇ, ਤੇ ਸੰਤ ਜਰਨੈਲ ਸਿੰਘ ਦੀਆਂ ਅੱਖਾਂ ਮੀਟਣ ਦੀ ਦੇਰ ਹੈ, ਤੇ ਜਿਨ੍ਹਾਂ ਦੇ ਨਾਲ ਇਹ ਜਾ ਰਲੇ ਹੈ
ਉਹਨਾਂ ਨੇ ਤਾਂ ਇੰਦਰਾ ਗਾਂਧੀ ਤੇ ਬੀਜੇਪੀ ਦੇ ਨਾਲ ਮਿਲ ਕੇ ਮਿਲਟਰੀ ਹਮਲਾ ਕਰਾਇਆ ਇਹ ਦਰਬਾਰ ਸਾਹਿਬ ਦੇ ਉੱਤੇ। ਤੇ ਫਿਰ ਜਿਨ੍ਹਾਂ ਨੇ ਅੱਗੇ ਲਾਇਆ ਸੀ ਲੋਕਾਂ ਨੂੰ, ਉਹ ਸਰਕਾਰ ਦੇ ਨਾਲ ਜਾ ਕੇ ਫਾਇਦੇ ਲੈ ਲੈਣ ਤੇ ਮੁਹਾਲੀ ਦੇ ਮੈਦਾਨ ਦੇ ਵਿੱਚ ਇਹ ਜਿਹੜੇ ਲੋਕ ਸੰਤਾਂ ਦੀ ਗੱਲ ਕਰਦੇ ਸੀਗੇ, ਇਹ ਹੁਣ ਨੰਗੇ ਹੋ ਗਏ ਆ। ਇਹ ਨੰਗੇ ਨਹੀਂ ਸੀ ਹੁੰਦੇ, ਇਹ ਵਿੱਚ ਹੀ ਸਾਡੇ ਭੱਜੇ ਫਿਰਦੇ ਸੀਗੇ। ਹੁਣ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਿਹੜੇ ਲੋਕ ਹੈਗੇ ਆ ਜਿਹੜੇ ਸਿੱਖ ਸੋਚ ਤੋਂ ਦੂਰ ਹੋ ਕੇ ਬੀਜੇਪੀ ਆਰਐਸਐਸ ਤੇ ਹਿੰਦੂਤਵ ਸੋਚ ਇਹਨਾਂ ਨੇ ਹਾਸਲ ਕਰ ਲਈ ਹੈ। ਅੱਛਾ, ਐਜੀਪੀਸੀ ਦੀ ਇਲੈਕਸ਼ਨ ਲੰਬੇ ਸਮੇਂ ਤੋਂ ਤੁਸੀਂ ਮੰਗ ਕਰਦੇ ਹੋ, ਔਰ ਹਜੇ ਵੀ ਜਿਹੜਾ ਉਹਦਾ ਫੈਸਲਾ ਨਹੀਂ ਲਿਆ ਜਾ ਰਿਹਾ, ਕੀ ਤਿਆਰੀ ਹੈ ਉਹਦੇ ਲਈ, ਜਾਂ ਕੀ ਜਿਹੜੇ ਮੰਗ ਵੀ ਕੋਈ ਜਾਂ ਸੰਸਦ ਦੇ ਵਿੱਚ ਇਹਦੀ ਗੱਲ ਵੀ ਚੱਕੀ? ਸਾਡੀ ਪਾਰਟੀ ਨੇ ਪਾਰਲੀਮੈਂਟ ਦੇ ਵਿੱਚ ਵੀ ਕਿਹਾ ਕਿ ਐਸਜੀਪੀਸੀ ਦੇ ਇਲੈਕਸ਼ਨਸ ਕਰਾਓ। 11 ਸਾਲ ਹੋ ਗਏ ਇਲੈਕਸ਼ਨ ਨਹੀਂ ਕਰ ਰਹੇ। ਆਪਣੀ ਬਹੁ ਗਿਣਤੀ ਦੀ ਪਾਰਲੀਮੈਂਟ ਹੈਗੀ ਹੈ ਦਿੱਲੀ ਦੇ ਵਿੱਚ, ਜੇ ਉਹਦੇ 5 ਸਾਲ ਦੇ ਅੰਦਰ ਅੰਦਰ ਇਲੈਕਸ਼ਨ ਨਾ ਹੋਣ ਪਾਰਲੀਮੈਂਟ ਦੇ, ਤੇ ਇੱਥੇ ਦਾ ਸਾਰਾ ਰੌਲਾ ਪੈ ਜਾਊਗਾ। ਤੇ ਸਿੱਖਾਂ ਦੀ ਜਿਹੜੀ ਪਾਰਲੀਮੈਂਟ ਕਾਨੂੰਨ ਦੇ ਰਾਹੀਂ ਸਥਾਪਿਤ 1925 ਦੇ ਵਿੱਚ ਕੀਤੀ ਗਈ ਹੈ, ਉਹਦੇ ਇਲੈਕਸ਼ਨ ਹਿੰਦੂਤਵ ਦੀ ਸਰਕਾਰ ਸੈਂਟਰ ਕਿਉਂ ਨਹੀਂ ਕਰਾ ਰਹੀ? ਅੱਛਾ, ਇੱਕ ਸ਼ਰਾਬ ਫੈਕਟਰੀ ਲੱਗੀ ਹੋਈ ਸੀ, ਉਹਨੂੰ ਜਿਹੜਾ ਬੰਦ ਕਰਨ ਦਾ ਫੈਸਲਾ ਲਿਆ ਗਿਆ। ਲੰਬੇ ਸਮੇਂ ਤੋਂ ਲੋਕ ਹੈ ਜਿਹੜੇ ਸੰਘਰਸ਼ ਵੀ ਕਰਦੇ ਨੇ, ਉਸ ਫੈਸਲੇ ਨੂੰ ਕਿਵੇਂ ਦੇਖਦਾ ਸਰਕਾਰ? ਜਿਹੜੇ ਆਪਣੇ ਸਿੰਘ ਸੰਘਰਸ਼ ਕਰ ਰਹੇ ਸੀਗੇ, ਉਹਨਾਂ ਦੇ ਅੱਗੇ ਝੁਕਣਾ ਪਿਆ। ਪਰ ਤੁਹਾਨੂੰ ਪਤਾ ਨਹੀਂ ਕਿ ਜਿਹੜਾ ਯੂਰੇਨੀਅਮ ਹੈ, ਇਹਦੀ ਇਨਰਿਚਮੈਂਟ ਪਲਾਂਟ ਸਤਲੁਜ ਦੇ ਉੱਤੇ ਕਿਤੇ ਲੱਗੀ ਹੋਈ ਹੈ, ਜਿਹਦਾ ਸਾਨੂੰ ਪਤਾ ਨਹੀਂ। ਜਾਂ ਤਾਂ ਚੀਨ ਨੇ ਆਪਣੇ ਇਲਾਕੇ 'ਚ ਲਾਈ ਹੈ, ਜਾਂ ਇੰਡੀਆ ਨੇ ਆਪਣੇ ਇਲਾਕੇ 'ਚ ਲਾਈ ਹੈ। ਇਹ ਯੂਰੇਨੀਅਮ ਦਾ ਇਨਰਿਚਮੈਂਟ ਪਲਾਂਟ ਦਾ ਜਿਹੜਾ ਗੰਦਾ ਪਾਣੀ ਹੈ, ਉਹ ਸਾਡੇ ਸਤਲੁਜ ਦਰਿਆ ਦੇ ਵਿੱਚ ਜਾ ਰਿਹਾ ਹੈ। ਫਿਰ ਜਿਹੜੀ ਨੰਗਲ ਫਰਟੀਲਾਈਜ਼ਰ ਫੈਕਟਰੀ ਹੈ, ਉੱਥੇ ਜਿਹੜਾ ਨਿਊਕਲੀਅਰ ਪਰਮਾਣੂ ਹਥਿਆਰਾਂ ਦੇ ਲਈ ਹਥਿਆਰ ਤਿਆਰ ਹੁੰਦੇ ਹੈ, ਉੱਥੇ ਹੈਵੀ ਵਾਟਰ ਪਲਾਂਟ ਹੈ, ਉਹਦਾ ਵੀ ਗੰਦਾ ਪਾਣੀ ਸਤਲੁਜ ਦੇ ਵਿੱਚ ਜਾ ਰਿਹਾ ਹੈ। ਇਸ ਕਰਕੇ ਸਤਲੁਜ ਠਹਿਰ ਜਾਇਆ, ਇਸ ਕਰਕੇ ਸਤਲੁਜ ਦਾ ਪਾਣੀ ਸਾਰੇ ਮਾਲਵੇ 'ਚ ਆਉਂਦਾ ਹੈ। ਇਸ ਕਰਕੇ ਮਾਲਵੇ ਦੇ ਵਿੱਚ ਕੈਂਸਰ ਜ਼ਿਆਦਾ ਹੋ ਰਿਹਾ ਹੈ, ਪਰ ਮਾਝੇ ਦੇ ਵਿੱਚ ਤੇ ਦੁਆਬੇ ਦੇ ਵਿੱਚ ਘੱਟ ਹੈ। ਇਹਦੇ ਬਾਰੇ ਆਪਾਂ ਕੀ ਕਰ ਰਹੇ ਹਾਂ? ਜਿਹੜੀ ਫੈਕਟਰੀ ਦੀ ਗੱਲ ਤੁਸੀਂ ਕੀਤੀ ਹੈ ਉੱਥੋਂ ਦੀ, ਜਿਹਦਾ ਚੀਫ ਮਿਨਿਸਟਰ ਨੇ ਕਿਹਾ ਕਿ ਇਹਨੂੰ ਬੰਦ ਕਰਾਂਗੇ, ਜ਼ੀਰੇ ਦੀ, ਉਹਦਾ ਪਾਣੀ ਵੀ ਸਤਲੁਜ ਦੇ ਵਿੱਚ ਜਾ ਰਿਹਾ ਹੈ। ਸੋ ਮੇਰਾ ਮਤਲਬ ਹੈ ਕਿ ਜਿੰਨਾ ਚਿਰ ਅਸੀਂ ਲੋਕ ਪੰਜਾਬ ਦੇ ਮਾਲਵੇ ਦੇ ਚੌਕਸ ਨਹੀਂ ਹੋਵਾਂਗੇ, ਤੇ ਸਾਡੇ ਵਿੱਚ ਜਿਹੜਾ ਕੈਂਸਰ ਫੈਲੀ ਜਾਂਦਾ ਹੈ, ਇਹ ਫੈਲਦਾ ਰਹੂਗਾ। ਇੱਕ ਟਰਾਈਡੈਂਟ ਫੈਕਟਰੀ ਵੀ ਲੱਗੀ ਹੈ, ਜਿਹਦੇ ਵੱਲੋਂ ਵੀ ਜਿਹੜਾ ਧਰਤੀ ਹੇਠਲਾ ਪਾਣੀ ਦੂਸ਼ਿਤ ਕੀਤਾ ਜਾ ਰਿਹਾ। ਕੀ ਇਸ ਕਿਸਮ ਦੀ ਕਾਰਵਾਈ ਉਹਦੇ ਖਿਲਾਫ ਵੀ ਹੋਣੀ ਚਾਹੀਦੀ ਹੈ? ਸਾਰਿਆਂ ਦੇ ਖਿਲਾਫ ਹੋਣੀ ਚਾਹੀਦੀ ਹੈ। ਪਿਛਲੀ ਪਾਰਲੀਮੈਂਟ ਦੇ ਵਿੱਚ ਮੈਂ ਕਿਹਾ ਸੀਗਾ, ਜਿਹੜੇ ਸਾਡੇ ਬਰਨਾਲੇ ਦੇ ਵਜ਼ੀਰ ਸਾਹਿਬ ਹੈ, ਕੀ ਨਾਮ ਉਹਨਾਂ ਦਾ, ਇਹ ਜਿਹੜਾ ਟਰਾਈਡੈਂਟ ਦੇ ਮਾਲਕ ਜੀ ਘੁੰਨਰ ਸਾਹਿਬ, ਉਹਨਾਂ ਦੇ ਪਿੰਡ ਦੇ ਵਿੱਚੋਂ ਇਹ ਗੰਦਾ ਨਾਲਾ ਜਾਂਦਾ ਹੈ, ਜਿਹਦੇ ਵਿੱਚ ਟਰਾਈਡੈਂਟ ਦੀ ਸਾਰੀ ਜਿਹੜੀ ਤੇਜ਼ਾਬ ਹੈ। ਤੇ ਇਹ ਵਜ਼ੀਰ ਸਾਹਿਬ ਆਪਣਾ ਪਿੰਡ ਛੱਡ ਕੇ ਹੁਣ ਬਰਨਾਲੇ ਵਸਣ ਆ ਗਏ ਹੈ। ਤੇ ਜੇ ਵਜ਼ੀਰ ਆਪਣੇ ਪਿੰਡਾਂ ਨੂੰ ਛੱਡ ਕੇ ਬਰਨਾਲੇ ਆ ਰਹੇ ਹੈ, ਤਾਂ ਫਿਰ ਮੇਰਾ ਮਤਲਬ ਵਜ਼ੀਰਾਂ ਨੂੰ ਸੋਚਣਾ ਚਾਹੀਦਾ ਹੈ ਕਿ ਅਸੀਂ ਤਾਂ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਜਿਹੜੇ ਬਾਕੀ ਰਹਿ ਗਏ, ਇਸ ਜਿਹੜੀ ਨਾਲੀ ਜਾਂਦੀ ਹੈ, ਉਹਨਾਂ ਦਾ ਕੀ ਬਣੂਗਾ? ਇੱਕ ਇਹਦੇ ਮਾਲਕ ਨੂੰ ਜੀ ਪੰਜਾਬ ਸਰਕਾਰ ਵੱਲੋਂ ਪਲੈਨਿੰਗ ਬੋਰਡ ਦਾ ਵਾਈਸ ਚੇਅਰਮੈਨ ਲਾ ਦਿੱਤਾ ਗਿਆ, ਜਿਹੜੇ ਟਰਾਈਡੈਂਟ ਦੇ ਮਾਲਕ ਨੂੰ। ਫਿਰ ਜਿਹਦੇ ਕੋਲੇ ਧਨ ਹੋਊਗਾ ਉਹਨੂੰ ਕੁਰਸੀ ਵੀ ਮਿਲੂਗੀ। ਆਮ ਪਾਰਟੀ ਹੈਗੀ ਹੈ, ਜਿਹੜੇ ਤੁਹਾਡੇ MP ਇਹਨਾਂ ਨੇ ਬਣਾਏ ਹੈ,
ਕਿਸੇ ਨੂੰ ਪਤਾ ਕੌਣ ਹੈ ਉਹ? ਅਜਨਬੀ ਬੰਦਿਆਂ ਨੂੰ ਐਮਪੀ ਬਣਾਤਾ ਹੈ। ਉਹਨਾਂ ਦਾ ਕੋਈ ਲੈਣ ਦੇਣ ਨਹੀਂ ਹੈਗਾ ਲੋਕਾਂ ਦੇ ਨਾਲ। ਇੱਕ ਭਗਵੰਤ ਮਾਨ ਨੇ ਕਿਹਾ ਜੀ ਵੀ ਕੱਲ ਜਿਹੜਾ ਮੋਹਾਲੀ ਇੰਟਰਨੈਸ਼ਨਲ 에ਅਰਪੋਰਟ ਦਾ ਨਾਂ ਸ਼ਹੀਦ ਦੇ ਆਜ਼ਮ ਸਰਦਾਰ ਭਗਤ ਸਿੰਘ ਦੇ ਨਾਂ ਤੇ ਰੱਖਿਆ ਜਾਊਗਾ ਜੀ, ਉੱਥੇ ਉਹਨਾਂ ਦਾ ਬੁੱਤ ਵੀ ਲਾਇਆ ਜਾਊਗਾ। ਕਿੱਥੇ? ਮੋਹਾਲੀ ਜੀ, ਰੱਖਤਾ ਨਾਂ ਜੀ। ਹਾਂ, ਇਹਨੂੰ ਕਿਵੇਂ ਦੇਖਦੇ ਹੋ ਜੀ? ਇਹ ਆਮ ਪਾਰਟੀ ਨੇ ਵੀ ਇਹ ਨਾਂ ਲਾਇਆ ਤੇ ਸੈਂਟਰ ਦੇ ਵਜ਼ੀਰ ਆਜ਼ਮ ਮੋਦੀ ਸਾਹਿਬ ਨੇ ਵੀ ਕਿਹਾ ਕਿ ਇਸ ਹਵਾਈ ਅੱਡੇ ਦਾ ਨਾਂ ਹੋਊਗਾ ਭਗਤ ਸਿੰਘ ਇੰਟਰਨੈਸ਼ਨਲ 에ਅਰਪੋਰਟ। ਚਲੋ ਠੀਕ ਹੈ, ਪਰ ਹੁਣ ਹਵਾੜੇ ਦਾ ਜਿਹੜਾ ਇਹ 에ਅਰਪੋਰਟ ਬਣ ਰਿਹਾ ਹੈ, ਫਿਰ ਉਹਦਾ ਨਾਂ ਉਹ ਕਰਤਾਰ ਸਿੰਘ ਸਰਾਭਾ ਬੋਲ ਕੇ ਗਏ ਨੇ ਜੀ। ਹਾਂਜੀ, ਕੱਲ ਅਨਾਉਂਸ ਕਰਕੇ ਗਏ ਨੇ ਵੀ ਉਹਦਾ ਨਾਮ ਕਰਤਾਰ ਸਿੰਘ ਸਰਾਭਾ ਦੇ ਨਾਂ ਤੇ ਬਣਾਇਆ। ਨਹੀਂ, ਉਹਦਾ ਰੱਖਣਗੇ ਜਿੰਨੇ ਗਾਂਧੀ ਨੂੰ ਕੀਤਾ ਸੀ ਕਿ ਨੱਥੂ ਰਾਮ ਗੋਡਸੇ। ਇੱਕ ਭਗਤ ਸਿੰਘ ਦਾ ਹੋ ਜਾਊਗਾ, ਇੱਕ ਨੱਥੂ ਰਾਮ ਗੋਡਸੇ ਦਾ ਹੋ ਜਾਊਗਾ। ਫਿਕਰੀ ਵਾਲੇ ਦਾ ਕੋਈ ਨਹੀਂ ਜਾਣਦਾ ਹੈਗਾ ਇੱਥੇ। ਠੀਕ ਹੈ ਜੀ, ਆਓ ਸਰ। ਭਾਈ ਕਰ ਲਓ। ਭਗਤ ਸਿੰਘ ਇੱਕ ਬਹੁਤ ਤਕੜੇ, ਸੂਝਵਾਨ, ਪੜ੍ਹੇ ਲਿਖੇ, ਚੰਗੇ ਕਿਸਾਨ, ਆਜ਼ਾਦੀ ਘੁਲਾਟੀਏ ਸੀਗੇ। ਆਜ਼ਾਦੀ ਕਿਸ ਨੂੰ ਮਿਲਣੀ ਹੈ? ਅੰਗਰੇਜ਼ਾਂ ਨੂੰ ਬਾਹਰ ਕਿਉਂ ਕੱਢਣਾ ਹੈ? ਉਸ ਤੋਂ ਬਾਅਦ ਹਿੰਦੁਸਤਾਨ ਦਾ ਕੀ ਨਕਸ਼ਾ ਹੋਊਗਾ? ਇਹਦੇ ਬਾਰੇ ਸਾਰਿਆਂ ਨੂੰ ਜ਼ਿਆਦਾ ਪਤਾ ਨਹੀਂ ਸੀ। ਸਰ ਸੇਵਾ ਸਿੰਘ ਨੂੰ ਪਤਾ ਸੀ ਕਿ ਜਦੋਂ ਅੰਗਰੇਜ਼ ਚਲਿਆ ਗਿਆ, ਇਹ ਜਮਹੂਰੀਅਤ ਦਾ ਦਿਨ ਹੈਗਾ। ਜਮਹੂਰੀਅਤ ਦੇ ਨਾਲ ਹੀ ਰਾਜ ਬਣਾਏ ਜਾਂਦੇ ਆ, ਤੇ ਉਹ ਚਾਹੁੰਦੇ ਸੀ ਕਿ ਸਿੱਖ ਕੌਮ ਨੂੰ, ਜਿੱਥੇ ਬਹੁ ਗਿਣਤੀ ਮੁਸਲਮਾਨ ਤੇ ਹਿੰਦੂ ਦੀ ਜ਼ਿਆਦਾ ਹੈ, ਉਹਨਾਂ ਨੂੰ ਤਾਂ ਆਪਣਾ ਕਿੱਤਾ ਮਿਲ ਜਾਊਗਾ, ਪਰ ਸਿੱਖ ਕਿੱਥੇ ਜਾਣਗੇ? ਮਹਾਰਾਜਾ ਭੁਪਿੰਦਰ ਸਿੰਘ, ਜਿਨ੍ਹਾਂ ਦੇ ਕੋਲੇ ਬਹੁਤ ਜ਼ਿਆਦਾ ਪਾਵਰ ਸੀਗੀ, ਉਹ ਇਹਨਾਂ ਦਾ ਫਾਇਦਾ ਲੈ ਕੇ ਅੰਗਰੇਜ਼ ਦੇ ਨਾਲ ਗੱਲ ਕਰ ਸਕਦੇ ਸੀ ਕਿ ਜੇ ਮੁਸਲਮਾਨਾਂ ਦਾ ਜਿਹਨੇ ਦਾ ਕੁਝ ਬਣ ਰਿਹਾ ਹੈ, ਨਹਿਰੂ ਗਾਂਧੀ ਦਾ ਬਣ ਰਿਹਾ ਹੈ, ਫਿਰ ਸਿੱਖਾਂ ਦਾ ਕੀ ਬਣੂਗਾ? ਇਹ ਗੱਲ ਸਾਡੇ ਆਜ਼ਾਦੀ ਘੁਲਾਟੀਆਂ ਨੇ ਨਹੀਂ ਕੀਤੀ ਹੈ। ਅੱਜ ਅਸੀਂ 100 ਸਾਲ ਸੈਂਟਰ ਕਹਿੰਦਾ ਕਿ ਅਸੀਂ ਨੇਤਾ ਜੀ ਸੁਭਾਸ਼ ਚੰਦਰ ਬੋਸ ਦਾ 100ਵਾਂ ਸਾਲ ਮਨਾਉਣਾ ਹੈ, ਪਰ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਨਹਿਰੂ ਤੇ ਗਾਂਧੀ ਨੇ ਸੁਭਾਸ਼ ਚੰਦਰ ਬੋਸ ਜੀ ਨੂੰ ਤਾਨਾਸ਼ਾਹੀ ਹਿਟਲਰ ਦੇ ਨਾਲ ਮਿਲਾਤਾ ਸੀਗਾ, ਜਰਮਨ ਦੇ ਨਾਲ, ਇਟਲੀ ਦੇ ਤਾਨਾਸ਼ਾਹ ਮੁਸੋਲਿਨੀ ਦੇ ਨਾਲ, ਤੇ ਜਾਪਾਨ ਦੇ ਤਾਨਾਸ਼ਾਹ ਟੋਜੋ ਦੇ ਨਾਲ। ਤੇ ਨੇਤਾ ਜੀ ਜਾ ਕੇ ਜਾਪਾਨ ਦੇ ਨਾਲ ਰਲ ਗਏ ਸੀਗੇ। 1942 ਦੇ ਵਿੱਚ ਜਾਪਾਨ ਨੇ ਐਂਡੇਮਾਨ ਆਈਲੈਂਡਸ ਫਤਿਹ ਕਰਤਾ ਸੀ, ਜਿੱਥੇ ਸਾਡਾ ਕਾਲਾ ਪਾਣੀ ਸੀ, ਜਿੱਥੇ ਸਾਡੇ ਆਜ਼ਾਦੀ ਦੇ ਘੁਲਾਟੀਏ ਬੱਬਰ ਤੇ ਬਾਬੇ ਕਾਲਾ ਪਾਣੀ ਦੇ ਵਿੱਚ ਬੰਦ ਸੀਗੇ। ਪਰ ਸੁਭਾਸ਼ ਚੰਦਰ ਬੋਸ ਦਾ 100 ਤੇ 20 ਸਾਲ ਹੋਰ ਮਨਾ ਲਓ। ਉਹ ਮੈਂ ਪੁੱਛਦਾ ਕਿ ਜਦੋਂ ਤੁਸੀਂ ਜਾਪਾਨੀਆਂ ਦੇ ਨਾਲ ਰਲ ਕੇ ਕਾਲਾ ਪਾਣੀ ਦੇ ਉੱਤੇ ਕਬਜ਼ਾ ਕਰ ਲਿਆ ਸੀ, ਫਿਰ ਜਿਹੜੇ ਗਦਰੀ ਬਾਬੇ ਸੀਗੇ, ਬੱਬਰ ਸੀਗੇ, ਉਹ ਤੁਸੀਂ ਕਿਉਂ ਨਹੀਂ ਛਡਾਏ ਹੈਗੇ? ਹੁਣ ਸੁਭਾਸ਼ ਚੰਦਰ ਬੋਸ ਦਾ ਬੁੱਤ ਅੰਮ੍ਰਿਤਸਰ ਪਹਾੜੀ ਦੇ ਉੱਤੇ ਹੈ, ਤੇ ਥੱਲੇ ਉਤਰਦੇ ਆ ਤੇ ਦਰਬਾਰ ਸਾਹਿਬ ਹੈ। ਕਿਸੇ ਨੂੰ ਨਹੀਂ ਸੁਝਿਆ
ਕਿ ਸੁਭਾਸ਼ ਚੰਦਰ ਬੋਸ ਨੇ ਤਾਂ ਜਿਹੜੇ ਕਾਲਾ ਪਾਣੀ ਦੇ ਵਿੱਚ ਬੱਬਰ ਗਦਰੀ ਬਾਬੇ ਉਹ ਕਿਉਂ ਨਹੀਂ ਛਡਾਏ। ਉਹਦਾ ਸਵਾਲ ਅਸੀਂ ਪੁੱਛਦੇ ਹਾਂ ਕਿ ਕਿਉਂ ਨਹੀਂ ਛਡਾਏ ਹੈ। ਤੇ ਸਾਧ ਸੇਵਾ ਸਿੰਘ ਇੱਕ ਇਹੋ ਜਿਹੀ ਸ਼ਖਸੀਅਤ ਸੀਗੇ ਜਿਹੜੇ ਸਿੱਖਾਂ ਦੇ ਲਈ ਅਲੱਗਾ ਆਪਣਾ ਕਿੱਤਾ ਮੰਗਦੇ ਸੀਗੇ। ਔਰ ਸਾਨੂੰ ਬੜਾ ਅਫਸੋਸ ਹੈ ਕਿ ਇਹਨਾਂ ਨੂੰ ਟੌਰਚਰ ਕੀਤਾ ਗਿਆ, ਪਰ ਇਹਨਾਂ ਨੇ ਹਾਰ ਕਦੇ ਮੰਨੀ ਨਹੀਂ ਔਰ ਬਿਲਕੁਲ ਆਪਣੀ ਜ਼ਿੰਦਗੀ ਨੂੰ ਫਤਿਹ ਕਰਕੇ ਗਏ ਹੈ। ਤੇ ਅਸੀਂ ਪਾਰਟੀ MP ਲੈਡ ਫੰਡ ਦੇ ਵਿੱਚੋਂ ਇਹਨਾਂ ਦੇ ਲਈ ਅਜਾਇਬ ਘਰ ਬਣਾਉਣਾ ਚਾਹੁੰਦੀ ਹੈ, ਪਰ ਜਿਹੜਾ ਕੈਨੇਡਾ ਦਾ ਬੜਾ ਮਸ਼ਹੂਰ ਸਿੱਖ ਸਿਆਸਤਦਾਨ ਉਹ ਵੀ ਇਸੇ ਪਿੰਡ ਦਾ ਹੈ, ਉਹਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਤੂੰ ਵੀ ਕੁਛ ਕੈਨੇਡਾ ਦੀ ਸਰਕਾਰ ਵੱਲੋਂ ਆਪਣੀ ਪਾਰਟੀ ਵੱਲੋਂ ਇੱਥੇ ਕੁਛ ਚਿੰਨ੍ਹ ਲਾ ਕੇ ਜਾ ਕਿ ਕੈਨੇਡਾ ਦੇ ਸਿੱਖਾਂ ਨੇ ਸਾਧ ਸੇਵਾ ਸਿੰਘ ਦੇ ਲਈ ਕੀ ਕੀਤਾ। ਅੱਛਾ, ਜਿਹੜਾ ਸਰਦਾਰ ਸਾਹਿਬ ਭਾਈ ਅਮਰਪਾਲ ਸਿੰਘ ਦੇ ਸਾਥੀ ਨੂੰ ਕੱਲ੍ਹ ਜਿਹੜਾ ਅਰੈਸਟ ਕੀਤਾ ਗਿਆ ਹੈਗਾ ਅਸਲੇ ਦੇ ਮਾਮਲੇ ਵਿੱਚ ਕਹਿਣਾ ਚਾਹੁੰਦਾ। ਇਹ ਸਰਕਾਰ ਸਿੱਖਾਂ ਨੂੰ ਡਰਾਉਣਾ ਚਾਹੁੰਦੀ ਹੈ ਤੇ ਸਿੱਖ ਕਦੇ ਡਰਦੇ ਨਹੀਂ ਹੁੰਦੇ ਹੈਗੇ ਤੇ ਇਹਦੇ ਨਾਲ ਕਾਫੀ ਮਾਹੌਲ ਵਿਗੜੂਗਾ, ਚੰਗਾ ਨਹੀਂ ਹੋਣਾ ਹੈਗਾ। ਤੇ ਵੈਸੇ ਆਪਾਂ ਨੂੰ ਫੋਕੀ ਗੋਲੀ ਨਹੀਂ ਚਲਾਉਣੀ ਚਾਹੀਦੀ। ਫੋਕੀ ਗੋਲੀ ਸਿੱਖ ਨਹੀਂ ਕਦੇ ਚਲਾਉਂਦਾ ਹੈ। ਸਿੱਖ ਦੀ ਗੋਲੀ ਜਾਂਦੀ ਹੈ ਨਿਸ਼ਾਨੇ ਤੇ, ਠੀਕ ਹੈ, ਗੋਲੀ ਨੂੰ ਐ ਜ਼ਾਇਆ ਨਹੀਂ ਕਰੀ ਜਾਂਦਾ। ਅੱਛਾ, ਇੱਕ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚਾ ਲੱਗਿਆ ਹੈਗਾ, ਉਸ ਮੋਰਚੇ ਦੇ ਵਿੱਚ ਹਰਜਿੰਦਰ ਸਿੰਘ ਧਾਮੀ SGPC ਦੇ ਪ੍ਰਧਾਨ ਵੀ ਗਏ ਸੀ। ਉਹਨਾਂ ਵੱਲੋਂ ਬਾਅਦ ਦੇ ਵਿੱਚ ਇਹ ਇਲਜ਼ਾਮ ਲਾਇਆ ਗਿਆ ਕਿ ਮੇਰੇ ਤੇ ਹਮਲਾ ਕੀਤਾ ਗਿਆ, ਉੱਥੇ ਧਰਨਾਕਾਰੀਆਂ ਵੱਲੋਂ ਜਲੀਲ ਕੀਤਾ ਗਿਆ। ਇਸ ਮਾਮਲੇ ਨੂੰ ਕਿਵੇਂ ਦੇਖਦੇ ਹੋ ਜਿਹੜਾ ਇਹ ਵਿਵਾਦ ਖੜਾ ਹੋਇਆ? ਦੇਖੋ, ਇਹ ਜਿਹੜੇ ਲੋਕ ਹੈ ਇਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਕਹਿੰਦੇ ਸੀਗੇ ਕਿ ਤੇਰੇ ਨਾਲ ਅਸੀਂ ਸ਼ਹੀਦ ਹੋਵਾਂਗੇ ਤੇ ਸੰਤ ਜਰਨੈਲ ਸਿੰਘ ਦੀਆਂ ਅੱਖਾਂ ਮੀਟਣ ਦੀ ਦੇਰ ਹੈ ਤੇ ਜਿਨ੍ਹਾਂ ਦੇ ਨਾਲ ਇਹ ਜਾ ਰਲੇ ਹੈ ਉਹਨਾਂ ਨੇ ਤਾਂ ਇੰਦਰਾ ਗਾਂਧੀ ਤੇ BJP ਦੇ ਨਾਲ ਮਿਲ ਕੇ ਮਿਲਟਰੀ ਹਮਲਾ ਕਰਾਇਆ ਹੈ ਇਹ ਦਰਬਾਰ ਸਾਹਿਬ ਦੇ ਉੱਤੇ। ਤੇ ਫਿਰ ਜਿਨ੍ਹਾਂ ਨੇ ਅੱਗੇ ਲਾਇਆ ਸੀ ਲੋਕਾਂ ਨੂੰ ਉਹ ਸਰਕਾਰ ਦੇ ਨਾਲ ਜਾ ਕੇ ਫਾਇਦੇ ਲੈ ਲੈਣ ਤੇ ਮਹਾਲੀ ਦੇ ਮੈਦਾਨ ਦੇ ਵਿੱਚ ਇਹ ਜਿਹੜੇ ਲੋਕ ਸੰਤਾਂ ਦੀ ਗੱਲ ਕਰਦੇ ਸੀਗੇ ਇਹ ਹੁਣ ਨੰਗੇ ਹੋ ਗਏ ਆ। ਇਹ ਨੰਗੇ ਨਹੀਂ ਸੀ ਹੁੰਦੇ, ਇਹ ਵਿੱਚ ਹੀ ਸਾਡੇ ਭੱਜੇ ਫਿਰਦੇ ਸੀਗੇ। ਹੁਣ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਿਹੜੇ ਲੋਕ ਹੈਗੇ ਆ ਜਿਹੜੇ ਸਿੱਖ ਸੋਚ ਤੋਂ ਦੂਰ ਹੋ ਕੇ BJP RSS ਤੇ ਹਿੰਦੂਤਵ ਦੀ ਸੋਚ ਇਹਨਾਂ ਨੇ ਹਾਸਲ ਕਰ ਲਈ ਹੈ। ਅੱਛਾ, SGPC ਦੀ ਇਲੈਕਸ਼ਨ ਲੰਬੇ ਸਮੇਂ ਤੋਂ ਤੁਸੀਂ ਮੰਗ ਕਰਦੇ ਹੋ, ਹਜੇ ਵੀ ਜਿਹੜਾ ਉਹਦਾ ਫੈਸਲਾ ਨਹੀਂ ਲਿਆ ਜਾ ਰਿਹਾ, ਕੀ ਤਿਆਰੀ ਹੈ ਉਹਦੇ ਲਈ ਜਾਂ ਕੀ ਜਿਹੜੇ ਮੰਗ ਵੀ ਕੋਈ ਜਾਂ ਸੰਸਦ ਦੇ ਵਿੱਚ ਇਹਦੀ ਗੱਲ ਵੀ ਚੱਕੀ ਹੋਈ? ਸਾਡੀ ਪਾਰਟੀ ਨੇ ਪਾਰਲੀਮੈਂਟ ਦੇ ਵਿੱਚ ਵੀ ਕਿਹਾ ਕਿ SGPC ਦੇ ਇਲੈਕਸ਼ਨਸ ਕਰਾਓ। 11 ਸਾਲ ਹੋ ਗਏ ਹੈ ਇਲੈਕਸ਼ਨ ਨਹੀਂ ਕਰ ਰਹੇ। ਆਪਣੀ ਬਹੁ ਗਿਣਤੀ ਦੀ ਪਾਰਲੀਮੈਂਟ ਹੈਗੀ ਹੈ ਦਿੱਲੀ ਦੇ ਵਿੱਚ, ਜੇ ਉਹਦੇ 5 ਸਾਲ ਦੇ ਅੰਦਰ ਅੰਦਰ ਇਲੈਕਸ਼ਨ ਨਾ ਹੋਣ ਪਾਰਲੀਮੈਂਟ ਦੇ ਤੇ ਇੱਥੇ ਦਾ ਸਾਰਾ ਰੌਲਾ ਪੈ ਜਾਊਗਾ। ਤੇ ਸਿੱਖਾਂ ਦੀ ਜਿਹੜੀ ਪਾਰਲੀਮੈਂਟ ਕਾਨੂੰਨ ਦੇ ਰਾਹੀਂ ਸਥਾਪਿਤ 1925 ਦੇ ਵਿੱਚ ਕੀਤੀ ਗਈ ਹੈ ਉਹਦੇ ਇਲੈਕਸ਼ਨਸ ਹਿੰਦੂਤਵ ਦੀ ਸਰਕਾਰ ਸੈਂਟਰ ਕਿਉਂ ਨਹੀਂ ਕਰਾ ਰਹੀ? ਅੱਛਾ, ਇੱਕ ਸ਼ਰਾਬ ਫੈਕਟਰੀ ਲੱਗੀ ਹੋਈ ਸੀ ਜਿਹੜਾ ਬੰਦ ਕਰਨ ਦਾ ਫੈਸਲਾ ਲਿਆ ਗਿਆ। ਲੰਬੇ ਸਮੇਂ ਤੋਂ ਲੋਕ ਹੈ ਜਿਹੜੇ ਸੰਘਰਸ਼ ਵੀ ਕਰਦੇ ਨੇ, ਉਸ ਫੈਸਲੇ ਨੂੰ ਕਿਵੇਂ ਦੇਖਦਾ ਸਰਕਾਰ? ਜਿਹੜੇ ਆਪਣੇ ਸਿੰਘ ਸੰਘਰਸ਼ ਕਰ ਰਹੇ ਸੀਗੇ ਉਹਨਾਂ ਦੇ ਅੱਗੇ ਝੁਕਣਾ ਪਿਆ, ਪਰ ਤੁਹਾਨੂੰ ਪਤਾ ਨਹੀਂ ਕਿ ਜਿਹੜਾ ਯੂਰੇਨੀਅਮ ਹੈ ਇਹਦੀ ਇਨਰਿਚਮੈਂਟ ਪਲਾਂਟ
ਸਤਲੁਜ ਦੇ ਉੱਤੇ ਕਿਤੇ ਲੱਗੀ ਹੋਈ ਹੈ ਜਿਹਦਾ ਸਾਨੂੰ ਪਤਾ ਨਹੀਂ। ਜਾਂ ਤਾਂ ਚੀਨ ਨੇ ਆਪਣੇ ਇਲਾਕੇ 'ਚ ਲਾਈ ਹੈ ਜਾਂ ਇੰਡੀਆ ਨੇ ਆਪਣੇ ਇਲਾਕੇ 'ਚ ਲਾਈ ਹੈ। ਇਹ ਯੂਰੇਨੀਅਮ ਦਾ ਐਨਰਿਚਮੈਂਟ ਪਲਾਂਟ ਦਾ ਜਿਹੜਾ ਗੰਦਾ ਪਾਣੀ ਹੈ ਉਹ ਸਾਡੇ ਸਤਲੁਜ ਦਰਿਆ ਦੇ ਵਿੱਚ ਜਾ ਰਿਹਾ ਹੈ। ਫਿਰ ਜਿਹੜੀ ਨੰਗਲ ਫਰਟੀਲਾਈਜ਼ਰ ਫੈਕਟਰੀ ਹੈ ਉੱਥੇ ਜਿਹੜਾ ਨਿਊਕਲੀਅਰ ਪਰਮਾਣੂ ਹਥਿਆਰਾਂ ਦੇ ਲਈ ਹਥਿਆਰ ਤਿਆਰ ਹੁੰਦੇ ਹੈ, ਉੱਥੇ ਹੈਵੀ ਵਾਟਰ ਪਲਾਂਟ ਹੈ, ਉਹਦਾ ਵੀ ਗੰਦਾ ਪਾਣੀ ਸਤਲੁਜ ਦੇ ਵਿੱਚ ਜਾ ਰਿਹਾ ਹੈ। ਇਸ ਕਰਕੇ ਸਤਲੁਜ ਠਹਿਰ ਜਾ ਯਾਰ, ਇਸ ਕਰਕੇ ਸਤਲੁਜ ਦਾ ਪਾਣੀ ਸਾਰੇ ਮਾਲਵੇ 'ਚ ਆਉਂਦਾ ਹੈ। ਇਸ ਕਰਕੇ ਮਾਲਵੇ ਦੇ ਵਿੱਚ ਕੈਂਸਰ ਜ਼ਿਆਦਾ ਹੋ ਰਿਹਾ ਹੈ, ਪਰ ਮਾਝੇ ਦੇ ਵਿੱਚ ਤੇ ਦੁਆਬੇ ਦੇ ਵਿੱਚ ਘੱਟ ਹੈ। ਇਹਦੇ ਬਾਰੇ ਆਪਾਂ ਕੀ ਕਰ ਰਹੇ ਹਾਂ? ਜਿਹੜੀ ਫੈਕਟਰੀ ਦੀ ਗੱਲ ਤੁਸੀਂ ਕੀਤੀ ਹੈ ਉੱਥੋਂ ਦੀ, ਜਿਹਦਾ ਚੀਫ ਮਿਨਿਸਟਰ ਨੇ ਕਿਹਾ ਕਿ ਇਹਨੂੰ ਬੰਦ ਕਰਾਂਗੇ ਜ਼ੀਰੇ ਦੀ, ਉਹਦਾ ਪਾਣੀ ਵੀ ਸਤਲੁਜ ਦੇ ਵਿੱਚ ਜਾ ਰਿਹਾ ਹੈ। ਸੋ ਮੇਰਾ ਮਤਲਬ ਹੈ ਕਿ ਜਿੰਨਾ ਚਿਰ ਅਸੀਂ ਲੋਕ ਪੰਜਾਬ ਦੇ ਮਾਲਵੇ ਦੇ ਚੌਕਸ ਨਹੀਂ ਹੋਵਾਂਗੇ ਤੇ ਸਾਡੇ ਵਿੱਚ ਜਿਹੜਾ ਕੈਂਸਰ ਫੈਲੀ ਜਾਂਦਾ ਹੈ ਇਹ ਫੈਲਦਾ ਰਹੂਗਾ। ਇੱਕ ਟਰਾਈਡੈਂਟ ਫੈਕਟਰੀ ਵੀ ਲੱਗੀ ਹੈ ਜਿਹਦੇ ਵੱਲੋਂ ਜੀ ਵੀ ਜਿਹੜਾ ਧਰਤੀ ਹੇਠਲਾ ਪਾਣੀ ਦੂਸ਼ਿਤ ਕੀਤਾ ਜਾ ਰਿਹਾ, ਕੀ ਇਸ ਕਿਸਮ ਦੀ ਕਾਰਵਾਈ ਉਹਦੇ ਖਿਲਾਫ ਵੀ ਹੋਣੀ ਚਾਹੀਦੀ ਹੈ? ਸਾਰਿਆਂ ਦੇ ਖਿਲਾਫ ਹੋਣੀ ਚਾਹੀਦੀ ਹੈ। ਪਿਛਲੀ ਪਾਰਲੀਮੈਂਟ ਦੇ ਵਿੱਚ ਮੈਂ ਕਿਹਾ ਸੀਗਾ, ਜਿਹੜੇ ਸਾਡੇ ਬਰਨਾਲੇ ਦੇ ਵਜ਼ੀਰ ਸਾਹਿਬ ਹੈ, ਕੀ ਨਾਮ ਦਾ ਇਹ ਜਿਹੜਾ ਟਰਾਈਡੈਂਟ ਦੇ ਮਾਲਕ ਗੁਰਨਾ ਸਾਹਿਬ, ਉਹਨਾਂ ਦੇ ਪਿੰਡ ਦੇ ਵਿੱਚੋਂ ਇਹ ਗੰਦਾ ਨਾਲਾ ਜਾਂਦਾ ਹੈ ਜਿਹਦੇ ਵਿੱਚ ਟਰਾਈਡੈਂਟ ਦੀ ਸਾਰੀ ਜਿਹੜੀ ਤੇਜ਼ਾਬ ਹੈ, ਤੇ ਇਹ ਵਜ਼ੀਰ ਸਾਹਿਬ ਆਪਣਾ ਪਿੰਡ ਛੱਡ ਕੇ ਹੁਣ ਬਰਨਾਲੇ ਵਸਣ ਆ ਗਏ ਹੈ। ਤੇ ਜੇ ਵਜ਼ੀਰ ਆਪਣੇ ਪਿੰਡਾਂ ਨੂੰ ਛੱਡ ਕੇ ਬਰਨਾਲੇ ਆ ਰਹੇ ਹੈ ਤਾਂ ਫਿਰ ਮੇਰਾ ਮਤਲਬ ਵਜ਼ੀਰਾਂ ਨੂੰ ਸੋਚਣਾ ਚਾਹੀਦਾ ਹੈ ਕਿ ਅਸੀਂ ਤਾਂ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਜਿਹੜੇ ਬਾਕੀ ਰਹਿ ਗਏ ਇਸ ਜਿਹੜੀ ਨਾਲੀ ਜਾਂਦੀ ਹੈ ਉਹਨਾਂ ਦਾ ਕੀ ਬਣੂਗਾ? ਇੱਕ ਇਹਦੇ ਮਾਲਕ ਨੂੰ ਜੀ ਪੰਜਾਬ ਸਰਕਾਰ ਵੱਲੋਂ ਪਲੈਨਿੰਗ ਬੋਰਡ ਦਾ ਵਾਈਸ ਚੇਅਰਮੈਨ ਲਾ ਦਿੱਤਾ ਗਿਆ, ਜਿਹੜੇ ਟਰਾਈਡੈਂਟ ਦੇ ਮਾਲਕ ਨੂੰ। ਫਿਰ ਜਿਹਦੇ ਕੋਲੇ ਧਨ ਹੋਊਗਾ ਉਹਨੂੰ ਕੁਰਸੀ ਵੀ ਮਿਲੂਗੀ। ਆਮ ਪਾਰਟੀ ਹੈਗੀ ਹੈ, ਜਿਹੜੇ ਤੁਹਾਡੇ ਐਮਪੀ ਇਹਨਾਂ ਨੇ ਬਣਾਏ ਹੈ, ਕਿਸੇ ਨੂੰ ਪਤਾ ਕੌਣ ਹੈ? ਉਹ ਅਜਨਬੀ ਬੰਦਿਆਂ ਨੂੰ ਐਮਪੀ ਬਣਾਤਾ ਹੈ। ਉਹਨਾਂ ਦਾ ਕੋਈ ਲੈਣ ਦੇਣ ਨਹੀਂ ਹੈਗਾ ਲੋਕਾਂ ਦੇ ਨਾਲ। ਇੱਕ ਭਗਵੰਤ ਮਾਨ ਨੇ ਕਿਹਾ ਜੀ ਵੀ ਕੱਲ ਜਿਹੜਾ ਮੋਹਾਲੀ ਇੰਟਰਨੈਸ਼ਨਲ 에ਅਰਪੋਰਟ ਦਾ ਨਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਨਾਂ ਤੇ ਰੱਖਿਆ ਜਾਊਗਾ ਜੀ, ਉੱਥੇ ਉਹਨਾਂ ਦਾ ਬੁੱਤ ਵੀ ਲਾਇਆ ਜਾਊਗਾ। ਕਿੱਥੇ? ਮੋਹਾਲੀ ਜੀ, ਰੱਖਤਾ ਨਾਂ ਜੀ। ਹਾਂ, ਇਹਨੂੰ ਕਿਵੇਂ ਦੇਖਦੇ ਹੋ ਜੀ? ਇਹ ਆਮ ਪਾਰਟੀ ਨੇ ਵੀ ਇਹ ਨਾਂ ਲਾਇਆ ਤੇ ਸੈਂਟਰ ਦੇ ਵਜ਼ੀਰ ਆਜ਼ਮ ਮੋਦੀ ਸਾਹਿਬ ਨੇ ਵੀ ਕਿਹਾ ਕਿ ਇਸ ਹਵਾਈ ਅੱਡੇ ਦਾ ਨਾਂ ਹੋਊਗਾ ਭਗਤ ਸਿੰਘ ਇੰਟਰਨੈਸ਼ਨਲ 에ਅਰਪੋਰਟ। ਚਲੋ ਠੀਕ ਹੈ, ਪਰ ਹੁਣ ਹਵਾੜੇ ਦਾ ਜਿਹੜਾ ਇਹ 에ਅਰਪੋਰਟ ਬਣ ਰਿਹਾ ਹੈ, ਫਿਰ ਉਹਦਾ ਨਾਂ ਕਰਤਾਰ ਸਿੰਘ ਸਰਾਭਾ ਬੋਲ ਕੇ ਗਏ ਨੇ ਜੀ। ਹਾਂਜੀ, ਕੱਲ ਅਨਾਉਂਸ ਕਰਕੇ ਗਏ ਨੇ ਵੀ ਉਹਦਾ ਨਾਮ ਕਰਤਾਰ ਸਿੰਘ ਸਰਾਭਾ ਦੇ ਨਾਂ ਤੇ ਬਣਾਇਆ। ਨਹੀਂ, ਉਹਦਾ ਰੱਖਣਗੇ ਜਿੰਨੇ ਗਾਂਧੀ ਨੂੰ ਕੀਤਾ ਸੀ ਕਿ ਨੱਥੂਰਾਮ ਗੋਡਸੇ। ਇੱਕ ਭਗਤ ਸਿੰਘ ਦਾ ਹੋ ਜਾਊਗਾ, ਇੱਕ ਨੱਥੂਰਾਮ ਗੋਡਸੇ ਦਾ ਹੋ ਜਾਊਗਾ। ਠਿਕਰੀ ਵਾਲੇ ਦਾ ਕੋਈ ਨਹੀਂ ਜਾਣਦਾ ਹੈਗਾ ਇੱਥੇ। ਠੀਕ ਹੈ ਜੀ, ਆਓ ਸਰ। ਭਾਈ ਕਰ ਲਓ। ਭਗਤ ਸਿੰਘ ਇੱਕ ਬਹੁਤ ਤਕੜੇ, ਸੂਝਵਾਨ, ਪੜ੍ਹੇ ਲਿਖੇ, ਚੰਗੇ ਕਿਸਾਨ, ਆਜ਼ਾਦੀ ਘੁਲਾਟੀਏ ਸੀਗੇ। ਆਜ਼ਾਦੀ ਕਿਸ ਨੂੰ ਮਿਲਣੀ ਹੈ? ਅੰਗਰੇਜ਼ਾਂ ਨੂੰ ਬਾਹਰ ਕਿਉਂ ਕੱਢਣਾ ਹੈ? ਉਸ ਤੋਂ ਬਾਅਦ ਹਿੰਦੁਸਤਾਨ ਦਾ ਕੀ ਨਕਸ਼ਾ ਹੋਊਗਾ? ਇਹਦੇ ਬਾਰੇ ਸਾਰਿਆਂ ਨੂੰ ਜ਼ਿਆਦਾ ਪਤਾ ਨਹੀਂ ਸੀ। ਸਰ ਸੇਵਾ ਸਿੰਘ ਨੂੰ ਪਤਾ ਸੀ ਕਿ ਜਦੋਂ ਅੰਗਰੇਜ਼ ਚਲਿਆ ਗਿਆ, ਇਹ ਜਮਹੂਰੀਅਤ ਦਾ
ਦਾ ਦਿਨ ਹੈਗਾ। ਜਮਹੂਰੀਅਤ ਦੇ ਨਾਲ ਹੀ ਰਾਜ ਬਣਾਏ ਜਾਂਦੇ ਆ ਤੇ ਉਹ ਚਾਹੁੰਦੇ ਸੀ ਕਿ ਸਿੱਖ ਕੌਮ ਨੂੰ, ਜਿੱਥੇ ਬਹੁਤ ਗਿਣਤੀ ਮੁਸਲਮਾਨ ਤੇ ਹਿੰਦੂ ਦੀ ਜ਼ਿਆਦਾ ਹੈ, ਉਹਨਾਂ ਨੂੰ ਤਾਂ ਆਪਣਾ ਕਿੱਤਾ ਮਿਲ ਜੂਗਾ, ਪਰ ਸਿੱਖ ਕਿੱਥੇ ਜਾਣਗੇ। ਮਹਾਰਾਜਾ ਭੁਪਿੰਦਰ ਸਿੰਘ, ਜਿਨ੍ਹਾਂ ਦੇ ਕੋਲੇ ਬਹੁਤ ਜ਼ਿਆਦਾ ਪਾਵਰ ਸੀਗੀ, ਉਹ ਇਹਨਾਂ ਦਾ ਫਾਇਦਾ ਲੈ ਕੇ ਅੰਗਰੇਜ਼ ਦੇ ਨਾਲ ਗੱਲ ਕਰ ਸਕਦੇ ਸੀ ਕਿ ਜੇ ਮੁਸਲਮਾਨਾਂ ਦਾ ਜਿਹਨੇ ਦਾ ਕੁਝ ਬਣ ਰਿਹਾ ਹੈ, ਨਹਿਰੂ ਗਾਂਧੀ ਦਾ ਬਣ ਰਿਹਾ ਹੈ, ਫਿਰ ਸਿੱਖਾਂ ਦਾ ਕੀ ਬਣੂਗਾ। ਇਹ ਗੱਲ ਸਾਡੇ ਆਜ਼ਾਦੀ ਘੁਲਾਟੀਆਂ ਨੇ ਨਹੀਂ ਕੀਤੀ ਹੈ। ਅੱਜ ਅਸੀਂ 100 ਸਾਲ ਸੈਂਟਰ ਕਹਿੰਦਾ ਕਿ ਅਸੀਂ ਨੇਤਾ ਜੀ ਸੁਭਾਸ਼ ਚੰਦਰ ਬੋਸ ਦਾ 100ਵਾਂ ਸਾਲ ਮਨਾਉਣਾ ਹੈ, ਪਰ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਨਹਿਰੂ ਤੇ ਗਾਂਧੀ ਨੇ ਸੁਭਾਸ਼ ਚੰਦਰ ਬੋਸ ਜੀ ਨੂੰ ਤਾਨਾਸ਼ਾਹੀ ਹਿਟਲਰ ਦੇ ਨਾਲ ਮਿਲਾਤਾ ਸੀਗਾ, ਜਰਮਨ ਦੇ ਨਾਲ, ਇਟਲੀ ਦੇ ਤਾਨਾਸ਼ਾਹ ਮੁਸੋਲਿਨੀ ਦੇ ਨਾਲ, ਤੇ ਜਾਪਾਨ ਦੇ ਤਾਨਾਸ਼ਾਹ ਟੋਜੋ ਦੇ ਨਾਲ। ਤੇ ਨੇਤਾ ਜੀ ਜਾ ਕੇ ਜਾਪਾਨ ਦੇ ਨਾਲ ਰਲ ਗਏ ਸੀਗੇ। 1942 ਦੇ ਵਿੱਚ ਜਾਪਾਨ ਨੇ ਐਂਡੇਮਾਨ ਆਈਲੈਂਡਸ ਫਤਿਹ ਕਰਤਾ ਸੀ, ਜਿੱਥੇ ਸਾਡਾ ਕਾਲਾ ਪਾਣੀ ਸੀ, ਜਿੱਥੇ ਸਾਡੇ ਆਜ਼ਾਦੀ ਦੇ ਘੁਲਾਟੀਏ ਬੱਬਰ ਤੇ ਬਾਬੇ ਕਾਲਾ ਪਾਣੀ ਦੇ ਵਿੱਚ ਬੰਦ ਸੀਗੇ। ਪਰ ਸੁਭਾਸ਼ ਚੰਦਰ ਬੋਸ ਦਾ 100 ਤੇ 20 ਸਾਲ ਹੋਰ ਮਨਾ ਲਓ। ਉਹ ਮੈਂ ਪੁੱਛਦਾ ਕਿ ਜਦੋਂ ਤੁਸੀਂ ਜਾਪਾਨੀਆਂ ਦੇ ਨਾਲ ਰਲ ਕੇ ਕਾਲਾ ਪਾਣੀ ਦੇ ਉੱਤੇ ਕਬਜ਼ਾ ਕਰ ਲਿਆ ਸੀ, ਫਿਰ ਜਿਹੜੇ ਗਦਰੀ ਬਾਬੇ ਸੀਗੇ, ਬੱਬਰ ਸੀਗੇ, ਉਹ ਤੁਸੀਂ ਕਿਉਂ ਨਹੀਂ ਛਡਾਏ ਹੈਗੇ। ਹੁਣ ਸੁਭਾਸ਼ ਚੰਦਰ ਬੋਸ ਦਾ ਬੁੱਤ ਅੰਮ੍ਰਿਤਸਰ ਪਹਾੜੀ ਦੇ ਉੱਤੇ ਹੈ, ਤੇ ਥੱਲੇ ਉਤਰਦੇ ਆ ਤੇ ਦਰਬਾਰ ਸਾਹਿਬ ਹੈ। ਕਿਸੇ ਨੂੰ ਨਹੀਂ ਸੁਝਿਆ ਕਿ ਸੁਭਾਸ਼ ਚੰਦਰ ਬੋਸ ਨੇ ਤਾਂ ਜਿਹੜੇ ਕਾਲਾ ਪਾਣੀ ਦੇ ਵਿੱਚ ਬੱਬਰ, ਗਦਰੀ ਬਾਬੇ, ਉਹ ਕਿਉਂ ਨਹੀਂ ਛਡਾਏ। ਉਹਦਾ ਸਵਾਲ ਅਸੀਂ ਪੁੱਛਦੇ ਹਾਂ ਕਿ ਕਿਉਂ ਨਹੀਂ ਛਡਾਏ ਹੈ। ਤੇ ਸਾਧ ਸੇਵਾ ਸਿੰਘ ਇੱਕ ਇਹੋ ਜਿਹੀ ਸ਼ਖਸੀਅਤ ਸੀਗੇ ਜਿਹੜੇ ਸਿੱਖਾਂ ਦੇ ਲਈ ਅਲੱਗਾ ਆਪਣਾ ਕਿੱਤਾ ਮੰਗਦੇ ਸੀਗੇ। ਔਰ ਸਾਨੂੰ ਬੜਾ ਅਫਸੋਸ ਹੈ ਕਿ ਇਹਨਾਂ ਨੂੰ ਟੌਰਚਰ ਕੀਤਾ ਗਿਆ, ਪਰ ਇਹਨਾਂ ਨੇ ਹਾਰ ਕਦੇ ਮੰਨੀ ਨਹੀਂ ਔਰ ਬਿਲਕੁਲ ਆਪਣੀ ਜ਼ਿੰਦਗੀ ਨੂੰ ਫਤਿਹ ਕਰਕੇ ਗਏ ਹੈ। ਤੇ ਅਸੀਂ ਪਾਰਟੀ MP ਲੈਡ ਫੰਡ ਦੇ ਵਿੱਚੋਂ ਇਹਨਾਂ ਦੇ ਲਈ ਅਜਾਇਬ ਘਰ ਬਣਾਉਣਾ ਚਾਹੁੰਦੀ ਹੈ, ਪਰ ਜਿਹੜਾ ਕੈਨੇਡਾ ਦਾ ਬੜਾ ਮਸ਼ਹੂਰ ਸਿੱਖ ਸਿਆਸਤਦਾਨ, ਉਹ ਵੀ ਇਸੇ ਪਿੰਡ ਦਾ ਹੈ, ਉਹਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਤੂੰ ਵੀ ਕੁਛ ਕੈਨੇਡਾ ਦੀ ਸਰਕਾਰ ਵੱਲੋਂ, ਆਪਣੀ ਪਾਰਟੀ ਵੱਲੋਂ ਇੱਥੇ ਕੁਛ ਚਿੰਨ੍ਹ ਲਾ ਕੇ ਜਾ ਕਿ ਕੈਨੇਡਾ ਦੇ ਸਿੱਖਾਂ ਨੇ ਸਾਧ ਸੇਵਾ ਸਿੰਘ ਦੇ ਲਈ ਕੀ ਕੀਤਾ। ਅੱਛਾ, ਜਿਹੜਾ ਸਰਦਾਰ ਸਾਹਿਬ ਭਾਈ ਅਮਰਪਾਲ ਸਿੰਘ ਦੇ ਸਾਥੀ ਨੂੰ ਕੱਲ੍ਹ ਜਿਹੜਾ ਅਰੈਸਟ ਕੀਤਾ ਗਿਆ ਹੈਗਾ ਅਸਲੇ ਦੇ ਮਾਮਲੇ ਵਿੱਚ, ਕਹਿਣਾ ਚਾਹੁੰਦਾ। ਇਹ ਸਰਕਾਰ ਸਿੱਖਾਂ ਨੂੰ ਡਰਾਉਣਾ ਚਾਹੁੰਦੀ ਹੈ ਤੇ ਸਿੱਖ ਕਦੇ ਡਰਦੇ ਨਹੀਂ ਹੁੰਦੇ ਹੈਗੇ, ਤੇ ਇਹਦੇ ਨਾਲ ਕਾਫੀ ਮਾਹੌਲ ਵਿਗੜੂਗਾ, ਚੰਗਾ ਨਹੀਂ ਹੋਣਾ ਹੈਗਾ। ਤੇ ਵੈਸੇ ਆਪਾਂ ਨੂੰ ਫੋਕੀ ਗੋਲੀ ਨਹੀਂ ਚਲਾਉਣੀ ਚਾਹੀਦੀ। ਫੋਕੀ ਗੋਲੀ ਸਿੱਖ ਨਹੀਂ ਕਦੇ ਚਲਾਉਂਦਾ ਹੈ। ਸਿੱਖ ਦੀ ਗੋਲੀ ਜਾਂਦੀ ਹੈ ਨਿਸ਼ਾਨੇ ਤੇ, ਠੀਕ ਹੈ।
ਗੋਲੀ ਨੂੰ ਐ ਜ਼ਾਇਆ ਨਹੀਂ ਕਰੀ ਜਾਂਦਾ। ਅੱਛਾ, ਇੱਕ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚਾ ਲੱਗਿਆ ਹੈਗਾ, ਉਸ ਮੋਰਚੇ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਐਸਜੀਪੀਸੀ ਦੇ ਪ੍ਰਧਾਨ ਵੀ ਗਏ ਸੀ। ਉਹਨਾਂ ਵੱਲੋਂ ਬਾਅਦ ਦੇ ਵਿੱਚ ਇਹ ਇਲਜ਼ਾਮ ਲਾਇਆ ਗਿਆ ਕਿ ਮੇਰੇ ਤੇ ਹਮਲਾ ਕੀਤਾ ਗਿਆ, ਉੱਥੇ ਧਰਨਾਕਾਰੀਆਂ ਵੱਲੋਂ ਜਲੀਲ ਕੀਤਾ ਗਿਆ। ਇਸ ਮਾਮਲੇ ਨੂੰ ਕਿਵੇਂ ਦੇਖਦੇ ਹੋ, ਜਿਹੜਾ ਇਹ ਵਿਵਾਦ ਖੜਾ ਹੋਇਆ? ਦੇਖੋ, ਇਹ ਜਿਹੜੇ ਲੋਕ ਹੈ, ਇਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਕਹਿੰਦੇ ਸੀਗੇ ਕਿ ਤੇਰੇ ਨਾਲ ਅਸੀਂ ਸ਼ਹੀਦ ਹੋਵਾਂਗੇ, ਤੇ ਸੰਤ ਜਰਨੈਲ ਸਿੰਘ ਦੀ ਅੱਖਾਂ ਮੀਟਣ ਦੀ ਦੇਰ ਹੈ, ਤੇ ਜਿਨ੍ਹਾਂ ਦੇ ਨਾਲ ਇਹ ਜਾ ਰਲੇ ਹੈ, ਉਹਨਾਂ ਨੇ ਤਾਂ ਇੰਦਰਾ ਗਾਂਧੀ ਤੇ ਬੀਜੇਪੀ ਦੇ ਨਾਲ ਮਿਲ ਕੇ ਮਿਲਟਰੀ ਹਮਲਾ ਕਰਾਇਆ ਹੈ ਇਹ ਦਰਬਾਰ ਸਾਹਿਬ ਦੇ ਉੱਤੇ। ਤੇ ਫਿਰ ਜਿਨ੍ਹਾਂ ਨੇ ਅੱਗੇ ਲਾਇਆ ਸੀ ਲੋਕਾਂ ਨੂੰ, ਉਹ ਸਰਕਾਰ ਦੇ ਨਾਲ ਜਾ ਕੇ ਫਾਇਦੇ ਲੈ ਲੈਣ, ਤੇ ਮਹਾਲੀ ਦੇ ਮੈਦਾਨ ਦੇ ਵਿੱਚ ਇਹ ਜਿਹੜੇ ਲੋਕ ਸੰਤਾਂ ਦੀ ਗੱਲ ਕਰਦੇ ਸੀਗੇ, ਇਹ ਹੁਣ ਨੰਗੇ ਹੋ ਗਏ ਆ। ਇਹ ਨੰਗੇ ਨਹੀਂ ਸੀ ਹੁੰਦੇ, ਇਹ ਵਿੱਚ ਹੀ ਸਾਡੇ ਭੱਜੇ ਫਿਰਦੇ ਸੀਗੇ। ਹੁਣ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਿਹੜੇ ਲੋਕ ਹੈਗੇ ਆ ਜਿਹੜੇ ਸਿੱਖ ਸੋਚ ਤੋਂ ਦੂਰ ਹੋ ਕੇ ਬੀਜੇਪੀ ਆਰਐਸਐਸ ਤੇ ਹਿੰਦੂਤਵ ਦੀ ਸੋਚ ਇਹਨਾਂ ਨੇ ਹਾਸਲ ਕਰ ਲਈ ਹੈ। ਅੱਛਾ, ਐਸਜੀਪੀਸੀ ਦੀ ਇਲੈਕਸ਼ਨ ਲੰਬੇ ਸਮੇਂ ਤੋਂ ਤੁਸੀਂ ਮੰਗ ਕਰਦੇ ਹੋ, ਹਜੇ ਵੀ ਜਿਹੜਾ ਉਹਦਾ ਫੈਸਲਾ ਨਹੀਂ ਲਿਆ ਜਾ ਰਿਹਾ, ਕੀ ਤਿਆਰੀ ਹੈ ਉਹਦੇ ਲਈ, ਜਾਂ ਕੀ ਜਿਹੜੇ ਮੰਗ ਵੀ ਕੋਈ ਜਾਂ ਸੰਸਦ ਦੇ ਵਿੱਚ ਇਹਦੀ ਗੱਲ ਵੀ ਚੱਕੀ? ਸਾਡੀ ਪਾਰਟੀ ਨੇ ਪਾਰਲੀਮੈਂਟ ਦੇ ਵਿੱਚ ਵੀ ਕਿਹਾ ਕਿ ਐਸਜੀਪੀਸੀ ਦੇ ਇਲੈਕਸ਼ਨਸ ਕਰਾਓ। 11 ਸਾਲ ਹੋ ਗਏ ਇਲੈਕਸ਼ਨ ਨਹੀਂ ਕਰ ਰਹੇ। ਆਪਣੀ ਬਹੁ ਗਿਣਤੀ ਦੀ ਪਾਰਲੀਮੈਂਟ ਹੈਗੀ ਹੈ ਦਿੱਲੀ ਦੇ ਵਿੱਚ, ਜੇ ਉਹਦੇ 5 ਸਾਲ ਦੇ ਅੰਦਰ ਅੰਦਰ ਇਲੈਕਸ਼ਨ ਨਾ ਹੋਣ ਪਾਰਲੀਮੈਂਟ ਦੇ, ਤੇ ਇੱਥੇ ਦਾ ਸਾਰਾ ਰੌਲਾ ਪੈ ਜਾਊਗਾ। ਤੇ ਸਿੱਖਾਂ ਦੀ ਜਿਹੜੀ ਪਾਰਲੀਮੈਂਟ ਕਾਨੂੰਨ ਦੇ ਰਾਹੀਂ ਸਥਾਪਿਤ 1925 ਦੇ ਵਿੱਚ ਕੀਤੀ ਗਈ ਹੈ, ਉਹਦੇ ਇਲੈਕਸ਼ਨਸ ਹਿੰਦੂਤਵ ਦੀ ਸਰਕਾਰ ਸੈਂਟਰ ਕਿਉਂ ਨਹੀਂ ਕਰਾ ਰਹੀ? ਅੱਛਾ, ਇੱਕ ਸ਼ਰਾਬ ਫੈਕਟਰੀ ਲੱਗੀ ਹੋਈ ਸੀ, ਜਿਹੜਾ ਬੰਦ ਕਰਨ ਦਾ ਫੈਸਲਾ ਲਿਆ ਗਿਆ। ਲੰਬੇ ਸਮੇਂ ਤੋਂ ਲੋਕ ਹੈ ਜਿਹੜੇ ਸੰਘਰਸ਼ ਵੀ ਕਰਦੇ ਨੇ, ਉਸ ਫੈਸਲੇ ਨੂੰ ਕਿਵੇਂ ਦੇਖਦਾ ਸਰਕਾਰ? ਜਿਹੜੇ ਆਪਣੇ ਸਿੰਘ ਸੰਘਰਸ਼ ਕਰ ਰਹੇ ਸੀਗੇ, ਉਹਨਾਂ ਦੇ ਅੱਗੇ ਝੁਕਣਾ ਪਿਆ। ਪਰ ਤੁਹਾਨੂੰ ਪਤਾ ਨਹੀਂ ਕਿ ਜਿਹੜਾ ਯੂਰੇਨੀਅਮ ਹੈ, ਇਹਦੀ ਇਨਰਿਚਮੈਂਟ ਪਲਾਂਟ ਸਤਲੁਜ ਦੇ ਉੱਤੇ ਕਿਤੇ ਲੱਗੀ ਹੋਈ ਹੈ, ਜਿਹਦਾ ਸਾਨੂੰ ਪਤਾ ਨਹੀਂ। ਜਾਂ ਤਾਂ ਚੀਨ ਨੇ ਆਪਣੇ ਇਲਾਕੇ 'ਚ ਲਾਈ ਹੈ, ਜਾਂ ਇੰਡੀਆ ਨੇ ਆਪਣੇ ਇਲਾਕੇ 'ਚ ਲਾਈ ਹੈ। ਇਹ ਯੂਰੇਨੀਅਮ ਦਾ ਇਨਰਿਚਮੈਂਟ ਪਲਾਂਟ ਦਾ ਜਿਹੜਾ ਗੰਦਾ ਪਾਣੀ ਹੈ, ਉਹ ਸਾਡੇ ਸਤਲੁਜ ਦਰਿਆ ਦੇ ਵਿੱਚ ਜਾ ਰਿਹਾ ਹੈ। ਫਿਰ ਜਿਹੜੀ ਨੰਗਲ ਫਰਟੀਲਾਈਜ਼ਰ ਫੈਕਟਰੀ ਹੈ, ਉੱਥੇ ਜਿਹੜਾ ਨਿਊਕਲੀਅਰ ਪਰਮਾਣੂ ਹਥਿਆਰਾਂ ਦੇ ਲਈ ਹਥਿਆਰ ਤਿਆਰ ਹੁੰਦੇ ਹੈ, ਉੱਥੇ ਹੈਵੀ ਵਾਟਰ ਪਲਾਂਟ ਹੈ, ਉਹਦਾ ਵੀ ਗੰਦਾ ਪਾਣੀ ਸਤਲੁਜ ਦੇ ਵਿੱਚ ਜਾ ਰਿਹਾ ਹੈ। ਇਸ ਕਰਕੇ ਸਤਲੁਜ ਠਹਿਰ ਜਾ ਯਾਰ, ਇਸ ਕਰਕੇ ਸਤਲੁਜ ਦਾ ਪਾਣੀ ਸਾਰੇ ਮਾਲਵੇ 'ਚ ਆਉਂਦਾ ਹੈ। ਇਸ ਕਰਕੇ ਮਾਲਵੇ ਦੇ ਵਿੱਚ ਕੈਂਸਰ ਜ਼ਿਆਦਾ ਹੋ ਰਿਹਾ ਹੈ, ਪਰ ਮਾਝੇ ਦੇ ਵਿੱਚ ਤੇ ਦੁਆਬੇ ਦੇ ਵਿੱਚ ਘੱਟ ਹੈ। ਇਹਦੇ ਬਾਰੇ ਆਪਾਂ ਕੀ ਕਰ ਰਹੇ ਹਾਂ? ਜਿਹੜੀ ਫੈਕਟਰੀ ਦੀ ਗੱਲ ਤੁਸੀਂ ਕੀਤੀ ਹੈ ਉੱਥੋਂ ਦੀ, ਜਿਹਦਾ ਚੀਫ ਮਿਨਿਸਟਰ ਨੇ ਕਿਹਾ ਕਿ ਇਹਨੂੰ ਬੰਦ ਕਰਾਂਗੇ ਜ਼ੀਰੇ ਦੀ, ਉਹਦਾ ਪਾਣੀ ਵੀ ਸਤਲੁਜ ਦੇ ਵਿੱਚ ਜਾ ਰਿਹਾ ਹੈ। ਸੋ ਮੇਰਾ ਮਤਲਬ ਹੈ ਕਿ ਜਿੰਨਾ ਚਿਰ ਅਸੀਂ ਲੋਕ ਪੰਜਾਬ ਦੇ ਮਾਲਵੇ ਦੇ ਚੌਕਸ ਨਹੀਂ ਹੋਵਾਂਗੇ, ਤੇ ਸਾਡੇ ਵਿੱਚ ਜਿਹੜਾ ਕੈਂਸਰ ਫੈਲੀ ਜਾਂਦਾ ਹੈ, ਇਹ ਫੈਲਦਾ ਰਹੂਗਾ। ਇੱਕ ਟ੍ਰਾਈਡੈਂਟ ਫੈਕਟਰੀ ਵੀ ਲੱਗੀ ਹੈ, ਜਿਹਦੇ ਵੱਲੋਂ ਵੀ ਜਿਹੜਾ ਧਰਤੀ ਹੇਠਲਾ ਪਾਣੀ ਦੂਸ਼ਿਤ ਕੀਤਾ ਜਾ ਰਿਹਾ। ਕੀ ਇਸ ਕਿਸਮ ਦੀ ਕਾਰਵਾਈ ਉਹਦੇ ਖਿਲਾਫ ਵੀ ਹੋਣੀ ਚਾਹੀਦੀ ਹੈ? ਸਾਰਿਆਂ ਦੇ ਖਿਲਾਫ ਹੋਣੀ ਚਾਹੀਦੀ ਹੈ। ਪਿਛਲੀ ਪਾਰਲੀਮੈਂਟ ਦੇ ਵਿੱਚ ਮੈਂ ਕਿਹਾ ਸੀਗਾ, ਜਿਹੜੇ ਸਾਡੇ ਬਰਨਾਲੇ ਦੇ ਵਜ਼ੀਰ ਸਾਹਿਬ ਹੈ, ਕੀ ਨਾਮ ਉਹਨਾਂ ਦਾ, ਇਹ ਜਿਹੜਾ ਟ੍ਰਾਈਡੈਂਟ ਦੇ ਮਾਲਕ ਭੁੰਨਰ ਸਾਹਿਬ, ਉਹਨਾਂ ਦੇ ਪਿੰਡ ਦੇ ਵਿੱਚੋਂ ਇਹ ਗੰਦਾ ਨਾਲਾ ਜਾਂਦਾ ਹੈ, ਜਿਹਦੇ ਵਿੱਚ ਟ੍ਰਾਈਡੈਂਟ ਦੀ ਸਾਰੀ ਜਿਹੜੀ ਤੇਜ਼ਾਬ ਹੈ। ਤੇ ਇਹ ਵਜ਼ੀਰ ਸਾਹਿਬ ਆਪਣਾ ਪਿੰਡ ਛੱਡ ਕੇ ਹੁਣ ਬਰਨਾਲੇ ਵਸਣ ਆ ਗਏ ਹੈ। ਤੇ ਜੇ ਵਜ਼ੀਰ ਆਪਣੇ ਪਿੰਡਾਂ ਨੂੰ ਛੱਡ ਕੇ ਬਰਨਾਲੇ ਆ ਰਹੇ ਹੈ, ਤਾਂ ਫਿਰ ਮੇਰਾ ਮਤਲਬ ਵਜ਼ੀਰਾਂ ਨੂੰ ਸੋਚਣਾ ਚਾਹੀਦਾ ਹੈ
ਕਿ ਅਸੀਂ ਤਾਂ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਜਿਹੜੇ ਬਾਕੀ ਰਹਿ ਗਏ ਇਸ ਜਿਹੜੀ ਨਾਲੀ ਜਾਂਦੀ ਹੈ ਉਹਨਾਂ ਦਾ ਕੀ ਬਣੂਗਾ? ਇੱਕ ਇਹਦੇ ਮਾਲਕ ਨੂੰ ਜੀ ਪੰਜਾਬ ਸਰਕਾਰ ਵੱਲੋਂ ਪਲੈਨਿੰਗ ਬੋਰਡ ਦਾ ਵਾਈਸ ਚੇਅਰਮੈਨ ਲਾ ਦਿੱਤਾ ਗਿਆ, ਜਿਹੜੇ ਟਰਾਈਡੈਂਟ ਦੇ ਮਾਲਕ ਨੂੰ। ਫਿਰ ਜਿਹਦੇ ਕੋਲੇ ਧਨ ਹੋਊਗਾ ਉਹਨੂੰ ਕੁਰਸੀ ਵੀ ਮਿਲੂਗੀ। ਆਮ ਪਾਰਟੀ ਹੈਗੀ ਹੈ, ਜਿਹੜੇ ਤੁਹਾਡੇ MP ਇਹਨਾਂ ਨੇ ਬਣਾਏ ਹੈ, ਕਿਸੇ ਨੂੰ ਪਤਾ ਕੌਣ ਹੈ? ਉਹ ਅਜਨਬੀ ਬੰਦਿਆਂ ਨੂੰ MP ਬਣਾਤਾ ਹੈ। ਉਹਨਾਂ ਦਾ ਕੋਈ ਲੈਣ ਦੇਣ ਨਹੀਂ ਹੈਗਾ ਲੋਕਾਂ ਦੇ ਨਾਲ। ਇੱਕ ਭਗਵੰਤ ਮਾਨ ਨੇ ਕਿਹਾ ਜੀ ਵੀ ਕੱਲ ਜਿਹੜਾ ਮੋਹਾਲੀ ਇੰਟਰਨੈਸ਼ਨਲ 에ਅਰਪੋਰਟ ਦਾ ਨਾਂ ਸ਼ਹੀਦ ਦੇ ਆਜ਼ਮ ਸਰਦਾਰ ਭਗਤ ਸਿੰਘ ਦੇ ਨਾਂ ਤੇ ਰੱਖਿਆ ਜਾਊਗਾ ਜੀ, ਉੱਥੇ ਉਹਨਾਂ ਦਾ ਬੁੱਤ ਵੀ ਲਾਇਆ ਜਾਊਗਾ। ਕਿੱਥੇ? ਮੋਹਾਲੀ ਜੀ, ਰੱਖਤਾ ਨਾਂ ਜੀ। ਹਾਂ, ਇਹਨੂੰ ਕਿਵੇਂ ਦੇਖਦੇ ਹੋ ਜੀ? ਇਹ ਆਮ ਪਾਰਟੀ ਨੇ ਵੀ ਇਹ ਨਾਂ ਲਾਇਆ ਤੇ ਸੈਂਟਰ ਦੇ ਵਜ਼ੀਰ ਆਜ਼ਮ ਮੋਦੀ ਸਾਹਿਬ ਨੇ ਵੀ ਕਿਹਾ ਕਿ ਇਸ ਹਵਾਈ ਅੱਡੇ ਦਾ ਨਾਂ ਹੋਊਗਾ ਭਗਤ ਸਿੰਘ ਇੰਟਰਨੈਸ਼ਨਲ 에ਅਰਪੋਰਟ। ਚਲੋ ਠੀਕ ਹੈ, ਪਰ ਹੁਣ ਹਵਾੜੇ ਦਾ ਜਿਹੜਾ ਇਹ 에ਅਰਪੋਰਟ ਬਣ ਰਿਹਾ ਹੈ, ਫਿਰ ਉਹਦਾ ਨਾਂ ਉਹ ਕਰਤਾਰ ਸਿੰਘ ਸਰਾਭਾ ਬੋਲ ਕੇ ਗਏ ਨੇ ਜੀ। ਹਾਂਜੀ, ਕੱਲ ਅਨਾਉਂਸ ਕਰਕੇ ਗਏ ਨੇ ਵੀ ਉਹਦਾ ਨਾਮ ਕਰਤਾਰ ਸਿੰਘ ਸਰਾਭਾ ਦੇ ਨਾਂ ਤੇ ਬਣਾਇਆ। ਨਹੀਂ, ਉਹਦਾ ਰੱਖਣਗੇ ਜਿੰਨੇ ਗਾਂਧੀ ਨੂੰ ਕੀਤਾ ਸੀ ਕਿ ਨੱਥੂ ਰਾਮ ਗੋਡਸੇ। ਇੱਕ ਭਗਤ ਸਿੰਘ ਦਾ ਹੋ ਜਾਊਗਾ, ਇੱਕ ਨੱਥੂ ਰਾਮ ਗੋਡਸੇ ਦਾ ਹੋ ਜਾਊਗਾ। ਠਿਕਰੀ ਵਾਲੇ ਦਾ ਕੋਈ ਨਹੀਂ ਜਾਣਦਾ ਹੈਗਾ ਇੱਥੇ। ਠੀਕ ਹੈ ਜੀ, ਠੀਕ ਹੈ ਸਰ, ਥੈਂਕ ਯੂ ਆਓ ਸਰ। ਉਹ ਭਾਈ ਕਰ ਲਓ। ਭਗਤ ਸਿੰਘ ਇੱਕ ਬਹੁਤ ਤਕੜੇ, ਸੂਝਵਾਨ, ਪੜ੍ਹੇ ਲਿਖੇ, ਚੰਗੇ ਕਿਸਾਨ, ਆਜ਼ਾਦੀ ਘੁਲਾਟੀਏ ਸੀਗੇ। ਆਜ਼ਾਦੀ ਕਿਸ ਨੂੰ ਮਿਲਣੀ ਹੈ? ਅੰਗਰੇਜ਼ਾਂ ਨੂੰ ਬਾਹਰ ਕਿਉਂ ਕੱਢਣਾ ਹੈ? ਉਸ ਤੋਂ ਬਾਅਦ ਹਿੰਦੁਸਤਾਨ ਦਾ ਕੀ ਨਕਸ਼ਾ ਹੋਊਗਾ? ਇਹਦੇ ਬਾਰੇ ਸਾਰਿਆਂ ਨੂੰ ਜ਼ਿਆਦਾ ਪਤਾ ਨਹੀਂ ਸੀ। ਸਰ ਸੇਵਾ ਸਿੰਘ ਨੂੰ ਪਤਾ ਸੀ ਕਿ ਜਦੋਂ ਅੰਗਰੇਜ਼ ਚਲਿਆ ਗਿਆ, ਇਹ ਜਮਹੂਰੀਅਤ ਦਾ ਦਿਨ ਹੈਗਾ। ਜਮਹੂਰੀਅਤ ਦੇ ਨਾਲ ਹੀ ਰਾਜ ਬਣਾਏ ਜਾਂਦੇ ਆ, ਤੇ ਉਹ ਚਾਹੁੰਦੇ ਸੀ ਕਿ ਸਿੱਖ ਕੌਮ ਨੂੰ, ਜਿੱਥੇ ਬਹੁ ਗਿਣਤੀ ਮੁਸਲਮਾਨ ਤੇ ਹਿੰਦੂ ਦੀ ਜ਼ਿਆਦਾ ਹੈ, ਉਹਨਾਂ ਨੂੰ ਤਾਂ ਆਪਣਾ ਕਿੱਤਾ ਮਿਲ ਜਾਊਗਾ, ਪਰ ਸਿੱਖ ਕਿੱਥੇ ਜਾਣਗੇ? ਮਹਾਰਾਜਾ ਭੁਪਿੰਦਰ ਸਿੰਘ, ਜਿਨ੍ਹਾਂ ਦੇ ਕੋਲੇ ਬਹੁਤ ਜ਼ਿਆਦਾ ਪਾਵਰ ਸੀਗੀ, ਉਹ ਇਹਨਾਂ ਦਾ ਫਾਇਦਾ ਲੈ ਕੇ ਅੰਗਰੇਜ਼ ਦੇ ਨਾਲ ਗੱਲ ਕਰ ਸਕਦੇ ਸੀ ਕਿ ਜੇ ਮੁਸਲਮਾਨਾਂ ਦਾ ਜਿਹਨੇ ਦਾ ਕੁਝ ਬਣ ਰਿਹਾ ਹੈ, ਨਹਿਰੂ ਗਾਂਧੀ ਦਾ ਬਣ ਰਿਹਾ ਹੈ, ਫਿਰ ਸਿੱਖਾਂ ਦਾ ਕੀ ਬਣੂਗਾ? ਇਹ ਗੱਲ ਸਾਡੇ ਆਜ਼ਾਦੀ ਘੁਲਾਟੀਆਂ ਨੇ ਨਹੀਂ ਕੀਤੀ ਹੈ। ਅੱਜ ਅਸੀਂ 100 ਸਾਲ ਸੈਂਟਰ ਕਹਿੰਦਾ ਕਿ ਅਸੀਂ ਨੇਤਾ ਜੀ ਸੁਭਾਸ਼ ਚੰਦਰ ਬੋਸ ਦਾ 100ਵਾਂ ਸਾਲ ਮਨਾਉਣਾ ਹੈ, ਪਰ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਨਹਿਰੂ ਤੇ ਗਾਂਧੀ ਨੇ ਸੁਭਾਸ਼ ਚੰਦਰ ਬੋਸ ਜੀ ਨੂੰ ਤਾਨਾਸ਼ਾਹੀ ਹਿਟਲਰ ਦੇ ਨਾਲ ਮਿਲਾਤਾ ਸੀਗਾ, ਜਰਮਨ ਦੇ ਨਾਲ, ਇਟਲੀ ਦੇ ਤਾਨਾਸ਼ਾਹ ਮੁਸੋਲਿਨੀ ਦੇ ਨਾਲ, ਤੇ ਜਾਪਾਨ ਦੇ ਤਾਨਾਸ਼ਾਹ ਟੋਜੋ ਦੇ ਨਾਲ। ਤੇ ਨੇਤਾ ਜੀ ਜਾ ਕੇ ਜਾਪਾਨ ਦੇ ਨਾਲ ਰਲ ਗਏ ਸੀਗੇ। 1942 ਦੇ ਵਿੱਚ ਜਾਪਾਨ ਨੇ ਐਂਡੇਮਾਨ ਆਈਲੈਂਡਸ ਫਤਿਹ ਕਰਤਾ ਸੀ, ਜਿੱਥੇ ਸਾਡਾ ਕਾਲਾ ਪਾਣੀ ਸੀ, ਜਿੱਥੇ ਸਾਡੇ ਆਜ਼ਾਦੀ ਦੇ ਘੁਲਾਟੀਏ ਬੱਬਰ ਤੇ ਬਾਬੇ ਕਾਲਾ ਪਾਣੀ ਦੇ ਵਿੱਚ ਬੰਦ ਸੀਗੇ। ਪਰ ਸੁਭਾਸ਼ ਚੰਦਰ ਬੋਸ ਦਾ 100 ਤੇ 20 ਸਾਲ ਹੋਰ ਮਨਾ ਲਓ,
ਉਹ ਮੈਂ ਪੁੱਛਦਾ ਕਿ ਜਦੋਂ ਤੁਸੀਂ ਜਾਪਾਨੀਆਂ ਦੇ ਨਾਲ ਰਲ ਕੇ ਕਾਲਾ ਪਾਣੀ ਦੇ ਉੱਤੇ ਕਬਜ਼ਾ ਕਰ ਲਿਆ ਸੀ, ਫਿਰ ਜਿਹੜੇ ਗਦਰੀ ਬਾਬੇ ਸੀਗੇ, ਬੱਬਰ ਸੀਗੇ, ਉਹ ਤੁਸੀਂ ਕਿਉਂ ਨਹੀਂ ਛਡਾਏ ਹੈਗੇ? ਹੁਣ ਸੁਭਾਸ਼ ਚੰਦਰ ਬੋਸ ਦਾ ਬੁੱਤ ਅੰਮ੍ਰਿਤਸਰ ਪਹਾੜੀ ਦੇ ਉੱਤੇ ਹੈ ਤੇ ਥੱਲੇ ਉਤਰਦੇ ਆ ਤੇ ਦਰਬਾਰ ਸਾਹਿਬ ਹੈ। ਕਿਸੇ ਨੂੰ ਨਹੀਂ ਸੁਝਿਆ ਕਿ ਸੁਭਾਸ਼ ਚੰਦਰ ਬੋਸ ਨੇ ਤਾਂ ਜਿਹੜੇ ਕਾਲਾ ਪਾਣੀ ਦੇ ਵਿੱਚ ਬੱਬਰ, ਗਦਰੀ ਬਾਬੇ, ਉਹ ਕਿਉਂ ਨਹੀਂ ਛਡਾਏ? ਉਹਦਾ ਸਵਾਲ ਅਸੀਂ ਪੁੱਛਦੇ ਹਾਂ ਕਿ ਕਿਉਂ ਨਹੀਂ ਛਡਾਏ ਹੈ। ਤੇ ਸਾਧ ਸੇਵਾ ਸਿੰਘ ਇੱਕ ਇਹੋ ਜਿਹੀ ਸ਼ਖਸੀਅਤ ਸੀਗੇ ਜਿਹੜੇ ਸਿੱਖਾਂ ਦੇ ਲਈ ਅਲੱਗਾ ਆਪਣਾ ਕਿੱਤਾ ਮੰਗਦੇ ਸੀਗੇ, ਔਰ ਸਾਨੂੰ ਬੜਾ ਅਫਸੋਸ ਹੈ ਕਿ ਇਹਨਾਂ ਨੂੰ ਟੌਰਚਰ ਕੀਤਾ ਗਿਆ, ਪਰ ਇਹਨਾਂ ਨੇ ਹਾਰ ਕਦੇ ਮੰਨੀ ਨਹੀਂ ਔਰ ਬਿਲਕੁਲ ਆਪਣੀ ਜ਼ਿੰਦਗੀ ਨੂੰ ਫਤਿਹ ਕਰਕੇ ਗਏ ਹੈ। ਤੇ ਅਸੀਂ ਪਾਰਟੀ MP ਲੈਡ ਫੰਡ ਦੇ ਵਿੱਚੋਂ ਇਹਨਾਂ ਦੇ ਲਈ ਅਜਾਇਬ ਘਰ ਬਣਾਉਣਾ ਚਾਹੁੰਦੀ ਹੈ, ਪਰ ਜਿਹੜਾ ਕੈਨੇਡਾ ਦਾ ਬੜਾ ਮਸ਼ਹੂਰ ਸਿੱਖ ਸਿਆਸਤਦਾਨ, ਉਹ ਵੀ ਇਸੇ ਪਿੰਡ ਦਾ ਹੈ, ਉਹਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਤੂੰ ਵੀ ਕੁਛ ਕੈਨੇਡਾ ਦੀ ਸਰਕਾਰ ਵੱਲੋਂ, ਆਪਣੀ ਪਾਰਟੀ ਵੱਲੋਂ ਇੱਥੇ ਕੁਛ ਚਿੰਨ੍ਹ ਲਾ ਕੇ ਜਾ ਕਿ ਕੈਨੇਡਾ ਦੇ ਸਿੱਖਾਂ ਨੇ ਸਾਧ ਸੇਵਾ ਸਿੰਘ ਦੇ ਲਈ ਕੀ ਕੀਤਾ। ਅੱਛਾ, ਜਿਹੜਾ ਸਰਦਾਰ ਸਾਹਿਬ ਭਾਈ ਅਮਰਪਾਲ ਸਿੰਘ ਦੇ ਸਾਥੀ ਨੂੰ ਕੱਲ੍ਹ ਜਿਹੜਾ ਅਰੈਸਟ ਕੀਤਾ ਗਿਆ ਹੈਗਾ ਅਸਲੇ ਦੇ ਮਾਮਲੇ ਵਿੱਚ, ਇਹ ਸਰਕਾਰ ਸਿੱਖਾਂ ਨੂੰ ਡਰਾਉਣਾ ਚਾਹੁੰਦੀ ਹੈ ਤੇ ਸਿੱਖ ਕਦੇ ਡਰਦੇ ਨਹੀਂ ਹੁੰਦੇ ਹੈਗੇ, ਤੇ ਇਹਦੇ ਨਾਲ ਕਾਫੀ ਮਾਹੌਲ ਵਿਗੜੂਗਾ, ਚੰਗਾ ਨਹੀਂ ਹੋਣਾ ਹੈਗਾ। ਤੇ ਵੈਸੇ ਆਪਾਂ ਨੂੰ ਫੋਕੀ ਗੋਲੀ ਨਹੀਂ ਚਲਾਉਣੀ ਚਾਹੀਦੀ। ਫੋਕੀ ਗੋਲੀ ਸਿੱਖ ਨਹੀਂ ਕਦੇ ਚਲਾਉਂਦਾ ਹੈ। ਸਿੱਖ ਦੀ ਗੋਲੀ ਜਾਂਦੀ ਹੈ ਨਿਸ਼ਾਨੇ ਤੇ, ਠੀਕ ਹੈ, ਗੋਲੀ ਨੂੰ ਐ ਜ਼ਾਇਆ ਨਹੀਂ ਕਰੀਦਾ ਹੁੰਦਾ। ਅੱਛਾ, ਇੱਕ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚਾ ਲੱਗਿਆ ਹੈਗਾ, ਉਸ ਮੋਰਚੇ ਦੇ ਵਿੱਚ ਹਰਜਿੰਦਰ ਸਿੰਘ ਧਾਮੀ SGPC ਦੇ ਪ੍ਰਧਾਨ ਵੀ ਗਏ ਸੀ। ਉਹਨਾਂ ਵੱਲੋਂ ਬਾਅਦ ਦੇ ਵਿੱਚ ਇਹ ਇਲਜ਼ਾਮ ਲਾਇਆ ਗਿਆ ਕਿ ਮੇਰੇ ਤੇ ਹਮਲਾ ਕੀਤਾ ਗਿਆ, ਉੱਥੇ ਧਰਨਾਕਾਰੀਆਂ ਵੱਲੋਂ ਜਲੀਲ ਕੀਤਾ ਗਿਆ। ਇਸ ਮਾਮਲੇ ਨੂੰ ਕਿਵੇਂ ਦੇਖਦੇ ਹੋ, ਜਿਹੜਾ ਇਹ ਵਿਵਾਦ ਖੜਾ ਹੋਇਆ? ਦੇਖੋ, ਇਹ ਜਿਹੜੇ ਲੋਕ ਹੈ, ਇਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਕਹਿੰਦੇ ਸੀਗੇ ਕਿ ਤੇਰੇ ਨਾਲ ਅਸੀਂ ਸ਼ਹੀਦ ਹੋਵਾਂਗੇ, ਤੇ ਸੰਤ ਜਰਨੈਲ ਸਿੰਘ ਦੀਆਂ ਅੱਖਾਂ ਮੀਟਣ ਦੀ ਦੇਰ ਹੈ, ਤੇ ਜਿਨ੍ਹਾਂ ਦੇ ਨਾਲ ਇਹ ਜਾ ਰਲੇ ਹੈ, ਉਹਨਾਂ ਨੇ ਤਾਂ ਇੰਦਰਾ ਗਾਂਧੀ ਤੇ BJP ਦੇ ਨਾਲ ਮਿਲ ਕੇ ਮਿਲਟਰੀ ਹਮਲਾ ਕਰਾਇਆ ਹੈ ਇਹ ਦਰਬਾਰ ਸਾਹਿਬ ਦੇ ਉੱਤੇ। ਤੇ ਫਿਰ ਜਿਨ੍ਹਾਂ ਨੇ ਅੱਗੇ ਲਾਇਆ ਸੀ ਲੋਕਾਂ ਨੂੰ, ਉਹ ਸਰਕਾਰ ਦੇ ਨਾਲ ਜਾ ਕੇ ਫਾਇਦੇ ਲੈ ਲੈਣ ਤੇ ਮਹਾਲੀ ਦੇ ਮੈਦਾਨ ਦੇ ਵਿੱਚ ਇਹ ਜਿਹੜੇ ਲੋਕ ਸੰਤਾਂ ਦੀ ਗੱਲ ਕਰਦੇ ਸੀਗੇ, ਇਹ ਹੁਣ ਨੰਗੇ ਹੋ ਗਏ ਆ। ਇਹ ਨੰਗੇ ਨਹੀਂ ਸੀ ਹੁੰਦੇ, ਇਹ ਵਿੱਚ ਹੀ ਸਾਡੇ ਭੱਜੇ ਫਿਰਦੇ ਸੀਗੇ। ਹੁਣ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਿਹੜੇ ਲੋਕ ਹੈਗੇ ਆ ਜਿਹੜੇ ਸਿੱਖ ਸੋਚ ਤੋਂ ਦੂਰ ਹੋ ਕੇ BJP RSS ਤੇ ਹਿੰਦੂਤਵ ਸੋਚ ਇਹਨਾਂ ਨੇ ਹਾਸਲ ਕਰ ਲਈ ਹੈ। ਅੱਛਾ, SGPC ਦੀ ਇਲੈਕਸ਼ਨ ਲੰਬੇ ਸਮੇਂ ਤੋਂ ਤੁਸੀਂ ਮੰਗ ਕਰਦੇ ਹੋ, ਹਜੇ ਵੀ ਜਿਹੜਾ ਉਹਦਾ ਫੈਸਲਾ ਨਹੀਂ ਲਿਆ ਜਾ ਰਿਹਾ, ਕੀ ਤਿਆਰੀ ਹੈ ਉਹਦੇ ਲਈ, ਜਾਂ ਕੀ ਜਿਹੜੇ ਮੰਗ ਵੀ ਕੋਈ ਜਾਂ ਸੰਸਦ ਦੇ ਵਿੱਚ ਇਹਦੀ ਗੱਲ ਵੀ ਚੱਕੀ ਹੋਈ? ਸਾਡੀ ਪਾਰਟੀ ਨੇ ਪਾਰਲੀਮੈਂਟ ਦੇ ਵਿੱਚ ਵੀ ਕਿਹਾ ਕਿ SGPC ਦੇ ਇਲੈਕਸ਼ਨਸ ਕਰਾਓ। 11 ਸਾਲ ਹੋ ਗਏ ਹੈ ਇਲੈਕਸ਼ਨ ਨਹੀਂ ਕਰ ਰਹੇ। ਆਪਣੀ ਬਹੁ ਗਿਣਤੀ ਦੀ ਪਾਰਲੀਮੈਂਟ ਹੈਗੀ ਹੈ ਦਿੱਲੀ ਦੇ ਵਿੱਚ, ਜੇ ਉਹਦੇ 5 ਸਾਲ ਦੇ ਅੰਦਰ ਅੰਦਰ ਇਲੈਕਸ਼ਨ ਨਾ ਹੋਣ ਪਾਰਲੀਮੈਂਟ ਦੇ, ਤੇ ਇੱਥੇ ਦਾ ਸਾਰਾ ਰੌਲਾ ਪੈ ਜਾਊਗਾ। ਤੇ ਸਿੱਖਾਂ ਦੀ ਜਿਹੜੀ ਪਾਰਲੀਮੈਂਟ ਕਾਨੂੰਨ ਦੇ ਰਾਹੀਂ ਸਥਾਪਿਤ 1925 ਦੇ ਵਿੱਚ ਕੀਤੀ ਗਈ ਹੈ, ਉਹਦੇ ਇਲੈਕਸ਼ਨਸ ਹਿੰਦੂਤਵ ਦੀ ਸਰਕਾਰ ਸੈਂਟਰ ਕਿਉਂ ਨਹੀਂ ਕਰਾ ਰਹੀ? ਅੱਛਾ, ਇੱਕ ਸ਼ਰਾਬ ਫੈਕਟਰੀ ਲੱਗੀ ਹੋਈ ਸੀ, ਉਹਨੂੰ ਬੰਦ ਕਰਨ ਦਾ ਫੈਸਲਾ ਲਿਆ ਗਿਆ। ਲੰਬੇ ਸਮੇਂ ਤੋਂ ਲੋਕ ਹੈ ਜਿਹੜੇ ਸੰਘਰਸ਼ ਵੀ ਕਰਦੇ ਨੇ,
ਉਸ ਫੈਸਲੇ ਨੂੰ ਕਿਵੇਂ ਦੇਖਦਾ ਸਰਕਾਰ? ਜਿਹੜੇ ਆਪਣੇ ਸਿੰਘ ਸੰਘਰਸ਼ ਕਰ ਰਹੇ ਸੀਗੇ ਉਹਨਾਂ ਦੇ ਅੱਗੇ ਝੁਕਣਾ ਪਿਆ ਹੈ। ਪਰ ਤੁਹਾਨੂੰ ਪਤਾ ਨਹੀਂ ਕਿ ਜਿਹੜਾ ਯੂਰੇਨੀਅਮ ਹੈ ਇਹਦੀ ਇਨਰਿਚਮੈਂਟ ਪਲਾਂਟ ਸਤਲੁਜ ਦੇ ਉੱਤੇ ਕਿਤੇ ਲੱਗੀ ਹੋਈ ਹੈ ਜਿਹਦਾ ਸਾਨੂੰ ਪਤਾ ਨਹੀਂ। ਜਾਂ ਤਾਂ ਚੀਨ ਨੇ ਆਪਣੇ ਇਲਾਕੇ 'ਚ ਲਾਈ ਹੈ ਜਾਂ ਇੰਡੀਆ ਨੇ ਆਪਣੇ ਇਲਾਕੇ 'ਚ ਲਾਈ ਹੈ। ਇਹ ਯੂਰੇਨੀਅਮ ਦਾ ਇਨਰਿਚਮੈਂਟ ਪਲਾਂਟ ਦਾ ਜਿਹੜਾ ਗੰਦਾ ਪਾਣੀ ਹੈ ਉਹ ਸਾਡੇ ਸਤਲੁਜ ਦਰਿਆ ਦੇ ਵਿੱਚ ਜਾ ਰਿਹਾ ਹੈ। ਫਿਰ ਜਿਹੜੀ ਨੰਗਲ ਫਰਟੀਲਾਈਜ਼ਰ ਫੈਕਟਰੀ ਹੈ ਉੱਥੇ ਜਿਹੜਾ ਨਿਊਕਲੀਅਰ ਪਰਮਾਣੂ ਹਥਿਆਰਾਂ ਦੇ ਲਈ ਹਥਿਆਰ ਤਿਆਰ ਹੁੰਦੇ ਹੈ ਉੱਥੇ ਹੈਵੀ ਵਾਟਰ ਪਲਾਂਟ ਹੈ, ਉਹਦਾ ਵੀ ਗੰਦਾ ਪਾਣੀ ਸਤਲੁਜ ਦੇ ਵਿੱਚ ਜਾ ਰਿਹਾ ਹੈ। ਇਸ ਕਰਕੇ ਸਤਲੁਜ ਠਹਿਰ ਜਾ ਯਾਰ, ਇਸ ਕਰਕੇ ਸਤਲੁਜ ਦਾ ਪਾਣੀ ਸਾਰੇ ਮਾਲਵੇ 'ਚ ਆਉਂਦਾ ਹੈ। ਇਸ ਕਰਕੇ ਮਾਲਵੇ ਦੇ ਵਿੱਚ ਕੈਂਸਰ ਜ਼ਿਆਦਾ ਹੋ ਰਿਹਾ ਹੈ, ਪਰ ਮਾਝੇ ਦੇ ਵਿੱਚ ਤੇ ਦੁਆਬੇ ਦੇ ਵਿੱਚ ਘੱਟ ਹੈ। ਇਹਦੇ ਬਾਰੇ ਆਪਾਂ ਕੀ ਕਰ ਰਹੇ ਹਾਂ? ਜਿਹੜੀ ਫੈਕਟਰੀ ਦੀ ਗੱਲ ਤੁਸੀਂ ਕੀਤੀ ਹੈ ਉੱਥੋਂ ਦੀ, ਜਿਹਦਾ ਚੀਫ ਮਿਨਿਸਟਰ ਨੇ ਕਿਹਾ ਕਿ ਇਹਨੂੰ ਬੰਦ ਕਰਾਂਗੇ ਜ਼ੀਰੇ ਦੀ, ਉਹਦਾ ਪਾਣੀ ਵੀ ਸਤਲੁਜ ਦੇ ਵਿੱਚ ਜਾ ਰਿਹਾ ਹੈ। ਸੋ ਮੇਰਾ ਮਤਲਬ ਹੈ ਕਿ ਜਿੰਨਾ ਚਿਰ ਅਸੀਂ ਲੋਕ ਪੰਜਾਬ ਦੇ ਮਾਲਵੇ ਦੇ ਚੌਕਸ ਨਹੀਂ ਹੋਵਾਂਗੇ ਤੇ ਸਾਡੇ ਵਿੱਚ ਜਿਹੜਾ ਕੈਂਸਰ ਫੈਲੀ ਜਾਂਦਾ ਹੈ ਇਹ ਫੈਲਦਾ ਰਹੂਗਾ। ਇੱਕ ਟਰਾਈਡੈਂਟ ਫੈਕਟਰੀ ਵੀ ਲੱਗੀ ਹੈ ਜਿਹਦੇ ਵੱਲੋਂ ਵੀ ਜਿਹੜਾ ਧਰਤੀ ਹੇਠਲਾ ਪਾਣੀ ਦੂਸ਼ਿਤ ਕੀਤਾ ਜਾ ਰਿਹਾ, ਕੀ ਇਸ ਕਿਸਮ ਦੀ ਕਾਰਵਾਈ ਉਹਦੇ ਖਿਲਾਫ ਵੀ ਹੋਣੀ ਚਾਹੀਦੀ ਹੈ? ਸਾਰਿਆਂ ਦੇ ਖਿਲਾਫ ਹੋਣੀ ਚਾਹੀਦੀ ਹੈ। ਪਿਛਲੀ ਪਾਰਲੀਮੈਂਟ ਦੇ ਵਿੱਚ ਮੈਂ ਕਿਹਾ ਸੀਗਾ ਜਿਹੜੇ ਸਾਡੇ ਬਰਨਾਲੇ ਦੇ ਵਜ਼ੀਰ ਸਾਹਿਬ ਹੈ, ਕੀ ਨਾਮ ਦਾ ਇਹ ਜਿਹੜਾ ਟਰਾਈਡੈਂਟ ਦੇ ਮਾਲਕ ਗੁਰਨਾ ਸਾਹਿਬ, ਉਹਨਾਂ ਦੇ ਪਿੰਡ ਦੇ ਵਿੱਚੋਂ ਇਹ ਗੰਦਾ ਨਾਲਾ ਜਾਂਦਾ ਹੈ ਜਿਹਦੇ ਵਿੱਚ ਟਰਾਈਡੈਂਟ ਦੀ ਸਾਰੀ ਜਿਹੜੀ ਤੇਜ਼ਾਬ ਹੈ। ਤੇ ਇਹ ਵਜ਼ੀਰ ਸਾਹਿਬ ਆਪਣਾ ਪਿੰਡ ਛੱਡ ਕੇ ਹੁਣ ਬਰਨਾਲੇ ਵਸਣ ਆ ਗਏ ਹੈ। ਤੇ ਜੇ ਵਜ਼ੀਰ ਆਪਣੇ ਪਿੰਡਾਂ ਨੂੰ ਛੱਡ ਕੇ ਬਰਨਾਲੇ ਆ ਰਹੇ ਹੈ ਤਾਂ ਫਿਰ ਮੇਰਾ ਮਤਲਬ ਵਜ਼ੀਰਾਂ ਨੂੰ ਸੋਚਣਾ ਚਾਹੀਦਾ ਹੈ ਕਿ ਅਸੀਂ ਤਾਂ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਜਿਹੜੇ ਬਾਕੀ ਰਹਿ ਗਏ ਇਸ ਜਿਹੜੀ ਨਾਲੀ ਜਾਂਦੀ ਹੈ ਉਹਨਾਂ ਦਾ ਕੀ ਬਣੂਗਾ? ਇੱਕ ਇਹਦੇ ਮਾਲਕ ਨੂੰ ਜੀ ਪੰਜਾਬ ਸਰਕਾਰ ਵੱਲੋਂ ਪਲੈਨਿੰਗ ਬੋਰਡ ਦਾ ਵਾਈਸ ਚੇਅਰਮੈਨ ਲਾ ਦਿੱਤਾ ਗਿਆ, ਜਿਹੜੇ ਟਰਾਈਡੈਂਟ ਦੇ ਮਾਲਕ ਨੂੰ। ਫਿਰ ਜਿਹਦੇ ਕੋਲੇ ਧਨ ਹੋਊਗਾ ਉਹਨੂੰ ਕੁਰਸੀ ਵੀ ਮਿਲੂਗੀ। ਆਮ ਪਾਰਟੀ ਹੈਗੀ ਹੈ, ਜਿਹੜੇ ਤੁਹਾਡੇ MP ਇਹਨਾਂ ਨੇ ਬਣਾਏ ਹੈ, ਕਿਸੇ ਨੂੰ ਪਤਾ ਕੌਣ ਹੈ? ਉਹ ਅਜਨਬੀ ਬੰਦਿਆਂ ਨੂੰ MP ਬਣਾਤਾ ਹੈ। ਉਹਨਾਂ ਦਾ ਕੋਈ ਲੈਣ ਦੇਣ ਨਹੀਂ ਹੈਗਾ ਲੋਕਾਂ ਦੇ ਨਾਲ। ਇੱਕ ਭਗਵੰਤ ਮਾਨ ਨੇ ਕਿਹਾ ਜੀ ਵੀ ਕੱਲ ਜਿਹੜਾ ਮੋਹਾਲੀ ਇੰਟਰਨੈਸ਼ਨਲ 에ਅਰਪੋਰਟ ਦਾ ਨਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਨਾਂ ਤੇ ਰੱਖਿਆ ਜਾਊਗਾ ਜੀ, ਉੱਥੇ ਉਹਨਾਂ ਦਾ ਬੁੱਤ ਵੀ ਲਾਇਆ ਜਾਊਗਾ। ਕਿੱਥੇ? ਮੋਹਾਲੀ ਜੀ, ਰੱਖਤਾ ਨਾਂ ਜੀ। ਹਾਂ, ਇਹਨੂੰ ਕਿਵੇਂ ਦੇਖਦੇ ਹੋ ਜੀ? ਇਹ ਆਮ ਪਾਰਟੀ ਨੇ ਵੀ ਇਹ ਨਾਂ ਲਾਇਆ ਤੇ ਸੈਂਟਰ ਦੇ ਵਜ਼ੀਰ ਆਜ਼ਮ ਮੋਦੀ ਸਾਹਿਬ ਨੇ ਵੀ ਕਿਹਾ ਕਿ ਇਸ ਹਵਾਈ ਅੱਡੇ ਦਾ ਨਾਂ ਹੋਊਗਾ ਭਗਤ ਸਿੰਘ ਇੰਟਰਨੈਸ਼ਨਲ 에ਅਰਪੋਰਟ। ਚਲੋ ਠੀਕ ਹੈ, ਪਰ ਹੁਣ ਹਵਾੜੇ ਦਾ ਜਿਹੜਾ ਇਹ 에ਅਰਪੋਰਟ ਬਣ ਰਿਹਾ ਹੈ ਫਿਰ ਉਹਦਾ ਨਾਂ ਕਰਤਾਰ ਸਿੰਘ ਸਰਾਭਾ ਬੋਲ ਕੇ ਗਏ ਨੇ ਜੀ। ਹਾਂਜੀ, ਕੱਲ ਅਨਾਉਂਸ ਕਰਕੇ ਗਏ ਨੇ ਵੀ ਉਹਦਾ ਨਾਮ ਕਰਤਾਰ ਸਿੰਘ ਸਰਾਭਾ ਦੇ ਨਾਂ ਤੇ ਬਣਾਇਆ। ਨਹੀਂ, ਉਹਦਾ ਰੱਖਣਗੇ ਜਿੰਨੇ ਗਾਂਧੀ ਨੂੰ ਕੀਤਾ ਸੀ ਕਿ ਨੱਥੂਰਾਮ ਗੋਡਸੇ। ਇੱਕ ਭਗਤ ਸਿੰਘ ਦਾ ਹੋ ਜਾਊਗਾ, ਇੱਕ ਨੱਥੂਰਾਮ ਗੋਡਸੇ ਦਾ ਹੋ ਜਾਊਗਾ। ਫਿਕਰੀ ਵਾਲੇ ਦਾ ਕੋਈ ਨਹੀਂ ਜਾਣਦਾ ਹੈਗਾ ਇੱਥੇ। ਠੀਕ ਹੈ ਜੀ, ਠੀਕ ਹੈ ਸਰ, ਥੈਂਕ ਯੂ। ਆਓ ਸਰ। ਭਾਈ ਕਰ ਲਓ। ਭਗਤ ਸਿੰਘ ਇੱਕ ਬਹੁਤ ਤਕੜੇ, ਸੂਝਵਾਨ, ਪੜ੍ਹੇ ਲਿਖੇ, ਚੰਗੇ ਕਿਸਾਨ, ਆਜ਼ਾਦੀ ਘੁਲਾਟੀਏ ਸੀਗੇ। ਆਜ਼ਾਦੀ ਕਿਸ ਨੂੰ ਮਿਲਣੀ ਹੈ? ਅੰਗਰੇਜ਼ਾਂ ਨੂੰ ਬਾਹਰ ਕਿਉਂ ਕੱਢਣਾ ਹੈ? ਉਸ ਤੋਂ ਬਾਅਦ ਹਿੰਦੁਸਤਾਨ ਦਾ ਕੀ ਨਕਸ਼ਾ ਹੋਊਗਾ?
ਇਹਦੇ ਬਾਰੇ ਸਾਰਿਆਂ ਨੂੰ ਜ਼ਿਆਦਾ ਪਤਾ ਨਹੀਂ ਸੀ। ਸਰ ਸੇਵਾ ਸਿੰਘ ਨੂੰ ਪਤਾ ਸੀ ਕਿ ਜਦੋਂ ਅੰਗਰੇਜ਼ ਚਲਿਆ ਗਿਆ ਇਹ ਜਮਹੂਰੀਅਤ ਦਾ ਦਿਨ ਹੈਗਾ। ਜਮਹੂਰੀਅਤ ਦੇ ਨਾਲ ਹੀ ਰਾਜ ਬਣਾਏ ਜਾਂਦੇ ਆ ਤੇ ਉਹ ਚਾਹੁੰਦੇ ਸੀ ਕਿ ਸਿੱਖ ਕੌਮ ਨੂੰ, ਜਿੱਥੇ ਬਹੁਤ ਗਿਣਤੀ ਮੁਸਲਮਾਨ ਤੇ ਹਿੰਦੂ ਦੀ ਜ਼ਿਆਦਾ ਹੈ, ਉਹਨਾਂ ਨੂੰ ਤਾਂ ਆਪਣਾ ਕਿੱਤਾ ਮਿਲ ਜੂਗਾ, ਪਰ ਸਿੱਖ ਕਿੱਥੇ ਜਾਣਗੇ। ਮਹਾਰਾਜਾ ਭੁਪਿੰਦਰ ਸਿੰਘ ਜਿਨ੍ਹਾਂ ਦੇ ਕੋਲੇ ਬਹੁਤ ਜ਼ਿਆਦਾ ਪਾਵਰ ਸੀਗੀ, ਉਹ ਇਹਨਾਂ ਦਾ ਫਾਇਦਾ ਲੈ ਕੇ ਅੰਗਰੇਜ਼ ਦੇ ਨਾਲ ਗੱਲ ਕਰ ਸਕਦੇ ਸੀ ਕਿ ਜੇ ਮੁਸਲਮਾਨਾਂ ਦਾ ਜਿਹਨੇ ਦਾ ਕੁਝ ਬਣ ਰਿਹਾ ਹੈ, ਨਹਿਰੂ ਗਾਂਧੀ ਦਾ ਬਣ ਰਿਹਾ ਹੈ, ਫਿਰ ਸਿੱਖਾਂ ਦਾ ਕੀ ਬਣੂਗਾ। ਇਹ ਗੱਲ ਸਾਡੇ ਆਜ਼ਾਦੀ ਘੁਲਾਟੀਆਂ ਨੇ ਨਹੀਂ ਕੀਤੀ ਹੈ। ਅੱਜ ਅਸੀਂ 100 ਸਾਲ ਸੈਂਟਰ ਕਹਿੰਦਾ ਕਿ ਅਸੀਂ ਨੇਤਾ ਜੀ ਸੁਭਾਸ਼ ਚੰਦਰ ਬੋਸ ਦਾ 100ਵਾਂ ਸਾਲ ਮਨਾਉਣਾ ਹੈ, ਪਰ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਨਹਿਰੂ ਤੇ ਗਾਂਧੀ ਨੇ ਸੁਭਾਸ਼ ਚੰਦਰ ਬੋਸ ਜੀ ਨੂੰ ਤਾਨਾਸ਼ਾਹੀ ਹਿਟਲਰ ਦੇ ਨਾਲ ਮਿਲਾਤਾ ਸੀਗਾ, ਜਰਮਨ ਦੇ ਨਾਲ, ਇਟਲੀ ਦੇ ਤਾਨਾਸ਼ਾਹ ਮੁਸਲੀਨੀ ਦੇ ਨਾਲ ਤੇ ਜਾਪਾਨ ਦੇ ਤਾਨਾਸ਼ਾਹ ਟੋਜੋ ਦੇ ਨਾਲ। ਤੇ ਨੇਤਾ ਜੀ ਜਾ ਕੇ ਜਾਪਾਨ ਦੇ ਨਾਲ ਰਲ ਗਏ ਸੀਗੇ। 1942 ਦੇ ਵਿੱਚ ਜਾਪਾਨ ਨੇ ਐਂਡੇਮਾਨ ਆਈਲੈਂਡਸ ਫਤਿਹ ਕਰਤਾ ਸੀ, ਜਿੱਥੇ ਸਾਡਾ ਕਾਲਾ ਪਾਣੀ ਸੀ, ਜਿੱਥੇ ਸਾਡੇ ਆਜ਼ਾਦੀ ਦੇ ਘੁਲਾਟੀਏ ਬੱਬਰ ਤੇ ਬਾਬੇ ਕਾਲਾ ਪਾਣੀ ਦੇ ਵਿੱਚ ਬੰਦ ਸੀਗੇ। ਪਰ ਸੁਭਾਸ਼ ਚੰਦਰ ਬੋਸ ਦਾ 100 ਤੇ 20 ਸਾਲ ਹੋਰ ਮਨਾ ਲਓ। ਉਹ ਮੈਂ ਪੁੱਛਦਾ ਕਿ ਜਦੋਂ ਤੁਸੀਂ ਜਾਪਾਨੀਆਂ ਦੇ ਨਾਲ ਰਲ ਕੇ ਕਾਲਾ ਪਾਣੀ ਦੇ ਉੱਤੇ ਕਬਜ਼ਾ ਕਰ ਲਿਆ ਸੀ, ਫਿਰ ਜਿਹੜੇ ਗਦਰੀ ਬਾਬੇ ਸੀਗੇ, ਬੱਬਰ ਸੀਗੇ, ਉਹ ਤੁਸੀਂ ਕਿਉਂ ਨਹੀਂ ਛਡਾਏ ਹੈਗੇ। ਹੁਣ ਸੁਭਾਸ਼ ਚੰਦਰ ਬੋਸ ਦਾ ਬੁੱਤ ਅੰਮ੍ਰਿਤਸਰ ਪਹਾੜੀ ਦੇ ਉੱਤੇ ਹੈ ਤੇ ਥੱਲੇ ਉਤਰਦੇ ਆ ਤੇ ਦਰਬਾਰ ਸਾਹਿਬ ਹੈ। ਕਿਸੇ ਨੂੰ ਨਹੀਂ ਸੁਝਿਆ ਕਿ ਸੁਭਾਸ਼ ਚੰਦਰ ਬੋਸ ਨੇ ਤਾਂ ਜਿਹੜੇ ਕਾਲਾ ਪਾਣੀ ਦੇ ਵਿੱਚ ਬੱਬਰ ਗਦਰੀ ਬਾਬੇ ਉਹ ਕਿਉਂ ਨਹੀਂ ਛਡਾਏ। ਉਹਦਾ ਸਵਾਲ ਅਸੀਂ ਪੁੱਛਦੇ ਹਾਂ ਕਿ ਕਿਉਂ ਨਹੀਂ ਛਡਾਏ ਹੈ। ਤੇ ਸਾਧ ਸੇਵਾ ਸਿੰਘ ਇੱਕ ਇਹੋ ਜਿਹੀ ਸ਼ਖਸੀਅਤ ਸੀਗੇ ਜਿਹੜੇ ਸਿੱਖਾਂ ਦੇ ਲਈ ਅਲੱਗਾ ਆਪਣਾ ਕਿੱਤਾ ਮੰਗਦੇ ਸੀਗੇ। ਔਰ ਸਾਨੂੰ ਬੜਾ ਅਫਸੋਸ ਹੈ ਕਿ ਇਹਨਾਂ ਨੂੰ ਟੌਰਚਰ ਕੀਤਾ ਗਿਆ, ਪਰ ਇਹਨਾਂ ਨੇ ਹਾਰ ਕਦੇ ਮੰਨੀ ਨਹੀਂ ਔਰ ਬਿਲਕੁਲ ਆਪਣੀ ਜ਼ਿੰਦਗੀ ਨੂੰ ਫਤਿਹ ਕਰਕੇ ਗਏ ਹੈ। ਤੇ ਅਸੀਂ ਪਾਰਟੀ MP ਲੈਡ ਫੰਡ ਦੇ ਵਿੱਚੋਂ ਇਹਨਾਂ ਦੇ ਲਈ ਅਜਾਇਬ ਘਰ ਬਣਾਉਣਾ ਚਾਹੁੰਦੀ ਹੈ। ਪਰ ਜਿਹੜਾ ਕੈਨੇਡਾ ਦਾ ਬੜਾ ਮਸ਼ਹੂਰ ਸਿੱਖ ਸਿਆਸਤਦਾਨ, ਉਹ ਵੀ ਇਸੇ ਪਿੰਡ ਦਾ ਹੈ, ਉਹਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਤੂੰ ਵੀ ਕੁਛ ਕੈਨੇਡਾ ਦੀ ਸਰਕਾਰ ਵੱਲੋਂ, ਆਪਣੀ ਪਾਰਟੀ ਵੱਲੋਂ ਇੱਥੇ ਕੁਛ ਚਿੰਨ੍ਹ ਲਾ ਕੇ ਜਾ ਕਿ ਕੈਨੇਡਾ ਦੇ ਸਿੱਖਾਂ ਨੇ ਸਾਧ ਸੇਵਾ ਸਿੰਘ ਦੇ ਲਈ ਕੀ ਕੀਤਾ। ਅੱਛਾ, ਜਿਹੜਾ ਸਰਦਾਰ ਸਾਹਿਬ ਭਾਈ ਅਮਰਪਾਲ ਸਿੰਘ ਦੇ ਸਾਥੀ ਨੂੰ ਕੱਲ੍ਹ ਜਿਹੜਾ ਅਰੈਸਟ ਕੀਤਾ ਗਿਆ ਹੈਗਾ ਅਸਲੇ ਦੇ ਮਾਮਲੇ ਦੇ ਵਿੱਚ, ਕਹਿਣਾ ਚਾਹੁੰਦਾ। ਇਹ ਸਰਕਾਰ ਸਿੱਖਾਂ ਨੂੰ ਡਰਾਉਣਾ ਚਾਹੁੰਦੀ ਹੈ ਤੇ ਸਿੱਖ ਕਦੇ ਡਰਦੇ ਨਹੀਂ ਹੁੰਦੇ ਹੈਗੇ। ਤੇ ਇਹਦੇ ਨਾਲ ਕਾਫੀ ਮਾਹੌਲ ਵਿਗੜੂਗਾ, ਚੰਗਾ ਨਹੀਂ ਹੋਣਾ ਹੈਗਾ। ਤੇ ਵੈਸੇ ਆਪਾਂ ਨੂੰ ਫੋਕੀ ਗੋਲੀ ਨਹੀਂ ਚਲਾਉਣੀ ਚਾਹੀਦੀ।
ਕਿਉਂਕਿ ਗੋਲੀ ਸਿੱਖ ਨਹੀਂ ਕਦੇ ਚਲਾਉਂਦਾ ਹੈ। ਸਿੱਖ ਦੀ ਗੋਲੀ ਜਾਂਦੀ ਹੈ ਨਿਸ਼ਾਨੇ ਤੇ, ਠੀਕ ਹੈ। ਗੋਲੀ ਨੂੰ ਐ ਜ਼ਾਇਆ ਨਹੀਂ ਕਰੀ ਜਾਂਦਾ। ਅੱਛਾ, ਇੱਕ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚਾ ਲੱਗਿਆ ਹੋਇਆ, ਉਸ ਮੋਰਚੇ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਐਸਜੀਪੀਸੀ ਦੇ ਪ੍ਰਧਾਨ ਵੀ ਗਏ ਸੀ। ਉਹਨਾਂ ਵੱਲੋਂ ਬਾਅਦ ਦੇ ਵਿੱਚ ਇਹ ਇਲਜ਼ਾਮ ਲਾਇਆ ਗਿਆ ਕਿ ਮੇਰੇ ਤੇ ਹਮਲਾ ਕੀਤਾ ਗਿਆ, ਉੱਥੇ ਧਰਨਾਕਾਰੀਆਂ ਵੱਲੋਂ ਜਲੀਲ ਕੀਤਾ ਗਿਆ। ਇਸ ਮਾਮਲੇ ਨੂੰ ਕਿਵੇਂ ਦੇਖਦੇ ਹੋ, ਜਿਹੜਾ ਇਹ ਵਿਵਾਦ ਖੜਾ ਹੋਇਆ? ਦੇਖੋ, ਇਹ ਜਿਹੜੇ ਲੋਕ ਹੈ, ਇਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਕਹਿੰਦੇ ਸੀਗੇ ਕਿ ਤੇਰੇ ਨਾਲ ਅਸੀਂ ਸ਼ਹੀਦ ਹੋਵਾਂਗੇ, ਤੇ ਸੰਤ ਜਰਨੈਲ ਸਿੰਘ ਦੀ ਅੱਖਾਂ ਮੀਟਣ ਦੀ ਦੇਰ ਹੈ, ਤੇ ਜਿਨ੍ਹਾਂ ਦੇ ਨਾਲ ਇਹ ਜਾ ਰਲੇ ਹੈ, ਉਹਨਾਂ ਨੇ ਤਾਂ ਇੰਦਰਾ ਗਾਂਧੀ ਤੇ ਬੀਜੇਪੀ ਦੇ ਨਾਲ ਮਿਲ ਕੇ ਮਿਲਟਰੀ ਹਮਲਾ ਕਰਾਇਆ ਹੈ ਇਹ ਦਰਬਾਰ ਸਾਹਿਬ ਦੇ ਉੱਤੇ। ਤੇ ਫਿਰ ਜਿਨ੍ਹਾਂ ਨੇ ਅੱਗੇ ਲਾਇਆ ਸੀ ਲੋਕਾਂ ਨੂੰ, ਉਹ ਸਰਕਾਰ ਦੇ ਨਾਲ ਜਾ ਕੇ ਫਾਇਦੇ ਲੈ ਲੈਣ, ਤੇ ਮਹਾਲੀ ਦੇ ਮੈਦਾਨ ਦੇ ਵਿੱਚ ਇਹ ਜਿਹੜੇ ਲੋਕ ਸੰਤਾਂ ਦੀ ਗੱਲ ਕਰਦੇ ਸੀਗੇ, ਇਹ ਹੁਣ ਨੰਗੇ ਹੋ ਗਏ ਆ। ਇਹ ਨੰਗੇ ਨਹੀਂ ਸੀ ਹੁੰਦੇ, ਇਹ ਵਿੱਚ ਹੀ ਸਾਡੇ ਭੱਜੇ ਫਿਰਦੇ ਸੀਗੇ। ਹੁਣ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਿਹੜੇ ਲੋਕ ਹੈਗੇ ਆ ਜਿਹੜੇ ਸਿੱਖ ਸੋਚ ਤੋਂ ਦੂਰ ਹੋ ਕੇ ਬੀਜੇਪੀ ਆਰਐਸਐਸ ਤੇ ਹਿੰਦੂਤਵ ਦੀ ਸੋਚ ਇਹਨਾਂ ਨੇ ਹਾਸਲ ਕਰ ਲਈ ਹੈ। ਅੱਛਾ, ਐਸਜੀਪੀਸੀ ਦੀ ਇਲੈਕਸ਼ਨ ਲੰਬੇ ਸਮੇਂ ਤੋਂ ਤੁਸੀਂ ਮੰਗ ਕਰਦੇ ਹੋ, ਔਰ ਹਜੇ ਵੀ ਜਿਹੜਾ ਉਹਦਾ ਫੈਸਲਾ ਨਹੀਂ ਲਿਆ ਜਾ ਰਿਹਾ, ਕੀ ਤਿਆਰੀ ਹੈ ਉਹਦੇ ਲਈ, ਜਾਂ ਕੀ ਜਿਹੜੇ ਮੰਗ ਵੀ ਕੋਈ ਜਾਂ ਸੰਸਦ ਦੇ ਵਿੱਚ ਇਹਦੀ ਗੱਲ ਵੀ ਚੱਕੀ? ਸਾਡੀ ਪਾਰਟੀ ਨੇ ਪਾਰਲੀਮੈਂਟ ਦੇ ਵਿੱਚ ਵੀ ਕਿਹਾ ਕਿ ਐਸਜੀਪੀਸੀ ਦੇ ਇਲੈਕਸ਼ਨਸ ਕਰਾਓ। 11 ਸਾਲ ਹੋ ਗਏ ਇਲੈਕਸ਼ਨ ਨਹੀਂ ਕਰ ਰਹੇ। ਆਪਣੀ ਬਹੁ ਗਿਣਤੀ ਦੀ ਪਾਰਲੀਮੈਂਟ ਹੈਗੀ ਹੈ ਦਿੱਲੀ ਦੇ ਵਿੱਚ, ਜੇ ਉਹਦੇ 5 ਸਾਲ ਦੇ ਅੰਦਰ ਅੰਦਰ ਇਲੈਕਸ਼ਨ ਨਾ ਹੋਣ ਪਾਰਲੀਮੈਂਟ ਦੇ, ਤੇ ਇੱਥੇ ਦਾ ਸਾਰਾ ਰੌਲਾ ਪੈ ਜਾਊਗਾ। ਤੇ ਸਿੱਖਾਂ ਦੀ ਜਿਹੜੀ ਪਾਰਲੀਮੈਂਟ ਕਾਨੂੰਨ ਦੇ ਰਾਹੀਂ ਸਥਾਪਿਤ 1925 ਦੇ ਵਿੱਚ ਕੀਤੀ ਗਈ ਹੈ, ਉਹਦੇ ਇਲੈਕਸ਼ਨ ਹਿੰਦੂਤਵ ਦੀ ਸਰਕਾਰ ਸੈਂਟਰ ਕਿਉਂ ਨਹੀਂ ਕਰਾ ਰਹੀ? ਅੱਛਾ, ਇੱਕ ਸ਼ਰਾਬ ਫੈਕਟਰੀ ਲੱਗੀ ਹੋਈ ਸੀ, ਜਿਹੜਾ ਬੰਦ ਕਰਨ ਦਾ ਫੈਸਲਾ ਲਿਆ ਗਿਆ। ਲੰਬੇ ਸਮੇਂ ਤੋਂ ਲੋਕ ਹੈ ਜਿਹੜੇ ਸੰਘਰਸ਼ ਵੀ ਕਰਦੇ ਨੇ, ਉਸ ਫੈਸਲੇ ਨੂੰ ਕਿਵੇਂ ਦੇਖਦਾ ਸਰਕਾਰ? ਜਿਹੜੇ ਆਪਣੇ ਸਿੰਘ ਸੰਘਰਸ਼ ਕਰ ਰਹੇ ਸੀਗੇ, ਉਹਨਾਂ ਦੇ ਅੱਗੇ ਝੁਕਣਾ ਪਿਆ। ਪਰ ਤੁਹਾਨੂੰ ਪਤਾ ਨਹੀਂ ਕਿ ਜਿਹੜਾ ਯੂਰੇਨੀਅਮ ਹੈ, ਇਹਦੀ ਇਨਰਿਚਮੈਂਟ ਪਲਾਂਟ ਸਤਲੁਜ ਦੇ ਉੱਤੇ ਕਿਤੇ ਲੱਗੀ ਹੋਈ ਹੈ, ਜਿਹਦਾ ਸਾਨੂੰ ਪਤਾ ਨਹੀਂ। ਜਾਂ ਤਾਂ ਚੀਨ ਨੇ ਆਪਣੇ ਇਲਾਕੇ 'ਚ ਲਾਈ ਹੈ, ਜਾਂ ਇੰਡੀਆ ਨੇ ਆਪਣੇ ਇਲਾਕੇ 'ਚ ਲਾਈ ਹੈ। ਇਹ ਯੂਰੇਨੀਅਮ ਦਾ ਇਨਰਿਚਮੈਂਟ ਪਲਾਂਟ ਦਾ ਜਿਹੜਾ ਗੰਦਾ ਪਾਣੀ ਹੈ, ਉਹ ਸਾਡੇ ਸਤਲੁਜ ਦਰਿਆ ਦੇ ਵਿੱਚ ਜਾ ਰਿਹਾ ਹੈ। ਫਿਰ ਜਿਹੜੀ ਨੰਗਲ ਫਰਟੀਲਾਈਜ਼ਰ ਫੈਕਟਰੀ ਹੈ, ਉੱਥੇ ਜਿਹੜਾ ਨਿਊਕਲੀਅਰ ਪਰਮਾਣੂ ਹਥਿਆਰਾਂ ਦੇ ਲਈ ਹਥਿਆਰ ਤਿਆਰ ਹੁੰਦੇ ਹੈ, ਉੱਥੇ ਹੈਵੀ ਵਾਟਰ ਪਲਾਂਟ ਹੈ, ਉਹਦਾ ਵੀ ਗੰਦਾ ਪਾਣੀ ਸਤਲੁਜ ਦੇ ਵਿੱਚ ਜਾ ਰਿਹਾ ਹੈ। ਇਸ ਕਰਕੇ ਸਤਲੁਜ ਠਹਿਰ ਜਾ ਯਾਰ, ਇਸ ਕਰਕੇ ਸਤਲੁਜ ਦਾ ਪਾਣੀ ਸਾਰੇ ਮਾਲਵੇ 'ਚ ਆਉਂਦਾ ਹੈ। ਇਸ ਕਰਕੇ ਮਾਲਵੇ ਦੇ ਵਿੱਚ ਕੈਂਸਰ ਜ਼ਿਆਦਾ ਹੋ ਰਿਹਾ ਹੈ, ਪਰ ਮਾਝੇ ਦੇ ਵਿੱਚ ਤੇ ਦੁਆਬੇ ਦੇ ਵਿੱਚ ਘੱਟ ਹੈ। ਇਹਦੇ ਬਾਰੇ ਆਪਾਂ ਕੀ ਕਰ ਰਹੇ ਹਾਂ? ਜਿਹੜੀ ਫੈਕਟਰੀ ਦੀ ਗੱਲ ਤੁਸੀਂ ਕੀਤੀ ਹੈ ਉੱਥੋਂ ਦੀ, ਜਿਹਦਾ ਚੀਫ ਮਿਨਿਸਟਰ ਨੇ ਕਿਹਾ ਕਿ ਇਹਨੂੰ ਬੰਦ ਕਰਾਂਗੇ ਜ਼ੀਰੇ ਦੀ, ਉਹਦਾ ਪਾਣੀ ਵੀ ਸਤਲੁਜ ਦੇ ਵਿੱਚ ਜਾ ਰਿਹਾ ਹੈ। ਸੋ ਮੇਰਾ ਮਤਲਬ ਹੈ ਕਿ ਜਿੰਨਾ ਚਿਰ ਅਸੀਂ ਲੋਕ ਪੰਜਾਬ ਦੇ ਮਾਲਵੇ ਦੇ ਚੌਕਸ ਨਹੀਂ ਹੋਵਾਂਗੇ, ਤੇ ਸਾਡੇ ਵਿੱਚ ਜਿਹੜਾ ਕੈਂਸਰ ਫੈਲੀ ਜਾਂਦਾ ਹੈ, ਇਹ ਫੈਲਦਾ ਰਹੂਗਾ। ਇੱਕ ਟ੍ਰਾਈਡੈਂਟ ਫੈਕਟਰੀ ਵੀ ਲੱਗੀ ਹੈ, ਜਿਹਦੇ ਵੱਲੋਂ ਵੀ ਜਿਹੜਾ ਧਰਤੀ ਹੇਠਲਾ ਪਾਣੀ ਦੂਸ਼ਿਤ ਕੀਤਾ ਜਾ ਰਿਹਾ। ਕੀ ਇਸ ਕਿਸਮ ਦੀ ਕਾਰਵਾਈ ਉਹਦੇ ਖਿਲਾਫ ਵੀ ਹੋਣੀ ਚਾਹੀਦੀ ਹੈ? ਸਾਰਿਆਂ ਦੇ ਖਿਲਾਫ ਹੋਣੀ ਚਾਹੀਦੀ ਹੈ। ਪਿਛਲੀ ਪਾਰਲੀਮੈਂਟ ਦੇ ਵਿੱਚ ਮੈਂ ਕਿਹਾ ਸੀਗਾ, ਜਿਹੜੇ ਸਾਡੇ ਬਰਨਾਲੇ ਦੇ ਵਜ਼ੀਰ ਸਾਹਿਬ ਹੈ, ਕੀ ਨਾਮ ਦਾ ਇਹ, ਜਿਹੜਾ ਟ੍ਰਾਈਡੈਂਟ ਦੇ ਮਾਲਕ ਭੁੰਨਰ ਸਾਹਿਬ, ਉਹਨਾਂ ਦੇ ਪਿੰਡ ਦੇ ਵਿੱਚੋਂ ਇਹ ਗੰਦਾ ਨਾਲਾ ਜਾਂਦਾ ਹੈ, ਜਿਹਦੇ ਵਿੱਚ ਟ੍ਰਾਈਡੈਂਟ ਦੀ ਸਾਰੀ ਜਿਹੜੀ ਤੇਜ਼ਾਬ ਹੈ। ਤੇ ਇਹ ਵਜ਼ੀਰ ਸਾਹਿਬ ਆਪਣਾ ਪਿੰਡ ਛੱਡ ਕੇ
ਹੁਣ ਬਰਨਾਲੇ ਵਸਣ ਆ ਗਏ ਆ, ਤੇ ਜੇ ਵਜ਼ੀਰ ਆਪਣੇ ਪਿੰਡਾਂ ਨੂੰ ਛੱਡ ਕੇ ਬਰਨਾਲੇ ਆ ਰਹੇ ਹੈ ਤਾਂ ਫਿਰ ਮੇਰਾ ਮਤਲਬ ਵਜ਼ੀਰਾਂ ਨੂੰ ਸੋਚਣਾ ਚਾਹੀਦਾ ਹੈ ਕਿ ਅਸੀਂ ਤਾਂ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਜਿਹੜੇ ਬਾਕੀ ਰਹਿ ਗਏ ਇਸ ਜਿਹੜੀ ਨਾਲੀ ਜਾਂਦੀ ਹੈ ਉਹਨਾਂ ਦਾ ਕੀ ਬਣੂਗਾ। ਇੱਕ ਇਹਦੇ ਮਾਲਕ ਨੂੰ ਜੀ ਪੰਜਾਬ ਸਰਕਾਰ ਵੱਲੋਂ ਪਲੈਨਿੰਗ ਬੋਰਡ ਦਾ ਵਾਈਸ ਚੇਅਰਮੈਨ ਲਾ ਦਿੱਤਾ ਗਿਆ, ਜਿਹੜੇ ਟਰਾਈਡੈਂਟ ਦੇ ਮਾਲਕ ਨੂੰ। ਫਿਰ ਜਿਹਦੇ ਕੋਲੇ ਧਨ ਹੋਊਗਾ ਉਹਨੂੰ ਕੁਰਸੀ ਵੀ ਮਿਲੂਗੀ। ਆਮ ਪਾਰਟੀ ਹੈਗੀ ਹੈ, ਜਿਹੜੇ ਤੁਹਾਡੇ MP ਇਹਨਾਂ ਨੇ ਬਣਾਏ ਹੈ, ਕਿਸੇ ਨੂੰ ਪਤਾ ਕੌਣ ਹੈ ਉਹ? ਅਜਨਬੀ ਬੰਦਿਆਂ ਨੂੰ MP ਬਣਾਤਾ, ਉਹਨਾਂ ਦਾ ਕੋਈ ਲੈਣ ਦੇਣ ਨਹੀਂ ਹੈਗਾ ਲੋਕਾਂ ਦੇ ਨਾਲ। ਇੱਕ ਭਗਵੰਤ ਮਾਨ ਨੇ ਕਿਹਾ ਜੀ ਵੀ ਕੱਲ ਜਿਹੜਾ ਮੋਹਾਲੀ ਇੰਟਰਨੈਸ਼ਨਲ 에ਅਰਪੋਰਟ ਦਾ ਨਾਂ ਸ਼ਹੀਦ ਦੇ ਆਜ਼ਮ ਸਰਦਾਰ ਭਗਤ ਸਿੰਘ ਦੇ ਨਾਂ ਤੇ ਰੱਖਿਆ ਜਾਊਗਾ ਜੀ, ਉੱਥੇ ਉਹਨਾਂ ਦਾ ਬੁੱਤ ਵੀ ਲਾਇਆ ਜਾਊਗਾ। ਕਿੱਥੇ? ਮੋਹਾਲੀ ਜੀ, ਰੱਖਤਾ ਨਾਂ ਜੀ। ਹਾਂ, ਇਹਨੂੰ ਕਿਵੇਂ ਦੇਖਦੇ ਹੋ ਜੀ? ਇਹ ਆਮ ਪਾਰਟੀ ਨੇ ਵੀ ਇਹ ਨਾਂ ਲਾਇਆ ਤੇ ਸੈਂਟਰ ਦੇ ਵਜ਼ੀਰ ਆਜ਼ਮ ਮੋਦੀ ਸਾਹਿਬ ਨੇ ਵੀ ਕਿਹਾ ਕਿ ਇਸ ਹਵਾਈ ਅੱਡੇ ਦਾ ਨਾਂ ਹੋਊਗਾ ਭਗਤ ਸਿੰਘ ਇੰਟਰਨੈਸ਼ਨਲ 에ਅਰਪੋਰਟ। ਚਲੋ ਠੀਕ ਹੈ, ਪਰ ਹੁਣ ਹਵਾੜੇ ਦਾ ਜਿਹੜਾ ਇਹ 에ਅਰਪੋਰਟ ਬਣ ਰਿਹਾ ਹੈ, ਫਿਰ ਉਹਦਾ ਨਾਂ ਉਹ ਕਰਤਾਰ ਸਿੰਘ ਸਰਾਭਾ ਬੋਲ ਕੇ ਗਏ ਨੇ ਜੀ। ਹਾਂਜੀ, ਕੱਲ ਅਨਾਉਂਸ ਕਰਕੇ ਗਏ ਨੇ ਵੀ ਉਹਦਾ ਨਾਮ ਕਰਤਾਰ ਸਿੰਘ ਸਰਾਭਾ ਦੇ ਨਾਂ ਤੇ ਬਣਾਇਆ। ਨਹੀਂ, ਉਹਦਾ ਰੱਖਣਗੇ ਜਿੰਨੇ ਗਾਂਧੀ ਨੂੰ ਕੀਤਾ ਸੀ ਕਿ ਨੱਥੂ ਰਾਮ ਗੋਡਸੇ। ਇੱਕ ਭਗਤ ਸਿੰਘ ਦਾ ਹੋ ਜਾਊਗਾ, ਇੱਕ ਨੱਥੂ ਰਾਮ ਗੋਡਸੇ ਦਾ ਹੋ ਜਾਊਗਾ। ਠਿਕਰੀ ਵਾਲੇ ਦਾ ਕੋਈ ਨਹੀਂ ਜਾਣਦਾ ਹੈਗਾ ਇੱਥੇ। ਠੀਕ ਹੈ ਜੀ, ਆਓ ਸਰ। ਭਾਈ ਕਰ ਲਓ। ਭਗਤ ਸਿੰਘ ਇੱਕ ਬਹੁਤ ਤਕੜੇ, ਸੂਝਵਾਨ, ਪੜ੍ਹੇ ਲਿਖੇ, ਚੰਗੇ ਕਿਸਾਨ, ਆਜ਼ਾਦੀ ਘੁਲਾਟੀਏ ਸੀਗੇ। ਆਜ਼ਾਦੀ ਕਿਸ ਨੂੰ ਮਿਲਣੀ ਹੈ? ਅੰਗਰੇਜ਼ਾਂ ਨੂੰ ਬਾਹਰ ਕਿਉਂ ਕੱਢਣਾ ਹੈ? ਉਸ ਤੋਂ ਬਾਅਦ ਹਿੰਦੁਸਤਾਨ ਦਾ ਕੀ ਨਕਸ਼ਾ ਹੋਊਗਾ? ਇਹਦੇ ਬਾਰੇ ਸਾਰਿਆਂ ਨੂੰ ਜ਼ਿਆਦਾ ਪਤਾ ਨਹੀਂ ਸੀ। ਸਰ ਸੇਵਾ ਸਿੰਘ ਨੂੰ ਪਤਾ ਸੀ ਕਿ ਜਦੋਂ ਅੰਗਰੇਜ਼ ਚਲਿਆ ਗਿਆ, ਇਹ ਜਮਹੂਰੀਅਤ ਦਾ ਦਿਨ ਹੈਗਾ। ਜਮਹੂਰੀਅਤ ਦੇ ਨਾਲ ਹੀ ਰਾਜ ਬਣਾਏ ਜਾਂਦੇ ਆ, ਤੇ ਉਹ ਚਾਹੁੰਦੇ ਸੀ ਕਿ ਸਿੱਖ ਕੌਮ ਨੂੰ, ਜਿੱਥੇ ਬਹੁ ਗਿਣਤੀ ਮੁਸਲਮਾਨ ਤੇ ਹਿੰਦੂ ਦੀ ਜ਼ਿਆਦਾ ਹੈ, ਉਹਨਾਂ ਨੂੰ ਤਾਂ ਆਪਣਾ ਕਿੱਤਾ ਮਿਲ ਜਾਊਗਾ, ਪਰ ਸਿੱਖ ਕਿੱਥੇ ਜਾਣਗੇ? ਮਹਾਰਾਜਾ ਭੁਪਿੰਦਰ ਸਿੰਘ, ਜਿਨ੍ਹਾਂ ਦੇ ਕੋਲੇ ਬਹੁਤ ਜ਼ਿਆਦਾ ਪਾਵਰ ਸੀਗੀ, ਉਹ ਇਹਨਾਂ ਦਾ ਫਾਇਦਾ ਲੈ ਕੇ ਅੰਗਰੇਜ਼ ਦੇ ਨਾਲ ਗੱਲ ਕਰ ਸਕਦੇ ਸੀ ਕਿ ਜੇ ਮੁਸਲਮਾਨਾਂ ਦਾ ਜਿਹਨੇ ਦਾ ਕੁਛ ਬਣ ਰਿਹਾ ਹੈ, ਨਹਿਰੂ ਗਾਂਧੀ ਦਾ ਬਣ ਰਿਹਾ ਹੈ, ਫਿਰ ਸਿੱਖਾਂ ਦਾ ਕੀ ਬਣੂਗਾ? ਇਹ ਗੱਲ ਸਾਡੇ ਆਜ਼ਾਦੀ ਘੁਲਾਟੀਆਂ ਨੇ ਨਹੀਂ ਕੀਤੀ ਹੈ। ਅੱਜ ਅਸੀਂ 100 ਸਾਲ ਸੈਂਟਰ ਕਹਿੰਦਾ ਹੈ ਕਿ ਅਸੀਂ ਨੇਤਾ ਜੀ ਸੁਭਾਸ਼ ਚੰਦਰ ਬੋਸ ਦਾ 100ਵਾਂ ਸਾਲ ਮਨਾਉਣਾ ਹੈ, ਪਰ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਨਹਿਰੂ ਤੇ ਗਾਂਧੀ ਨੇ ਸੁਭਾਸ਼ ਚੰਦਰ ਬੋਸ ਜੀ ਨੂੰ ਤਾਨਾਸ਼ਾਹੀ ਹਿਟਲਰ ਦੇ ਨਾਲ ਮਿਲਾਤਾ ਸੀਗਾ, ਜਰਮਨ ਦੇ ਨਾਲ, ਇਟਲੀ ਦੇ ਤਾਨਾਸ਼ਾਹ ਮੁਸੋਲਿਨੀ ਦੇ ਨਾਲ, ਤੇ ਜਾਪਾਨ ਦੇ ਤਾਨਾਸ਼ਾਹ ਟੋਜੋ ਦੇ ਨਾਲ। ਤੇ ਨੇਤਾ ਜੀ ਜਾ ਕੇ ਜਾਪਾਨ ਦੇ ਨਾਲ ਰਲ ਗਏ ਸੀਗੇ। 1942 ਦੇ ਵਿੱਚ ਜਾਪਾਨ ਨੇ ਐਂਡੇਮਾਨ ਆਈਲੈਂਡਸ ਫਤਿਹ ਕਰਤਾ ਸੀ, ਜਿੱਥੇ ਸਾਡਾ ਕਾਲਾ ਪਾਣੀ ਸੀ, ਜਿੱਥੇ ਸਾਡੇ ਆਜ਼ਾਦੀ ਦੇ ਘੁਲਾਟੀਏ ਬੱਬਰ ਤੇ ਬਾਬੇ
ਕਾਲਾ ਪਾਣੀ ਦੇ ਵਿੱਚ ਬੰਦ ਸੀਗੇ, ਪਰ ਸੁਭਾਸ਼ ਚੰਦਰ ਬੋਸ ਦਾ 100 ਤੇ 20 ਸਾਲ ਹੋਰ ਮਨਾ ਲਓ। ਉਹ ਮੈਂ ਪੁੱਛਦਾ ਕਿ ਜਦੋਂ ਤੁਸੀਂ ਜਾਪਾਨੀਆਂ ਦੇ ਨਾਲ ਰਲ ਕੇ ਕਾਲਾ ਪਾਣੀ ਦੇ ਉੱਤੇ ਕਬਜ਼ਾ ਕਰ ਲਿਆ ਸੀ, ਫਿਰ ਜਿਹੜੇ ਗਦਰੀ ਬਾਬੇ ਸੀਗੇ, ਬੱਬਰ ਸੀਗੇ, ਉਹ ਤੁਸੀਂ ਕਿਉਂ ਨਹੀਂ ਛਡਾਏ ਹੈਗੇ? ਹੁਣ ਸੁਭਾਸ਼ ਚੰਦਰ ਬੋਸ ਦਾ ਬੁੱਤ ਅੰਮ੍ਰਿਤਸਰ ਪਹਾੜੀ ਦੇ ਉੱਤੇ ਹੈ, ਤੇ ਥੱਲੇ ਉਤਰਦੇ ਆ ਤੇ ਦਰਬਾਰ ਸਾਹਿਬ ਹੈ। ਕਿਸੇ ਨੂੰ ਨਹੀਂ ਸੁਝਿਆ ਕਿ ਸੁਭਾਸ਼ ਚੰਦਰ ਬੋਸ ਨੇ ਤਾਂ ਜਿਹੜੇ ਕਾਲਾ ਪਾਣੀ ਦੇ ਵਿੱਚ ਬੱਬਰ, ਗਦਰੀ ਬਾਬੇ, ਉਹ ਕਿਉਂ ਨਹੀਂ ਛਡਾਏ? ਉਹਦਾ ਸਵਾਲ ਅਸੀਂ ਪੁੱਛਦੇ ਹਾਂ ਕਿ ਕਿਉਂ ਨਹੀਂ ਛਡਾਏ ਹੈ। ਤੇ ਸਾਧ ਸੇਵਾ ਸਿੰਘ ਇੱਕ ਇਹੋ ਜਿਹੀ ਸ਼ਖਸੀਅਤ ਸੀਗੇ ਜਿਹੜੇ ਸਿੱਖਾਂ ਦੇ ਲਈ ਅਲੱਗਾ ਆਪਣਾ ਕਿੱਤਾ ਮੰਗਦੇ ਸੀਗੇ, ਔਰ ਸਾਨੂੰ ਬੜਾ ਅਫਸੋਸ ਹੈ ਕਿ ਇਹਨਾਂ ਨੂੰ ਟੌਰਚਰ ਕੀਤਾ ਗਿਆ, ਪਰ ਇਹਨਾਂ ਨੇ ਹਾਰ ਕਦੇ ਮੰਨੀ ਨਹੀਂ ਔਰ ਬਿਲਕੁਲ ਆਪਣੀ ਜ਼ਿੰਦਗੀ ਨੂੰ ਫਤਿਹ ਕਰਕੇ ਗਏ ਹੈ। ਤੇ ਅਸੀਂ ਪਾਰਟੀ MP ਲੈਡ ਫੰਡ ਦੇ ਵਿੱਚੋਂ ਇਹਨਾਂ ਦੇ ਲਈ ਅਜਾਇਬ ਘਰ ਬਣਾਉਣਾ ਚਾਹੁੰਦੀ ਹੈ, ਪਰ ਜਿਹੜਾ ਕੈਨੇਡਾ ਦਾ ਬੜਾ ਮਸ਼ਹੂਰ ਸਿੱਖ ਸਿਆਸਤਦਾਨ, ਉਹ ਵੀ ਇਸੇ ਪਿੰਡ ਦਾ ਹੈ, ਉਹਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਤੂੰ ਵੀ ਕੁਛ ਕੈਨੇਡਾ ਦੀ ਸਰਕਾਰ ਵੱਲੋਂ, ਆਪਣੀ ਪਾਰਟੀ ਵੱਲੋਂ ਇੱਥੇ ਕੁਛ ਚਿੰਨ੍ਹ ਲਾ ਕੇ ਜਾ ਕਿ ਕੈਨੇਡਾ ਦੇ ਸਿੱਖਾਂ ਨੇ ਸਾਧ ਸੇਵਾ ਸਿੰਘ ਦੇ ਲਈ ਕੀ ਕੀਤਾ। ਅੱਛਾ, ਜਿਹੜਾ ਸਰਦਾਰ ਸਾਹਿਬ ਭਾਈ ਅਮਰਪਾਲ ਸਿੰਘ ਦੇ ਸਾਥੀ ਨੂੰ ਕੱਲ੍ਹ ਜਿਹੜਾ ਅਰੈਸਟ ਕੀਤਾ ਗਿਆ ਗਾ ਅਸਲੇ ਦੇ ਮਾਮਲੇ ਦੇ ਵਿੱਚ, ਕੀ ਕਹਿਣਾ ਚਾਹੁੰਦੇ? ਇਹ ਸਰਕਾਰ ਸਿੱਖਾਂ ਨੂੰ ਡਰਾਉਣਾ ਚਾਹੁੰਦੀ ਹੈ, ਤੇ ਸਿੱਖ ਕਦੇ ਡਰਦੇ ਨਹੀਂ ਹੁੰਦੇ ਹੈਗੇ, ਤੇ ਇਹਦੇ ਨਾਲ ਕਾਫੀ ਮਾਹੌਲ ਵਿਗੜੂਗਾ, ਚੰਗਾ ਨਹੀਂ ਹੋਣਾ ਹੈਗਾ। ਤੇ ਵੈਸੇ ਆਪਾਂ ਨੂੰ ਫੋਕੀ ਗੋਲੀ ਨਹੀਂ ਚਲਾਉਣੀ ਚਾਹੀਦੀ। ਫੋਕੀ ਗੋਲੀ ਸਿੱਖ ਨਹੀਂ ਕਦੇ ਚਲਾਉਂਦਾ ਹੈ। ਸਿੱਖ ਦੀ ਗੋਲੀ ਜਾਂਦੀ ਹੈ ਨਿਸ਼ਾਨੇ ਤੇ, ਠੀਕ ਹੈ, ਗੋਲੀ ਨੂੰ ਐ ਜ਼ਾਇਆ ਨਹੀਂ ਕਰੀਦਾ ਹੁੰਦਾ। ਅੱਛਾ, ਇੱਕ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚਾ ਲੱਗਿਆ ਹੋਇਆ, ਉਸ ਮੋਰਚੇ ਦੇ ਵਿੱਚ ਹਰਜਿੰਦਰ ਸਿੰਘ ਧਾਮੀ SGPC ਦੇ ਪ੍ਰਧਾਨ ਵੀ ਗਏ ਸੀ। ਉਹਨਾਂ ਵੱਲੋਂ ਬਾਅਦ ਦੇ ਵਿੱਚ ਇਹ ਇਲਜ਼ਾਮ ਲਾਇਆ ਗਿਆ ਕਿ ਮੇਰੇ ਤੇ ਹਮਲਾ ਕੀਤਾ ਗਿਆ, ਉੱਥੇ ਧਰਨਾਕਾਰੀਆਂ ਵੱਲੋਂ ਜਲੀਲ ਕੀਤਾ ਗਿਆ। ਇਸ ਮਾਮਲੇ ਨੂੰ ਕਿਵੇਂ ਦੇਖਦੇ ਹੋ, ਜਿਹੜਾ ਇਹ ਵਿਵਾਦ ਖੜਾ ਹੋਇਆ? ਦੇਖੋ, ਇਹ ਜਿਹੜੇ ਲੋਕ ਹੈ, ਇਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਕਹਿੰਦੇ ਸੀਗੇ ਕਿ ਤੇਰੇ ਨਾਲ ਅਸੀਂ ਸ਼ਹੀਦ ਹੋਵਾਂਗੇ, ਤੇ ਸੰਤ ਜਰਨੈਲ ਸਿੰਘ ਦੀਆਂ ਅੱਖਾਂ ਮੀਟਣ ਦੀ ਦੇਰ ਹੈ, ਤੇ ਜਿਨ੍ਹਾਂ ਦੇ ਨਾਲ ਇਹ ਜਾ ਰਲੇ ਹੈ, ਉਹਨਾਂ ਨੇ ਤਾਂ ਇੰਦਰਾ ਗਾਂਧੀ ਤੇ BJP ਦੇ ਨਾਲ ਮਿਲ ਕੇ ਮਿਲਟਰੀ ਹਮਲਾ ਕਰਾਇਆ ਹੈ ਇਹ ਦਰਬਾਰ ਸਾਹਿਬ ਦੇ ਉੱਤੇ। ਤੇ ਫਿਰ ਜਿਨ੍ਹਾਂ ਨੇ ਅੱਗੇ ਲਾਇਆ ਸੀ ਲੋਕਾਂ ਨੂੰ, ਉਹ ਸਰਕਾਰ ਦੇ ਨਾਲ ਜਾ ਕੇ ਫਾਇਦੇ ਲੈ ਲੈਣ, ਤੇ ਮੋਹਾਲੀ ਦੇ ਮੈਦਾਨ ਦੇ ਵਿੱਚ ਇਹ ਜਿਹੜੇ ਲੋਕ ਸੰਤਾਂ ਦੀ ਗੱਲ ਕਰਦੇ ਸੀਗੇ, ਇਹ ਹੁਣ ਨੰਗੇ ਹੋ ਗਏ ਆ। ਇਹ ਨੰਗੇ ਨਹੀਂ ਸੀ ਹੁੰਦੇ, ਇਹ ਵਿੱਚ ਹੀ ਸਾਡੇ ਭੱਜੇ ਫਿਰਦੇ ਸੀਗੇ। ਹੁਣ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਿਹੜੇ ਲੋਕ ਹੈਗੇ ਆ ਜਿਹੜੇ ਸਿੱਖ ਸੋਚ ਤੋਂ ਦੂਰ ਹੋ ਕੇ BJP RSS ਤੇ ਹਿੰਦੂਤਵਾਦੀ ਸੋਚ ਇਹਨਾਂ ਨੇ ਹਾਸਲ ਕਰ ਲਈ ਹੈ। ਅੱਛਾ, SGPC ਦੀ ਇਲੈਕਸ਼ਨ ਲੰਬੇ ਸਮੇਂ ਤੋਂ ਤੁਸੀਂ ਮੰਗ ਕਰਦੇ ਹੋ, ਔਰ ਹਜੇ ਵੀ ਜਿਹੜਾ ਉਹਦਾ ਫੈਸਲਾ ਨਹੀਂ ਲਿਆ ਜਾ ਰਿਹਾ, ਕੀ ਤਿਆਰੀ ਹੈ ਉਹਦੇ ਲਈ, ਜਾਂ ਕੀ ਜਿਹੜੇ ਮੰਗ ਵੀ ਕੋਈ ਜਾਂ ਸੰਸਦ ਦੇ ਵਿੱਚ ਇਹਦੀ ਗੱਲ ਵੀ ਚੱਕੀ? ਸਾਡੀ ਪਾਰਟੀ ਨੇ ਪਾਰਲੀਮੈਂਟ ਦੇ ਵਿੱਚ ਵੀ ਕਿਹਾ ਕਿ SGPC ਦੇ ਇਲੈਕਸ਼ਨਸ ਕਰਾਓ। 11 ਸਾਲ ਹੋ ਗਏ ਇਲੈਕਸ਼ਨ ਨਹੀਂ ਕਰ ਰਹੇ। ਆਪਣੀ ਬਹੁ ਗਿਣਤੀ ਦੀ ਪਾਰਲੀਮੈਂਟ ਹੈਗੀ ਹੈ ਦਿੱਲੀ ਦੇ ਵਿੱਚ, ਜੇ ਉਹਦੇ 5 ਸਾਲ ਦੇ ਅੰਦਰ ਅੰਦਰ ਇਲੈਕਸ਼ਨ ਨਾ ਹੋਣ ਪਾਰਲੀਮੈਂਟ ਦੇ, ਤੇ ਇੱਥੇ ਦਾ ਸਾਰਾ ਰੌਲਾ ਪੈ ਜਾਊਗਾ। ਤੇ ਸਿੱਖਾਂ ਦੀ ਜਿਹੜੀ ਪਾਰਲੀਮੈਂਟ ਕਾਨੂੰਨ ਦੇ ਰਾਹੀਂ ਸਥਾਪਿਤ 1925 ਦੇ ਵਿੱਚ ਕੀਤੀ ਗਈ ਹੈ,
ਉਹਦੇ ਇਲੈਕਸ਼ਨ ਹਿੰਦੁਤਵਾਦੀ ਸਰਕਾਰ ਸੈਂਟਰ ਕਿਉਂ ਨਹੀਂ ਕਰਾ ਰਹੀ? ਅੱਛਾ, ਇੱਕ ਸ਼ਰਾਬ ਫੈਕਟਰੀ ਲੱਗੀ ਹੋਈ ਸੀ ਜਿਹੜਾ ਉਹਨੂੰ ਜਿਹੜਾ ਬੰਦ ਕਰਨ ਦਾ ਫੈਸਲਾ ਲਿਆ ਗਿਆ। ਲੰਬੇ ਸਮੇਂ ਤੋਂ ਲੋਕ ਹੈ ਜਿਹੜੇ ਸੰਘਰਸ਼ ਵੀ ਕਰਦੇ ਨੇ। ਉਸ ਫੈਸਲੇ ਨੂੰ ਕਿਵੇਂ ਦੇਖਦਾ ਸਰਕਾਰ? ਜਿਹੜੇ ਆਪਣੇ ਸਿੰਘ ਸੰਘਰਸ਼ ਕਰ ਰਹੇ ਸੀਗੇ ਉਹਨਾਂ ਦੇ ਅੱਗੇ ਝੁਕਣਾ ਪਿਆ, ਪਰ ਤੁਹਾਨੂੰ ਪਤਾ ਨਹੀਂ ਕਿ ਜਿਹੜਾ ਯੂਰੇਨੀਅਮ ਹੈ ਇਹਦੀ ਇਨਰਿਚਮੈਂਟ ਪਲਾਂਟ ਸਤਲੁਜ ਦੇ ਉੱਤੇ ਕਿਤੇ ਲੱਗੀ ਹੋਈ ਹੈ ਜਿਹਦਾ ਸਾਨੂੰ ਪਤਾ ਨਹੀਂ। ਜਾਂ ਤਾਂ ਚੀਨ ਨੇ ਆਪਣੇ ਇਲਾਕੇ 'ਚ ਲਾਈ ਹੈ ਜਾਂ ਇੰਡੀਆ ਨੇ ਆਪਣੇ ਇਲਾਕੇ 'ਚ ਲਾਈ ਹੈ। ਇਹ ਯੂਰੇਨੀਅਮ ਦਾ ਇਨਰਿਚਮੈਂਟ ਪਲਾਂਟ ਦਾ ਜਿਹੜਾ ਗੰਦਾ ਪਾਣੀ ਹੈ ਉਹ ਸਾਡੇ ਸਤਲੁਜ ਦਰਿਆ ਦੇ ਵਿੱਚ ਜਾ ਰਿਹਾ ਹੈ। ਫਿਰ ਜਿਹੜੀ ਨੰਗਲ ਫਰਟੀਲਾਈਜ਼ਰ ਫੈਕਟਰੀ ਹੈ ਉੱਥੇ ਜਿਹੜਾ ਨਿਊਕਲੀਅਰ ਪਰਮਾਣੂ ਹਥਿਆਰਾਂ ਦੇ ਲਈ ਹਥਿਆਰ ਤਿਆਰ ਹੁੰਦੇ ਹੈ, ਉੱਥੇ ਹੈਵੀ ਵਾਟਰ ਪਲਾਂਟ ਹੈ, ਉਹਦਾ ਵੀ ਗੰਦਾ ਪਾਣੀ ਸਤਲੁਜ ਦੇ ਵਿੱਚ ਜਾ ਰਿਹਾ ਹੈ। ਇਸ ਕਰਕੇ ਸਤਲੁਜ ਠਹਿਰ ਜਾਇਆ, ਇਸ ਕਰਕੇ ਸਤਲੁਜ ਦਾ ਪਾਣੀ ਸਾਰੇ ਮਾਲਵੇ 'ਚ ਆਉਂਦਾ ਹੈ। ਇਸ ਕਰਕੇ ਮਾਲਵੇ ਦੇ ਵਿੱਚ ਕੈਂਸਰ ਜ਼ਿਆਦਾ ਹੋ ਰਿਹਾ ਹੈ, ਪਰ ਮਾਝੇ ਦੇ ਵਿੱਚ ਤੇ ਦੁਆਬੇ ਦੇ ਵਿੱਚ ਘੱਟ ਹੈ। ਇਹਦੇ ਬਾਰੇ ਆਪਾਂ ਕੀ ਕਰ ਰਹੇ ਹਾਂ? ਜਿਹੜੀ ਫੈਕਟਰੀ ਦੀ ਗੱਲ ਤੁਸੀਂ ਕੀਤੀ ਹੈ ਉੱਥੋਂ ਦੀ, ਜਿਹਦਾ ਚੀਫ ਮਿਨਿਸਟਰ ਨੇ ਕਿਹਾ ਕਿ ਇਹਨੂੰ ਬੰਦ ਕਰਾਂਗੇ ਜ਼ੀਰੇ ਦੀ, ਉਹਦਾ ਪਾਣੀ ਵੀ ਸਤਲੁਜ ਦੇ ਵਿੱਚ ਜਾ ਰਿਹਾ ਹੈ। ਸੋ ਮੇਰਾ ਮਤਲਬ ਹੈ ਕਿ ਜਿੰਨਾ ਚਿਰ ਅਸੀਂ ਲੋਕ ਪੰਜਾਬ ਦੇ ਮਾਲਵੇ ਦੇ ਚੌਕਸ ਨਹੀਂ ਹੋਵਾਂਗੇ ਤੇ ਸਾਡੇ ਵਿੱਚ ਜਿਹੜਾ ਕੈਂਸਰ ਫੈਲੀ ਜਾਂਦਾ ਹੈ ਇਹ ਫੈਲਦਾ ਰਹੂਗਾ। ਇੱਕ ਟਰਾਈਡੈਂਟ ਫੈਕਟਰੀ ਵੀ ਲੱਗੀ ਹੈ ਜਿਹਦੇ ਵੱਲੋਂ ਵੀ ਜਿਹੜਾ ਧਰਤੀ ਹੇਠਲਾ ਪਾਣੀ ਦੂਸ਼ਿਤ ਕੀਤਾ ਜਾ ਰਿਹਾ, ਕੀ ਇਸ ਕਿਸਮ ਦੀ ਕਾਰਵਾਈ ਉਹਦੇ ਖਿਲਾਫ ਵੀ ਹੋਣੀ ਚਾਹੀਦੀ ਹੈ? ਸਾਰਿਆਂ ਦੇ ਖਿਲਾਫ ਹੋਣੀ ਚਾਹੀਦੀ ਹੈ। ਪਿਛਲੀ ਪਾਰਲੀਮੈਂਟ ਦੇ ਵਿੱਚ ਮੈਂ ਕਿਹਾ ਸੀਗਾ ਜਿਹੜੇ ਸਾਡੇ ਬਰਨਾਲੇ ਦੇ ਵਜ਼ੀਰ ਸਾਹਿਬ ਹੈ, ਕੀ ਨਾਮ ਉਹਨਾਂ ਦਾ, ਇਹ ਜਿਹੜਾ ਟਰਾਈਡੈਂਟ ਦੇ ਮਾਲਕ ਜੀ ਘੁੰਨਰ ਸਾਹਿਬ, ਉਹਨਾਂ ਦੇ ਪਿੰਡ ਦੇ ਵਿੱਚੋਂ ਇਹ ਗੰਦਾ ਨਾਲਾ ਜਾਂਦਾ ਹੈ ਜਿਹਦੇ ਵਿੱਚ ਟਰਾਈਡੈਂਟ ਦੀ ਸਾਰੀ ਜਿਹੜੀ ਤੇਜ਼ਾਬ ਹੈ, ਤੇ ਇਹ ਵਜ਼ੀਰ ਸਾਹਿਬ ਆਪਣਾ ਪਿੰਡ ਛੱਡ ਕੇ ਹੁਣ ਬਰਨਾਲੇ ਵਸਣ ਆ ਗਏ ਹੈ। ਤੇ ਜੇ ਵਜ਼ੀਰ ਆਪਣੇ ਪਿੰਡਾਂ ਨੂੰ ਛੱਡ ਕੇ ਬਰਨਾਲੇ ਆ ਰਹੇ ਹੈ ਤਾਂ ਫਿਰ ਮੇਰਾ ਮਤਲਬ ਵਜ਼ੀਰਾਂ ਨੂੰ ਸੋਚਣਾ ਚਾਹੀਦਾ ਹੈ ਕਿ ਅਸੀਂ ਤਾਂ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਜਿਹੜੇ ਬਾਕੀ ਰਹਿ ਗਏ ਇਸ ਜਿਹੜੀ ਨਾਲੀ ਜਾਂਦੀ ਹੈ ਉਹਨਾਂ ਦਾ ਕੀ ਬਣੂਗਾ? ਇੱਕ ਇਹਦੇ ਮਾਲਕ ਨੂੰ ਜੀ ਪੰਜਾਬ ਸਰਕਾਰ ਵੱਲੋਂ ਪਲੈਨਿੰਗ ਬੋਰਡ ਦਾ ਵਾਈਸ ਚੇਅਰਮੈਨ ਲਾ ਦਿੱਤਾ ਗਿਆ, ਜੇ ਟਰਾਈਡੈਂਟ ਦੇ ਮਾਲਕ ਨੂੰ। ਫਿਰ ਜਿਹਦੇ ਕੋਲੇ ਧਨ ਹੋਊਗਾ ਉਹਨੂੰ ਕੁਰਸੀ ਵੀ ਮਿਲੂਗੀ। ਆਮ ਪਾਰਟੀ ਹੈਗੀ ਹੈ, ਜਿਹੜੇ ਤੁਹਾਡੇ MP ਇਹਨਾਂ ਨੇ ਬਣਾਏ ਹੈ, ਕਿਸੇ ਨੂੰ ਪਤਾ ਕੌਣ ਹੈ? ਉਹ ਅਜਨਬੀ ਬੰਦਿਆਂ ਨੂੰ MP ਬਣਾਤਾ ਹੈ। ਉਹਨਾਂ ਦਾ ਕੋਈ ਲੈਣ ਦੇਣ ਨਹੀਂ ਹੈਗਾ ਲੋਕਾਂ ਦੇ ਨਾਲ। ਇੱਕ ਭਗਵੰਤ ਮਾਨ ਨੇ ਕਿਹਾ ਜੀ ਵੀ ਕੱਲ ਜਿਹੜਾ ਮੋਹਾਲੀ ਇੰਟਰਨੈਸ਼ਨਲ 에ਅਰਪੋਰਟ ਦਾ ਨਾਂ ਸ਼ਹੀਦ ਦੇ ਆਜ਼ਮ ਸਰਦਾਰ ਭਗਤ ਸਿੰਘ ਦੇ ਨਾਂ ਤੇ ਰੱਖਿਆ ਜਾਊਗਾ ਜੀ, ਉੱਥੇ ਉਹਨਾਂ ਦਾ ਬੁੱਤ ਵੀ ਲਾਇਆ ਜਾਊਗਾ। ਕਿੱਥੇ? ਮੋਹਾਲੀ ਜੀ, ਰੱਖਤਾ ਨਾਂ ਜੀ। ਹਾਂ, ਇਹਨੂੰ ਕਿਵੇਂ ਦੇਖਦੇ ਹੋ ਜੀ? ਇਹ ਆਮ ਪਾਰਟੀ ਨੇ ਵੀ ਇਹ ਨਾਂ ਲਾਇਆ ਤੇ ਸੈਂਟਰ ਦੇ ਵਜ਼ੀਰ ਆਜ਼ਮ ਮੋਦੀ ਸਾਹਿਬ ਨੇ ਵੀ ਕਿਹਾ ਕਿ ਇਸ ਹਵਾਈ ਅੱਡੇ ਦਾ ਨਾਂ ਹੋਊਗਾ ਭਗਤ ਸਿੰਘ ਇੰਟਰਨੈਸ਼ਨਲ 에ਅਰਪੋਰਟ। ਚਲੋ ਠੀਕ ਹੈ, ਪਰ ਹੁਣ ਹਵਾੜੇ ਦਾ ਜਿਹੜਾ ਇਹ 에ਅਰਪੋਰਟ ਬਣ ਰਿਹਾ ਹੈ, ਫਿਰ ਉਹਦਾ ਨਾਂ ਉਹ ਕਰਤਾਰ ਸਿੰਘ ਸਰਾਭਾ ਬੋਲ ਕੇ ਗਏ ਨੇ ਜੀ। ਹਾਂਜੀ, ਕੱਲ ਅਨਾਉਂਸ ਕਰਕੇ ਗਏ ਨੇ ਵੀ ਉਹਦਾ ਨਾਮ ਕਰਤਾਰ ਸਿੰਘ ਸਰਾਭਾ ਦੇ ਨਾਂ ਤੇ ਬਣਾਇਆ। ਨਹੀਂ, ਉਹਦਾ ਰੱਖਣਗੇ ਜਿੰਨੇ ਗਾਂਧੀ ਨੂੰ ਕੀਤਾ ਸੀ ਕਿ ਨੱਥੂ ਰਾਮ ਗੋਡਸੇ। ਇੱਕ ਭਗਤ ਸਿੰਘ ਦਾ ਹੋ ਜਾਊਗਾ, ਇੱਕ ਨੱਥੂ ਰਾਮ ਗੋਡਸੇ ਦਾ ਹੋ ਜਾਊਗਾ। ਫਿਕਰੀ ਵਾਲੇ ਦਾ ਕੋਈ ਨਹੀਂ ਜਾਣਦਾ ਹੈਗਾ ਇੱਥੇ। ਠੀਕ ਹੈ ਜੀ, ਆਓ ਸਰ। ਭਾਈ ਕਰ ਲਓ। ਭਗਤ ਸਿੰਘ ਇੱਕ ਬਹੁਤ ਤਕੜੇ, ਸੂਝਵਾਨ, ਪੜ੍ਹੇ ਲਿਖੇ, ਚੰਗੇ ਕਿਸਾਨ, ਆਜ਼ਾਦੀ ਘੁਲਾਟੀਏ ਸੀਗੇ। ਆਜ਼ਾਦੀ ਕਿਸ ਨੂੰ ਮਿਲਣੀ ਹੈ?
ਅੰਗਰੇਜ਼ਾਂ ਨੂੰ ਬਾਹਰ ਕਿਉਂ ਕੱਢਣਾ ਹੈ, ਉਸ ਤੋਂ ਬਾਅਦ ਹਿੰਦੁਸਤਾਨ ਦਾ ਕੀ ਨਕਸ਼ਾ ਹੋਊਗਾ, ਇਹਦੇ ਬਾਰੇ ਸਾਰਿਆਂ ਨੂੰ ਜ਼ਿਆਦਾ ਪਤਾ ਨਹੀਂ ਸੀ। ਸਰ ਸੇਵਾ ਸਿੰਘ ਨੂੰ ਪਤਾ ਸੀ ਕਿ ਜਦੋਂ ਅੰਗਰੇਜ਼ ਚਲਿਆ ਗਿਆ, ਇਹ ਜਮਹੂਰੀਅਤ ਦਾ ਦਿਨ ਹੈਗਾ। ਜਮਹੂਰੀਅਤ ਦੇ ਨਾਲ ਹੀ ਰਾਜ ਬਣਾਏ ਜਾਂਦੇ ਆ, ਤੇ ਉਹ ਚਾਹੁੰਦੇ ਸੀ ਕਿ ਸਿੱਖ ਕੌਮ ਨੂੰ, ਜਿੱਥੇ ਬਹੁ ਗਿਣਤੀ ਮੁਸਲਮਾਨ ਤੇ ਹਿੰਦੂ ਦੀ ਜ਼ਿਆਦਾ ਹੈ, ਉਹਨਾਂ ਨੂੰ ਤਾਂ ਆਪਣਾ ਕਿੱਤਾ ਮਿਲ ਜਾਊਗਾ, ਪਰ ਸਿੱਖ ਕਿੱਥੇ ਜਾਣਗੇ। ਮਹਾਰਾਜਾ ਭੁਪਿੰਦਰ ਸਿੰਘ, ਜਿਨ੍ਹਾਂ ਦੇ ਕੋਲੇ ਬਹੁਤ ਜ਼ਿਆਦਾ ਪਾਵਰ ਸੀਗੀ, ਉਹ ਇਹਨਾਂ ਦਾ ਫਾਇਦਾ ਲੈ ਕੇ ਅੰਗਰੇਜ਼ ਦੇ ਨਾਲ ਗੱਲ ਕਰ ਸਕਦੇ ਸੀ ਕਿ ਜੇ ਮੁਸਲਮਾਨਾਂ ਦਾ ਜਿਹਨੇ ਦਾ ਕੁਝ ਬਣ ਰਿਹਾ ਹੈ, ਨਹਿਰੂ ਗਾਂਧੀ ਦਾ ਬਣ ਰਿਹਾ ਹੈ, ਫਿਰ ਸਿੱਖਾਂ ਦਾ ਕੀ ਬਣੂਗਾ। ਇਹ ਗੱਲ ਸਾਡੇ ਆਜ਼ਾਦੀ ਘੁਲਾਟੀਆਂ ਨੇ ਨਹੀਂ ਕੀਤੀ ਹੈ। ਅੱਜ ਅਸੀਂ 100 ਸਾਲ ਸੈਂਟਰ ਕਹਿੰਦਾ ਕਿ ਅਸੀਂ ਨੇਤਾ ਜੀ ਸੁਭਾਸ਼ ਚੰਦਰ ਬੋਸ ਦਾ 100ਵਾਂ ਸਾਲ ਮਨਾਉਣਾ ਹੈ, ਪਰ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਨਹਿਰੂ ਤੇ ਗਾਂਧੀ ਨੇ ਸੁਭਾਸ਼ ਚੰਦਰ ਬੋਸ ਜੀ ਨੂੰ ਤਾਨਾਸ਼ਾਹੀ ਹਿਟਲਰ ਦੇ ਨਾਲ ਮਿਲਾਤਾ ਸੀਗਾ, ਜਰਮਨ ਦੇ ਨਾਲ, ਇਟਲੀ ਦੇ ਤਾਨਾਸ਼ਾਹ ਮੁਸੋਲਿਨੀ ਦੇ ਨਾਲ, ਤੇ ਜਾਪਾਨ ਦੇ ਤਾਨਾਸ਼ਾਹ ਟੋਜੋ ਦੇ ਨਾਲ। ਤੇ ਨੇਤਾ ਜੀ ਜਾ ਕੇ ਜਾਪਾਨ ਦੇ ਨਾਲ ਰਲ ਗਏ ਸੀਗੇ। 1942 ਦੇ ਵਿੱਚ ਜਾਪਾਨ ਨੇ ਐਂਡੇਮਾਨ ਆਈਲੈਂਡਸ ਫਤਿਹ ਕਰਤਾ ਸੀ, ਜਿੱਥੇ ਸਾਡਾ ਕਾਲਾ ਪਾਣੀ ਸੀ, ਜਿੱਥੇ ਸਾਡੇ ਆਜ਼ਾਦੀ ਦੇ ਘੁਲਾਟੀਏ ਬੱਬਰ ਤੇ ਬਾਬੇ ਕਾਲਾ ਪਾਣੀ ਦੇ ਵਿੱਚ ਬੰਦ ਸੀਗੇ। ਪਰ ਸੁਭਾਸ਼ ਚੰਦਰ ਬੋਸ ਦਾ 100 ਤੇ 20 ਸਾਲ ਹੋਰ ਮਨਾ ਲਓ। ਉਹ ਮੈਂ ਪੁੱਛਦਾ ਕਿ ਜਦੋਂ ਤੁਸੀਂ ਜਾਪਾਨੀਆਂ ਦੇ ਨਾਲ ਰਲ ਕੇ ਕਾਲਾ ਪਾਣੀ ਦੇ ਉੱਤੇ ਕਬਜ਼ਾ ਕਰ ਲਿਆ ਸੀ, ਫਿਰ ਜਿਹੜੇ ਗਦਰੀ ਬਾਬੇ ਸੀਗੇ, ਬੱਬਰ ਸੀਗੇ, ਉਹ ਤੁਸੀਂ ਕਿਉਂ ਨਹੀਂ ਛਡਾਏ ਹੈਗੇ। ਹੁਣ ਸੁਭਾਸ਼ ਚੰਦਰ ਬੋਸ ਦਾ ਬੁੱਤ ਅੰਮ੍ਰਿਤਸਰ ਪਹਾੜੀ ਦੇ ਉੱਤੇ ਹੈ, ਤੇ ਥੱਲੇ ਉਤਰਦੇ ਆ ਤੇ ਦਰਬਾਰ ਸਾਹਿਬ ਹੈ। ਕਿਸੇ ਨੂੰ ਨਹੀਂ ਸੁਝਿਆ ਕਿ ਸੁਭਾਸ਼ ਚੰਦਰ ਬੋਸ ਨੇ ਤਾਂ ਜਿਹੜੇ ਕਾਲਾ ਪਾਣੀ ਦੇ ਵਿੱਚ ਬੱਬਰ ਗਦਰੀ ਬਾਬੇ, ਉਹ ਕਿਉਂ ਨਹੀਂ ਛਡਾਏ। ਉਹਦਾ ਸਵਾਲ ਅਸੀਂ ਪੁੱਛਦੇ ਹਾਂ ਕਿ ਕਿਉਂ ਨਹੀਂ ਛਡਾਏ ਹੈ। ਤੇ ਸਾਧ ਸੇਵਾ ਸਿੰਘ ਇੱਕ ਇਹੋ ਜਿਹੀ ਸ਼ਖਸੀਅਤ ਸੀਗੇ ਜਿਹੜੇ ਸਿੱਖਾਂ ਦੇ ਲਈ ਅਲੱਗਾ ਆਪਣਾ ਕਿੱਤਾ ਮੰਗਦੇ ਸੀਗੇ, ਔਰ ਸਾਨੂੰ ਬੜਾ ਅਫਸੋਸ ਹੈ ਕਿ ਇਹਨਾਂ ਨੂੰ ਟੌਰਚਰ ਕੀਤਾ ਗਿਆ, ਪਰ ਇਹਨਾਂ ਨੇ ਹਾਰ ਕਦੇ ਮੰਨੀ ਨਹੀਂ, ਔਰ ਬਿਲਕੁਲ ਆਪਣੀ ਜ਼ਿੰਦਗੀ ਨੂੰ ਫਤਿਹ ਕਰਕੇ ਗਏ ਹੈ। ਤੇ ਅਸੀਂ ਪਾਰਟੀ MP ਲੈਡ ਫੰਡ ਦੇ ਵਿੱਚੋਂ ਇਹਨਾਂ ਦੇ ਲਈ ਅਜਾਇਬ ਘਰ ਬਣਾਉਣਾ ਚਾਹੁੰਦੀ ਹੈ, ਪਰ ਜਿਹੜਾ ਕੈਨੇਡਾ ਦਾ ਬੜਾ ਮਸ਼ਹੂਰ ਸਿੱਖ ਸਿਆਸਤਦਾਨ, ਉਹ ਵੀ ਇਸੇ ਪਿੰਡ ਦਾ ਹੈ, ਉਹਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਤੂੰ ਵੀ ਕੁਛ ਕੈਨੇਡਾ ਦੀ ਸਰਕਾਰ ਵੱਲੋਂ, ਆਪਣੀ ਪਾਰਟੀ ਵੱਲੋਂ ਇੱਥੇ ਕੁਛ ਚਿੰਨ੍ਹ ਲਾ ਕੇ ਜਾ ਕਿ ਕੈਨੇਡਾ ਦੇ ਸਿੱਖਾਂ ਨੇ ਸਾਧ ਸੇਵਾ ਸਿੰਘ ਦੇ ਲਈ ਕੀ ਕੀਤਾ। ਅੱਛਾ, ਜਿਹੜਾ ਸਰਦਾਰ ਸਾਹਿਬ ਭਾਈ ਅਮਰਪਾਲ ਸਿੰਘ ਦੇ ਸਾਥੀ ਨੂੰ ਕੱਲ੍ਹ ਜਿਹੜਾ ਅਰੈਸਟ ਕੀਤਾ ਗਿਆ ਹੈਗਾ ਅਸਲੇ ਦੇ ਮਾਮਲੇ ਦੇ ਵਿੱਚ, ਇਹ ਸਰਕਾਰ ਸਿੱਖਾਂ ਨੂੰ ਡਰਾਉਣਾ ਚਾਹੁੰਦੀ ਹੈ, ਤੇ ਸਿੱਖ ਕਦੇ ਡਰਦੇ ਨਹੀਂ ਹੁੰਦੇ ਹੈਗੇ।
ਤੇ ਇਹਦੇ ਨਾਲ ਕਾਫੀ ਮਾਹੌਲ ਵਿਗੜੂਗਾ, ਚੰਗਾ ਨਹੀਂ ਹੋਣਾ ਹੈਗਾ। ਤੇ ਵੈਸੇ ਆਪਾਂ ਨੂੰ ਫੋਕੀ ਗੋਲੀ ਨਹੀਂ ਚਲਾਉਣੀ ਚਾਹੀਦੀ। ਫੋਕੀ ਗੋਲੀ ਸਿੱਖ ਨਹੀਂ ਕਦੇ ਚਲਾਉਂਦਾ ਹੈ। ਸਿੱਖ ਦੀ ਗੋਲੀ ਜਾਂਦੀ ਹੈ ਨਿਸ਼ਾਨੇ ਤੇ, ਠੀਕ ਹੈ। ਗੋਲੀ ਨੂੰ ਐ ਜ਼ਾਇਆ ਨਹੀਂ ਕਰੀਦਾ ਹੁੰਦਾ। ਅੱਛਾ, ਇੱਕ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚਾ ਲੱਗਿਆ ਹੈਗਾ, ਉਸ ਮੋਰਚੇ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਐਜੀਪੀਸੀ ਦੇ ਪ੍ਰਧਾਨ ਵੀ ਗਏ ਸੀ। ਉਹਨਾਂ ਵੱਲੋਂ ਬਾਅਦ ਦੇ ਵਿੱਚ ਇਹ ਇਲਜ਼ਾਮ ਲਾਇਆ ਗਿਆ ਕਿ ਮੇਰੇ ਤੇ ਹਮਲਾ ਕੀਤਾ ਗਿਆ, ਉੱਥੇ ਧਰਨਾਕਾਰੀਆਂ ਵੱਲੋਂ ਜਲੀਲ ਕੀਤਾ ਗਿਆ। ਇਸ ਮਾਮਲੇ ਨੂੰ ਕਿਵੇਂ ਦੇਖਦੇ ਹੋ, ਜਿਹੜਾ ਇਹ ਵਿਵਾਦ ਖੜਾ ਹੋਇਆ? ਦੇਖੋ, ਇਹ ਜਿਹੜੇ ਲੋਕ ਹੈ, ਇਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਕਹਿੰਦੇ ਸੀਗੇ ਕਿ ਤੇਰੇ ਨਾਲ ਅਸੀਂ ਸ਼ਹੀਦ ਹੋਵਾਂਗੇ। ਤੇ ਸੰਤ ਜਰਨੈਲ ਸਿੰਘ ਦੀਆਂ ਅੱਖਾਂ ਮੀਟਣ ਦੀ ਦੇਰ ਹੈ, ਤੇ ਜਿਨ੍ਹਾਂ ਦੇ ਨਾਲ ਇਹ ਜਾ ਰਲੇ ਹੈ, ਉਹਨਾਂ ਨੇ ਤਾਂ ਇੰਦਰਾ ਗਾਂਧੀ ਤੇ ਬੀਜੇਪੀ ਦੇ ਨਾਲ ਮਿਲ ਕੇ ਮਿਲਟਰੀ ਹਮਲਾ ਕਰਾਇਆ ਹੈ ਇਹ ਦਰਬਾਰ ਸਾਹਿਬ ਦੇ ਉੱਤੇ। ਤੇ ਫਿਰ ਜਿਨ੍ਹਾਂ ਨੇ ਅੱਗੇ ਲਾਇਆ ਸੀ ਲੋਕਾਂ ਨੂੰ, ਉਹ ਸਰਕਾਰ ਦੇ ਨਾਲ ਜਾ ਕੇ ਫਾਇਦੇ ਲੈ ਲੈਣ। ਤੇ ਮਹਾਲੀ ਦੇ ਮੈਦਾਨ ਦੇ ਵਿੱਚ ਇਹ ਜਿਹੜੇ ਲੋਕ ਸੰਤਾਂ ਦੀ ਗੱਲ ਕਰਦੇ ਸੀਗੇ, ਇਹ ਹੁਣ ਨੰਗੇ ਹੋ ਗਏ ਆ। ਇਹ ਨੰਗੇ ਨਹੀਂ ਸੀ ਹੁੰਦੇ, ਇਹ ਵਿੱਚ ਹੀ ਸਾਡੇ ਭੱਜੇ ਫਿਰਦੇ ਸੀਗੇ। ਹੁਣ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਿਹੜੇ ਲੋਕ ਹੈਗੇ ਆ ਜਿਹੜੇ ਸਿੱਖ ਸੋਚ ਤੋਂ ਦੂਰ ਹੋ ਕੇ ਬੀਜੇਪੀ, ਆਰਐਸਐਸ ਤੇ ਹਿੰਦੂਤਵ ਸੋਚ ਇਹਨਾਂ ਨੇ ਹਾਸਲ ਕਰ ਲਈ ਹੈ। ਅੱਛਾ, ਐਜੀਪੀਸੀ ਦੀ ਇਲੈਕਸ਼ਨ ਲੰਬੇ ਸਮੇਂ ਤੋਂ ਤੁਸੀਂ ਮੰਗ ਕਰਦੇ ਹੋ, ਹਜੇ ਵੀ ਜਿਹੜਾ ਉਹਦਾ ਫੈਸਲਾ ਨਹੀਂ ਲਿਆ ਜਾ ਰਿਹਾ। ਕੀ ਤਿਆਰੀ ਹੈ ਉਹਦੇ ਲਈ, ਜਾਂ ਕੀ ਜਿਹੜੇ ਮੰਗ ਵੀ ਕੋਈ ਜਾਂ ਸੰਸਦ ਦੇ ਵਿੱਚ ਇਹਦੀ ਗੱਲ ਵੀ ਚੱਕੀ ਹੋਈ? ਸਾਡੀ ਪਾਰਟੀ ਨੇ ਪਾਰਲੀਮੈਂਟ ਦੇ ਵਿੱਚ ਵੀ ਕਿਹਾ ਕਿ ਐਸਸੀਬੀਸੀ ਦੇ ਇਲੈਕਸ਼ਨਸ ਕਰਾਓ। 11 ਸਾਲ ਹੋ ਗਏ ਹੈ ਇਲੈਕਸ਼ਨ ਨਹੀਂ ਕਰ ਰਹੇ। ਆਪਣੀ ਬਹੁ ਗਿਣਤੀ ਦੀ ਪਾਰਲੀਮੈਂਟ ਹੈਗੀ ਹੈ ਦਿੱਲੀ ਦੇ ਵਿੱਚ, ਜੇ ਉਹਦੇ 5 ਸਾਲ ਦੇ ਅੰਦਰ ਅੰਦਰ ਇਲੈਕਸ਼ਨ ਨਾ ਹੋਣ ਪਾਰਲੀਮੈਂਟ ਦੇ, ਤੇ ਇੱਥੇ ਦਾ ਸਾਰਾ ਰੌਲਾ ਪੈ ਜਾਊਗਾ। ਤੇ ਸਿੱਖਾਂ ਦੀ ਜਿਹੜੀ ਪਾਰਲੀਮੈਂਟ ਕਾਨੂੰਨ ਦੇ ਰਾਹੀਂ ਸਥਾਪਿਤ 1925 ਦੇ ਵਿੱਚ ਕੀਤੀ ਗਈ ਹੈ, ਉਹਦੇ ਇਲੈਕਸ਼ਨਸ ਹਿੰਦੂਤਵ ਦੀ ਸਰਕਾਰ ਸੈਂਟਰ ਕਿਉਂ ਨਹੀਂ ਕਰਾ ਰਹੀ? ਅੱਛਾ, ਇੱਕ ਸ਼ਰਾਬ ਫੈਕਟਰੀ ਲੱਗੀ ਹੋਈ ਸੀ, ਜਿਹੜਾ ਬੰਦ ਕਰਨ ਦਾ ਫੈਸਲਾ ਲਿਆ ਗਿਆ। ਲੰਬੇ ਸਮੇਂ ਤੋਂ ਲੋਕ ਹੈ ਜਿਹੜੇ ਸੰਘਰਸ਼ ਵੀ ਕਰਦੇ ਨੇ। ਉਸ ਫੈਸਲੇ ਨੂੰ ਕਿਵੇਂ ਦੇਖਦਾ ਸਰਕਾਰ? ਜਿਹੜੇ ਆਪਣੇ ਸਿੰਘ ਸੰਘਰਸ਼ ਕਰ ਰਹੇ ਸੀਗੇ, ਉਹਨਾਂ ਦੇ ਅੱਗੇ ਝੁਕਣਾ ਪਿਆ। ਪਰ ਤੁਹਾਨੂੰ ਪਤਾ ਨਹੀਂ ਕਿ ਜਿਹੜਾ ਯੂਰੇਨੀਅਮ ਹੈ, ਇਹਦੀ ਇਨਰਿਚਮੈਂਟ ਪਲਾਂਟ ਸਤਲੁਜ ਦੇ ਉੱਤੇ ਕਿਤੇ ਲੱਗੀ ਹੋਈ ਹੈ, ਜਿਹਦਾ ਸਾਨੂੰ ਪਤਾ ਨਹੀਂ। ਜਾਂ ਤਾਂ ਚੀਨ ਨੇ ਆਪਣੇ ਇਲਾਕੇ 'ਚ ਲਾਈ ਹੈ, ਜਾਂ ਇੰਡੀਆ ਨੇ ਆਪਣੇ ਇਲਾਕੇ 'ਚ ਲਾਈ ਹੈ। ਇਹ ਯੂਰੇਨੀਅਮ ਦਾ ਇਨਰਿਚਮੈਂਟ ਪਲਾਂਟ ਦਾ ਜਿਹੜਾ ਗੰਦਾ ਪਾਣੀ ਹੈ, ਉਹ ਸਾਡੇ ਸਤਲੁਜ ਦਰਿਆ ਦੇ ਵਿੱਚ ਜਾ ਰਿਹਾ ਹੈ। ਫਿਰ ਜਿਹੜੀ ਨੰਗਲ ਫਰਟੀਲਾਈਜ਼ਰ ਫੈਕਟਰੀ ਹੈ, ਉੱਥੇ ਜਿਹੜਾ ਨਿਊਕਲੀਅਰ ਪਰਮਾਣੂ ਹਥਿਆਰਾਂ ਦੇ ਲਈ ਹਥਿਆਰ ਤਿਆਰ ਹੁੰਦੇ ਹੈ, ਉੱਥੇ ਹੈਵੀ ਵਾਟਰ ਪਲਾਂਟ ਹੈ, ਉਹਦਾ ਵੀ ਗੰਦਾ ਪਾਣੀ ਸਤਲੁਜ ਦੇ ਵਿੱਚ ਜਾ ਰਿਹਾ ਹੈ। ਇਸ ਕਰਕੇ ਸਤਲੁਜ ਠਹਿਰ ਜਾ ਯਾਰ, ਇਸ ਕਰਕੇ ਸਤਲੁਜ ਦਾ ਪਾਣੀ ਸਾਰੇ ਮਾਲਵੇ 'ਚ ਆਉਂਦਾ ਹੈ। ਇਸ ਕਰਕੇ ਮਾਲਵੇ ਦੇ ਵਿੱਚ ਕੈਂਸਰ ਜ਼ਿਆਦਾ ਹੋ ਰਿਹਾ ਹੈ, ਪਰ ਮਾਝੇ ਦੇ ਵਿੱਚ ਤੇ ਦੁਆਬੇ ਦੇ ਵਿੱਚ ਘੱਟ ਹੈ। ਇਹਦੇ ਬਾਰੇ ਆਪਾਂ ਕੀ ਕਰ ਰਹੇ ਹਾਂ? ਜਿਹੜੀ ਫੈਕਟਰੀ ਦੀ ਗੱਲ ਤੁਸੀਂ ਕੀਤੀ ਹੈ ਉੱਥੋਂ ਦੀ, ਜਿਹਦਾ ਚੀਫ ਮਿਨਿਸਟਰ ਨੇ ਕਿਹਾ ਕਿ ਇਹਨੂੰ ਬੰਦ ਕਰਾਂਗੇ, ਜ਼ੀਰੇ ਦੀ, ਉਹਦਾ ਪਾਣੀ ਵੀ ਸਤਲੁਜ ਦੇ ਵਿੱਚ ਜਾ ਰਿਹਾ ਹੈ। ਸੋ ਮੇਰਾ ਮਤਲਬ ਹੈ ਕਿ ਜਿੰਨਾ ਚਿਰ ਅਸੀਂ ਲੋਕ ਪੰਜਾਬ ਦੇ ਮਾਲਵੇ ਦੇ ਚੌਕਸ ਨਹੀਂ ਹੋਵਾਂਗੇ, ਤੇ ਸਾਡੇ ਵਿੱਚ ਜਿਹੜਾ ਕੈਂਸਰ ਫੈਲੀ ਜਾਂਦਾ ਹੈ, ਇਹ ਫੈਲਦਾ ਰਹੂਗਾ। ਇੱਕ ਟਰਾਈਡੈਂਟ ਫੈਕਟਰੀ ਵੀ ਲੱਗੀ ਹੈ, ਜਿਹਦੇ ਵੱਲੋਂ ਵੀ ਜਿਹੜਾ ਧਰਤੀ ਹੇਠਲਾ ਪਾਣੀ ਦੂਸ਼ਿਤ ਕੀਤਾ ਜਾ ਰਿਹਾ। ਕੀ ਇਸ ਕਿਸਮ ਦੀ ਕਾਰਵਾਈ ਉਹਦੇ ਖਿਲਾਫ ਵੀ ਹੋਣੀ ਚਾਹੀਦੀ ਹੈ? ਸਾਰਿਆਂ ਦੇ ਖਿਲਾਫ ਹੋਣੀ ਚਾਹੀਦੀ ਹੈ। ਪਿਛਲੀ ਪਾਰਲੀਮੈਂਟ ਦੇ ਵਿੱਚ ਮੈਂ ਕਿਹਾ ਸੀਗਾ, ਜਿਹੜੇ ਸਾਡੇ ਬਰਨਾਲੇ ਦੇ ਵਜ਼ੀਰ ਸਾਹਿਬ ਹੈ, ਕੀ ਨਾਮ ਉਹਨਾਂ ਦਾ, ਇਹ ਜਿਹੜਾ ਟਰਾਈਡੈਂਟ ਦੇ ਮਾਲਕ ਭੁੰਨਰ ਸਾਹਿਬ,
ਉਹਨਾਂ ਦੇ ਪਿੰਡ ਦੇ ਵਿੱਚੋਂ ਇਹ ਗੰਦਾ ਨਾਲਾ ਜਾਂਦਾ ਹੈ, ਜਿਹਦੇ ਵਿੱਚ ਟਾਈਡੈਂਟ ਦੀ ਸਾਰੀ ਜਿਹੜੀ ਤੇਜ਼ਾਬ ਹੈ। ਤੇ ਇਹ ਵਜ਼ੀਰ ਸਾਹਿਬ ਆਪਣਾ ਪਿੰਡ ਛੱਡ ਕੇ ਹੁਣ ਬਰਨਾਲੇ ਵਸਣ ਆ ਗਏ ਹੈ। ਤੇ ਜੇ ਵਜ਼ੀਰ ਆਪਣੇ ਪਿੰਡਾਂ ਨੂੰ ਛੱਡ ਕੇ ਬਰਨਾਲੇ ਆ ਰਹੇ ਹੈ ਤਾਂ ਫਿਰ ਮੇਰਾ ਮਤਲਬ ਵਜ਼ੀਰਾਂ ਨੂੰ ਸੋਚਣਾ ਚਾਹੀਦਾ ਹੈ ਕਿ ਅਸੀਂ ਤਾਂ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਜਿਹੜੇ ਬਾਕੀ ਰਹਿ ਗਏ ਇਸ ਜਿਹੜੀ ਨਾਲੀ ਜਾਂਦੀ ਹੈ ਉਹਨਾਂ ਦਾ ਕੀ ਬਣੂਗਾ। ਇੱਕ ਇਹਦੇ ਮਾਲਕ ਨੂੰ ਜੀ ਪੰਜਾਬ ਸਰਕਾਰ ਵੱਲੋਂ ਪਲੈਨਿੰਗ ਬੋਰਡ ਦਾ ਵਾਈਸ ਚੇਅਰਮੈਨ ਲਾ ਦਿੱਤਾ ਗਿਆ, ਜਿਹੜੇ ਟਰਾਈਡੈਂਟ ਦੇ ਮਾਲਕ ਨੂੰ। ਫਿਰ ਜਿਹਦੇ ਕੋਲੇ ਧਨ ਹੋਊਗਾ ਉਹਨੂੰ ਕੁਰਸੀ ਵੀ ਮਿਲੂਗੀ। ਆਮ ਪਾਰਟੀ ਹੈਗੀ ਹੈ, ਜਿਹੜੇ ਤੁਹਾਡੇ MP ਇਹਨਾਂ ਨੇ ਬਣਾਏ ਹੈ, ਕਿਸੇ ਨੂੰ ਪਤਾ ਕੌਣ ਹੈ ਉਹ? ਅਜਨਬੀ ਬੰਦਿਆਂ ਨੂੰ MP ਬਣਾਤਾ। ਉਹਨਾਂ ਦਾ ਕੋਈ ਲੈਣ ਦੇਣ ਨਹੀਂ ਹੈਗਾ ਲੋਕਾਂ ਦੇ ਨਾਲ। ਇੱਕ ਭਗਵੰਤ ਮਾਨ ਨੇ ਕਿਹਾ ਜੀ ਵੀ ਕੱਲ ਜਿਹੜਾ ਮੋਹਾਲੀ ਇੰਟਰਨੈਸ਼ਨਲ 에ਅਰਪੋਰਟ ਦਾ ਨਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਨਾਂ ਤੇ ਰੱਖਿਆ ਜਾਊਗਾ ਜੀ, ਉੱਥੇ ਉਹਨਾਂ ਦਾ ਬੁੱਤ ਵੀ ਲਾਇਆ ਜਾਊਗਾ। ਕਿੱਥੇ? ਮੋਹਾਲੀ ਜੀ, ਰੱਖਤਾ ਨਾਂ ਜੀ। ਹਾਂ, ਇਹਨੂੰ ਕਿਵੇਂ ਦੇਖਦੇ ਹੋ ਜੀ? ਇਹ ਆਮ ਪਾਰਟੀ ਨੇ ਵੀ ਇਹ ਨਾਂ ਲਾਇਆ ਤੇ ਸੈਂਟਰ ਦੇ ਵਜ਼ੀਰ ਆਜ਼ਮ ਮੋਦੀ ਸਾਹਿਬ ਨੇ ਵੀ ਕਿਹਾ ਕਿ ਇਸ ਹਵਾਈ ਅੱਡੇ ਦਾ ਨਾਂ ਹੋਊਗਾ ਭਗਤ ਸਿੰਘ ਇੰਟਰਨੈਸ਼ਨਲ 에ਅਰਪੋਰਟ। ਚਲੋ ਠੀਕ ਹੈ, ਪਰ ਹੁਣ ਹਵਾੜੇ ਦਾ ਜਿਹੜਾ ਇਹ 에ਅਰਪੋਰਟ ਬਣ ਰਿਹਾ ਹੈ, ਫਿਰ ਉਹਦਾ ਨਾਂ ਉਹ ਕਰਤਾਰ ਸਿੰਘ ਸਰਾਭਾ ਬੋਲ ਕੇ ਗਏ ਨੇ ਜੀ। ਹਾਂਜੀ, ਕੱਲ ਅਨਾਉਂਸ ਕਰਕੇ ਗਏ ਨੇ ਵੀ ਉਹਦਾ ਨਾਮ ਕਰਤਾਰ ਸਿੰਘ ਸਰਾਭਾ ਦੇ ਨਾਂ ਤੇ ਬਣਾਇਆ। ਨਹੀਂ, ਉਹਦਾ ਰੱਖਣਗੇ ਜਿੰਨੇ ਗਾਂਧੀ ਨੂੰ ਕੀਤਾ ਸੀ ਕਿ ਨੱਥੂਰਾਮ ਗੋਡਸੇ। ਇੱਕ ਭਗਤ ਸਿੰਘ ਦਾ ਹੋ ਜਾਊਗਾ, ਇੱਕ ਨੱਥੂਰਾਮ ਗੋਡਸੇ ਦਾ ਹੋ ਜਾਊਗਾ। ਠਿਕਰੀ ਵਾਲੇ ਦਾ ਕੋਈ ਨਹੀਂ ਜਾਣਦਾ ਹੈਗਾ ਇੱਥੇ। ਠੀਕ ਹੈ ਜੀ, ਠੀਕ ਹੈ ਸਰ, ਥੈਂਕ ਯੂ। ਆਓ ਸਰ। ਭਾਈ ਕਰ ਲਓ ਭਗਤ ਸਿੰਘ ਇੱਕ ਬਹੁਤ ਤਕੜੇ, ਸੂਝਵਾਨ, ਪੜ੍ਹੇ ਲਿਖੇ, ਚੰਗੇ ਕਿਸਾਨ, ਆਜ਼ਾਦੀ ਘੁਲਾਟੀਏ ਸੀਗੇ। ਆਜ਼ਾਦੀ ਕਿਸ ਨੂੰ ਮਿਲਣੀ ਹੈ? ਅੰਗਰੇਜ਼ਾਂ ਨੂੰ ਬਾਹਰ ਕਿਉਂ ਕੱਢਣਾ ਹੈ? ਉਸ ਤੋਂ ਬਾਅਦ ਹਿੰਦੁਸਤਾਨ ਦਾ ਕੀ ਨਕਸ਼ਾ ਹੋਊਗਾ? ਇਹਦੇ ਬਾਰੇ ਸਾਰਿਆਂ ਨੂੰ ਜ਼ਿਆਦਾ ਪਤਾ ਨਹੀਂ ਸੀ। ਸਰ ਸੇਵਾ ਸਿੰਘ ਨੂੰ ਪਤਾ ਸੀ ਕਿ ਜਦੋਂ ਅੰਗਰੇਜ਼ ਚਲਿਆ ਗਿਆ, ਇਹ ਜਮਹੂਰੀਅਤ ਦਾ ਦਿਨ ਹੈਗਾ। ਜਮਹੂਰੀਅਤ ਦੇ ਨਾਲ ਹੀ ਰਾਜ ਬਣਾਏ ਜਾਂਦੇ ਆ, ਤੇ ਉਹ ਚਾਹੁੰਦੇ ਸੀ ਕਿ ਸਿੱਖ ਕੌਮ ਨੂੰ, ਜਿੱਥੇ ਬਹੁ ਗਿਣਤੀ ਮੁਸਲਮਾਨ ਤੇ ਹਿੰਦੂ ਦੀ ਜ਼ਿਆਦਾ ਹੈ, ਉਹਨਾਂ ਨੂੰ ਤਾਂ ਆਪਣਾ ਕਿੱਤਾ ਮਿਲ ਜੂਗਾ, ਪਰ ਸਿੱਖ ਕਿੱਥੇ ਜਾਣਗੇ? ਮਹਾਰਾਜਾ ਭੁਪਿੰਦਰ ਸਿੰਘ, ਜਿਨ੍ਹਾਂ ਦੇ ਕੋਲੇ ਬਹੁਤ ਜ਼ਿਆਦਾ ਪਾਵਰ ਸੀਗੀ, ਉਹ ਇਹਨਾਂ ਦਾ ਫਾਇਦਾ ਲੈ ਕੇ ਅੰਗਰੇਜ਼ ਦੇ ਨਾਲ ਗੱਲ ਕਰ ਸਕਦੇ ਸੀ ਕਿ ਜੇ ਮੁਸਲਮਾਨਾਂ ਦਾ ਜਿਹਨੇ ਦਾ ਕੁਝ ਬਣ ਰਿਹਾ ਹੈ, ਨਹਿਰੂ ਗਾਂਧੀ ਦਾ ਬਣ ਰਿਹਾ ਹੈ, ਫਿਰ ਸਿੱਖਾਂ ਦਾ ਕੀ ਬਣੂਗਾ? ਇਹ ਗੱਲ ਸਾਡੇ ਆਜ਼ਾਦੀ ਘੁਲਾਟੀਆਂ ਨੇ ਨਹੀਂ ਕੀਤੀ ਹੈ। ਅੱਜ ਅਸੀਂ 100 ਸਾਲ ਸੈਂਟਰ ਕਹਿੰਦਾ ਕਿ ਅਸੀਂ ਨੇਤਾ ਜੀ ਸੁਭਾਸ਼ ਚੰਦਰ ਬੋਸ ਦਾ 100ਵਾਂ ਸਾਲ ਮਨਾਉਣਾ ਹੈ, ਪਰ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਨਹਿਰੂ ਤੇ ਗਾਂਧੀ ਨੇ ਸੁਭਾਸ਼ ਚੰਦਰ ਬੋਸ ਜੀ ਨੂੰ ਤਾਨਾਸ਼ਾਹੀ ਹਿਟਲਰ ਦੇ ਨਾਲ ਮਿਲਾਤਾ ਸੀਗਾ, ਜਰਮਨ ਦੇ ਨਾਲ, ਇਟਲੀ ਦੇ ਤਾਨਾਸ਼ਾਹ ਮੁਸਲੀਨੀ ਦੇ ਨਾਲ, ਤੇ ਜਾਪਾਨ ਦੇ ਤਾਨਾਸ਼ਾਹ ਟੋਜੋ ਦੇ ਨਾਲ। ਤੇ ਨੇਤਾ ਜੀ ਜਾ ਕੇ ਜਾਪਾਨ ਦੇ ਨਾਲ ਰਲ ਗਏ ਸੀਗੇ।
1942 ਦੇ ਵਿੱਚ ਜਾਪਾਨ ਨੇ ਐਂਡੇਮਾਨ ਆਈਲੈਂਡਸ ਫਤਿਹ ਕਰਤਾ ਸੀ, ਜਿੱਥੇ ਸਾਡਾ ਕਾਲਾ ਪਾਣੀ ਸੀ, ਜਿੱਥੇ ਸਾਡੇ ਆਜ਼ਾਦੀ ਦੇ ਘੁਲਾਟੀਏ ਬੱਬਰ ਤੇ ਬਾਬੇ ਕਾਲਾ ਪਾਣੀ ਦੇ ਵਿੱਚ ਬੰਦ ਸੀਗੇ। ਪਰ ਸੁਭਾਸ਼ ਚੰਦਰ ਬੋਸ ਦਾ 100 ਤੇ 20 ਸਾਲ ਹੋਰ ਮਨਾ ਲਓ। ਉਹ ਮੈਂ ਪੁੱਛਦਾ ਕਿ ਜਦੋਂ ਤੁਸੀਂ ਜਾਪਾਨੀਆਂ ਦੇ ਨਾਲ ਰਲ ਕੇ ਕਾਲਾ ਪਾਣੀ ਦੇ ਉੱਤੇ ਕਬਜ਼ਾ ਕਰ ਲਿਆ ਸੀ, ਫਿਰ ਜਿਹੜੇ ਗਦਰੀ ਬਾਬੇ ਸੀਗੇ, ਬੱਬਰ ਸੀਗੇ, ਉਹ ਤੁਸੀਂ ਕਿਉਂ ਨਹੀਂ ਛਡਾਏ ਹੈਗੇ? ਹੁਣ ਸੁਭਾਸ਼ ਚੰਦਰ ਬੋਸ ਦਾ ਬੁੱਤ ਅੰਮ੍ਰਿਤਸਰ ਪਹਾੜੀ ਦੇ ਉੱਤੇ ਹੈ ਤੇ ਥੱਲੇ ਉਤਰਦੇ ਆ ਤੇ ਦਰਬਾਰ ਸਾਹਿਬ ਹੈ। ਕਿਸੇ ਨੂੰ ਨਹੀਂ ਸੁਝਿਆ ਕਿ ਸੁਭਾਸ਼ ਚੰਦਰ ਬੋਸ ਨੇ ਤਾਂ ਜਿਹੜੇ ਕਾਲਾ ਪਾਣੀ ਦੇ ਵਿੱਚ ਬੱਬਰ ਗਦਰੀ ਬਾਬੇ ਉਹ ਕਿਉਂ ਨਹੀਂ ਛਡਾਏ? ਉਹਦਾ ਸਵਾਲ ਅਸੀਂ ਪੁੱਛਦੇ ਹਾਂ ਕਿ ਕਿਉਂ ਨਹੀਂ ਛਡਾਏ ਹੈ। ਤੇ ਸਾਧ ਸੇਵਾ ਸਿੰਘ ਇੱਕ ਇਹੋ ਜਿਹੀ ਸ਼ਖਸੀਅਤ ਸੀਗੇ ਜਿਹੜੇ ਸਿੱਖਾਂ ਦੇ ਲਈ ਅਲੱਗਾ ਆਪਣਾ ਕਿੱਤਾ ਮੰਗਦੇ ਸੀਗੇ। ਔਰ ਸਾਨੂੰ ਬੜਾ ਅਫਸੋਸ ਹੈ ਕਿ ਇਹਨਾਂ ਨੂੰ ਟੌਰਚਰ ਕੀਤਾ ਗਿਆ, ਪਰ ਇਹਨਾਂ ਨੇ ਹਾਰ ਕਦੇ ਮੰਨੀ ਨਹੀਂ ਔਰ ਬਿਲਕੁਲ ਆਪਣੀ ਜ਼ਿੰਦਗੀ ਨੂੰ ਫਤਿਹ ਕਰਕੇ ਗਏ ਹੈ। ਤੇ ਅਸੀਂ ਪਾਰਟੀ MP ਲੈਡ ਫੰਡ ਦੇ ਵਿੱਚੋਂ ਇਹਨਾਂ ਦੇ ਲਈ ਅਜਾਇਬ ਘਰ ਬਣਾਉਣਾ ਚਾਹੁੰਦੀ ਹੈ। ਪਰ ਜਿਹੜਾ ਕੈਨੇਡਾ ਦਾ ਬੜਾ ਮਸ਼ਹੂਰ ਸਿੱਖ ਸਿਆਸਤਦਾਨ, ਉਹ ਵੀ ਇਸੇ ਪਿੰਡ ਦਾ ਹੈ, ਉਹਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਤੂੰ ਵੀ ਕੁਛ ਕੈਨੇਡਾ ਦੀ ਸਰਕਾਰ ਵੱਲੋਂ, ਆਪਣੀ ਪਾਰਟੀ ਵੱਲੋਂ ਇੱਥੇ ਕੁਛ ਚਿੰਨ੍ਹ ਲਾ ਕੇ ਜਾ ਕਿ ਕੈਨੇਡਾ ਦੇ ਸਿੱਖਾਂ ਨੇ ਸਾਧ ਸੇਵਾ ਸਿੰਘ ਦੇ ਲਈ ਕੀ ਕੀਤਾ। ਅੱਛਾ, ਜਿਹੜਾ ਸਰਦਾਰ ਸਾਹਿਬ ਭਾਈ ਅਮਰਪਾਲ ਸਿੰਘ ਦੇ ਸਾਥੀ ਨੂੰ ਕੱਲ੍ਹ ਜਿਹੜਾ ਅਰੈਸਟ ਕੀਤਾ ਗਿਆ ਹੈਗਾ ਅਸਲੇ ਦੇ ਮਾਮਲੇ ਦੇ ਵਿੱਚ, ਕਹਿਣਾ ਚਾਹੁੰਦਾ। ਇਹ ਸਰਕਾਰ ਸਿੱਖਾਂ ਨੂੰ ਡਰਾਉਣਾ ਚਾਹੁੰਦੀ ਹੈ ਤੇ ਸਿੱਖ ਕਦੇ ਡਰਦੇ ਨਹੀਂ ਹੁੰਦੇ ਹੈਗੇ ਤੇ ਇਹਦੇ ਨਾਲ ਕਾਫੀ ਮਾਹੌਲ ਵਿਗੜੂਗਾ, ਚੰਗਾ ਨਹੀਂ ਹੋਣਾ ਹੈਗਾ। ਤੇ ਵੈਸੇ ਆਪਾਂ ਨੂੰ ਫੋਕੀ ਗੋਲੀ ਨਹੀਂ ਚਲਾਉਣੀ ਚਾਹੀਦੀ। ਫੋਕੀ ਗੋਲੀ ਸਿੱਖ ਨਹੀਂ ਕਦੇ ਚਲਾਉਂਦਾ ਹੈ। ਸਿੱਖ ਦੀ ਗੋਲੀ ਜਾਂਦੀ ਹੈ ਨਿਸ਼ਾਨੇ ਤੇ, ਠੀਕ ਹੈ, ਗੋਲੀ ਨੂੰ ਐ ਜ਼ਾਇਆ ਨਹੀਂ ਕਰੀਦਾ ਹੁੰਦਾ। ਅੱਛਾ, ਇੱਕ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚਾ ਲੱਗਿਆ ਹੋਇਆ, ਉਸ ਮੋਰਚੇ ਦੇ ਵਿੱਚ ਹਰਜਿੰਦਰ ਸਿੰਘ ਧਾਮੀ SGPC ਦੇ ਪ੍ਰਧਾਨ ਵੀ ਗਏ ਸੀ। ਉਹਨਾਂ ਵੱਲੋਂ ਬਾਅਦ ਦੇ ਵਿੱਚ ਇਹ ਇਲਜ਼ਾਮ ਲਾਇਆ ਗਿਆ ਕਿ ਮੇਰੇ ਤੇ ਹਮਲਾ ਕੀਤਾ ਗਿਆ, ਉੱਥੇ ਧਰਨਾਕਾਰੀਆਂ ਵੱਲੋਂ ਜਲੀਲ ਕੀਤਾ ਗਿਆ। ਇਸ ਮਾਮਲੇ ਨੂੰ ਕਿਵੇਂ ਦੇਖਦੇ ਹੋ, ਜਿਹੜਾ ਇਹ ਵਿਵਾਦ ਖੜਾ ਹੋਇਆ? ਦੇਖੋ, ਇਹ ਜਿਹੜੇ ਲੋਕ ਹੈ, ਇਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਕਹਿੰਦੇ ਸੀਗੇ ਕਿ ਤੇਰੇ ਨਾਲ ਅਸੀਂ ਸ਼ਹੀਦ ਹੋਵਾਂਗੇ। ਤੇ ਸੰਤ ਜਰਨੈਲ ਸਿੰਘ ਦੀ ਅੱਖਾਂ ਮੀਟਣ ਦੀ ਦੇਰ ਹੈ ਤੇ ਜਿਨ੍ਹਾਂ ਦੇ ਨਾਲ ਇਹ ਜਾ ਰਲੇ ਹੈ, ਉਹਨਾਂ ਨੇ ਤਾਂ ਇੰਦਰਾ ਗਾਂਧੀ ਤੇ BJP ਦੇ ਨਾਲ ਮਿਲ ਕੇ ਮਿਲਟਰੀ ਹਮਲਾ ਕਰਾਇਆ ਹੈ ਇਹ ਦਰਬਾਰ ਸਾਹਿਬ ਦੇ ਉੱਤੇ। ਤੇ ਫਿਰ ਜਿਨ੍ਹਾਂ ਨੇ ਅੱਗੇ ਲਾਇਆ ਸੀ ਲੋਕਾਂ ਨੂੰ, ਉਹ ਸਰਕਾਰ ਦੇ ਨਾਲ ਜਾ ਕੇ ਫਾਇਦੇ ਲੈ ਲੈਣ ਤੇ ਮਹਾਲੀ ਦੇ ਮੈਦਾਨ ਦੇ ਵਿੱਚ ਇਹ ਜਿਹੜੇ ਲੋਕ ਸੰਤਾਂ ਦੀ ਗੱਲ ਕਰਦੇ ਸੀਗੇ, ਇਹ ਹੁਣ ਨੰਗੇ ਹੋ ਗਏ ਆ। ਇਹ ਨੰਗੇ ਨਹੀਂ ਸੀ ਹੁੰਦੇ, ਇਹ ਵਿੱਚ ਹੀ ਸਾਡੇ ਭੱਜੇ ਫਿਰਦੇ ਸੀਗੇ। ਹੁਣ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਿਹੜੇ ਲੋਕ ਹੈਗੇ ਆ ਜਿਹੜੇ ਸਿੱਖ ਸੋਚ ਤੋਂ ਦੂਰ ਹੋ ਕੇ BJP RSS ਤੇ ਹਿੰਦੂਤਵ ਦੀ ਸੋਚ ਇਹਨਾਂ ਨੇ ਹਾਸਲ ਕਰ ਲਈ ਹੈ। ਅੱਛਾ, SGPC ਦੀ ਇਲੈਕਸ਼ਨ ਲੰਬੇ ਸਮੇਂ ਤੋਂ ਤੁਸੀਂ ਮੰਗ ਕਰਦੇ ਹੋ ਔਰ ਹਜੇ ਵੀ ਜਿਹੜਾ ਉਹਦਾ ਫੈਸਲਾ ਨਹੀਂ ਲਿਆ ਜਾ ਰਿਹਾ, ਕੀ ਤਿਆਰੀ ਹੈ ਉਹਦੇ ਲਈ, ਜਾਂ ਕੀ ਜਿਹੜੇ ਮੰਗ ਵੀ ਕੋਈ ਜਾਂ ਸੰਸਦ ਦੇ ਵਿੱਚ ਇਹਦੀ ਗੱਲ ਵੀ ਚੱਕੀ? ਸਾਡੀ ਪਾਰਟੀ ਨੇ ਪਾਰਲੀਮੈਂਟ ਦੇ ਵਿੱਚ ਵੀ ਕਿਹਾ ਕਿ SGPC ਦੇ ਇਲੈਕਸ਼ਨਸ ਕਰਾਓ। 11 ਸਾਲ ਹੋ ਗਏ ਇਲੈਕਸ਼ਨ ਨਹੀਂ ਕਰ ਰਹੇ। ਆਪਣੀ ਬਹੁ ਗਿਣਤੀ ਦੀ ਪਾਰਲੀਮੈਂਟ ਹੈਗੀ ਹੈ ਦਿੱਲੀ ਦੇ ਵਿੱਚ,
ਜੇ ਉਹਦੇ 5 ਸਾਲ ਦੇ ਅੰਦਰ ਅੰਦਰ ਇਲੈਕਸ਼ਨ ਨਾ ਹੋਣ ਪਾਰਲੀਮੈਂਟ ਦੇ ਤੇ ਇੱਥੇ ਦਾ ਸਾਰਾ ਰੌਲਾ ਪੈ ਜਾਊਗਾ। ਤੇ ਸਿੱਖਾਂ ਦੀ ਜਿਹੜੀ ਪਾਰਲੀਮੈਂਟ ਕਾਨੂੰਨ ਦੇ ਰਾਹੀਂ ਸਥਾਪਿਤ 1925 ਦੇ ਵਿੱਚ ਕੀਤੀ ਗਈ ਹੈ, ਉਹਦੇ ਇਲੈਕਸ਼ਨ ਹਿੰਦੂਤਵਾਦੀ ਸਰਕਾਰ ਸੈਂਟਰ ਕਿਉਂ ਨਹੀਂ ਕਰਾ ਰਹੀ? ਅੱਛਾ, ਇੱਕ ਸ਼ਰਾਬ ਫੈਕਟਰੀ ਲੱਗੀ ਹੋਈ ਸੀ ਜਿਹੜਾ ਉਹਨੂੰ ਜਿਹੜਾ ਬੰਦ ਕਰਨ ਦਾ ਫੈਸਲਾ ਲਿਆ ਗਿਆ। ਲੰਬੇ ਸਮੇਂ ਤੋਂ ਲੋਕ ਹੈ ਜਿਹੜੇ ਸੰਘਰਸ਼ ਵੀ ਕਰਦੇ ਨੇ, ਉਸ ਫੈਸਲੇ ਨੂੰ ਕਿਵੇਂ ਦੇਖਦਾ ਸਰਕਾਰ? ਜਿਹੜੇ ਆਪਣੇ ਸਿੰਘ ਸੰਘਰਸ਼ ਕਰ ਰਹੇ ਸੀਗੇ ਉਹਨਾਂ ਦੇ ਅੱਗੇ ਝੁਕਣਾ ਪਿਆ, ਪਰ ਤੁਹਾਨੂੰ ਪਤਾ ਨਹੀਂ ਕਿ ਜਿਹੜਾ ਯੂਰੇਨੀਅਮ ਹੈ ਇਹਦੀ ਇਨਰਿਚਮੈਂਟ ਪਲਾਂਟ ਸਤਲੁਜ ਦੇ ਉੱਤੇ ਕਿਤੇ ਲੱਗੀ ਹੋਈ ਹੈ ਜਿਹਦਾ ਸਾਨੂੰ ਪਤਾ ਨਹੀਂ। ਜਾਂ ਤਾਂ ਚੀਨ ਨੇ ਆਪਣੇ ਇਲਾਕੇ 'ਚ ਲਾਈ ਹੈ ਜਾਂ ਇੰਡੀਆ ਨੇ ਆਪਣੇ ਇਲਾਕੇ 'ਚ ਲਾਈ ਹੈ। ਇਹ ਯੂਰੇਨੀਅਮ ਦਾ ਇਨਰਿਚਮੈਂਟ ਪਲਾਂਟ ਦਾ ਜਿਹੜਾ ਗੰਦਾ ਪਾਣੀ ਹੈ ਉਹ ਸਾਡੇ ਸਤਲੁਜ ਦਰਿਆ ਦੇ ਵਿੱਚ ਜਾ ਰਿਹਾ ਹੈ। ਫਿਰ ਜਿਹੜੀ ਨੰਗਲ ਫਰਟੀਲਾਈਜ਼ਰ ਫੈਕਟਰੀ ਹੈ ਉੱਥੇ ਜਿਹੜਾ ਨਿਊਕਲੀਅਰ ਪਰਮਾਣੂ ਹਥਿਆਰਾਂ ਦੇ ਲਈ ਹਥਿਆਰ ਤਿਆਰ ਹੁੰਦੇ ਹੈ, ਉੱਥੇ ਹੈਵੀ ਵਾਟਰ ਪਲਾਂਟ ਹੈ, ਉਹਦਾ ਵੀ ਗੰਦਾ ਪਾਣੀ ਸਤਲੁਜ ਦੇ ਵਿੱਚ ਜਾ ਰਿਹਾ ਹੈ। ਇਸ ਕਰਕੇ ਸਤਲੁਜ ਠਹਿਰ ਜਾ ਯਾਰ, ਇਸ ਕਰਕੇ ਸਤਲੁਜ ਦਾ ਪਾਣੀ ਸਾਰੇ ਮਾਲਵੇ 'ਚ ਆਉਂਦਾ ਹੈ। ਇਸ ਕਰਕੇ ਮਾਲਵੇ ਦੇ ਵਿੱਚ ਕੈਂਸਰ ਜ਼ਿਆਦਾ ਹੋ ਰਿਹਾ ਹੈ, ਪਰ ਮਾਝੇ ਦੇ ਵਿੱਚ ਤੇ ਦੁਆਬੇ ਦੇ ਵਿੱਚ ਘੱਟ ਹੈ। ਇਹਦੇ ਬਾਰੇ ਆਪਾਂ ਕੀ ਕਰ ਰਹੇ ਹਾਂ? ਜਿਹੜੀ ਫੈਕਟਰੀ ਦੀ ਗੱਲ ਤੁਸੀਂ ਕੀਤੀ ਹੈ ਉੱਥੋਂ ਦੀ, ਜਿਹਦਾ ਚੀਫ ਮਿਨਿਸਟਰ ਨੇ ਕਿਹਾ ਕਿ ਇਹਨੂੰ ਬੰਦ ਕਰਾਂਗੇ ਜ਼ੀਰੇ ਦੀ, ਉਹਦਾ ਪਾਣੀ ਵੀ ਸਤਲੁਜ ਦੇ ਵਿੱਚ ਜਾ ਰਿਹਾ ਹੈ। ਸੋ ਮੇਰਾ ਮਤਲਬ ਹੈ ਕਿ ਜਿੰਨਾ ਚਿਰ ਅਸੀਂ ਲੋਕ ਪੰਜਾਬ ਦੇ ਮਾਲਵੇ ਦੇ ਚੌਕਸ ਨਹੀਂ ਹੋਵਾਂਗੇ ਤੇ ਸਾਡੇ ਵਿੱਚ ਜਿਹੜਾ ਕੈਂਸਰ ਫੈਲੀ ਜਾਂਦਾ ਹੈ ਇਹ ਫੈਲਦਾ ਰਹੂਗਾ। ਇੱਕ ਟਰਾਈਡੈਂਟ ਫੈਕਟਰੀ ਵੀ ਲੱਗੀ ਹੈ ਜਿਹਦੇ ਵੱਲੋਂ ਵੀ ਜਿਹੜਾ ਧਰਤੀ ਹੇਠਲਾ ਪਾਣੀ ਦੂਸ਼ਿਤ ਕੀਤਾ ਜਾ ਰਿਹਾ, ਕੀ ਇਸ ਕਿਸਮ ਦੀ ਕਾਰਵਾਈ ਉਹਦੇ ਖਿਲਾਫ ਵੀ ਹੋਣੀ ਚਾਹੀਦੀ ਹੈ? ਸਾਰਿਆਂ ਦੇ ਖਿਲਾਫ ਹੋਣੀ ਚਾਹੀਦੀ ਹੈ। ਪਿਛਲੀ ਪਾਰਲੀਮੈਂਟ ਦੇ ਵਿੱਚ ਮੈਂ ਕਿਹਾ ਸੀਗਾ ਜਿਹੜੇ ਸਾਡੇ ਬਰਨਾਲੇ ਦੇ ਵਜ਼ੀਰ ਸਾਹਿਬ ਹੈ, ਕੀ ਨਾਮ ਉਹਨਾਂ ਦਾ, ਇਹ ਜਿਹੜਾ ਟਰਾਈਡੈਂਟ ਦੇ ਮਾਲਕ ਭੁੰਨਰ ਸਾਹਿਬ, ਉਹਨਾਂ ਦੇ ਪਿੰਡ ਦੇ ਵਿੱਚੋਂ ਇਹ ਗੰਦਾ ਨਾਲਾ ਜਾਂਦਾ ਹੈ ਜਿਹਦੇ ਵਿੱਚ ਟਰਾਈਡੈਂਟ ਦੀ ਸਾਰੀ ਜਿਹੜੀ ਤੇਜ਼ਾਬ ਹੈ। ਤੇ ਇਹ ਵਜ਼ੀਰ ਸਾਹਿਬ ਆਪਣਾ ਪਿੰਡ ਛੱਡ ਕੇ ਹੁਣ ਬਰਨਾਲੇ ਵਸਣ ਆ ਗਏ ਹੈ। ਤੇ ਜੇ ਵਜ਼ੀਰ ਆਪਣੇ ਪਿੰਡਾਂ ਨੂੰ ਛੱਡ ਕੇ ਬਰਨਾਲੇ ਆ ਰਹੇ ਹੈ ਤਾਂ ਫਿਰ ਮੇਰਾ ਮਤਲਬ ਵਜ਼ੀਰਾਂ ਨੂੰ ਸੋਚਣਾ ਚਾਹੀਦਾ ਹੈ ਕਿ ਅਸੀਂ ਤਾਂ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਜਿਹੜੇ ਬਾਕੀ ਰਹਿ ਗਏ ਇਸ ਜਿਹੜੀ ਨਾਲੀ ਜਾਂਦੀ ਹੈ ਉਹਨਾਂ ਦਾ ਕੀ ਬਣੂਗਾ? ਇੱਕ ਇਹਦੇ ਮਾਲਕ ਨੂੰ ਜੀ ਪੰਜਾਬ ਸਰਕਾਰ ਵੱਲੋਂ ਪਲੈਨਿੰਗ ਬੋਰਡ ਦਾ ਵਾਈਸ ਚੇਅਰਮੈਨ ਲਾ ਦਿੱਤਾ ਗਿਆ, ਜੇ ਟਰਾਈਡੈਂਟ ਦੇ ਮਾਲਕ ਨੂੰ। ਫਿਰ ਜਿਹਦੇ ਕੋਲੇ ਧਨ ਹੋਊਗਾ ਉਹਨੂੰ ਕੁਰਸੀ ਵੀ ਮਿਲੂਗੀ। ਆਮ ਪਾਰਟੀ ਹੈਗੀ ਹੈ, ਜਿਹੜੇ ਤੁਹਾਡੇ MP ਇਹਨਾਂ ਨੇ ਬਣਾਏ ਹੈ, ਕਿਸੇ ਨੂੰ ਪਤਾ ਕੌਣ ਹੈ? ਉਹ ਅਜਨਬੀ ਬੰਦਿਆਂ ਨੂੰ MP ਬਣਾਤਾ ਹੈ। ਉਹਨਾਂ ਦਾ ਕੋਈ ਲੈਣ ਦੇਣ ਨਹੀਂ ਹੈਗਾ ਲੋਕਾਂ ਦੇ ਨਾਲ। ਇੱਕ ਭਗਵੰਤ ਮਾਨ ਨੇ ਕਿਹਾ ਜੀ ਵੀ ਕੱਲ ਜਿਹੜਾ ਮੋਹਾਲੀ ਇੰਟਰਨੈਸ਼ਨਲ 에ਅਰਪੋਰਟ ਦਾ ਨਾਂ ਸ਼ਹੀਦ ਦੇ ਆਜ਼ਮ ਸਰਦਾਰ ਭਗਤ ਸਿੰਘ ਦੇ ਨਾਂ ਤੇ ਰੱਖਿਆ ਜਾਊਗਾ ਜੀ, ਉੱਥੇ ਉਹਨਾਂ ਦਾ ਬੁੱਤ ਵੀ ਲਾਇਆ ਜਾਊਗਾ। ਕਿੱਥੇ? ਮੋਹਾਲੀ ਜੀ, ਰੱਖਤਾ ਨਾਂ ਜੀ। ਹਾਂ, ਇਹਨੂੰ ਕਿਵੇਂ ਦੇਖਦੇ ਹੋ ਜੀ? ਇਹ ਆਮ ਪਾਰਟੀ ਨੇ ਵੀ ਇਹ ਨਾਂ ਲਾਇਆ ਤੇ ਸੈਂਟਰ ਦੇ ਵਜ਼ੀਰ ਆਜ਼ਮ ਮੋਦੀ ਸਾਹਿਬ ਨੇ ਵੀ ਕਿਹਾ ਕਿ ਇਸ ਹਵਾਈ ਅੱਡੇ ਦਾ ਨਾਂ ਹੋਊਗਾ ਭਗਤ ਸਿੰਘ ਇੰਟਰਨੈਸ਼ਨਲ 에ਅਰਪੋਰਟ। ਚਲੋ ਠੀਕ ਹੈ, ਪਰ ਹੁਣ ਹਵਾੜੇ ਦਾ ਜਿਹੜਾ ਇਹ 에ਅਰਪੋਰਟ ਬਣ ਰਿਹਾ ਹੈ ਫਿਰ ਉਹਦਾ ਨਾਂ ਕਰਤਾਰ ਸਿੰਘ ਸਰਾਭਾ ਬੋਲ ਕੇ ਗਏ ਨੇ ਜੀ। ਹਾਂਜੀ, ਕੱਲ ਅਨਾਉਂਸ ਕਰਕੇ ਗਏ ਨੇ ਵੀ ਉਹਦਾ ਨਾਮ ਕਰਤਾਰ ਸਿੰਘ ਸਰਾਭਾ ਦੇ ਨਾਂ ਤੇ ਬਣਾਇਆ। ਨਹੀਂ, ਉਹਦਾ ਰੱਖਣਗੇ ਜਿੰਨੇ ਗਾਂਧੀ ਨੂੰ ਕੀਤਾ ਸੀ ਕਿ ਨੱਥੂ ਰਾਮ ਗੋਡਸੇ। ਇੱਕ ਭਗਤ ਸਿੰਘ ਦਾ ਹੋ ਜਾਊਗਾ, ਇੱਕ ਨੱਥੂ ਰਾਮ ਗੋਡਸੇ ਦਾ ਹੋ ਜਾਊਗਾ। ਠਿਕਰੀ ਵਾਲੇ ਦਾ ਕੋਈ ਨਹੀਂ ਜਾਣਦਾ ਹੈਗਾ ਇੱਥੇ। ਠੀਕ ਹੈ ਜੀ, ਆਓ ਸਰ। ਉਹ ਭਾਈ ਕਰ ਲਓ। ਭਗਤ ਸਿੰਘ ਇੱਕ ਬਹੁਤ ਤਕੜੇ ਸੂਝਵਾਨ
ਪੜ੍ਹੇ ਲਿਖੇ ਚੰਗੇ ਕਿਸਾਨ ਆਜ਼ਾਦੀ ਘੁਲਾਟੀਏ ਸੀਗੇ। ਆਜ਼ਾਦੀ ਕਿਸ ਨੂੰ ਮਿਲਣੀ ਹੈ, ਅੰਗਰੇਜ਼ਾਂ ਨੂੰ ਬਾਹਰ ਕਿਉਂ ਕੱਢਣਾ ਹੈ, ਉਸ ਤੋਂ ਬਾਅਦ ਹਿੰਦੁਸਤਾਨ ਦਾ ਕੀ ਨਕਸ਼ਾ ਹੋਊਗਾ, ਇਹਦੇ ਬਾਰੇ ਸਾਰਿਆਂ ਨੂੰ ਜ਼ਿਆਦਾ ਪਤਾ ਨਹੀਂ ਸੀ। ਸਰ ਸੇਵਾ ਸਿੰਘ ਨੂੰ ਪਤਾ ਸੀ ਕਿ ਜਦੋਂ ਅੰਗਰੇਜ਼ ਚਲਿਆ ਗਿਆ, ਇਹ ਜਮਹੂਰੀਅਤ ਦਾ ਦਿਨ ਹੈਗਾ। ਜਮਹੂਰੀਅਤ ਦੇ ਨਾਲ ਹੀ ਰਾਜ ਬਣਾਏ ਜਾਂਦੇ ਆ, ਤੇ ਉਹ ਚਾਹੁੰਦੇ ਸੀ ਕਿ ਸਿੱਖ ਕੌਮ ਨੂੰ, ਜਿੱਥੇ ਬਹੁਤ ਗਿਣਤੀ ਮੁਸਲਮਾਨ ਤੇ ਹਿੰਦੂ ਦੀ ਜ਼ਿਆਦਾ ਹੈ, ਉਹਨਾਂ ਨੂੰ ਤਾਂ ਆਪਣਾ ਕਿੱਤਾ ਮਿਲ ਜਾਊਗਾ, ਪਰ ਸਿੱਖ ਕਿੱਥੇ ਜਾਣਗੇ। ਮਹਾਰਾਜਾ ਭੁਪਿੰਦਰ ਸਿੰਘ, ਜਿਨ੍ਹਾਂ ਦੇ ਕੋਲੇ ਬਹੁਤ ਜ਼ਿਆਦਾ ਪਾਵਰ ਸੀਗੀ, ਉਹ ਇਹਨਾਂ ਦਾ ਫਾਇਦਾ ਲੈ ਕੇ ਅੰਗਰੇਜ਼ ਦੇ ਨਾਲ ਗੱਲ ਕਰ ਸਕਦੇ ਸੀ ਕਿ ਜੇ ਮੁਸਲਮਾਨਾਂ ਦਾ ਜਿਹਨੇ ਦਾ ਕੁਝ ਬਣ ਰਿਹਾ ਹੈ, ਨਹਿਰੂ ਗਾਂਧੀ ਦਾ ਬਣ ਰਿਹਾ ਹੈ, ਫਿਰ ਸਿੱਖਾਂ ਦਾ ਕੀ ਬਣੂਗਾ। ਇਹ ਗੱਲ ਸਾਡੇ ਆਜ਼ਾਦੀ ਘੁਲਾਟੀਆਂ ਨੇ ਨਹੀਂ ਕੀਤੀ ਹੈ। ਅੱਜ ਅਸੀਂ 100 ਸਾਲ ਸੈਂਟਰ ਕਹਿੰਦਾ ਕਿ ਅਸੀਂ ਨੇਤਾ ਜੀ ਸੁਭਾਸ਼ ਚੰਦਰ ਬੋਸ ਦਾ 100ਵਾਂ ਸਾਲ ਮਨਾਉਣਾ ਹੈ, ਪਰ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਨਹਿਰੂ ਤੇ ਗਾਂਧੀ ਨੇ ਸੁਭਾਸ਼ ਚੰਦਰ ਬੋਸ ਜੀ ਨੂੰ ਤਾਨਾਸ਼ਾਹੀ ਹਿਟਲਰ ਦੇ ਨਾਲ ਮਿਲਾਤਾ ਸੀਗਾ, ਜਰਮਨ ਦੇ ਨਾਲ, ਇਟਲੀ ਦੇ ਤਾਨਾਸ਼ਾਹ ਮੁਸੋਲਿਨੀ ਦੇ ਨਾਲ, ਤੇ ਜਾਪਾਨ ਦੇ ਤਾਨਾਸ਼ਾਹ ਟੋਜੋ ਦੇ ਨਾਲ। ਤੇ ਨੇਤਾ ਜੀ ਜਾ ਕੇ ਜਾਪਾਨ ਦੇ ਨਾਲ ਰਲ ਗਏ ਸੀਗੇ। 1942 ਦੇ ਵਿੱਚ ਜਾਪਾਨ ਨੇ ਐਂਡੇਮਾਨ ਆਈਲੈਂਡਸ ਫਤਿਹ ਕਰਤਾ ਸੀ, ਜਿੱਥੇ ਸਾਡਾ ਕਾਲਾ ਪਾਣੀ ਸੀ, ਜਿੱਥੇ ਸਾਡੇ ਆਜ਼ਾਦੀ ਦੇ ਘੁਲਾਟੀਏ ਬੱਬਰ ਤੇ ਬਾਬੇ ਕਾਲਾ ਪਾਣੀ ਦੇ ਵਿੱਚ ਬੰਦ ਸੀਗੇ। ਪਰ ਸੁਭਾਸ਼ ਚੰਦਰ ਬੋਸ ਦਾ 100 ਤੇ 20 ਸਾਲ ਹੋਰ ਮਨਾ ਲਓ। ਉਹ ਮੈਂ ਪੁੱਛਦਾ ਕਿ ਜਦੋਂ ਤੁਸੀਂ ਜਾਪਾਨੀਆਂ ਦੇ ਨਾਲ ਰਲ ਕੇ ਕਾਲਾ ਪਾਣੀ ਦੇ ਉੱਤੇ ਕਬਜ਼ਾ ਕਰ ਲਿਆ ਸੀ, ਫਿਰ ਜਿਹੜੇ ਗਦਰੀ ਬਾਬੇ ਸੀਗੇ, ਬੱਬਰ ਸੀਗੇ, ਉਹ ਤੁਸੀਂ ਕਿਉਂ ਨਹੀਂ ਛਡਾਏ ਹੈਗੇ। ਹੁਣ ਸੁਭਾਸ਼ ਚੰਦਰ ਬੋਸ ਦਾ ਬੁੱਤ ਅੰਮ੍ਰਿਤਸਰ ਪਹਾੜੀ ਦੇ ਉੱਤੇ ਹੈ, ਤੇ ਥੱਲੇ ਉਤਰਦੇ ਆ ਤੇ ਦਰਬਾਰ ਸਾਹਿਬ ਹੈ। ਕਿਸੇ ਨੂੰ ਨਹੀਂ ਸੁਝਿਆ ਕਿ ਸੁਭਾਸ਼ ਚੰਦਰ ਬੋਸ ਨੇ ਤਾਂ ਜਿਹੜੇ ਕਾਲਾ ਪਾਣੀ ਦੇ ਵਿੱਚ ਬੱਬਰ ਗਦਰੀ ਬਾਬੇ, ਉਹ ਕਿਉਂ ਨਹੀਂ ਛਡਾਏ। ਉਹਦਾ ਸਵਾਲ ਅਸੀਂ ਪੁੱਛਦੇ ਹਾਂ ਕਿ ਕਿਉਂ ਨਹੀਂ ਛਡਾਏ ਹੈ। ਤੇ ਸਾਧ ਸੇਵਾ ਸਿੰਘ ਇੱਕ ਇਹੋ ਜਿਹੀ ਸ਼ਖਸੀਅਤ ਸੀਗੇ ਜਿਹੜੇ ਸਿੱਖਾਂ ਦੇ ਲਈ ਅਲੱਗਾ ਆਪਣਾ ਕਿੱਤਾ ਮੰਗਦੇ ਸੀਗੇ, ਔਰ ਸਾਨੂੰ ਬੜਾ ਅਫਸੋਸ ਹੈ ਕਿ ਇਹਨਾਂ ਨੂੰ ਟੌਰਚਰ ਕੀਤਾ ਗਿਆ, ਪਰ ਇਹਨਾਂ ਨੇ ਹਾਰ ਕਦੇ ਮੰਨੀ ਨਹੀਂ, ਔਰ ਬਿਲਕੁਲ ਆਪਣੀ ਜ਼ਿੰਦਗੀ ਨੂੰ ਫਤਿਹ ਕਰਕੇ ਗਏ ਹੈ। ਤੇ ਅਸੀਂ ਪਾਰਟੀ MP ਲੈਡ ਫੰਡ ਦੇ ਵਿੱਚੋਂ ਇਹਨਾਂ ਦੇ ਲਈ ਅਜਾਇਬ ਘਰ ਬਣਾਉਣਾ ਚਾਹੁੰਦੀ ਹੈ, ਪਰ ਜਿਹੜਾ ਕੈਨੇਡਾ ਦਾ ਬੜਾ ਮਸ਼ਹੂਰ ਸਿੱਖ ਸਿਆਸਤਦਾਨ, ਉਹ ਵੀ ਇਸੇ ਪਿੰਡ ਦਾ ਹੈ, ਉਹਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਤੂੰ ਵੀ ਕੁਛ ਕੈਨੇਡਾ ਦੀ ਸਰਕਾਰ ਵੱਲੋਂ, ਆਪਣੀ ਪਾਰਟੀ ਵੱਲੋਂ ਇੱਥੇ ਕੁਛ ਚਿੰਨ੍ਹ ਲਾ ਕੇ ਜਾ ਕਿ ਕੈਨੇਡਾ ਦੇ ਸਿੱਖਾਂ ਨੇ ਸਾਧ ਸੇਵਾ ਸਿੰਘ ਦੇ ਲਈ ਕੀ ਕੀਤਾ। ਅੱਛਾ, ਜਿਹੜਾ
ਸਰਦਾਰ ਸਾਹਿਬ ਭਾਈ ਅਮਰਪਾਲ ਸਿੰਘ ਦੇ ਸਾਥੀ ਨੂੰ ਕੱਲ੍ਹ ਜਿਹੜਾ ਅਰੈਸਟ ਕੀਤਾ ਗਿਆ ਗਾ ਅਸਲੇ ਦੇ ਮਾਮਲੇ ਦੇ ਵਿੱਚ ਕਹਿਣਾ ਚਾਹੁੰਦਾ। ਇਹ ਸਰਕਾਰ ਸਿੱਖਾਂ ਨੂੰ ਡਰਾਉਣਾ ਚਾਹੁੰਦੀ ਹੈ ਤੇ ਸਿੱਖ ਕਦੇ ਡਰਦੇ ਨਹੀਂ ਹੁੰਦੇ ਹੈਗੇ ਤੇ ਇਹਦੇ ਨਾਲ ਕਾਫੀ ਮਾਹੌਲ ਵਿਗੜੂਗਾ, ਚੰਗਾ ਨਹੀਂ ਹੋਣਾ ਹੈਗਾ। ਤੇ ਵੈਸੇ ਆਪਾਂ ਨੂੰ ਫੋਕੀ ਗੋਲੀ ਨਹੀਂ ਚਲਾਉਣੀ ਚਾਹੀਦੀ। ਫੋਕੀ ਗੋਲੀ ਸਿੱਖ ਨਹੀਂ ਕਦੇ ਚਲਾਉਂਦਾ ਹੈ। ਸਿੱਖ ਦੀ ਗੋਲੀ ਜਾਂਦੀ ਹੈ ਨਿਸ਼ਾਨੇ ਤੇ, ਠੀਕ ਹੈ, ਗੋਲੀ ਨੂੰ ਐ ਜ਼ਾਇਆ ਨਹੀਂ ਕਰੀ ਜਾਂਦਾ। ਅੱਛਾ, ਇੱਕ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚਾ ਲੱਗਿਆ ਹੋਇਆ, ਉਸ ਮੋਰਚੇ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਐਜੀਪੀਸੀ ਦੇ ਪ੍ਰਧਾਨ ਵੀ ਗਏ ਸੀ। ਉਹਨਾਂ ਵੱਲੋਂ ਬਾਅਦ ਦੇ ਵਿੱਚ ਇਹ ਇਲਜ਼ਾਮ ਲਾਇਆ ਗਿਆ ਕਿ ਮੇਰੇ ਤੇ ਹਮਲਾ ਕੀਤਾ ਗਿਆ, ਉੱਥੇ ਧਰਨਾਕਾਰੀਆਂ ਵੱਲੋਂ ਜਲੀਲ ਕੀਤਾ ਗਿਆ। ਇਸ ਮਾਮਲੇ ਨੂੰ ਕਿਵੇਂ ਦੇਖਦੇ ਹੋ ਜਿਹੜਾ ਇਹ ਵਿਵਾਦ ਖੜਾ ਹੋਇਆ? ਦੇਖੋ, ਇਹ ਜਿਹੜੇ ਲੋਕ ਹੈ ਇਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਕਹਿੰਦੇ ਸੀਗੇ ਕਿ ਤੇਰੇ ਨਾਲ ਅਸੀਂ ਸ਼ਹੀਦ ਹੋਵਾਂਗੇ ਤੇ ਸੰਤ ਜਰਨੈਲ ਸਿੰਘ ਦੀ ਅੱਖਾਂ ਮੀਟਣ ਦੀ ਦੇਰ ਹੈ ਤੇ ਜਿਨ੍ਹਾਂ ਦੇ ਨਾਲ ਇਹ ਜਾ ਰਲੇ ਹੈ ਉਹਨਾਂ ਨੇ ਤਾਂ ਇੰਦਰਾ ਗਾਂਧੀ ਤੇ ਬੀਜੇਪੀ ਦੇ ਨਾਲ ਮਿਲ ਕੇ ਮਿਲਟਰੀ ਹਮਲਾ ਕਰਾਇਆ ਹੈ ਇਹ ਦਰਬਾਰ ਸਾਹਿਬ ਦੇ ਉੱਤੇ। ਤੇ ਫਿਰ ਜਿਨ੍ਹਾਂ ਨੇ ਅੱਗੇ ਲਾਇਆ ਸੀ ਲੋਕਾਂ ਨੂੰ ਉਹ ਸਰਕਾਰ ਦੇ ਨਾਲ ਜਾ ਕੇ ਫਾਇਦੇ ਲੈ ਲੈਣ ਤੇ ਮੁਹਾਲੀ ਦੇ ਮੈਦਾਨ ਦੇ ਵਿੱਚ ਇਹ ਜਿਹੜੇ ਲੋਕ ਸੰਤਾਂ ਦੀ ਗੱਲ ਕਰਦੇ ਸੀਗੇ ਇਹ ਹੁਣ ਨੰਗੇ ਹੋ ਗਏ ਆ। ਇਹ ਨੰਗੇ ਨਹੀਂ ਸੀ ਹੁੰਦੇ, ਇਹ ਵਿੱਚ ਹੀ ਸਾਡੇ ਭੱਜੇ ਫਿਰਦੇ ਸੀਗੇ। ਹੁਣ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਿਹੜੇ ਲੋਕ ਹੈਗੇ ਆ ਜਿਹੜੇ ਸਿੱਖ ਸੋਚ ਤੋਂ ਦੂਰ ਹੋ ਕੇ ਬੀਜੇਪੀ ਆਰਐਸਐਸ ਤੇ ਹਿੰਦੂਤਵ ਦੀ ਸੋਚ ਇਹਨਾਂ ਨੇ ਹਾਸਲ ਕਰ ਲਈ ਹੈ। ਅੱਛਾ, ਐਜੀਪੀਸੀ ਦੀ ਇਲੈਕਸ਼ਨ ਲੰਬੇ ਸਮੇਂ ਤੋਂ ਤੁਸੀਂ ਮੰਗ ਕਰਦੇ ਹੋ, ਹਜੇ ਵੀ ਜਿਹੜਾ ਉਹਦਾ ਫੈਸਲਾ ਨਹੀਂ ਲਿਆ ਜਾ ਰਿਹਾ, ਕੀ ਤਿਆਰੀ ਹੈ ਉਹਦੇ ਲਈ ਜਾਂ ਕੀ ਜਿਹੜੇ ਮੰਗ ਵੀ ਕੋਈ ਜਾਂ ਸੰਸਦ ਦੇ ਵਿੱਚ ਇਹਦੀ ਗੱਲ ਵੀ ਚੱਕੀ ਹੋਈ? ਸਾਡੀ ਪਾਰਟੀ ਨੇ ਪਾਰਲੀਮੈਂਟ ਦੇ ਵਿੱਚ ਵੀ ਕਿਹਾ ਕਿ ਐਸਜੀਪੀਸੀ ਦੇ ਇਲੈਕਸ਼ਨਸ ਕਰਾਓ। 11 ਸਾਲ ਹੋ ਗਏ ਹੈ ਇਲੈਕਸ਼ਨ ਨਹੀਂ ਕਰ ਰਹੇ। ਆਪਣੀ ਬਹੁ ਗਿਣਤੀ ਦੀ ਪਾਰਲੀਮੈਂਟ ਹੈਗੀ ਹੈ ਦਿੱਲੀ ਦੇ ਵਿੱਚ, ਜੇ ਉਹਦੇ 5 ਸਾਲ ਦੇ ਅੰਦਰ ਅੰਦਰ ਇਲੈਕਸ਼ਨ ਨਾ ਹੋਣ ਪਾਰਲੀਮੈਂਟ ਦੇ ਤੇ ਇੱਥੇ ਦਾ ਸਾਰਾ ਰੌਲਾ ਪੈ ਜਾਊਗਾ। ਤੇ ਸਿੱਖਾਂ ਦੀ ਜਿਹੜੀ ਪਾਰਲੀਮੈਂਟ ਕਾਨੂੰਨ ਦੇ ਰਾਹੀਂ ਸਥਾਪਿਤ 1925 ਦੇ ਵਿੱਚ ਕੀਤੀ ਗਈ ਹੈ ਉਹਦੇ ਇਲੈਕਸ਼ਨਸ ਹਿੰਦੂਤਵ ਦੀ ਸਰਕਾਰ ਸੈਂਟਰ ਕਿਉਂ ਨਹੀਂ ਕਰਾ ਰਹੀ? ਅੱਛਾ, ਇੱਕ ਸ਼ਰਾਬ ਫੈਕਟਰੀ ਲੱਗੀ ਹੋਈ ਸੀ ਉਹਨੂੰ ਜਿਹੜਾ ਬੰਦ ਕਰਨ ਦਾ ਫੈਸਲਾ ਲਿਆ ਗਿਆ। ਲੰਬੇ ਸਮੇਂ ਤੋਂ ਲੋਕ ਹੈ ਜਿਹੜੇ ਸੰਘਰਸ਼ ਵੀ ਕਰਦੇ ਨੇ, ਉਸ ਫੈਸਲੇ ਨੂੰ ਕਿਵੇਂ ਦੇਖਦਾ ਸਰਕਾਰ? ਜਿਹੜੇ ਆਪਣੇ ਸਿੰਘ ਸੰਘਰਸ਼ ਕਰ ਰਹੇ ਸੀਗੇ ਉਹਨਾਂ ਦੇ ਅੱਗੇ ਝੁਕਣਾ ਪਿਆ, ਪਰ ਤੁਹਾਨੂੰ ਪਤਾ ਨਹੀਂ ਕਿ ਜਿਹੜਾ ਯੂਰੇਨੀਅਮ ਹੈ ਇਹਦੀ ਇਨਰਿਚਮੈਂਟ ਪਲਾਂਟ ਸਤਲੁਜ ਦੇ ਉੱਤੇ ਕਿਤੇ ਲੱਗੀ ਹੋਈ ਹੈ ਜਿਹਦਾ ਸਾਨੂੰ ਪਤਾ ਨਹੀਂ। ਜਾਂ ਤਾਂ ਚੀਨ ਨੇ ਆਪਣੇ ਇਲਾਕੇ 'ਚ ਲਾਈ ਹੈ ਜਾਂ ਇੰਡੀਆ ਨੇ ਆਪਣੇ ਇਲਾਕੇ 'ਚ ਲਾਈ ਹੈ। ਇਹ ਯੂਰੇਨੀਅਮ ਦਾ ਇਨਰਿਚਮੈਂਟ ਪਲਾਂਟ ਦਾ ਜਿਹੜਾ ਗੰਦਾ ਪਾਣੀ ਹੈ ਉਹ ਸਾਡੇ ਸਤਲੁਜ ਦਰਿਆ ਦੇ ਵਿੱਚ ਜਾ ਰਿਹਾ ਹੈ। ਫਿਰ ਜਿਹੜੀ ਨੰਗਲ ਫਰਟੀਲਾਈਜ਼ਰ ਫੈਕਟਰੀ ਹੈ ਉੱਥੇ ਜਿਹੜਾ ਨਿਊਕਲੀਅਰ ਪਰਮਾਣੂ ਹਥਿਆਰਾਂ ਦੇ ਲਈ ਹਥਿਆਰ ਤਿਆਰ ਹੁੰਦੇ ਹੈ ਉੱਥੇ ਹੈਵੀ ਵਾਟਰ ਪਲਾਂਟ ਹੈ, ਉਹਦਾ ਵੀ ਗੰਦਾ ਪਾਣੀ ਸਤਲੁਜ ਦੇ ਵਿੱਚ ਜਾ ਰਿਹਾ ਹੈ। ਇਸ ਕਰਕੇ ਸਤਲੁਜ ਠਹਿਰ ਜਾ ਯਾਰ, ਇਸ ਕਰਕੇ ਸਤਲੁਜ ਦਾ ਪਾਣੀ ਸਾਰੇ ਮਾਲਵੇ 'ਚ ਆਉਂਦਾ ਹੈ। ਇਸ ਕਰਕੇ ਮਾਲਵੇ ਦੇ ਵਿੱਚ ਕੈਂਸਰ ਜ਼ਿਆਦਾ ਹੋ ਰਿਹਾ ਹੈ, ਪਰ ਮਾਝੇ ਦੇ ਵਿੱਚ ਤੇ ਦੁਆਬੇ ਦੇ ਵਿੱਚ ਘੱਟ ਹੈ। ਇਹਦੇ ਬਾਰੇ ਆਪਾਂ ਕੀ ਕਰ ਰਹੇ ਹਾਂ? ਜਿਹੜੀ ਫੈਕਟਰੀ ਦੀ ਗੱਲ ਤੁਸੀਂ ਕੀਤੀ ਹੈ ਉੱਥੋਂ ਦੀ, ਜਿਹਦਾ ਚੀਫ ਮਿਨਿਸਟਰ ਨੇ ਕਿਹਾ ਕਿ ਇਹਨੂੰ ਬੰਦ ਕਰਾਂਗੇ ਜ਼ੀਰੇ ਦੀ, ਉਹਦਾ ਪਾਣੀ ਵੀ ਸਤਲੁਜ ਦੇ ਵਿੱਚ ਜਾ ਰਿਹਾ ਹੈ। ਸੋ ਮੇਰਾ ਮਤਲਬ ਹੈ ਕਿ ਜਿੰਨਾ ਚਿਰ ਅਸੀਂ ਲੋਕ ਪੰਜਾਬ ਦੇ ਮਾਲਵੇ ਦੇ ਚੌਕਸ ਨਹੀਂ ਹੋਵਾਂਗੇ ਤੇ ਸਾਡੇ ਵਿੱਚ ਜਿਹੜਾ ਕੈਂਸਰ ਫੈਲੀ ਜਾਂਦਾ ਹੈ
ਇਹ ਫੈਲਦਾ ਰਹੂਗਾ। ਇੱਕ ਟਰਾਈਡੈਂਟ ਫੈਕਟਰੀ ਵੀ ਲੱਗੀ ਆ ਜਿਹਦੇ ਵੱਲੋਂ ਜੀ ਵੀ ਇਹ ਜਿਹੜਾ ਧਰਤੀ ਹੇਠਲਾ ਪਾਣੀ ਦੂਸ਼ਿਤ ਕੀਤਾ ਜਾ ਰਿਹਾ, ਕੀ ਇਸ ਕਿਸਮ ਦੀ ਕਾਰਵਾਈ ਉਹਦੇ ਖਿਲਾਫ ਵੀ ਹੋਣੀ ਚਾਹੀਦੀ ਹੈ? ਸਾਰਿਆਂ ਦੇ ਖਿਲਾਫ ਹੋਣੀ ਚਾਹੀਦੀ ਹੈ। ਪਿਛਲੀ ਪਾਰਲੀਮੈਂਟ ਦੇ ਵਿੱਚ ਮੈਂ ਕਿਹਾ ਸੀਗਾ, ਜਿਹੜੇ ਸਾਡੇ ਬਰਨਾਲੇ ਦੇ ਵਜ਼ੀਰ ਸਾਹਿਬ ਹੈ, ਕੀ ਨਾਮ ਉਹਨਾਂ ਦਾ, ਇਹ ਜਿਹੜਾ ਟਰਾਈਡੈਂਟ ਦੇ ਮਾਲਕ ਜੀ ਘੁੰਨਰ ਸਾਹਿਬ, ਉਹਨਾਂ ਦੇ ਪਿੰਡ ਦੇ ਵਿੱਚੋਂ ਇਹ ਗੰਦਾ ਨਾਲਾ ਜਾਂਦਾ ਹੈ, ਜਿਹਦੇ ਵਿੱਚ ਟਰਾਈਡੈਂਟ ਦੀ ਸਾਰੀ ਜਿਹੜੀ ਤੇਜ਼ਾਬ ਹੈ, ਤੇ ਇਹ ਵਜ਼ੀਰ ਸਾਹਿਬ ਆਪਣਾ ਪਿੰਡ ਛੱਡ ਕੇ ਹੁਣ ਬਰਨਾਲੇ ਵਸਣ ਆ ਗਏ ਹੈ। ਤੇ ਜੇ ਵਜ਼ੀਰ ਆਪਣੇ ਪਿੰਡਾਂ ਨੂੰ ਛੱਡ ਕੇ ਬਰਨਾਲੇ ਆ ਰਹੇ ਹੈ, ਤਾਂ ਫਿਰ ਮੇਰਾ ਮਤਲਬ ਵਜ਼ੀਰਾਂ ਨੂੰ ਸੋਚਣਾ ਚਾਹੀਦਾ ਹੈ ਕਿ ਅਸੀਂ ਤਾਂ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਜਿਹੜੇ ਬਾਕੀ ਰਹਿ ਗਏ ਇਸ ਜਿਹੜੀ ਨਾਲੀ ਜਾਂਦੀ ਹੈ ਉਹਨਾਂ ਦਾ ਕੀ ਬਣੂਗਾ? ਇੱਕ ਇਹਦੇ ਮਾਲਕ ਨੂੰ ਜੀ ਪੰਜਾਬ ਸਰਕਾਰ ਵੱਲੋਂ ਪਲੈਨਿੰਗ ਬੋਰਡ ਦਾ ਵਾਈਸ ਚੇਅਰਮੈਨ ਲਾ ਦਿੱਤਾ ਗਿਆ, ਜਿਹੜੇ ਟਰਾਈਡੈਂਟ ਦੇ ਮਾਲਕ ਨੂੰ। ਫਿਰ ਜਿਹਦੇ ਕੋਲੇ ਧਨ ਹੋਊਗਾ ਉਹਨੂੰ ਕੁਰਸੀ ਵੀ ਮਿਲੂਗੀ। ਆਮ ਪਾਰਟੀ ਹੈਗੀ ਹੈ, ਜਿਹੜੇ ਤੁਹਾਡੇ ਐਮਪੀ ਇਹਨਾਂ ਨੇ ਬਣਾਏ ਹੈ, ਕਿਸੇ ਨੂੰ ਪਤਾ ਕੌਣ ਹੈ ਉਹ? ਅਜਨਬੀ ਬੰਦਿਆਂ ਨੂੰ ਐਮਪੀ ਬਣਾਤਾ, ਉਹਨਾਂ ਦਾ ਕੋਈ ਲੈਣ ਦੇਣ ਨਹੀਂ ਹੈਗਾ ਲੋਕਾਂ ਦੇ ਨਾਲ। ਇੱਕ ਭਗਵੰਤ ਮਾਨ ਨੇ ਕਿਹਾ ਜੀ ਵੀ ਕੱਲ ਜਿਹੜਾ ਮੋਹਾਲੀ ਇੰਟਰਨੈਸ਼ਨਲ 에ਅਰਪੋਰਟ ਦਾ ਨਾਂ ਸ਼ਹੀਦ ਦੇ ਆਜ਼ਮ ਸਰਦਾਰ ਭਗਤ ਸਿੰਘ ਦੇ ਨਾਂ ਤੇ ਰੱਖਿਆ ਜਾਊਗਾ ਜੀ, ਉੱਥੇ ਉਹਨਾਂ ਦਾ ਬੁੱਤ ਵੀ ਲਾਇਆ ਜਾਊਗਾ। ਕਿੱਥੇ? ਮੋਹਾਲੀ ਜੀ, ਰੱਖਤਾ ਨਾਂ ਜੀ। ਹਾਂ, ਇਹਨੂੰ ਕਿਵੇਂ ਦੇਖਦੇ ਹੋ ਜੀ? ਇਹ ਆਮ ਪਾਰਟੀ ਨੇ ਵੀ ਇਹ ਨਾਂ ਲਾਇਆ, ਤੇ ਸੈਂਟਰ ਦੇ ਵਜ਼ੀਰ ਆਜ਼ਮ ਮੋਦੀ ਸਾਹਿਬ ਨੇ ਵੀ ਕਿਹਾ ਕਿ ਇਸ ਹਵਾਈ ਅੱਡੇ ਦਾ ਨਾਂ ਹੋਊਗਾ ਭਗਤ ਸਿੰਘ ਇੰਟਰਨੈਸ਼ਨਲ 에ਅਰਪੋਰਟ। ਚਲੋ ਠੀਕ ਹੈ, ਪਰ ਹੁਣ ਹਵਾੜੇ ਦਾ ਜਿਹੜਾ ਇਹ 에ਅਰਪੋਰਟ ਬਣ ਰਿਹਾ ਹੈ, ਫਿਰ ਉਹਦਾ ਨਾਂ ਉਹ ਕਰਤਾਰ ਸਿੰਘ ਸਰਾਭਾ ਬੋਲ ਕੇ ਗਏ ਨੇ ਜੀ। ਹਾਂਜੀ, ਕੱਲ ਅਨਾਉਂਸ ਕਰਕੇ ਗਏ ਨੇ ਵੀ ਉਹਦਾ ਨਾਮ ਕਰਤਾਰ ਸਿੰਘ ਸਰਾਭਾ ਦੇ ਨਾਂ ਤੇ ਬਣਾਇਆ। ਨਹੀਂ, ਉਹਦਾ ਰੱਖਣਗੇ ਜਿੰਨੇ ਗਾਂਧੀ ਨੂੰ ਕੀਤਾ ਸੀ, ਕਿ ਨੱਥੂ ਰਾਮ ਗੋਡਸੇ। ਇੱਕ ਭਗਤ ਸਿੰਘ ਦਾ ਹੋ ਜਾਊਗਾ, ਇੱਕ ਨੱਥੂ ਰਾਮ ਗੋਡਸੇ ਦਾ ਹੋ ਜਾਊਗਾ। ਠਿਕਰੀ ਵਾਲੇ ਦਾ ਕੋਈ ਨਹੀਂ ਜਾਣਦਾ ਹੈਗਾ ਇੱਥੇ। ਠੀਕ ਹੈ ਜੀ, ਠੀਕ ਹੈ ਸਰ, ਥੈਂਕ ਯੂ। ਆਓ ਸਰ। ਭਾਈ ਕਰ ਲਓ ਭਗਤ ਸਿੰਘ ਇੱਕ ਬਹੁਤ ਤਕੜੇ, ਸੂਝਵਾਨ, ਪੜ੍ਹੇ ਲਿਖੇ, ਚੰਗੇ ਕਿਸਾਨ, ਆਜ਼ਾਦੀ ਘੁਲਾਟੀਏ ਸੀਗੇ। ਆਜ਼ਾਦੀ ਕਿਸ ਨੂੰ ਮਿਲਣੀ ਹੈ? ਅੰਗਰੇਜ਼ਾਂ ਨੂੰ ਬਾਹਰ ਕਿਉਂ ਕੱਢਣਾ ਹੈ? ਉਸ ਤੋਂ ਬਾਅਦ ਹਿੰਦੁਸਤਾਨ ਦਾ ਕੀ ਨਕਸ਼ਾ ਹੋਊਗਾ? ਇਹਦੇ ਬਾਰੇ ਸਾਰਿਆਂ ਨੂੰ ਜ਼ਿਆਦਾ ਪਤਾ ਨਹੀਂ ਸੀ। ਸਰ ਸੇਵਾ ਸਿੰਘ ਨੂੰ ਪਤਾ ਸੀ ਕਿ ਜਦੋਂ ਅੰਗਰੇਜ਼ ਚਲਿਆ ਗਿਆ, ਇਹ ਜਮਹੂਰੀਅਤ ਦਾ ਦਿਨ ਹੈਗਾ। ਜਮਹੂਰੀਅਤ ਦੇ ਨਾਲ ਹੀ ਰਾਜ ਬਣਾਏ ਜਾਂਦੇ ਆ, ਤੇ ਉਹ ਚਾਹੁੰਦੇ ਸੀ ਕਿ ਸਿੱਖ ਕੌਮ ਨੂੰ, ਜਿੱਥੇ ਬਹੁ ਗਿਣਤੀ ਮੁਸਲਮਾਨ ਤੇ ਹਿੰਦੂ ਦੀ ਜ਼ਿਆਦਾ ਹੈ, ਉਹਨਾਂ ਨੂੰ ਤਾਂ ਆਪਣਾ ਕਿੱਤਾ ਮਿਲ ਜੂਗਾ, ਪਰ ਸਿੱਖ ਕਿੱਥੇ ਜਾਣਗੇ? ਮਹਾਰਾਜਾ ਭੁਪਿੰਦਰ ਸਿੰਘ, ਜਿਨ੍ਹਾਂ ਦੇ ਕੋਲੇ ਬਹੁਤ ਜ਼ਿਆਦਾ ਪਾਵਰ ਸੀਗੀ, ਉਹ ਇਹਨਾਂ ਦਾ ਫਾਇਦਾ ਲੈ ਕੇ ਅੰਗਰੇਜ਼ ਦੇ ਨਾਲ ਗੱਲ ਕਰ ਸਕਦੇ ਸੀ ਕਿ ਜੇ ਮੁਸਲਮਾਨਾਂ ਦਾ ਜਿਹਨੇ ਦਾ ਕੁਝ ਬਣ ਰਿਹਾ ਹੈ, ਨਹਿਰੂ ਗਾਂਧੀ ਦਾ ਬਣ ਰਿਹਾ ਹੈ, ਫਿਰ ਸਿੱਖਾਂ ਦਾ ਕੀ ਬਣੂਗਾ? ਇਹ ਗੱਲ ਸਾਡੇ ਆਜ਼ਾਦੀ ਘੁਲਾਟੀਆਂ ਨੇ ਨਹੀਂ ਕੀਤੀ ਹੈ। ਅੱਜ ਅਸੀਂ 100 ਸਾਲ ਸੈਂਟਰ ਕਹਿੰਦਾ ਕਿ ਅਸੀਂ ਨੇਤਾ ਜੀ ਸੁਭਾਸ਼ ਚੰਦਰ ਬੋਸ ਦਾ 100ਵਾਂ ਸਾਲ ਮਨਾਉਣਾ ਹੈ, ਪਰ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਨਹਿਰੂ ਤੇ ਗਾਂਧੀ ਨੇ ਸੁਭਾਸ਼ ਚੰਦਰ ਬੋਸ ਜੀ ਨੂੰ
ਤਾਨਾਸ਼ਾਹੀ ਹਿਟਲਰ ਦੇ ਨਾਲ ਮਿਲਾਤਾ ਸੀਗਾ, ਜਰਮਨ ਦੇ ਨਾਲ, ਇਟਲੀ ਦੇ ਤਾਨਾਸ਼ਾਹ ਮੁਸਲੀਨੀ ਦੇ ਨਾਲ, ਤੇ ਜਾਪਾਨ ਦੇ ਤਾਨਾਸ਼ਾਹ ਟੋਜੋ ਦੇ ਨਾਲ। ਤੇ ਨੇਤਾ ਜੀ ਜਾ ਕੇ ਜਾਪਾਨ ਦੇ ਨਾਲ ਰਲ ਗਏ ਸੀਗੇ। 1942 ਦੇ ਵਿੱਚ ਜਾਪਾਨ ਨੇ ਐਂਡੇਮਾਨ ਆਈਲੈਂਡਸ ਫਤਿਹ ਕਰਤਾ ਸੀ, ਜਿੱਥੇ ਸਾਡਾ ਕਾਲਾ ਪਾਣੀ ਸੀ, ਜਿੱਥੇ ਸਾਡੇ ਆਜ਼ਾਦੀ ਦੇ ਘੁਲਾਟੀਏ ਬੱਬਰ ਤੇ ਬਾਬੇ ਕਾਲਾ ਪਾਣੀ ਦੇ ਵਿੱਚ ਬੰਦ ਸੀਗੇ। ਪਰ ਸੁਭਾਸ਼ ਚੰਦਰ ਬੋਸ ਦਾ 100 ਤੇ 20 ਸਾਲ ਹੋਰ ਮਨਾ ਲਓ। ਉਹ ਮੈਂ ਪੁੱਛਦਾ ਕਿ ਜਦੋਂ ਤੁਸੀਂ ਜਾਪਾਨੀਆਂ ਦੇ ਨਾਲ ਰਲ ਕੇ ਕਾਲਾ ਪਾਣੀ ਦੇ ਉੱਤੇ ਕਬਜ਼ਾ ਕਰ ਲਿਆ ਸੀ, ਫਿਰ ਜਿਹੜੇ ਗਦਰੀ ਬਾਬੇ ਸੀਗੇ, ਬੱਬਰ ਸੀਗੇ, ਉਹ ਤੁਸੀਂ ਕਿਉਂ ਨਹੀਂ ਛਡਾਏ ਹੈਗੇ? ਹੁਣ ਸੁਭਾਸ਼ ਚੰਦਰ ਬੋਸ ਦਾ ਬੁੱਤ ਅੰਮ੍ਰਿਤਸਰ ਪਹਾੜੀ ਦੇ ਉੱਤੇ ਹੈ, ਤੇ ਥੱਲੇ ਉਤਰਦੇ ਆ ਤੇ ਦਰਬਾਰ ਸਾਹਿਬ ਹੈ। ਕਿਸੇ ਨੂੰ ਨਹੀਂ ਸੁਝਿਆ ਕਿ ਸੁਭਾਸ਼ ਚੰਦਰ ਬੋਸ ਨੇ ਤਾਂ ਜਿਹੜੇ ਕਾਲਾ ਪਾਣੀ ਦੇ ਵਿੱਚ ਬੱਬਰ ਗਦਰੀ ਬਾਬੇ ਉਹ ਕਿਉਂ ਨਹੀਂ ਛਡਾਏ? ਉਹਦਾ ਸਵਾਲ ਅਸੀਂ ਪੁੱਛਦੇ ਹਾਂ ਕਿ ਕਿਉਂ ਨਹੀਂ ਛਡਾਏ ਹੈ। ਤੇ ਸਾਧ ਸੇਵਾ ਸਿੰਘ ਇੱਕ ਇਹੋ ਜਿਹੀ ਸ਼ਖਸੀਅਤ ਸੀਗੇ ਜਿਹੜੇ ਸਿੱਖਾਂ ਦੇ ਲਈ ਅਲੱਗਾ ਆਪਣਾ ਕਿੱਤਾ ਮੰਗਦੇ ਸੀਗੇ। ਔਰ ਸਾਨੂੰ ਬੜਾ ਅਫਸੋਸ ਹੈ ਕਿ ਇਹਨਾਂ ਨੂੰ ਟੌਰਚਰ ਕੀਤਾ ਗਿਆ, ਪਰ ਇਹਨਾਂ ਨੇ ਹਾਰ ਕਦੇ ਮੰਨੀ ਨਹੀਂ ਔਰ ਬਿਲਕੁਲ ਆਪਣੀ ਜ਼ਿੰਦਗੀ ਨੂੰ ਫਤਿਹ ਕਰਕੇ ਗਏ ਹੈ। ਤੇ ਅਸੀਂ ਪਾਰਟੀ MP ਲੈਡ ਫੰਡ ਦੇ ਵਿੱਚੋਂ ਇਹਨਾਂ ਦੇ ਲਈ ਅਜਾਇਬ ਘਰ ਬਣਾਉਣਾ ਚਾਹੁੰਦੀ ਹੈ। ਪਰ ਜਿਹੜਾ ਕੈਨੇਡਾ ਦਾ ਬੜਾ ਮਸ਼ਹੂਰ ਸਿੱਖ ਸਿਆਸਤਦਾਨ, ਉਹ ਵੀ ਇਸੇ ਪਿੰਡ ਦਾ ਹੈ, ਉਹਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਤੂੰ ਵੀ ਕੁਛ ਕੈਨੇਡਾ ਦੀ ਸਰਕਾਰ ਵੱਲੋਂ, ਆਪਣੀ ਪਾਰਟੀ ਵੱਲੋਂ ਇੱਥੇ ਕੁਛ ਚਿੰਨ੍ਹ ਲਾ ਕੇ ਜਾ ਕਿ ਕੈਨੇਡਾ ਦੇ ਸਿੱਖਾਂ ਨੇ ਸਾਧ ਸੇਵਾ ਸਿੰਘ ਦੇ ਲਈ ਕੀ ਕੀਤਾ। ਅੱਛਾ, ਜਿਹੜਾ ਸਰਦਾਰ ਸਾਹਿਬ ਭਾਈ ਅਮਰਪਾਲ ਸਿੰਘ ਦੇ ਸਾਥੀ ਨੂੰ ਕੱਲ੍ਹ ਜਿਹੜਾ ਅਰੈਸਟ ਕੀਤਾ ਗਿਆ ਹੈਗਾ ਅਸਲੇ ਦੇ ਮਾਮਲੇ ਦੇ ਵਿੱਚ, ਕਹਿਣਾ ਚਾਹੁੰਦਾ ਇਹ ਸਰਕਾਰ ਸਿੱਖਾਂ ਨੂੰ ਡਰਾਉਣਾ ਚਾਹੁੰਦੀ ਹੈ ਤੇ ਸਿੱਖ ਕਦੇ ਡਰਦੇ ਨਹੀਂ ਹੁੰਦੇ ਹੈਗੇ। ਤੇ ਇਹਦੇ ਨਾਲ ਕਾਫੀ ਮਾਹੌਲ ਵਿਗੜੂਗਾ, ਚੰਗਾ ਨਹੀਂ ਹੋਣਾ ਹੈਗਾ। ਤੇ ਵੈਸੇ ਆਪਾਂ ਨੂੰ ਫੋਕੀ ਗੋਲੀ ਨਹੀਂ ਚਲਾਉਣੀ ਚਾਹੀਦੀ। ਫੋਕੀ ਗੋਲੀ ਸਿੱਖ ਨਹੀਂ ਕਦੇ ਚਲਾਉਂਦਾ ਹੈ। ਸਿੱਖ ਦੀ ਗੋਲੀ ਜਾਂਦੀ ਹੈ ਨਿਸ਼ਾਨੇ ਤੇ, ਠੀਕ ਹੈ, ਗੋਲੀ ਨੂੰ ਐ ਜ਼ਾਇਆ ਨਹੀਂ ਕਰੀਦਾ ਹੁੰਦਾ। ਅੱਛਾ, ਇੱਕ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚਾ ਲੱਗਿਆ ਹੋਇਆ, ਉਸ ਮੋਰਚੇ ਦੇ ਵਿੱਚ ਹਰਜਿੰਦਰ ਸਿੰਘ ਧਾਮੀ SGPC ਦੇ ਪ੍ਰਧਾਨ ਵੀ ਗਏ ਸੀ। ਉਹਨਾਂ ਵੱਲੋਂ ਬਾਅਦ ਦੇ ਵਿੱਚ ਇਹ ਇਲਜ਼ਾਮ ਲਾਇਆ ਗਿਆ ਕਿ ਮੇਰੇ ਤੇ ਹਮਲਾ ਕੀਤਾ ਗਿਆ, ਉੱਥੇ ਧਰਨਾਕਾਰੀਆਂ ਵੱਲੋਂ ਜਲੀਲ ਕੀਤਾ ਗਿਆ। ਇਸ ਮਾਮਲੇ ਨੂੰ ਕਿਵੇਂ ਦੇਖਦੇ ਹੋ, ਜਿਹੜਾ ਇਹ ਵਿਵਾਦ ਖੜਾ ਹੋਇਆ? ਦੇਖੋ, ਇਹ ਜਿਹੜੇ ਲੋਕ ਹੈ, ਇਹ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਨੂੰ ਕਹਿੰਦੇ ਸੀਗੇ ਕਿ ਤੇਰੇ ਨਾਲ ਅਸੀਂ ਸ਼ਹੀਦ ਹੋਵਾਂਗੇ। ਤੇ ਸੰਤ ਜਰਨੈਲ ਸਿੰਘ ਦੀ ਅੱਖਾਂ ਮੀਟਣ ਦੀ ਦੇਰ ਹੈ, ਤੇ ਜਿਨ੍ਹਾਂ ਦੇ ਨਾਲ ਇਹ ਜਾ ਰਲੇ ਹੈ, ਉਹਨਾਂ ਨੇ ਤਾਂ ਇੰਦਰਾ ਗਾਂਧੀ ਤੇ BJP ਦੇ ਨਾਲ ਮਿਲ ਕੇ ਮਿਲਟਰੀ ਹਮਲਾ ਕਰਾਇਆ ਇਹ ਦਰਬਾਰ ਸਾਹਿਬ ਦੇ ਉੱਤੇ। ਤੇ ਫਿਰ ਜਿਨ੍ਹਾਂ ਨੇ ਅੱਗੇ ਲਾਇਆ ਸੀ ਲੋਕਾਂ ਨੂੰ, ਉਹ ਸਰਕਾਰ ਦੇ ਨਾਲ ਜਾ ਕੇ ਫਾਇਦੇ ਲੈ ਲੈਣ। ਤੇ ਮਹਾਲੀ ਦੇ ਮੈਦਾਨ ਦੇ ਵਿੱਚ ਇਹ ਜਿਹੜੇ ਲੋਕ ਸੰਤਾਂ ਦੀ ਗੱਲ ਕਰਦੇ ਸੀਗੇ, ਇਹ ਹੁਣ ਨੰਗੇ ਹੋ ਗਏ ਆ। ਇਹ ਨੰਗੇ ਨਹੀਂ ਸੀ ਹੁੰਦੇ, ਇਹ ਵਿੱਚ ਹੀ ਸਾਡੇ ਭੱਜੇ ਫਿਰਦੇ ਸੀਗੇ। ਹੁਣ ਲੋਕਾਂ ਨੂੰ ਪਤਾ ਲੱਗ ਗਿਆ
ਕਿ ਕਿਹੜੇ ਲੋਕ ਹੈਗੇ ਆ ਜਿਹੜੇ ਸਿੱਖ ਸੋਚ ਤੋਂ ਦੂਰ ਹੋ ਕੇ ਬੀਜੇਪੀ ਆਰਐਸਐਸ ਤੇ ਹਿੰਦੂਤਵ ਦੀ ਸੋਚ ਇਹਨਾਂ ਨੇ ਹਾਸਲ ਕਰ ਲਈ ਹੈ। ਅੱਛਾ, ਐਜੀਪੀਸੀ ਦੀ ਇਲੈਕਸ਼ਨ ਲੰਬੇ ਸਮੇਂ ਤੋਂ ਤੁਸੀਂ ਮੰਗ ਕਰਦੇ ਹੋ, ਹਜੇ ਵੀ ਜਿਹੜਾ ਉਹਦਾ ਫੈਸਲਾ ਨਹੀਂ ਲਿਆ ਜਾ ਰਿਹਾ, ਕੀ ਤਿਆਰੀ ਹੈ ਉਹਦੇ ਲਈ, ਜਾਂ ਕੀ ਜਿਹੜੇ ਮੰਗ ਵੀ ਕੋਈ ਜਾਂ ਸੰਸਦ ਦੇ ਵਿੱਚ ਇਹਦੀ ਗੱਲ ਵੀ ਚੱਕੀ? ਸਾਡੀ ਪਾਰਟੀ ਨੇ ਪਾਰਲੀਮੈਂਟ ਦੇ ਵਿੱਚ ਵੀ ਕਿਹਾ ਕਿ ਐਸਸੀਪੀਸੀ ਦੇ ਇਲੈਕਸ਼ਨਸ ਕਰਾਓ। 11 ਸਾਲ ਹੋ ਗਏ ਇਲੈਕਸ਼ਨ ਨਹੀਂ ਕਰ ਰਹੇ। ਆਪਣੀ ਬਹੁ ਗਿਣਤੀ ਦੀ ਪਾਰਲੀਮੈਂਟ ਹੈਗੀ ਹੈ ਦਿੱਲੀ ਦੇ ਵਿੱਚ, ਜੇ ਉਹਦੇ 5 ਸਾਲ ਦੇ ਅੰਦਰ ਅੰਦਰ ਇਲੈਕਸ਼ਨ ਨਾ ਹੋਣ ਪਾਰਲੀਮੈਂਟ ਦੇ ਤੇ ਇੱਥੇ ਦਾ ਸਾਰਾ ਰੌਲਾ ਪੈ ਜਾਊਗਾ। ਤੇ ਸਿੱਖਾਂ ਦੀ ਜਿਹੜੀ ਪਾਰਲੀਮੈਂਟ ਕਾਨੂੰਨ ਦੇ ਰਾਹੀਂ ਸਥਾਪਿਤ 1925 ਦੇ ਵਿੱਚ ਕੀਤੀ ਗਈ ਹੈ, ਉਹਦੇ ਇਲੈਕਸ਼ਨਸ ਹਿੰਦੂਤਵ ਦੀ ਸਰਕਾਰ ਸੈਂਟਰ ਕਿਉਂ ਨਹੀਂ ਕਰਾ ਰਹੀ? ਅੱਛਾ, ਇੱਕ ਸ਼ਰਾਬ ਫੈਕਟਰੀ ਲੱਗੀ ਹੋਈ ਸੀ, ਜਿਹੜਾ ਉਹਨੂੰ ਜਿਹੜਾ ਬੰਦ ਕਰਨ ਦਾ ਫੈਸਲਾ ਲਿਆ ਗਿਆ। ਲੰਬੇ ਸਮੇਂ ਤੋਂ ਲੋਕ ਹੈ ਜਿਹੜੇ ਸੰਘਰਸ਼ ਵੀ ਕਰਦੇ ਨੇ, ਉਸ ਫੈਸਲੇ ਨੂੰ ਕਿਵੇਂ ਦੇਖਦਾ ਸਰਕਾਰ? ਜਿਹੜੇ ਆਪਣੇ ਸਿੰਘ ਸੰਘਰਸ਼ ਕਰ ਰਹੇ ਸੀਗੇ ਉਹਨਾਂ ਦੇ ਅੱਗੇ ਝੁਕਣਾ ਪਿਆ, ਪਰ ਤੁਹਾਨੂੰ ਪਤਾ ਨਹੀਂ ਕਿ ਜਿਹੜਾ ਯੂਰੇਨੀਅਮ ਹੈ ਇਹਦੀ ਇਨਰਿਚਮੈਂਟ ਪਲਾਂਟ ਸਤਲੁਜ ਦੇ ਉੱਤੇ ਕਿਤੇ ਲੱਗੀ ਹੋਈ ਹੈ ਜਿਹਦਾ ਸਾਨੂੰ ਪਤਾ ਨਹੀਂ। ਜਾਂ ਤਾਂ ਚੀਨ ਨੇ ਆਪਣੇ ਇਲਾਕੇ 'ਚ ਲਾਈ ਹੈ ਜਾਂ ਇੰਡੀਆ ਨੇ ਆਪਣੇ ਇਲਾਕੇ 'ਚ ਲਾਈ ਹੈ। ਇਹ ਯੂਰੇਨੀਅਮ ਦਾ ਇਨਰਿਚਮੈਂਟ ਪਲਾਂਟ ਦਾ ਜਿਹੜਾ ਗੰਦਾ ਪਾਣੀ ਹੈ ਉਹ ਸਾਡੇ ਸਤਲੁਜ ਦਰਿਆ ਦੇ ਵਿੱਚ ਜਾ ਰਿਹਾ ਹੈ। ਫਿਰ ਜਿਹੜੀ ਨੰਗਲ ਫਰਟੀਲਾਈਜ਼ਰ ਫੈਕਟਰੀ ਹੈ, ਉੱਥੇ ਜਿਹੜਾ ਨਿਊਕਲੀਅਰ ਪਰਮਾਣੂ ਹਥਿਆਰਾਂ ਦੇ ਲਈ ਹਥਿਆਰ ਤਿਆਰ ਹੁੰਦੇ ਹੈ, ਉੱਥੇ ਹੈਵੀ ਵਾਟਰ ਪਲਾਂਟ ਹੈ, ਉਹਦਾ ਵੀ ਗੰਦਾ ਪਾਣੀ ਸਤਲੁਜ ਦੇ ਵਿੱਚ ਜਾ ਰਿਹਾ ਹੈ। ਇਸ ਕਰਕੇ ਸਤਲੁਜ ਠਹਿਰ ਜਾ ਰਿਹਾ, ਇਸ ਕਰਕੇ ਸਤਲੁਜ ਦਾ ਪਾਣੀ ਸਾਰੇ ਮਾਲਵੇ 'ਚ ਆਉਂਦਾ ਹੈ। ਇਸ ਕਰਕੇ ਮਾਲਵੇ ਦੇ ਵਿੱਚ ਕੈਂਸਰ ਜ਼ਿਆਦਾ ਹੋ ਰਿਹਾ ਹੈ, ਪਰ ਮਾਝੇ ਦੇ ਵਿੱਚ ਤੇ ਦੁਆਬੇ ਦੇ ਵਿੱਚ ਘੱਟ ਹੈ। ਇਹਦੇ ਬਾਰੇ ਆਪਾਂ ਕੀ ਕਰ ਰਹੇ ਹਾਂ? ਜਿਹੜੀ ਫੈਕਟਰੀ ਦੀ ਗੱਲ ਤੁਸੀਂ ਕੀਤੀ ਹੈ ਉੱਥੋਂ ਦੀ, ਜਿਹਦਾ ਚੀਫ ਮਿਨਿਸਟਰ ਨੇ ਕਿਹਾ ਕਿ ਇਹਨੂੰ ਬੰਦ ਕਰਾਂਗੇ ਜ਼ੀਰੇ ਦੀ, ਉਹਦਾ ਪਾਣੀ ਵੀ ਸਤਲੁਜ ਦੇ ਵਿੱਚ ਜਾ ਰਿਹਾ ਹੈ। ਸੋ ਮੇਰਾ ਮਤਲਬ ਹੈ ਕਿ ਜਿੰਨਾ ਚਿਰ ਅਸੀਂ ਲੋਕ ਪੰਜਾਬ ਦੇ ਮਾਲਵੇ ਦੇ ਚੌਕਸ ਨਹੀਂ ਹੋਵਾਂਗੇ ਤੇ ਸਾਡੇ ਵਿੱਚ ਜਿਹੜਾ ਕੈਂਸਰ ਫੈਲੀ ਜਾਂਦਾ ਹੈ ਇਹ ਫੈਲਦਾ ਰਹੂਗਾ। ਇੱਕ ਟ੍ਰਾਈਡੈਂਟ ਫੈਕਟਰੀ ਵੀ ਲੱਗੀ ਹੈ ਜਿਹਦੇ ਵੱਲੋਂ ਵੀ ਜਿਹੜਾ ਧਰਤੀ ਹੇਠਲਾ ਪਾਣੀ ਦੂਸ਼ਿਤ ਕੀਤਾ ਜਾ ਰਿਹਾ, ਕੀ ਇਸ ਕਿਸਮ ਦੀ ਕਾਰਵਾਈ ਉਹਦੇ ਖਿਲਾਫ ਵੀ ਹੋਣੀ ਚਾਹੀਦੀ ਹੈ? ਸਾਰਿਆਂ ਦੇ ਖਿਲਾਫ ਹੋਣੀ ਚਾਹੀਦੀ ਹੈ। ਪਿਛਲੀ ਪਾਰਲੀਮੈਂਟ ਦੇ ਵਿੱਚ ਮੈਂ ਕਿਹਾ ਸੀਗਾ, ਜਿਹੜੇ ਸਾਡੇ ਬਰਨਾਲੇ ਦੇ ਵਜ਼ੀਰ ਸਾਹਿਬ ਹੈ, ਕੀ ਨਾਮ ਉਹਨਾਂ ਦਾ, ਇਹ ਜਿਹੜਾ ਟ੍ਰਾਈਡੈਂਟ ਦੇ ਮਾਲਕ ਭੁੰਨਰ ਸਾਹਿਬ, ਉਹਨਾਂ ਦੇ ਪਿੰਡ ਦੇ ਵਿੱਚੋਂ ਇਹ ਗੰਦਾ ਨਾਲਾ ਜਾਂਦਾ ਹੈ, ਜਿਹਦੇ ਵਿੱਚ ਟ੍ਰਾਈਡੈਂਟ ਦੀ ਸਾਰੀ ਜਿਹੜੀ ਤੇਜ਼ਾਬ ਹੈ। ਤੇ ਇਹ ਵਜ਼ੀਰ ਸਾਹਿਬ ਆਪਣਾ ਪਿੰਡ ਛੱਡ ਕੇ ਹੁਣ ਬਰਨਾਲੇ ਵਸਣ ਆ ਗਏ ਹੈ। ਤੇ ਜੇ ਵਜ਼ੀਰ ਆਪਣੇ ਪਿੰਡਾਂ ਨੂੰ ਛੱਡ ਕੇ ਬਰਨਾਲੇ ਆ ਰਹੇ ਹੈ ਤਾਂ ਫਿਰ ਮੇਰਾ ਮਤਲਬ ਵਜ਼ੀਰਾਂ ਨੂੰ ਸੋਚਣਾ ਚਾਹੀਦਾ ਹੈ ਕਿ ਅਸੀਂ ਤਾਂ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਜਿਹੜੇ ਬਾਕੀ ਰਹਿ ਗਏ ਇਸ ਜਿਹੜੀ ਨਾਲੀ ਜਾਂਦੀ ਹੈ ਉਹਨਾਂ ਦਾ ਕੀ ਬਣੂਗਾ? ਇੱਕ ਇਹਦੇ ਮਾਲਕ ਨੂੰ ਜੀ ਪੰਜਾਬ ਸਰਕਾਰ ਵੱਲੋਂ ਪਲੈਨਿੰਗ ਬੋਰਡ ਦਾ ਵਾਈਸ ਚੇਅਰਮੈਨ ਲਾ ਦਿੱਤਾ ਗਿਆ, ਜੇ ਟ੍ਰਾਈਡੈਂਟ ਦੇ ਮਾਲਕ ਨੂੰ। ਫਿਰ ਜਿਹਦੇ ਕੋਲੇ ਧਨ ਹੋਊਗਾ ਉਹਨੂੰ ਕੁਰਸੀ ਵੀ ਮਿਲੂਗੀ। ਆਮ ਪਾਰਟੀ ਹੈਗੀ ਹੈ, ਜਿਹੜੇ ਤੁਹਾਡੇ ਐਮਪੀ ਇਹਨਾਂ ਨੇ ਬਣਾਏ ਹੈ, ਕਿਸੇ ਨੂੰ ਪਤਾ ਕੌਣ ਹੈ? ਉਹ ਅਜਨਬੀ ਬੰਦਿਆਂ ਨੂੰ ਐਮਪੀ ਬਣਾਤਾ ਹੈ। ਉਹਨਾਂ ਦਾ ਕੋਈ ਲੈਣ ਦੇਣ ਨਹੀਂ ਹੈਗਾ ਲੋਕਾਂ ਦੇ ਨਾਲ। ਇੱਕ ਭਗਵੰਤ ਮਾਨ ਨੇ ਕਿਹਾ ਜੀ ਵੀ ਕੱਲ ਜਿਹੜਾ ਮੋਹਾਲੀ ਇੰਟਰਨੈਸ਼ਨਲ 에ਅਰਪੋਰਟ ਦਾ ਨਾਂ ਸ਼ਹੀਦ ਦੇ ਆਜ਼ਮ ਸਰਦਾਰ ਭਗਤ ਸਿੰਘ ਦੇ ਨਾਂ ਤੇ ਰੱਖਿਆ ਜਾਊਗਾ ਜੀ, ਉੱਥੇ ਉਹਨਾਂ ਦਾ ਬੁੱਤ ਵੀ ਲਾਇਆ ਜਾਊਗਾ। ਕਿੱਥੇ? ਮੋਹਾਲੀ ਜੀ, ਰੱਖਤਾ ਨਾਂ ਜੀ। ਹਾਂ, ਇਹਨੂੰ ਕਿਵੇਂ ਦੇਖਦੇ ਹੋ ਜੀ? ਇਹ ਆਮ ਪਾਰਟੀ ਨੇ ਵੀ ਇਹ ਨਾਂ ਲਾਇਆ ਤੇ ਸੈਂਟਰ ਦੇ ਵਜ਼ੀਰ ਆਜ਼ਮ ਮੋਦੀ ਸਾਹਿਬ ਨੇ ਵੀ ਕਿਹਾ ਕਿ ਇਸ ਹਵਾਈ ਅੱਡੇ ਦਾ ਨਾਂ ਹੋਊਗਾ ਭਗਤ ਸਿੰਘ ਇੰਟਰਨੈਸ਼ਨਲ 에ਅਰਪੋਰਟ। ਚਲੋ ਠੀਕ ਹੈ, ਪਰ ਹੁਣ ਹਵਾੜੇ ਦਾ ਜਿਹੜਾ ਇਹ 에ਅਰਪੋਰਟ ਬਣ ਰਿਹਾ ਹੈ,
ਫਿਰ ਉਹਦਾ ਨਾਂ ਉਹ ਕਰਤਾਰ ਸਿੰਘ ਸਰਾਭਾ ਬੋਲ ਕੇ ਗਏ ਨੇ ਜੀ, ਹਾਂਜੀ ਕੱਲ ਅਨਾਉਂਸ ਕਰਕੇ ਗਏ ਨੇ ਵੀ ਉਹਦਾ ਨਾਮ ਕਰਤਾਰ ਸਿੰਘ ਸਰਾਭਾ ਦੇ ਨਾਂ ਤੇ ਬਣਾਇਆ। ਨਹੀਂ ਉਹਦਾ ਰੱਖਣਗੇ ਜਿੰਨੇ ਗਾਂਧੀ ਨੂੰ ਕੀਤਾ ਸੀ ਕਿ ਨੱਥੂ ਰਾਮ ਗੋਡਸੇ, ਇੱਕ ਭਗਤ ਸਿੰਘ ਦਾ ਹੋ ਜਾਊਗਾ, ਇੱਕ ਨੱਥੂ ਰਾਮ ਗੋਡਸੇ ਦਾ ਹੋ ਜਾਊਗਾ। ਠਿਕਰੀ ਵਾਲੇ ਦਾ ਕੋਈ ਨਹੀਂ ਜਾਣਦਾ ਹੈਗਾ ਇੱਥੇ। ਠੀਕ ਹੈ ਜੀ, ਠੀਕ ਹੈ ਸਰ, ਥੈਂਕ ਯੂ ਆਓ ਸਰ। ਉਹ ਭਾਈ ਕਰ ਲਓ ਸੇਵਾ ਸਿੰਘ ਇੱਕ ਬਹੁਤ ਤਕੜੇ, ਸੂਝਵਾਨ, ਪੜ੍ਹੇ ਲਿਖੇ, ਚੰਗੇ ਕਿਸਾਨ, ਆਜ਼ਾਦੀ ਘੁਲਾਟੀਏ ਸੀਗੇ। ਆਜ਼ਾਦੀ ਕਿਸ ਨੂੰ ਮਿਲਣੀ ਹੈ, ਅੰਗਰੇਜ਼ਾਂ ਨੂੰ ਬਾਹਰ ਕਿਉਂ ਕੱਢਣਾ ਹੈ, ਉਸ ਤੋਂ ਬਾਅਦ ਹਿੰਦੁਸਤਾਨ ਦਾ ਕੀ ਨਕਸ਼ਾ ਹੋਊਗਾ, ਇਹਦੇ ਬਾਰੇ ਸਾਰਿਆਂ ਨੂੰ ਜ਼ਿਆਦਾ ਪਤਾ ਨਹੀਂ ਸੀ। ਸਰ ਸੇਵਾ ਸਿੰਘ ਨੂੰ ਪਤਾ ਸੀ ਕਿ ਜਦੋਂ ਅੰਗਰੇਜ਼ ਚਲਿਆ ਗਿਆ, ਇਹ ਜਮਹੂਰੀਅਤ ਦਾ ਦਿਨ ਹੈਗਾ। ਜਮਹੂਰੀਅਤ ਦੇ ਨਾਲ ਹੀ ਰਾਜ ਬਣਾਏ ਜਾਂਦੇ ਆ, ਤੇ ਉਹ ਚਾਹੁੰਦੇ ਸੀ ਕਿ ਸਿੱਖ ਕੌਮ ਨੂੰ, ਜਿੱਥੇ ਬਹੁਤ ਗਿਣਤੀ ਮੁਸਲਮਾਨ ਤੇ ਹਿੰਦੂ ਦੀ ਜ਼ਿਆਦਾ ਹੈ, ਉਹਨਾਂ ਨੂੰ ਤਾਂ ਆਪਣਾ ਕਿੱਤਾ ਮਿਲ ਜਾਊਗਾ, ਪਰ ਸਿੱਖ ਕਿੱਥੇ ਜਾਣਗੇ। ਮਹਾਰਾਜਾ ਭੁਪਿੰਦਰ ਸਿੰਘ, ਜਿਨ੍ਹਾਂ ਦੇ ਕੋਲੇ ਬਹੁਤ ਜ਼ਿਆਦਾ ਪਾਵਰ ਸੀਗੀ, ਉਹ ਇਹਨਾਂ ਦਾ ਫਾਇਦਾ ਲੈ ਕੇ ਅੰਗਰੇਜ਼ ਦੇ ਨਾਲ ਗੱਲ ਕਰ ਸਕਦੇ ਸੀ ਕਿ ਜੇ ਮੁਸਲਮਾਨਾਂ ਦਾ ਜਿਹਨੇ ਦਾ ਕੁਛ ਬਣ ਰਿਹਾ ਹੈ, ਨਹਿਰੂ ਗਾਂਧੀ ਦਾ ਬਣ ਰਿਹਾ ਹੈ, ਫਿਰ ਸਿੱਖਾਂ ਦਾ ਕੀ ਬਣੂਗਾ। ਇਹ ਗੱਲ ਸਾਡੇ ਆਜ਼ਾਦੀ ਘੁਲਾਟੀਆਂ ਨੇ ਨਹੀਂ ਕੀਤੀ ਹੈ। ਅੱਜ ਅਸੀਂ 100 ਸਾਲ, ਸੈਂਟਰ ਕਹਿੰਦਾ ਹੈ ਕਿ ਅਸੀਂ ਨੇਤਾ ਜੀ ਸੁਭਾਸ਼ ਚੰਦਰ ਬੋਸ ਦਾ 100ਵਾਂ ਸਾਲ ਮਨਾਉਣਾ ਹੈ। ਪਰ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਨਹਿਰੂ ਤੇ ਗਾਂਧੀ ਨੇ ਸੁਭਾਸ਼ ਚੰਦਰ ਬੋਸ ਜੀ ਨੂੰ ਤਾਨਾਸ਼ਾਹੀ ਹਿਟਲਰ ਦੇ ਨਾਲ ਮਿਲਾਤਾ ਸੀਗਾ, ਜਰਮਨ ਦੇ ਨਾਲ, ਇਟਲੀ ਦੇ ਤਾਨਾਸ਼ਾਹ ਮੁਸੋਲਿਨੀ ਦੇ ਨਾਲ, ਤੇ ਜਾਪਾਨ ਦੇ ਤਾਨਾਸ਼ਾਹ ਟੋਜੋ ਦੇ ਨਾਲ। ਤੇ ਨੇਤਾ ਜੀ ਜਾ ਕੇ ਜਾਪਾਨ ਦੇ ਨਾਲ ਰਲ ਗਏ ਸੀਗੇ। 1942 ਦੇ ਵਿੱਚ ਜਾਪਾਨ ਨੇ ਐਂਡੇਮਾਨ ਆਈਲੈਂਡਸ ਫਤਿਹ ਕਰਤਾ ਸੀ, ਜਿੱਥੇ ਸਾਡਾ ਕਾਲਾ ਪਾਣੀ ਸੀ, ਜਿੱਥੇ ਸਾਡੇ ਆਜ਼ਾਦੀ ਦੇ ਘੁਲਾਟੀਏ ਬੱਬਰ ਤੇ ਬਾਬੇ ਕਾਲਾ ਪਾਣੀ ਦੇ ਵਿੱਚ ਬੰਦ ਸੀਗੇ। ਪਰ ਸੁਭਾਸ਼ ਚੰਦਰ ਬੋਸ ਦਾ 100 ਤੇ 20 ਸਾਲ ਹੋਰ ਮਨਾ ਲਓ। ਉਹ ਮੈਂ ਪੁੱਛਦਾ ਕਿ ਜਦੋਂ ਤੁਸੀਂ ਜਾਪਾਨੀਆਂ ਦੇ ਨਾਲ ਰਲ ਕੇ ਕਾਲਾ ਪਾਣੀ ਦੇ ਉੱਤੇ ਕਬਜ਼ਾ ਕਰ ਲਿਆ ਸੀ, ਫਿਰ ਜਿਹੜੇ ਗਦਰੀ ਬਾਬੇ ਸੀਗੇ, ਬੱਬਰ ਸੀਗੇ, ਉਹ ਤੁਸੀਂ ਕਿਉਂ ਨਹੀਂ ਛਡਾਏ ਹੈਗੇ। ਹੁਣ ਸੁਭਾਸ਼ ਚੰਦਰ ਬੋਸ ਦਾ ਬੁੱਤ ਅੰਮ੍ਰਿਤਸਰ ਪਹਾੜੀ ਦੇ ਉੱਤੇ ਹੈ, ਤੇ ਥੱਲੇ ਉਤਰਦੇ ਆ ਤੇ ਦਰਬਾਰ ਸਾਹਿਬ ਹੈ। ਕਿਸੇ ਨੂੰ ਨਹੀਂ ਸੁਝਿਆ ਕਿ ਸੁਭਾਸ਼ ਚੰਦਰ ਬੋਸ ਨੇ ਤਾਂ ਜਿਹੜੇ ਕਾਲਾ ਪਾਣੀ ਦੇ ਵਿੱਚ ਬੱਬਰ, ਗਦਰੀ ਬਾਬੇ, ਉਹ ਕਿਉਂ ਨਹੀਂ ਛਡਾਏ। ਉਹਦਾ ਸਵਾਲ ਅਸੀਂ ਪੁੱਛਦੇ ਹਾਂ ਕਿ ਕਿਉਂ ਨਹੀਂ ਛਡਾਏ ਹੈ। ਤੇ ਸਾਧ ਸੇਵਾ ਸਿੰਘ ਇੱਕ ਇਹੋ ਜਿਹੀ ਸ਼ਖਸੀਅਤ ਸੀਗੇ ਜਿਹੜੇ ਸਿੱਖਾਂ ਦੇ ਲਈ ਅਲੱਗਾ ਆਪਣਾ ਕਿੱਤਾ ਮੰਗਦੇ ਸੀਗੇ। ਔਰ ਸਾਨੂੰ ਬੜਾ ਅਫਸੋਸ ਹੈ ਕਿ ਇਹਨਾਂ ਨੂੰ ਟੌਰਚਰ ਕੀਤਾ ਗਿਆ, ਪਰ ਇਹਨਾਂ ਨੇ ਹਾਰ ਕਦੇ ਮੰਨੀ ਨਹੀਂ ਔਰ ਬਿਲਕੁਲ ਆਪਣੀ ਜ਼ਿੰਦਗੀ ਨੂੰ ਫਤਿਹ ਕਰਕੇ ਗਏ ਹੈ। ਤੇ ਅਸੀਂ
ਪਾਰਟੀ MP ਲੈਡ ਫੰਡ ਦੇ ਵਿੱਚੋਂ ਇਹਨਾਂ ਦੇ ਲਈ ਅਜਾਇਬ ਘਰ ਬਣਾਉਣਾ ਚਾਹੁੰਦੀ ਹੈ, ਪਰ ਜਿਹੜਾ ਕੈਨੇਡਾ ਦਾ ਬੜਾ ਮਸ਼ਹੂਰ ਸਿੱਖ ਸਿਆਸਤਦਾਨ ਉਹ ਵੀ ਇਸੇ ਪਿੰਡ ਦਾ ਹੈ, ਉਹਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਤੂੰ ਵੀ ਕੁਛ ਕੈਨੇਡਾ ਦੀ ਸਰਕਾਰ ਵੱਲੋਂ ਆਪਣੀ ਪਾਰਟੀ ਵੱਲੋਂ ਇੱਥੇ ਕੁਛ ਚਿੰਨ੍ਹ ਲਾ ਕੇ ਜਾ ਕਿ ਕੈਨੇਡਾ ਦੇ ਸਿੱਖਾਂ ਨੇ ਸਾਧ ਸੇਵਾ ਸਿੰਘ ਦੇ ਲਈ ਕੀ ਕੀਤਾ। ਅੱਛਾ, ਜਿਹੜਾ ਸਰਦਾਰ ਸਾਹਿਬ ਭਾਈ ਅਮਰਪਾਲ ਸਿੰਘ ਦੇ ਸਾਥੀ ਨੂੰ ਕੱਲ੍ਹ ਜਿਹੜਾ ਅਰੈਸਟ ਕੀਤਾ ਗਿਆ ਹੈਗਾ ਅਸਲੇ ਦੇ ਮਾਮਲੇ ਦੇ ਵਿੱਚ ਕਹਿਣਾ ਚਾਹੁੰਦਾ। ਇਹ ਸਰਕਾਰ ਸਿੱਖਾਂ ਨੂੰ ਡਰਾਉਣਾ ਚਾਹੁੰਦੀ ਹੈ ਤੇ ਸਿੱਖ ਕਦੇ ਡਰਦੇ ਨਹੀਂ ਹੁੰਦੇ ਹੈਗੇ, ਤੇ ਇਹਦੇ ਨਾਲ ਕਾਫੀ ਮਾਹੌਲ ਵਿਗੜੂਗਾ, ਚੰਗਾ ਨਹੀਂ ਹੋਣਾ ਹੈਗਾ। ਤੇ ਵੈਸੇ ਆਪਾਂ ਨੂੰ ਫੋਕੀ ਗੋਲੀ ਨਹੀਂ ਚਲਾਉਣੀ ਚਾਹੀਦੀ। ਫੋਕੀ ਗੋਲੀ ਸਿੱਖ ਨਹੀਂ ਕਦੇ ਚਲਾਉਂਦਾ ਹੈ, ਸਿੱਖ ਦੀ ਗੋਲੀ ਜਾਂਦੀ ਹੈ ਨਿਸ਼ਾਨੇ ਤੇ, ਠੀਕ ਹੈ, ਗੋਲੀ ਨੂੰ ਐ ਜ਼ਾਇਆ ਨਹੀਂ ਕਰੀਦਾ ਹੁੰਦਾ। ਅੱਛਾ, ਇੱਕ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚਾ ਲੱਗਿਆ ਹੋਇਆ, ਉਸ ਮੋਰਚੇ ਦੇ ਵਿੱਚ ਹਰਜਿੰਦਰ ਸਿੰਘ ਧਾਮੀ SGPC ਦੇ ਪ੍ਰਧਾਨ ਵੀ ਗਏ ਸੀ। ਉਹਨਾਂ ਵੱਲੋਂ ਬਾਅਦ ਦੇ ਵਿੱਚ ਇਹ ਇਲਜ਼ਾਮ ਲਾਇਆ ਗਿਆ ਕਿ ਮੇਰੇ ਤੇ ਹਮਲਾ ਕੀਤਾ ਗਿਆ, ਉੱਥੇ ਧਰਨਾਕਾਰੀਆਂ ਵੱਲੋਂ ਜਲੀਲ ਕੀਤਾ ਗਿਆ। ਇਸ ਮਾਮਲੇ ਨੂੰ ਕਿਵੇਂ ਦੇਖਦੇ ਹੋ ਜਿਹੜਾ ਇਹ ਵਿਵਾਦ ਖੜਾ ਹੋਇਆ? ਦੇਖੋ, ਇਹ ਜਿਹੜੇ ਲੋਕ ਹੈ ਇਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਕਹਿੰਦੇ ਸੀਗੇ ਕਿ ਤੇਰੇ ਨਾਲ ਅਸੀਂ ਸ਼ਹੀਦ ਹੋਵਾਂਗੇ, ਤੇ ਸੰਤ ਜਰਨੈਲ ਸਿੰਘ ਦੀਆਂ ਅੱਖਾਂ ਮੀਟਣ ਦੀ ਦੇਰ ਹੈ, ਤੇ ਜਿਨ੍ਹਾਂ ਦੇ ਨਾਲ ਇਹ ਜਾ ਰਲੇ ਹੈ ਉਹਨਾਂ ਨੇ ਤਾਂ ਇੰਦਰਾ ਗਾਂਧੀ ਤੇ BJP ਦੇ ਨਾਲ ਮਿਲ ਕੇ ਮਿਲਟਰੀ ਹਮਲਾ ਕਰਾਇਆ ਹੈ ਇਹ ਦਰਬਾਰ ਸਾਹਿਬ ਦੇ ਉੱਤੇ। ਤੇ ਫਿਰ ਜਿਨ੍ਹਾਂ ਨੇ ਅੱਗੇ ਲਾਇਆ ਸੀ ਲੋਕਾਂ ਨੂੰ, ਉਹ ਸਰਕਾਰ ਦੇ ਨਾਲ ਜਾ ਕੇ ਫਾਇਦੇ ਲੈ ਲੈਣ, ਤੇ ਮੁਹਾਲੀ ਦੇ ਮੈਦਾਨ ਦੇ ਵਿੱਚ ਇਹ ਜਿਹੜੇ ਲੋਕ ਸੰਤਾਂ ਦੀ ਗੱਲ ਕਰਦੇ ਸੀਗੇ ਇਹ ਹੁਣ ਨੰਗੇ ਹੋ ਗਏ ਆ। ਇਹ ਨੰਗੇ ਨਹੀਂ ਸੀ ਹੁੰਦੇ, ਇਹ ਵਿੱਚ ਹੀ ਸਾਡੇ ਭੱਜੇ ਫਿਰਦੇ ਸੀਗੇ। ਹੁਣ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਿਹੜੇ ਲੋਕ ਹੈਗੇ ਆ ਜਿਹੜੇ ਸਿੱਖ ਸੋਚ ਤੋਂ ਦੂਰ ਹੋ ਕੇ BJP RSS ਤੇ ਹਿੰਦੂਤਵਾਦੀ ਸੋਚ ਇਹਨਾਂ ਨੇ ਹਾਸਲ ਕਰ ਲਈ ਹੈ। ਅੱਛਾ, SGPC ਦੀ ਇਲੈਕਸ਼ਨ ਲੰਬੇ ਸਮੇਂ ਤੋਂ ਤੁਸੀਂ ਮੰਗ ਕਰਦੇ ਹੋ, ਹਜੇ ਵੀ ਜਿਹੜਾ ਉਹਦਾ ਫੈਸਲਾ ਨਹੀਂ ਲਿਆ ਜਾ ਰਿਹਾ, ਕੀ ਤਿਆਰੀ ਹੈ ਉਹਦੇ ਲਈ, ਜਾਂ ਕੀ ਜਿਹੜੇ ਮੰਗ ਵੀ ਕੋਈ ਜਾਂ ਸੰਸਦ ਦੇ ਵਿੱਚ ਇਹਦੀ ਗੱਲ ਵੀ ਚੱਕੀ? ਸਾਡੀ ਪਾਰਟੀ ਨੇ ਪਾਰਲੀਮੈਂਟ ਦੇ ਵਿੱਚ ਵੀ ਕਿਹਾ ਕਿ SGPC ਦੇ ਇਲੈਕਸ਼ਨਸ ਕਰਾਓ। 11 ਸਾਲ ਹੋ ਗਏ ਇਲੈਕਸ਼ਨ ਨਹੀਂ ਕਰ ਰਹੇ। ਆਪਣੀ ਬਹੁ ਗਿਣਤੀ ਦੀ ਪਾਰਲੀਮੈਂਟ ਹੈਗੀ ਹੈ ਦਿੱਲੀ ਦੇ ਵਿੱਚ, ਜੇ ਉਹਦੇ 5 ਸਾਲ ਦੇ ਅੰਦਰ ਅੰਦਰ ਇਲੈਕਸ਼ਨ ਨਾ ਹੋਣ ਪਾਰਲੀਮੈਂਟ ਦੇ, ਤੇ ਇੱਥੇ ਦਾ ਸਾਰਾ ਰੌਲਾ ਪੈ ਜਾਊਗਾ। ਤੇ ਸਿੱਖਾਂ ਦੀ ਜਿਹੜੀ ਪਾਰਲੀਮੈਂਟ ਕਾਨੂੰਨ ਦੇ ਰਾਹੀਂ ਸਥਾਪਿਤ 1925 ਦੇ ਵਿੱਚ ਕੀਤੀ ਗਈ ਹੈ, ਉਹਦੇ ਇਲੈਕਸ਼ਨ ਹਿੰਦੂਤਵਾਦੀ ਸਰਕਾਰ ਸੈਂਟਰ ਕਿਉਂ ਨਹੀਂ ਕਰਾ ਰਹੀ? ਅੱਛਾ, ਇੱਕ ਸ਼ਰਾਬ ਫੈਕਟਰੀ ਲੱਗੀ ਹੋਈ ਸੀ, ਜਿਹੜਾ ਬੰਦ ਕਰਨ ਦਾ ਫੈਸਲਾ ਲਿਆ ਗਿਆ। ਲੰਬੇ ਸਮੇਂ ਤੋਂ ਲੋਕ ਹੈ ਜਿਹੜੇ ਸੰਘਰਸ਼ ਵੀ ਕਰਦੇ ਨੇ, ਉਸ ਫੈਸਲੇ ਨੂੰ ਕਿਵੇਂ ਦੇਖਦੇ ਸਰਕਾਰ? ਜਿਹੜੇ ਆਪਣੇ ਸਿੰਘ ਸੰਘਰਸ਼ ਕਰ ਰਹੇ ਸੀਗੇ ਉਹਨਾਂ ਦੇ ਅੱਗੇ ਝੁਕਣਾ ਪਿਆ, ਪਰ ਤੁਹਾਨੂੰ ਪਤਾ ਨਹੀਂ ਕਿ ਜਿਹੜਾ ਯੂਰੇਨੀਅਮ ਹੈ ਇਹਦੀ ਇਨਰਿਚਮੈਂਟ ਪਲਾਂਟ ਸਤਲੁਜ ਦੇ ਉੱਤੇ ਕਿਤੇ ਲੱਗੀ ਹੋਈ ਹੈ ਜਿਹਦਾ ਸਾਨੂੰ ਪਤਾ ਨਹੀਂ। ਜਾਂ ਤਾਂ ਚੀਨ ਨੇ ਆਪਣੇ ਇਲਾਕੇ 'ਚ ਲਾਈ ਹੈ ਜਾਂ ਇੰਡੀਆ ਨੇ ਆਪਣੇ ਇਲਾਕੇ 'ਚ ਲਾਈ ਹੈ। ਇਹ ਯੂਰੇਨੀਅਮ ਦਾ ਇਨਰਿਚਮੈਂਟ ਪਲਾਂਟ ਦਾ ਜਿਹੜਾ ਗੰਦਾ ਪਾਣੀ ਹੈ ਉਹ ਸਾਡੇ ਸਤਲੁਜ ਦਰਿਆ ਦੇ ਵਿੱਚ ਜਾ ਰਿਹਾ ਹੈ। ਫਿਰ ਜਿਹੜੀ ਨੰਗਲ ਫਰਟੀਲਾਈਜ਼ਰ ਫੈਕਟਰੀ ਹੈ ਉੱਥੇ ਜਿਹੜਾ ਨਿਊਕਲੀਅਰ ਪਰਮਾਣੂ ਹਥਿਆਰਾਂ ਦੇ ਲਈ ਹਥਿਆਰ ਤਿਆਰ ਹੁੰਦੇ ਹੈ, ਉੱਥੇ ਹੈਵੀ ਵਾਟਰ ਪਲਾਂਟ ਹੈ, ਉਹਦਾ ਵੀ ਗੰਦਾ ਪਾਣੀ ਸਤਲੁਜ ਦੇ ਵਿੱਚ ਜਾ ਰਿਹਾ ਹੈ। ਇਸ ਕਰਕੇ ਸਤਲੁਜ ਠਹਿਰ ਜਾਇਆ।
ਇਸ ਕਰਕੇ ਸਤਲੁਜ ਦਾ ਪਾਣੀ ਸਾਰੇ ਮਾਲਵੇ 'ਚ ਆਉਂਦਾ ਹੈ। ਇਸ ਕਰਕੇ ਮਾਲਵੇ ਦੇ ਵਿੱਚ ਕੈਂਸਰ ਜ਼ਿਆਦਾ ਹੋ ਰਿਹਾ ਹੈ, ਪਰ ਮਾਝੇ ਦੇ ਵਿੱਚ ਤੇ ਦੁਆਬੇ ਦੇ ਵਿੱਚ ਘੱਟ ਹੈ। ਇਹਦੇ ਬਾਰੇ ਆਪਾਂ ਕੀ ਕਰ ਰਹੇ ਹਾਂ? ਜਿਹੜੀ ਫੈਕਟਰੀ ਦੀ ਗੱਲ ਤੁਸੀਂ ਕੀਤੀ ਹੈ ਉੱਥੋਂ ਦੀ, ਜਿਹਦਾ ਚੀਫ ਮਿਨਿਸਟਰ ਨੇ ਕਿਹਾ ਕਿ ਇਹਨੂੰ ਬੰਦ ਕਰਾਂਗੇ ਜ਼ੀਰੇ ਦੀ, ਉਹਦਾ ਪਾਣੀ ਵੀ ਸਤਲੁਜ ਦੇ ਵਿੱਚ ਜਾ ਰਿਹਾ ਹੈ। ਸੋ ਮੇਰਾ ਮਤਲਬ ਹੈ ਕਿ ਜਿੰਨਾ ਚਿਰ ਅਸੀਂ ਲੋਕ ਪੰਜਾਬ ਦੇ ਮਾਲਵੇ ਦੇ ਚੌਕਸ ਨਹੀਂ ਹੋਵਾਂਗੇ ਤੇ ਸਾਡੇ ਵਿੱਚ ਜਿਹੜਾ ਕੈਂਸਰ ਫੈਲੀ ਜਾਂਦਾ ਹੈ ਇਹ ਫੈਲਦਾ ਰਹੂਗਾ। ਇੱਕ ਟਰਾਈਡੈਂਟ ਫੈਕਟਰੀ ਵੀ ਲੱਗੀ ਹੈ ਜਿਹਦੇ ਵੱਲੋਂ ਜਿਹੜਾ ਧਰਤੀ ਹੇਠਲਾ ਪਾਣੀ ਦੂਸ਼ਿਤ ਕੀਤਾ ਜਾ ਰਿਹਾ, ਕੀ ਇਸ ਕਿਸਮ ਦੀ ਕਾਰਵਾਈ ਉਹਦੇ ਖਿਲਾਫ ਵੀ ਹੋਣੀ ਚਾਹੀਦੀ ਹੈ? ਸਾਰਿਆਂ ਦੇ ਖਿਲਾਫ ਹੋਣੀ ਚਾਹੀਦੀ ਹੈ। ਪਿਛਲੀ ਪਾਰਲੀਮੈਂਟ ਦੇ ਵਿੱਚ ਮੈਂ ਕਿਹਾ ਸੀਗਾ, ਜਿਹੜੇ ਸਾਡੇ ਬਰਨਾਲੇ ਦੇ ਵਜ਼ੀਰ ਸਾਹਿਬ ਹੈ, ਕੀ ਨਾਮ ਉਹਨਾਂ ਦਾ, ਇਹ ਜਿਹੜਾ ਟਰਾਈਡੈਂਟ ਦੇ ਮਾਲਕ ਭੁੰਨਰ ਸਾਹਿਬ, ਉਹਨਾਂ ਦੇ ਪਿੰਡ ਦੇ ਵਿੱਚੋਂ ਇਹ ਗੰਦਾ ਨਾਲਾ ਜਾਂਦਾ ਹੈ, ਜਿਹਦੇ ਵਿੱਚ ਟਰਾਈਡੈਂਟ ਦੀ ਸਾਰੀ ਜਿਹੜੀ ਤੇਜ਼ਾਬ ਹੈ, ਤੇ ਇਹ ਵਜ਼ੀਰ ਸਾਹਿਬ ਆਪਣਾ ਪਿੰਡ ਛੱਡ ਕੇ ਹੁਣ ਬਰਨਾਲੇ ਵਸਣ ਆ ਗਏ ਹੈ। ਤੇ ਜੇ ਵਜ਼ੀਰ ਆਪਣੇ ਪਿੰਡਾਂ ਨੂੰ ਛੱਡ ਕੇ ਬਰਨਾਲੇ ਆ ਰਹੇ ਹੈ ਤਾਂ ਫਿਰ ਮੇਰਾ ਮਤਲਬ ਵਜ਼ੀਰਾਂ ਨੂੰ ਸੋਚਣਾ ਚਾਹੀਦਾ ਹੈ ਕਿ ਅਸੀਂ ਤਾਂ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਜਿਹੜੇ ਬਾਕੀ ਰਹਿ ਗਏ ਇਸ ਜਿਹੜੀ ਨਾਲੀ ਜਾਂਦੀ ਹੈ ਉਹਨਾਂ ਦਾ ਕੀ ਬਣੂਗਾ? ਇੱਕ ਇਹਦੇ ਮਾਲਕ ਨੂੰ ਜੀ ਪੰਜਾਬ ਸਰਕਾਰ ਵੱਲੋਂ ਪਲੈਨਿੰਗ ਬੋਰਡ ਦਾ ਵਾਈਸ ਚੇਅਰਮੈਨ ਲਾ ਦਿੱਤਾ ਗਿਆ, ਜਿਹੜੇ ਟਰਾਈਡੈਂਟ ਦੇ ਮਾਲਕ ਨੂੰ। ਫਿਰ ਜਿਹਦੇ ਕੋਲੇ ਧਨ ਹੋਊਗਾ ਉਹਨੂੰ ਕੁਰਸੀ ਵੀ ਮਿਲੂਗੀ। ਆਮ ਪਾਰਟੀ ਹੈਗੀ ਹੈ, ਜਿਹੜੇ ਤੁਹਾਡੇ MP ਇਹਨਾਂ ਨੇ ਬਣਾਏ ਹੈ, ਕਿਸੇ ਨੂੰ ਪਤਾ ਕੌਣ ਹੈ? ਉਹ ਅਜਨਬੀ ਬੰਦਿਆਂ ਨੂੰ MP ਬਣਾਤਾ ਹੈ। ਉਹਨਾਂ ਦਾ ਕੋਈ ਲੈਣ ਦੇਣ ਨਹੀਂ ਹੈਗਾ ਲੋਕਾਂ ਦੇ ਨਾਲ। ਇੱਕ ਭਗਵੰਤ ਮਾਨ ਨੇ ਕਿਹਾ ਜੀ ਵੀ ਕੱਲ ਜਿਹੜਾ ਮੋਹਾਲੀ ਇੰਟਰਨੈਸ਼ਨਲ 에ਅਰਪੋਰਟ ਦਾ ਨਾਂ ਸ਼ਹੀਦ ਦੇ ਆਜ਼ਮ ਸਰਦਾਰ ਭਗਤ ਸਿੰਘ ਦੇ ਨਾਂ ਤੇ ਰੱਖਿਆ ਜਾਊਗਾ ਜੀ, ਉੱਥੇ ਉਹਨਾਂ ਦਾ ਬੁੱਤ ਵੀ ਲਾਇਆ ਜਾਊਗਾ। ਕਿੱਥੇ? ਮੋਹਾਲੀ ਜੀ, ਰੱਖਤਾ ਨਾਂ ਜੀ। ਹਾਂ, ਇਹਨੂੰ ਕਿਵੇਂ ਦੇਖਦੇ ਹੋ ਜੀ? ਇਹ ਆਮ ਪਾਰਟੀ ਨੇ ਵੀ ਇਹ ਨਾਂ ਲਾਇਆ ਤੇ ਸੈਂਟਰ ਦੇ ਵਜ਼ੀਰ ਆਜ਼ਮ ਮੋਦੀ ਸਾਹਿਬ ਨੇ ਵੀ ਕਿਹਾ ਕਿ ਇਸ ਹਵਾਈ ਅੱਡੇ ਦਾ ਨਾਂ ਹੋਊਗਾ ਭਗਤ ਸਿੰਘ ਇੰਟਰਨੈਸ਼ਨਲ 에ਅਰਪੋਰਟ। ਚਲੋ ਠੀਕ ਹੈ, ਪਰ ਹੁਣ ਹਵਾੜੇ ਦਾ ਜਿਹੜਾ ਇਹ 에ਅਰਪੋਰਟ ਬਣ ਰਿਹਾ ਹੈ, ਫਿਰ ਉਹਦਾ ਨਾਂ ਉਹ ਕਰਤਾਰ ਸਿੰਘ ਸਰਾਭਾ ਬੋਲ ਕੇ ਗਏ ਨੇ ਜੀ। ਹਾਂਜੀ, ਕੱਲ ਅਨਾਉਂਸ ਕਰਕੇ ਗਏ ਨੇ ਵੀ ਉਹਦਾ ਨਾਮ ਕਰਤਾਰ ਸਿੰਘ ਸਰਾਭਾ ਦੇ ਨਾਂ ਤੇ ਬਣਾਇਆ। ਨਹੀਂ, ਉਹਦਾ ਰੱਖਣਗੇ ਜਿੰਨੇ ਗਾਂਧੀ ਨੂੰ ਕੀਤਾ ਸੀ ਕਿ ਨੱਥੂ ਰਾਮ ਗੋਡਸੇ। ਇੱਕ ਭਗਤ ਸਿੰਘ ਦਾ ਹੋ ਜਾਊਗਾ, ਇੱਕ ਨੱਥੂ ਰਾਮ ਗੋਡਸੇ ਦਾ ਹੋ ਜਾਊਗਾ। ਫਿਕਰੀ ਵਾਲੇ ਦਾ ਕੋਈ ਨਹੀਂ ਜਾਣਦਾ ਹੈਗਾ ਇੱਥੇ। ਠੀਕ ਹੈ ਜੀ, ਆਓ ਸਰ। ਭਾਈ ਕਰ ਲਓ। ਭਗਤ ਸਿੰਘ ਇੱਕ ਬਹੁਤ ਤਕੜੇ, ਸੂਝਵਾਨ, ਪੜ੍ਹੇ ਲਿਖੇ, ਚੰਗੇ ਕਿਸਾਨ, ਆਜ਼ਾਦੀ ਘੁਲਾਟੀਏ ਸੀਗੇ। ਆਜ਼ਾਦੀ ਕਿਸ ਨੂੰ ਮਿਲਣੀ ਹੈ? ਅੰਗਰੇਜ਼ਾਂ ਨੂੰ ਬਾਹਰ ਕਿਉਂ ਕੱਢਣਾ ਹੈ? ਉਸ ਤੋਂ ਬਾਅਦ ਹਿੰਦੁਸਤਾਨ ਦਾ ਕੀ ਨਕਸ਼ਾ ਹੋਊਗਾ? ਇਹਦੇ ਬਾਰੇ ਸਾਰਿਆਂ ਨੂੰ ਜ਼ਿਆਦਾ ਪਤਾ ਨਹੀਂ ਸੀ। ਸਰ ਸੇਵਾ ਸਿੰਘ ਨੂੰ ਪਤਾ ਸੀ ਕਿ ਜਦੋਂ ਅੰਗਰੇਜ਼ ਚਲਿਆ ਗਿਆ, ਇਹ ਜਮਹੂਰੀਅਤ ਦਾ ਦਿਨ ਹੈਗਾ। ਜਮਹੂਰੀਅਤ ਦੇ ਨਾਲ ਹੀ ਰਾਜ ਬਣਾਏ ਜਾਂਦੇ ਆ, ਤੇ ਉਹ ਚਾਹੁੰਦੇ ਸੀ ਕਿ ਸਿੱਖ ਕੌਮ ਨੂੰ, ਜਿੱਥੇ ਬਹੁਤ ਗਿਣਤੀ ਮੁਸਲਮਾਨ ਤੇ ਹਿੰਦੂ ਦੀ ਜ਼ਿਆਦਾ ਹੈ, ਉਹਨਾਂ ਨੂੰ ਤਾਂ ਆਪਣਾ ਕਿੱਤਾ ਮਿਲ ਜਾਊਗਾ, ਪਰ ਸਿੱਖ ਕਿੱਥੇ ਜਾਣਗੇ? ਮਹਾਰਾਜਾ ਭੁਪਿੰਦਰ ਸਿੰਘ, ਜਿਨ੍ਹਾਂ ਦੇ ਕੋਲੇ ਬਹੁਤ ਜ਼ਿਆਦਾ ਪਾਵਰ ਸੀਗੀ, ਉਹ ਇਹਨਾਂ ਦਾ ਫਾਇਦਾ ਲੈ ਕੇ
ਅੰਗਰੇਜ਼ ਦੇ ਨਾਲ ਗੱਲ ਕਰ ਸਕਦੇ ਸੀ ਕਿ ਜੇ ਮੁਸਲਮਾਨਾਂ ਦਾ ਜਿਹਨੇ ਦਾ ਕੁਝ ਬਣ ਰਿਹਾ ਹੈ, ਨਹਿਰੂ ਗਾਂਧੀ ਦਾ ਬਣ ਰਿਹਾ ਹੈ, ਫਿਰ ਸਿੱਖਾਂ ਦਾ ਕੀ ਬਣੂਗਾ। ਇਹ ਗੱਲ ਸਾਡੇ ਆਜ਼ਾਦੀ ਘੁਲਾਟੀਆਂ ਨੇ ਨਹੀਂ ਕੀਤੀ ਹੈ। ਅੱਜ ਅਸੀਂ 100 ਸਾਲ ਸੈਂਟਰ ਕਹਿੰਦਾ ਹੈ ਕਿ ਅਸੀਂ ਨੇਤਾ ਜੀ ਸੁਭਾਸ਼ ਚੰਦਰ ਬੋਸ ਦਾ 100ਵਾਂ ਸਾਲ ਮਨਾਉਣਾ ਹੈ। ਪਰ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਨਹਿਰੂ ਤੇ ਗਾਂਧੀ ਨੇ ਸੁਭਾਸ਼ ਚੰਦਰ ਬੋਸ ਜੀ ਨੂੰ ਤਾਨਾਸ਼ਾਹੀ ਹਿਟਲਰ ਦੇ ਨਾਲ ਮਿਲਾਤਾ ਸੀਗਾ, ਜਰਮਨ ਦੇ ਨਾਲ, ਇਟਲੀ ਦੇ ਤਾਨਾਸ਼ਾਹ ਮੁਸੋਲਿਨੀ ਦੇ ਨਾਲ, ਤੇ ਜਾਪਾਨ ਦੇ ਤਾਨਾਸ਼ਾਹ ਟੋਜੋ ਦੇ ਨਾਲ। ਤੇ ਨੇਤਾ ਜੀ ਜਾ ਕੇ ਜਾਪਾਨ ਦੇ ਨਾਲ ਰਲ ਗਏ ਸੀਗੇ। 1942 ਦੇ ਵਿੱਚ ਜਾਪਾਨ ਨੇ ਐਂਡੇਮਾਨ ਆਈਲੈਂਡਸ ਫਤਿਹ ਕਰਤਾ ਸੀ, ਜਿੱਥੇ ਸਾਡਾ ਕਾਲਾ ਪਾਣੀ ਸੀ, ਜਿੱਥੇ ਸਾਡੇ ਆਜ਼ਾਦੀ ਦੇ ਘੁਲਾਟੀਏ ਬੱਬਰ ਤੇ ਬਾਬੇ ਕਾਲਾ ਪਾਣੀ ਦੇ ਵਿੱਚ ਬੰਦ ਸੀਗੇ। ਪਰ ਸੁਭਾਸ਼ ਚੰਦਰ ਬੋਸ ਦਾ 100 ਤੇ 20 ਸਾਲ ਹੋਰ ਮਨਾ ਲਓ। ਉਹ ਮੈਂ ਪੁੱਛਦਾ ਕਿ ਜਦੋਂ ਤੁਸੀਂ ਜਾਪਾਨੀਆਂ ਦੇ ਨਾਲ ਰਲ ਕੇ ਕਾਲਾ ਪਾਣੀ ਦੇ ਉੱਤੇ ਕਬਜ਼ਾ ਕਰ ਲਿਆ ਸੀ, ਫਿਰ ਜਿਹੜੇ ਗਦਰੀ ਬਾਬੇ ਸੀਗੇ, ਬੱਬਰ ਸੀਗੇ, ਉਹ ਤੁਸੀਂ ਕਿਉਂ ਨਹੀਂ ਛਡਾਏ ਹੈਗੇ। ਹੁਣ ਸੁਭਾਸ਼ ਚੰਦਰ ਬੋਸ ਦਾ ਬੁੱਤ ਅੰਮ੍ਰਿਤਸਰ ਪਹਾੜੀ ਦੇ ਉੱਤੇ ਹੈ, ਤੇ ਥੱਲੇ ਉਤਰਦੇ ਆ ਤੇ ਦਰਬਾਰ ਸਾਹਿਬ ਹੈ। ਕਿਸੇ ਨੂੰ ਨਹੀਂ ਸੁਝਿਆ ਕਿ ਸੁਭਾਸ਼ ਚੰਦਰ ਬੋਸ ਨੇ ਤਾਂ ਜਿਹੜੇ ਕਾਲਾ ਪਾਣੀ ਦੇ ਵਿੱਚ ਬੱਬਰ ਗਦਰੀ ਬਾਬੇ ਉਹ ਕਿਉਂ ਨਹੀਂ ਛਡਾਏ। ਉਹਦਾ ਸਵਾਲ ਅਸੀਂ ਪੁੱਛਦੇ ਹਾਂ ਕਿ ਕਿਉਂ ਨਹੀਂ ਛਡਾਏ ਹੈ। ਤੇ ਸਾਧ ਸੇਵਾ ਸਿੰਘ ਇੱਕ ਇਹੋ ਜਿਹੀ ਸ਼ਖਸੀਅਤ ਸੀਗੇ ਜਿਹੜੇ ਸਿੱਖਾਂ ਦੇ ਲਈ ਅਲੱਗਾ ਆਪਣਾ ਕਿੱਤਾ ਮੰਗਦੇ ਸੀਗੇ। ਔਰ ਸਾਨੂੰ ਬੜਾ ਅਫਸੋਸ ਹੈ ਕਿ ਇਹਨਾਂ ਨੂੰ ਟੌਰਚਰ ਕੀਤਾ ਗਿਆ, ਪਰ ਇਹਨਾਂ ਨੇ ਹਾਰ ਕਦੇ ਮੰਨੀ ਨਹੀਂ ਔਰ ਬਿਲਕੁਲ ਆਪਣੀ ਜ਼ਿੰਦਗੀ ਨੂੰ ਫਤਿਹ ਕਰਕੇ ਗਏ ਹੈ। ਤੇ ਅਸੀਂ ਪਾਰਟੀ MP ਲੈਡ ਫੰਡ ਦੇ ਵਿੱਚੋਂ ਇਹਨਾਂ ਦੇ ਲਈ ਅਜਾਇਬ ਘਰ ਬਣਾਉਣਾ ਚਾਹੁੰਦੀ ਹੈ। ਪਰ ਜਿਹੜਾ ਕੈਨੇਡਾ ਦਾ ਬੜਾ ਮਸ਼ਹੂਰ ਸਿੱਖ ਸਿਆਸਤਦਾਨ, ਉਹ ਵੀ ਇਸੇ ਪਿੰਡ ਦਾ ਹੈ, ਉਹਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਤੂੰ ਵੀ ਕੁਛ ਕੈਨੇਡਾ ਦੀ ਸਰਕਾਰ ਵੱਲੋਂ, ਆਪਣੀ ਪਾਰਟੀ ਵੱਲੋਂ ਇੱਥੇ ਕੁਛ ਚਿੰਨ੍ਹ ਲਾ ਕੇ ਜਾ ਕਿ ਕੈਨੇਡਾ ਦੇ ਸਿੱਖਾਂ ਨੇ ਸਾਧ ਸੇਵਾ ਸਿੰਘ ਦੇ ਲਈ ਕੀ ਕੀਤਾ। ਅੱਛਾ, ਜਿਹੜਾ ਸਰਦਾਰ ਸਾਹਿਬ ਭਾਈ ਅਮਰਪਾਲ ਸਿੰਘ ਦੇ ਸਾਥੀ ਨੂੰ ਕੱਲ੍ਹ ਜਿਹੜਾ ਅਰੈਸਟ ਕੀਤਾ ਗਿਆ ਹੈਗਾ ਅਸਲੇ ਦੇ ਮਾਮਲੇ ਦੇ ਵਿੱਚ, ਕਹਿਣਾ ਚਾਹੁੰਦਾ ਇਹ ਸਰਕਾਰ ਸਿੱਖਾਂ ਨੂੰ ਡਰਾਉਣਾ ਚਾਹੁੰਦੀ ਹੈ ਤੇ ਸਿੱਖ ਕਦੇ ਡਰਦੇ ਨਹੀਂ ਹੁੰਦੇ ਹੈਗੇ। ਤੇ ਇਹਦੇ ਨਾਲ ਕਾਫੀ ਮਾਹੌਲ ਵਿਗੜੂਗਾ, ਚੰਗਾ ਨਹੀਂ ਹੋਣਾ ਹੈਗਾ। ਤੇ ਵੈਸੇ ਆਪਾਂ ਨੂੰ ਫੋਕੀ ਗੋਲੀ ਨਹੀਂ ਚਲਾਉਣੀ ਚਾਹੀਦੀ। ਫੋਕੀ ਗੋਲੀ ਸਿੱਖ ਨਹੀਂ ਕਦੇ ਚਲਾਉਂਦਾ ਹੈ। ਸਿੱਖ ਦੀ ਗੋਲੀ ਜਾਂਦੀ ਹੈ ਨਿਸ਼ਾਨੇ ਤੇ, ਠੀਕ ਹੈ। ਗੋਲੀ ਨੂੰ ਐ ਜ਼ਾਇਆ ਨਹੀਂ ਕਰੀਦਾ ਹੁੰਦਾ। ਅੱਛਾ, ਇੱਕ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚਾ ਲੱਗਿਆ ਹੈਗਾ, ਉਸ ਮੋਰਚੇ ਦੇ ਵਿੱਚ ਹਰਜਿੰਦਰ ਸਿੰਘ ਧਾਮੀ SGPC ਦੇ ਪ੍ਰਧਾਨ ਵੀ ਗਏ ਸੀ। ਉਹਨਾਂ ਵੱਲੋਂ ਬਾਅਦ ਦੇ ਵਿੱਚ ਇਹ ਇਲਜ਼ਾਮ ਲਾਇਆ ਗਿਆ ਕਿ ਮੇਰੇ ਤੇ ਹਮਲਾ ਕੀਤਾ ਗਿਆ, ਉੱਥੇ ਧਰਨਾਕਾਰੀਆਂ ਵੱਲੋਂ ਜਲੀਲ ਕੀਤਾ ਗਿਆ। ਇਸ ਮਾਮਲੇ ਨੂੰ ਕਿਵੇਂ ਦੇਖਦੇ ਹੋ, ਜਿਹੜਾ ਇਹ ਵਿਵਾਦ ਖੜਾ ਹੋਇਆ? ਦੇਖੋ, ਇਹ ਜਿਹੜੇ ਲੋਕ ਹੈ, ਇਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਕਹਿੰਦੇ ਸੀਗੇ ਕਿ ਤੇਰੇ ਨਾਲ ਅਸੀਂ ਸ਼ਹੀਦ ਹੋਵਾਂਗੇ। ਤੇ ਸੰਤ ਜਰਨੈਲ ਸਿੰਘ ਦੀਆਂ ਅੱਖਾਂ ਮੀਟਣ ਦੀ ਦੇਰ ਹੈ। ਤੇ ਜਿਨ੍ਹਾਂ ਦੇ ਨਾਲ ਇਹ ਜਾ ਰਲੇ ਹੈ, ਉਹਨਾਂ ਨੇ ਤਾਂ ਇੰਦਰਾ ਗਾਂਧੀ ਤੇ BJP ਦੇ ਨਾਲ ਮਿਲ ਕੇ ਮਿਲਟਰੀ ਹਮਲਾ ਕਰਾਇਆ ਹੈ ਇਹ ਦਰਬਾਰ ਸਾਹਿਬ ਦੇ ਉੱਤੇ। ਤੇ ਫਿਰ
ਜਿਨ੍ਹਾਂ ਨੇ ਅੱਗੇ ਲਾਇਆ ਸੀ ਲੋਕਾਂ ਨੂੰ, ਉਹ ਸਰਕਾਰ ਦੇ ਨਾਲ ਜਾ ਕੇ ਫਾਇਦੇ ਲੈ ਲੈਣ ਤੇ ਮੋਹਾਲੀ ਦੇ ਮੈਦਾਨ ਦੇ ਵਿੱਚ ਇਹ ਜਿਹੜੇ ਲੋਕ ਸੰਤਾਂ ਦੀ ਗੱਲ ਕਰਦੇ ਸੀਗੇ, ਇਹ ਹੁਣ ਨੰਗੇ ਹੋ ਗਏ ਆ। ਇਹ ਨੰਗੇ ਨਹੀਂ ਸੀ ਹੁੰਦੇ, ਇਹ ਵਿੱਚ ਹੀ ਸਾਡੇ ਭੱਜੇ ਫਿਰਦੇ ਸੀਗੇ। ਹੁਣ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਿਹੜੇ ਲੋਕ ਹੈਗੇ ਆ ਜਿਹੜੇ ਸਿੱਖ ਸੋਚ ਤੋਂ ਦੂਰ ਹੋ ਕੇ ਬੀਜੇਪੀ, ਆਰਐਸਐਸ ਤੇ ਹਿੰਦੂਤਵ ਦੀ ਸੋਚ ਇਹਨਾਂ ਨੇ ਹਾਸਲ ਕਰ ਲਈ ਹੈ। ਅੱਛਾ, ਐਜੀਪੀਸੀ ਦੀ ਇਲੈਕਸ਼ਨ ਲੰਬੇ ਸਮੇਂ ਤੋਂ ਤੁਸੀਂ ਮੰਗ ਕਰਦੇ ਹੋ, ਹਜੇ ਵੀ ਜਿਹੜਾ ਉਹਦਾ ਫੈਸਲਾ ਨਹੀਂ ਲਿਆ ਜਾ ਰਿਹਾ, ਕੀ ਤਿਆਰੀ ਹੈ ਉਹਦੇ ਲਈ, ਜਾਂ ਕੀ ਜਿਹੜੇ ਮੰਗ ਵੀ ਕੋਈ ਜਾਂ ਸੰਸਦ ਦੇ ਵਿੱਚ ਇਹਦੀ ਗੱਲ ਵੀ ਚੱਕੀ ਹੋਈ? ਸਾਡੀ ਪਾਰਟੀ ਨੇ ਪਾਰਲੀਮੈਂਟ ਦੇ ਵਿੱਚ ਵੀ ਕਿਹਾ ਕਿ ਐਸਜੀਪੀਸੀ ਦੇ ਇਲੈਕਸ਼ਨਸ ਕਰਾਓ। 11 ਸਾਲ ਹੋ ਗਏ ਹੈ ਇਲੈਕਸ਼ਨ ਨਹੀਂ ਕਰ ਰਹੇ। ਆਪਣੀ ਬਹੁ ਗਿਣਤੀ ਦੀ ਪਾਰਲੀਮੈਂਟ ਹੈਗੀ ਹੈ ਦਿੱਲੀ ਦੇ ਵਿੱਚ, ਜੇ ਉਹਦੇ 5 ਸਾਲ ਦੇ ਅੰਦਰ ਅੰਦਰ ਇਲੈਕਸ਼ਨ ਨਾ ਹੋਣ ਪਾਰਲੀਮੈਂਟ ਦੇ, ਤੇ ਇੱਥੇ ਦਾ ਸਾਰਾ ਰੌਲਾ ਪੈ ਜਾਊਗਾ। ਤੇ ਸਿੱਖਾਂ ਦੀ ਜਿਹੜੀ ਪਾਰਲੀਮੈਂਟ ਕਾਨੂੰਨ ਦੇ ਰਾਹੀਂ ਸਥਾਪਿਤ 1925 ਦੇ ਵਿੱਚ ਕੀਤੀ ਗਈ ਹੈ, ਉਹਦੇ ਇਲੈਕਸ਼ਨਸ ਹਿੰਦੂਤਵ ਦੀ ਸਰਕਾਰ ਸੈਂਟਰ ਕਿਉਂ ਨਹੀਂ ਕਰਾ ਰਹੀ? ਅੱਛਾ, ਇੱਕ ਸ਼ਰਾਬ ਫੈਕਟਰੀ ਲੱਗੀ ਹੋਈ ਸੀ, ਜਿਹੜਾ ਬੰਦ ਕਰਨ ਦਾ ਫੈਸਲਾ ਲਿਆ ਗਿਆ। ਲੰਬੇ ਸਮੇਂ ਤੋਂ ਲੋਕ ਹੈ ਜਿਹੜੇ ਸੰਘਰਸ਼ ਵੀ ਕਰਦੇ ਨੇ, ਉਸ ਫੈਸਲੇ ਨੂੰ ਕਿਵੇਂ ਦੇਖਦਾ ਸਰਕਾਰ? ਜਿਹੜੇ ਆਪਣੇ ਸਿੰਘ ਸੰਘਰਸ਼ ਕਰ ਰਹੇ ਸੀਗੇ, ਉਹਨਾਂ ਦੇ ਅੱਗੇ ਝੁਕਣਾ ਪਿਆ। ਪਰ ਤੁਹਾਨੂੰ ਪਤਾ ਨਹੀਂ ਕਿ ਜਿਹੜਾ ਯੂਰੇਨੀਅਮ ਹੈ, ਇਹਦੀ ਇਨਰਿਚਮੈਂਟ ਪਲਾਂਟ ਸਤਲੁਜ ਦੇ ਉੱਤੇ ਕਿਤੇ ਲੱਗੀ ਹੋਈ ਹੈ, ਜਿਹਦਾ ਸਾਨੂੰ ਪਤਾ ਨਹੀਂ। ਜਾਂ ਤਾਂ ਚੀਨ ਨੇ ਆਪਣੇ ਇਲਾਕੇ 'ਚ ਲਾਈ ਹੈ, ਜਾਂ ਇੰਡੀਆ ਨੇ ਆਪਣੇ ਇਲਾਕੇ 'ਚ ਲਾਈ ਹੈ। ਇਹ ਯੂਰੇਨੀਅਮ ਦਾ ਇਨਰਿਚਮੈਂਟ ਪਲਾਂਟ ਦਾ ਜਿਹੜਾ ਗੰਦਾ ਪਾਣੀ ਹੈ, ਉਹ ਸਾਡੇ ਸਤਲੁਜ ਦਰਿਆ ਦੇ ਵਿੱਚ ਜਾ ਰਿਹਾ ਹੈ। ਫਿਰ ਜਿਹੜੀ ਨੰਗਲ ਫਰਟੀਲਾਈਜ਼ਰ ਫੈਕਟਰੀ ਹੈ, ਉੱਥੇ ਜਿਹੜਾ ਨਿਊਕਲੀਅਰ ਪਰਮਾਣੂ ਹਥਿਆਰਾਂ ਦੇ ਲਈ ਹਥਿਆਰ ਤਿਆਰ ਹੁੰਦੇ ਹੈ, ਉੱਥੇ ਹੈਵੀ ਵਾਟਰ ਪਲਾਂਟ ਹੈ, ਉਹਦਾ ਵੀ ਗੰਦਾ ਪਾਣੀ ਸਤਲੁਜ ਦੇ ਵਿੱਚ ਜਾ ਰਿਹਾ ਹੈ। ਇਸ ਕਰਕੇ ਸਤਲੁਜ ਠਹਿਰ ਜਾ ਯਾਰ, ਇਸ ਕਰਕੇ ਸਤਲੁਜ ਦਾ ਪਾਣੀ ਸਾਰੇ ਮਾਲਵੇ 'ਚ ਆਉਂਦਾ ਹੈ। ਇਸ ਕਰਕੇ ਮਾਲਵੇ ਦੇ ਵਿੱਚ ਕੈਂਸਰ ਜ਼ਿਆਦਾ ਹੋ ਰਿਹਾ ਹੈ, ਪਰ ਮਾਝੇ ਦੇ ਵਿੱਚ ਤੇ ਦੁਆਬੇ ਦੇ ਵਿੱਚ ਘੱਟ ਹੈ। ਇਹਦੇ ਬਾਰੇ ਆਪਾਂ ਕੀ ਕਰ ਰਹੇ ਹਾਂ? ਜਿਹੜੀ ਫੈਕਟਰੀ ਦੀ ਗੱਲ ਤੁਸੀਂ ਕੀਤੀ ਹੈ ਉੱਥੋਂ ਦੀ, ਜਿਹਦਾ ਚੀਫ ਮਿਨਿਸਟਰ ਨੇ ਕਿਹਾ ਕਿ ਇਹਨੂੰ ਬੰਦ ਕਰਾਂਗੇ, ਜ਼ੀਰੇ ਦੀ, ਉਹਦਾ ਪਾਣੀ ਵੀ ਸਤਲੁਜ ਦੇ ਵਿੱਚ ਜਾ ਰਿਹਾ ਹੈ। ਸੋ ਮੇਰਾ ਮਤਲਬ ਹੈ ਕਿ ਜਿੰਨਾ ਚਿਰ ਅਸੀਂ ਲੋਕ ਪੰਜਾਬ ਦੇ ਮਾਲਵੇ ਦੇ ਚੌਕਸ ਨਹੀਂ ਹੋਵਾਂਗੇ, ਤੇ ਸਾਡੇ ਵਿੱਚ ਜਿਹੜਾ ਕੈਂਸਰ ਫੈਲੀ ਜਾਂਦਾ ਹੈ, ਇਹ ਫੈਲਦਾ ਰਹੂਗਾ। ਇੱਕ ਟਰਾਈਡੈਂਟ ਫੈਕਟਰੀ ਵੀ ਲੱਗੀ ਹੈ, ਜਿਹਦੇ ਵੱਲੋਂ ਵੀ ਜਿਹੜਾ ਧਰਤੀ ਹੇਠਲਾ ਪਾਣੀ ਦੂਸ਼ਿਤ ਕੀਤਾ ਜਾ ਰਿਹਾ। ਕੀ ਇਸ ਕਿਸਮ ਦੀ ਕਾਰਵਾਈ ਉਹਦੇ ਖਿਲਾਫ ਵੀ ਹੋਣੀ ਚਾਹੀਦੀ ਹੈ? ਸਾਰਿਆਂ ਦੇ ਖਿਲਾਫ ਹੋਣੀ ਚਾਹੀਦੀ ਹੈ। ਪਿਛਲੀ ਪਾਰਲੀਮੈਂਟ ਦੇ ਵਿੱਚ ਮੈਂ ਕਿਹਾ ਸੀਗਾ, ਜਿਹੜੇ ਸਾਡੇ ਬਰਨਾਲੇ ਦੇ ਵਜ਼ੀਰ ਸਾਹਿਬ ਹੈ, ਕੀ ਨਾਮ ਉਹਨਾਂ ਦਾ, ਇਹ ਜਿਹੜਾ ਟਰਾਈਡੈਂਟ ਦੇ ਮਾਲਕ ਜੀ, ਘੁੰਨਰ ਸਾਹਿਬ, ਉਹਨਾਂ ਦੇ ਪਿੰਡ ਦੇ ਵਿੱਚੋਂ ਇਹ ਗੰਦਾ ਨਾਲਾ ਜਾਂਦਾ ਹੈ, ਜਿਹਦੇ ਵਿੱਚ ਟਰਾਈਡੈਂਟ ਦੀ ਸਾਰੀ ਜਿਹੜੀ ਤੇਜ਼ਾਬ ਹੈ। ਤੇ ਇਹ ਵਜ਼ੀਰ ਸਾਹਿਬ ਆਪਣਾ ਪਿੰਡ ਛੱਡ ਕੇ ਹੁਣ ਬਰਨਾਲੇ ਵਸਣ ਆ ਗਏ ਹੈ। ਤੇ ਜੇ ਵਜ਼ੀਰ ਆਪਣੇ ਪਿੰਡਾਂ ਨੂੰ ਛੱਡ ਕੇ ਬਰਨਾਲੇ ਆ ਰਹੇ ਹੈ, ਤਾਂ ਫਿਰ ਮੇਰਾ ਮਤਲਬ ਵਜ਼ੀਰਾਂ ਨੂੰ ਸੋਚਣਾ ਚਾਹੀਦਾ ਹੈ ਕਿ ਅਸੀਂ ਤਾਂ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਜਿਹੜੇ ਬਾਕੀ ਰਹਿ ਗਏ, ਇਸ ਜਿਹੜੀ ਨਾਲੀ ਜਾਂਦੀ ਹੈ, ਉਹਨਾਂ ਦਾ ਕੀ ਬਣੂਗਾ? ਇੱਕ ਇਹਦੇ ਮਾਲਕ ਨੂੰ ਜੀ ਪੰਜਾਬ ਸਰਕਾਰ ਵੱਲੋਂ ਪਲੈਨਿੰਗ ਬੋਰਡ ਦਾ ਵਾਈਸ ਚੇਅਰਮੈਨ ਲਾ ਦਿੱਤਾ ਗਿਆ, ਜਿਹੜੇ ਟਰਾਈਡੈਂਟ ਦੇ ਮਾਲਕ ਨੂੰ। ਫਿਰ ਜਿਹਦੇ ਕੋਲੇ ਧਨ ਹੋਊਗਾ, ਉਹਨੂੰ ਕੁਰਸੀ ਵੀ ਮਿਲੂਗੀ। ਆਮ ਪਾਰਟੀ ਹੈਗੀ ਹੈ, ਜਿਹੜੇ ਤੁਹਾਡੇ ਐਮਪੀ ਇਹਨਾਂ ਨੇ ਬਣਾਏ ਹੈ, ਕਿਸੇ ਨੂੰ ਪਤਾ ਕੌਣ ਹੈ? ਉਹ ਅਜਨਬੀ ਬੰਦਿਆਂ ਨੂੰ ਐਮਪੀ ਬਣਾਤਾ। ਉਹਨਾਂ ਦਾ ਕੋਈ ਲੈਣ ਦੇਣ ਨਹੀਂ ਹੈਗਾ ਲੋਕਾਂ ਦੇ ਨਾਲ। ਇੱਕ ਭਗਵੰਤ ਮਾਨ ਨੇ ਕਿਹਾ ਜੀ ਵੀ ਕੱਲ ਜਿਹੜਾ ਮੋਹਾਲੀ ਇੰਟਰਨੈਸ਼ਨਲ 에ਅਰਪੋਰਟ ਦਾ ਨਾਂ ਸ਼ਹੀਦ-ਏ-ਆਜ਼ਮ ਸਰਦਾਰ ਭਗਤ ਸਿੰਘ ਦੇ ਨਾਂ ਤੇ ਰੱਖਿਆ ਜਾਊਗਾ ਜੀ, ਉੱਥੇ ਉਹਨਾਂ ਦਾ ਬੁੱਤ ਵੀ ਲਾਇਆ ਜਾਊਗਾ।
ਕਿੱਥੇ ਮੋਹਾਲੀ ਜੀ ਰੱਖਤਾ ਨਾਂ ਜੀ। ਹਾਂ ਇਹਨੂੰ ਕਿਵੇਂ ਦੇਖਦੇ ਹੋ ਜੀ? ਇਹ ਆਮ ਪਾਰਟੀ ਨੇ ਵੀ ਇਹ ਨਾਂ ਲਾਇਆ ਤੇ ਸੈਂਟਰ ਦੇ ਵਜ਼ੀਰ ਆਜ਼ਮ ਮੋਦੀ ਸਾਹਿਬ ਨੇ ਵੀ ਕਿਹਾ ਕਿ ਇਸ ਹਵਾਈ ਅੱਡੇ ਦਾ ਨਾਂ ਹੋਊਗਾ ਭਗਤ ਸਿੰਘ ਇੰਟਰਨੈਸ਼ਨਲ 에ਅਰਪੋਰਟ। ਚਲੋ ਠੀਕ ਹੈ, ਪਰ ਹੁਣ ਹਵਾੜੇ ਦਾ ਜਿਹੜਾ ਇਹ 에ਅਰਪੋਰਟ ਬਣ ਰਿਹਾ ਹੈ, ਫਿਰ ਉਹਦਾ ਨਾਂ ਉਹ ਕਰਤਾਰ ਸਿੰਘ ਸਰਾਭਾ ਬੋਲ ਕੇ ਗਏ ਨੇ ਜੀ। ਹਾਂਜੀ ਕੱਲ ਅਨਾਉਂਸ ਕਰਕੇ ਗਏ ਨੇ ਵੀ ਉਹਦਾ ਨਾਮ ਕਰਤਾਰ ਸਿੰਘ ਸਰਾਭਾ ਦੇ ਨਾਂ ਤੇ ਬਣਾਇਆ। ਨਹੀਂ ਉਹਦਾ ਰੱਖਣਗੇ ਜਿੰਨੇ ਗਾਂਧੀ ਨੂੰ ਕੀਤਾ ਸੀ ਕਿ ਨੱਥੂਰਾਮ ਗੋਡਸੇ। ਇੱਕ ਭਗਤ ਸਿੰਘ ਦਾ ਹੋ ਜਾਊਗਾ, ਇੱਕ ਨੱਥੂਰਾਮ ਗੋਡਸੇ ਦਾ ਹੋ ਜਾਊਗਾ। ਠਿਕਰੀ ਵਾਲੇ ਦਾ ਕੋਈ ਨਹੀਂ ਜਾਣਦਾ ਹੈਗਾ ਇੱਥੇ। ਠੀਕ ਹੈ ਜੀ, ਠੀਕ ਹੈ ਸਰ, ਥੈਂਕ ਯੂ। ਆਓ ਸਰ। ਭਾਈ ਕਰ ਲਓ ਭਗਤ ਸਿੰਘ ਇੱਕ ਬਹੁਤ ਤਕੜੇ, ਸੂਝਵਾਨ, ਪੜ੍ਹੇ ਲਿਖੇ, ਚੰਗੇ ਕਿਸਾਨ, ਆਜ਼ਾਦੀ ਘੁਲਾਟੀਏ ਸੀਗੇ। ਆਜ਼ਾਦੀ ਕਿਸ ਨੂੰ ਮਿਲਣੀ ਹੈ? ਅੰਗਰੇਜ਼ਾਂ ਨੂੰ ਬਾਹਰ ਕਿਉਂ ਕੱਢਣਾ ਹੈ? ਉਸ ਤੋਂ ਬਾਅਦ ਹਿੰਦੁਸਤਾਨ ਦਾ ਕੀ ਨਕਸ਼ਾ ਹੋਊਗਾ? ਇਹਦੇ ਬਾਰੇ ਸਾਰਿਆਂ ਨੂੰ ਜ਼ਿਆਦਾ ਪਤਾ ਨਹੀਂ ਸੀ। ਸਰ ਸੇਵਾ ਸਿੰਘ ਨੂੰ ਪਤਾ ਸੀ ਕਿ ਜਦੋਂ ਅੰਗਰੇਜ਼ ਚਲਿਆ ਗਿਆ, ਇਹ ਜਮਹੂਰੀਅਤ ਦਾ ਦਿਨ ਹੈਗਾ। ਜਮਹੂਰੀਅਤ ਦੇ ਨਾਲ ਹੀ ਰਾਜ ਬਣਾਏ ਜਾਂਦੇ ਆ, ਤੇ ਉਹ ਚਾਹੁੰਦੇ ਸੀ ਕਿ ਸਿੱਖ ਕੌਮ ਨੂੰ, ਜਿੱਥੇ ਬਹੁ ਗਿਣਤੀ ਮੁਸਲਮਾਨ ਤੇ ਹਿੰਦੂ ਦੀ ਜ਼ਿਆਦਾ ਹੈ, ਉਹਨਾਂ ਨੂੰ ਤਾਂ ਆਪਣਾ ਕਿੱਤਾ ਮਿਲ ਜਾਊਗਾ, ਪਰ ਸਿੱਖ ਕਿੱਥੇ ਜਾਣਗੇ? ਮਹਾਰਾਜਾ ਭੁਪਿੰਦਰ ਸਿੰਘ, ਜਿਨ੍ਹਾਂ ਦੇ ਕੋਲੇ ਬਹੁਤ ਜ਼ਿਆਦਾ ਪਾਵਰ ਸੀਗੀ, ਉਹ ਇਹਨਾਂ ਦਾ ਫਾਇਦਾ ਲੈ ਕੇ ਅੰਗਰੇਜ਼ ਦੇ ਨਾਲ ਗੱਲ ਕਰ ਸਕਦੇ ਸੀ ਕਿ ਜੇ ਮੁਸਲਮਾਨਾਂ ਦਾ ਜਿਹਨੇ ਦਾ ਕੁਝ ਬਣ ਰਿਹਾ ਹੈ, ਨਹਿਰੂ ਗਾਂਧੀ ਦਾ ਬਣ ਰਿਹਾ ਹੈ, ਫਿਰ ਸਿੱਖਾਂ ਦਾ ਕੀ ਬਣੂਗਾ? ਇਹ ਗੱਲ ਸਾਡੇ ਆਜ਼ਾਦੀ ਘੁਲਾਟੀਆਂ ਨੇ ਨਹੀਂ ਕੀਤੀ ਹੈ। ਅੱਜ ਅਸੀਂ 100 ਸਾਲ ਸੈਂਟਰ ਕਹਿੰਦਾ ਕਿ ਅਸੀਂ ਨੇਤਾ ਜੀ ਸੁਭਾਸ਼ ਚੰਦਰ ਬੋਸ ਦਾ 100ਵਾਂ ਸਾਲ ਮਨਾਉਣਾ ਹੈ। ਪਰ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਨਹਿਰੂ ਤੇ ਗਾਂਧੀ ਨੇ ਸੁਭਾਸ਼ ਚੰਦਰ ਬੋਸ ਜੀ ਨੂੰ ਤਾਨਾਸ਼ਾਹੀ ਹਿਟਲਰ ਦੇ ਨਾਲ ਮਿਲਾਤਾ ਸੀਗਾ, ਜਰਮਨ ਦੇ ਨਾਲ, ਇਟਲੀ ਦੇ ਤਾਨਾਸ਼ਾਹ ਮੁਸੋਲਿਨੀ ਦੇ ਨਾਲ, ਤੇ ਜਾਪਾਨ ਦੇ ਤਾਨਾਸ਼ਾਹ ਟੋਜੋ ਦੇ ਨਾਲ। ਤੇ ਨੇਤਾ ਜੀ ਜਾ ਕੇ ਜਾਪਾਨ ਦੇ ਨਾਲ ਰਲ ਗਏ ਸੀਗੇ। 1942 ਦੇ ਵਿੱਚ ਜਾਪਾਨ ਨੇ ਐਂਡੇਮਾਨ ਆਈਲੈਂਡਸ ਫਤਿਹ ਕਰਤਾ ਸੀ, ਜਿੱਥੇ ਸਾਡਾ ਕਾਲਾ ਪਾਣੀ ਸੀ, ਜਿੱਥੇ ਸਾਡੇ ਆਜ਼ਾਦੀ ਦੇ ਘੁਲਾਟੀਏ ਬੱਬਰ ਤੇ ਬਾਬੇ ਕਾਲਾ ਪਾਣੀ ਦੇ ਵਿੱਚ ਬੰਦ ਸੀਗੇ। ਪਰ ਸੁਭਾਸ਼ ਚੰਦਰ ਬੋਸ ਦਾ 100 ਤੇ 20 ਸਾਲ ਹੋਰ ਮਨਾ ਲਓ। ਉਹ ਮੈਂ ਪੁੱਛਦਾ ਕਿ ਜਦੋਂ ਤੁਸੀਂ ਜਾਪਾਨੀਆਂ ਦੇ ਨਾਲ ਰਲ ਕੇ ਕਾਲਾ ਪਾਣੀ ਦੇ ਉੱਤੇ ਕਬਜ਼ਾ ਕਰ ਲਿਆ ਸੀ, ਫਿਰ ਜਿਹੜੇ ਗਦਰੀ ਬਾਬੇ ਸੀਗੇ, ਬੱਬਰ ਸੀਗੇ, ਉਹ ਤੁਸੀਂ ਕਿਉਂ ਨਹੀਂ ਛਡਾਏ ਹੈਗੇ? ਹੁਣ ਸੁਭਾਸ਼ ਚੰਦਰ ਬੋਸ ਦਾ ਬੁੱਤ ਅੰਮ੍ਰਿਤਸਰ ਪਹਾੜੀ ਦੇ ਉੱਤੇ ਹੈ, ਤੇ ਥੱਲੇ ਉਤਰਦੇ ਆ ਤੇ ਦਰਬਾਰ ਸਾਹਿਬ ਹੈ। ਕਿਸੇ ਨੂੰ ਨਹੀਂ ਸੁਝਿਆ ਕਿ ਸੁਭਾਸ਼ ਚੰਦਰ ਬੋਸ ਨੇ ਤਾਂ ਜਿਹੜੇ ਕਾਲਾ ਪਾਣੀ ਦੇ ਵਿੱਚ ਬੱਬਰ, ਗਦਰੀ ਬਾਬੇ, ਉਹ ਕਿਉਂ ਨਹੀਂ ਛਡਾਏ? ਉਹਦਾ ਸਵਾਲ ਅਸੀਂ ਪੁੱਛਦੇ ਹਾਂ
ਕਿ ਕਿਉਂ ਨਹੀਂ ਛਡਾਏ ਹੈ। ਤੇ ਸਾਧ ਸੇਵਾ ਸਿੰਘ ਇੱਕ ਇਹੋ ਜਿਹੀ ਸ਼ਖਸੀਅਤ ਸੀਗੇ ਜਿਹੜੇ ਸਿੱਖਾਂ ਦੇ ਲਈ ਅਲੱਗਾ ਆਪਣਾ ਕਿੱਤਾ ਮੰਗਦੇ ਸੀਗੇ। ਔਰ ਸਾਨੂੰ ਬੜਾ ਅਫਸੋਸ ਹੈ ਕਿ ਇਹਨਾਂ ਨੂੰ ਟੌਰਚਰ ਕੀਤਾ ਗਿਆ ਹੈ, ਪਰ ਇਹਨਾਂ ਨੇ ਹਾਰ ਕਦੇ ਮੰਨੀ ਨਹੀਂ ਔਰ ਬਿਲਕੁਲ ਆਪਣੀ ਜ਼ਿੰਦਗੀ ਨੂੰ ਫਤਿਹ ਕਰਕੇ ਗਏ ਹੈ। ਤੇ ਅਸੀਂ ਪਾਰਟੀ MP ਲੈਡ ਫੰਡ ਦੇ ਵਿੱਚੋਂ ਇਹਨਾਂ ਦੇ ਲਈ ਅਜਾਇਬ ਘਰ ਬਣਾਉਣਾ ਚਾਹੁੰਦੀ ਹੈ, ਪਰ ਜਿਹੜਾ ਕੈਨੇਡਾ ਦਾ ਬੜਾ ਮਸ਼ਹੂਰ ਸਿੱਖ ਸਿਆਸਤਦਾਨ ਉਹ ਵੀ ਇਸੇ ਪਿੰਡ ਦਾ ਹੈ, ਉਹਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਤੂੰ ਵੀ ਕੁਛ ਕੈਨੇਡਾ ਦੀ ਸਰਕਾਰ ਵੱਲੋਂ ਆਪਣੀ ਪਾਰਟੀ ਵੱਲੋਂ ਇੱਥੇ ਕੁਛ ਚਿੰਨ੍ਹ ਲਾ ਕੇ ਜਾ ਕਿ ਕੈਨੇਡਾ ਦੇ ਸਿੱਖਾਂ ਨੇ ਸਾਧ ਸੇਵਾ ਸਿੰਘ ਦੇ ਲਈ ਕੀ ਕੀਤਾ। ਅੱਛਾ, ਜਿਹੜਾ ਸਰਦਾਰ ਸਾਹਿਬ ਭਾਈ ਅਮਰਪਾਲ ਸਿੰਘ ਦੇ ਸਾਥੀ ਨੂੰ ਕੱਲ੍ਹ ਜਿਹੜਾ ਅਰੈਸਟ ਕੀਤਾ ਗਿਆ ਹੈਗਾ ਅਸਲੇ ਦੇ ਮਾਮਲੇ ਦੇ ਵਿੱਚ ਕਹਿਣਾ ਚਾਹੁੰਦਾ। ਇਹ ਸਰਕਾਰ ਸਿੱਖਾਂ ਨੂੰ ਡਰਾਉਣਾ ਚਾਹੁੰਦੀ ਹੈ ਤੇ ਸਿੱਖ ਕਦੇ ਡਰਦੇ ਨਹੀਂ ਹੁੰਦੇ ਹੈਗੇ, ਤੇ ਇਹਦੇ ਨਾਲ ਕਾਫੀ ਮਾਹੌਲ ਵਿਗੜੂਗਾ, ਚੰਗਾ ਨਹੀਂ ਹੋਣਾ ਹੈਗਾ। ਤੇ ਵੈਸੇ ਆਪਾਂ ਨੂੰ ਫੋਕੀ ਗੋਲੀ ਨਹੀਂ ਚਲਾਉਣੀ ਚਾਹੀਦੀ। ਫੋਕੀ ਗੋਲੀ ਸਿੱਖ ਨਹੀਂ ਕਦੇ ਚਲਾਉਂਦਾ ਹੈ। ਸਿੱਖ ਦੀ ਗੋਲੀ ਜਾਂਦੀ ਹੈ ਨਿਸ਼ਾਨੇ ਤੇ, ਠੀਕ ਹੈ, ਗੋਲੀ ਨੂੰ ਐ ਜ਼ਾਇਆ ਨਹੀਂ ਕਰੀ ਜਾਂਦਾ। ਅੱਛਾ, ਇੱਕ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚਾ ਲੱਗਿਆ ਹੋਇਆ, ਉਸ ਮੋਰਚੇ ਦੇ ਵਿੱਚ ਹਰਜਿੰਦਰ ਸਿੰਘ ਧਾਮੀ SGPC ਦੇ ਪ੍ਰਧਾਨ ਵੀ ਗਏ ਸੀ। ਉਹਨਾਂ ਵੱਲੋਂ ਬਾਅਦ ਦੇ ਵਿੱਚ ਇਹ ਇਲਜ਼ਾਮ ਲਾਇਆ ਗਿਆ ਕਿ ਮੇਰੇ ਤੇ ਹਮਲਾ ਕੀਤਾ ਗਿਆ, ਉੱਥੇ ਧਰਨਾਕਾਰੀਆਂ ਵੱਲੋਂ ਜਲੀਲ ਕੀਤਾ ਗਿਆ। ਇਸ ਮਾਮਲੇ ਨੂੰ ਕਿਵੇਂ ਦੇਖਦੇ ਹੋ ਜਿਹੜਾ ਇਹ ਵਿਵਾਦ ਖੜਾ ਹੋਇਆ? ਦੇਖੋ, ਇਹ ਜਿਹੜੇ ਲੋਕ ਹੈ ਇਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਕਹਿੰਦੇ ਸੀਗੇ ਕਿ ਤੇਰੇ ਨਾਲ ਅਸੀਂ ਸ਼ਹੀਦ ਹੋਵਾਂਗੇ, ਤੇ ਸੰਤ ਜਰਨੈਲ ਸਿੰਘ ਦੀ ਅੱਖਾਂ ਮੀਟਣ ਦੀ ਦੇਰ ਹੈ। ਤੇ ਜਿਨ੍ਹਾਂ ਦੇ ਨਾਲ ਇਹ ਜਾ ਰਲੇ ਹੈ ਉਹਨਾਂ ਨੇ ਤਾਂ ਇੰਦਰਾ ਗਾਂਧੀ ਤੇ BJP ਦੇ ਨਾਲ ਮਿਲ ਕੇ ਮਿਲਟਰੀ ਹਮਲਾ ਕਰਾਇਆ ਹੈ ਇਹ ਦਰਬਾਰ ਸਾਹਿਬ ਦੇ ਉੱਤੇ। ਤੇ ਫਿਰ ਜਿਨ੍ਹਾਂ ਨੇ ਅੱਗੇ ਲਾਇਆ ਸੀ ਲੋਕਾਂ ਨੂੰ, ਉਹ ਸਰਕਾਰ ਦੇ ਨਾਲ ਜਾ ਕੇ ਫਾਇਦੇ ਲੈ ਲੈਣ ਤੇ ਮਹਾਲੀ ਦੇ ਮੈਦਾਨ ਦੇ ਵਿੱਚ ਇਹ ਜਿਹੜੇ ਲੋਕ ਸੰਤਾਂ ਦੀ ਗੱਲ ਕਰਦੇ ਸੀਗੇ ਇਹ ਹੁਣ ਨੰਗੇ ਹੋ ਗਏ ਆ। ਇਹ ਨੰਗੇ ਨਹੀਂ ਸੀ ਹੁੰਦੇ, ਇਹ ਵਿੱਚ ਹੀ ਸਾਡੇ ਭੱਜੇ ਫਿਰਦੇ ਸੀਗੇ। ਹੁਣ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਿਹੜੇ ਲੋਕ ਹੈਗੇ ਆ ਜਿਹੜੇ ਸਿੱਖ ਸੋਚ ਤੋਂ ਦੂਰ ਹੋ ਕੇ BJP RSS ਤੇ ਹਿੰਦੂਤਵ ਦੀ ਸੋਚ ਇਹਨਾਂ ਨੇ ਹਾਸਲ ਕਰ ਲਈ ਹੈ। ਅੱਛਾ, SGPC ਦੀ ਇਲੈਕਸ਼ਨ ਲੰਬੇ ਸਮੇਂ ਤੋਂ ਤੁਸੀਂ ਮੰਗ ਕਰਦੇ ਹੋ, ਹਜੇ ਵੀ ਜਿਹੜਾ ਉਹਦਾ ਫੈਸਲਾ ਨਹੀਂ ਲਿਆ ਜਾ ਰਿਹਾ, ਕੀ ਤਿਆਰੀ ਹੈ ਉਹਦੇ ਲਈ, ਜਾਂ ਕੀ ਜਿਹੜੇ ਮੰਗ ਵੀ ਕੋਈ ਜਾਂ ਸੰਸਦ ਦੇ ਵਿੱਚ ਇਹਦੀ ਗੱਲ ਵੀ ਚੱਕੀ? ਸਾਡੀ ਪਾਰਟੀ ਨੇ ਪਾਰਲੀਮੈਂਟ ਦੇ ਵਿੱਚ ਵੀ ਕਿਹਾ ਕਿ SGPC ਦੇ ਇਲੈਕਸ਼ਨਸ ਕਰਾਓ। 11 ਸਾਲ ਹੋ ਗਏ ਇਲੈਕਸ਼ਨ ਨਹੀਂ ਕਰ ਰਹੇ। ਆਪਣੀ ਬਹੁ ਗਿਣਤੀ ਦੀ ਪਾਰਲੀਮੈਂਟ ਹੈਗੀ ਹੈ ਦਿੱਲੀ ਦੇ ਵਿੱਚ, ਜੇ ਉਹਦੇ 5 ਸਾਲ ਦੇ ਅੰਦਰ ਅੰਦਰ ਇਲੈਕਸ਼ਨ ਨਾ ਹੋਣ ਪਾਰਲੀਮੈਂਟ ਦੇ ਤੇ ਇੱਥੇ ਦਾ ਸਾਰਾ ਰੌਲਾ ਪੈ ਜਾਊਗਾ। ਤੇ ਸਿੱਖਾਂ ਦੀ ਜਿਹੜੀ ਪਾਰਲੀਮੈਂਟ ਕਾਨੂੰਨ ਦੇ ਰਾਹੀਂ ਸਥਾਪਿਤ 1925 ਦੇ ਵਿੱਚ ਕੀਤੀ ਗਈ ਹੈ, ਉਹਦੇ ਇਲੈਕਸ਼ਨਸ ਹਿੰਦੂਤਵ ਦੀ ਸਰਕਾਰ ਸੈਂਟਰ ਕਿਉਂ ਨਹੀਂ ਕਰਾ ਰਹੀ? ਅੱਛਾ, ਇੱਕ ਸ਼ਰਾਬ ਫੈਕਟਰੀ ਲੱਗੀ ਹੋਈ ਸੀ ਜਿਹੜਾ ਬੰਦ ਕਰਨ ਦਾ ਫੈਸਲਾ ਲਿਆ ਗਿਆ। ਲੰਬੇ ਸਮੇਂ ਤੋਂ ਲੋਕ ਹੈ ਜਿਹੜੇ ਸੰਘਰਸ਼ ਵੀ ਕਰਦੇ ਨੇ, ਉਸ ਫੈਸਲੇ ਨੂੰ ਕਿਵੇਂ ਦੇਖਦਾ ਸਰਕਾਰ? ਜਿਹੜੇ ਆਪਣੇ ਸਿੰਘ ਸੰਘਰਸ਼ ਕਰ ਰਹੇ ਸੀਗੇ ਉਹਨਾਂ ਦੇ ਅੱਗੇ ਝੁਕਣਾ ਪਿਆ, ਪਰ ਤੁਹਾਨੂੰ ਪਤਾ ਨਹੀਂ ਕਿ ਜਿਹੜਾ ਯੂਰੇਨੀਅਮ ਹੈ ਇਹਦੀ ਇਨਰਿਚਮੈਂਟ ਪਲਾਂਟ ਸਤਲੁਜ ਦੇ ਉੱਤੇ ਕਿਤੇ ਲੱਗੀ ਹੋਈ ਹੈ ਜਿਹਦਾ ਸਾਨੂੰ ਪਤਾ ਨਹੀਂ। ਜਾਂ ਤਾਂ ਚੀਨ ਨੇ ਆਪਣੇ ਇਲਾਕੇ 'ਚ ਲਾਈ ਹੈ ਜਾਂ ਇੰਡੀਆ ਨੇ ਆਪਣੇ ਇਲਾਕੇ 'ਚ ਲਾਈ ਹੈ। ਇਹ ਯੂਰੇਨੀਅਮ ਦਾ ਇਨਰਿਚਮੈਂਟ ਪਲਾਂਟ ਦਾ ਜਿਹੜਾ ਗੰਦਾ ਪਾਣੀ ਹੈ ਉਹ ਸਾਡੇ ਸਤਲੁਜ ਦਰਿਆ ਦੇ ਵਿੱਚ ਜਾ ਰਿਹਾ ਹੈ। ਫਿਰ ਜਿਹੜੀ ਨੰਗਲ ਫਰਟੀਲਾਈਜ਼ਰ ਫੈਕਟਰੀ ਹੈ
ਉੱਥੇ ਜਿਹੜਾ ਨਿਊਕਲੀਅਰ ਪਰਮਾਣੂ ਹਥਿਆਰਾਂ ਦੇ ਲਈ ਹਥਿਆਰ ਤਿਆਰ ਹੁੰਦੇ ਹੈ, ਉੱਥੇ ਹੈਵੀ ਵਾਟਰ ਪਲਾਂਟ ਹੈ, ਉਹਦਾ ਵੀ ਗੰਦਾ ਪਾਣੀ ਸਤਲੁਜ ਦੇ ਵਿੱਚ ਜਾ ਰਿਹਾ ਹੈ। ਇਸ ਕਰਕੇ ਸਤਲੁਜ ਠਹਿਰ ਜਾ ਯਾਰ, ਇਸ ਕਰਕੇ ਸਤਲੁਜ ਦਾ ਪਾਣੀ ਸਾਰੇ ਮਾਲਵੇ 'ਚ ਆਉਂਦਾ ਹੈ। ਇਸ ਕਰਕੇ ਮਾਲਵੇ ਦੇ ਵਿੱਚ ਕੈਂਸਰ ਜ਼ਿਆਦਾ ਹੋ ਰਿਹਾ ਹੈ, ਪਰ ਮਾਝੇ ਦੇ ਵਿੱਚ ਤੇ ਦੁਆਬੇ ਦੇ ਵਿੱਚ ਘੱਟ ਹੈ। ਇਹਦੇ ਬਾਰੇ ਆਪਾਂ ਕੀ ਕਰ ਰਹੇ ਹਾਂ? ਜਿਹੜੀ ਫੈਕਟਰੀ ਦੀ ਗੱਲ ਤੁਸੀਂ ਕੀਤੀ ਹੈ ਉੱਥੋਂ ਦੀ, ਜਿਹਦਾ ਚੀਫ ਮਿਨਿਸਟਰ ਨੇ ਕਿਹਾ ਕਿ ਇਹਨੂੰ ਬੰਦ ਕਰਾਂਗੇ ਜ਼ੀਰੇ ਦੀ, ਉਹਦਾ ਪਾਣੀ ਵੀ ਸਤਲੁਜ ਦੇ ਵਿੱਚ ਜਾ ਰਿਹਾ ਹੈ। ਸੋ ਮੇਰਾ ਮਤਲਬ ਹੈ ਕਿ ਜਿੰਨਾ ਚਿਰ ਅਸੀਂ ਲੋਕ ਪੰਜਾਬ ਦੇ ਮਾਲਵੇ ਦੇ ਚੌਕਸ ਨਹੀਂ ਹੋਵਾਂਗੇ ਤੇ ਸਾਡੇ ਵਿੱਚ ਜਿਹੜਾ ਕੈਂਸਰ ਫੈਲੀ ਜਾਂਦਾ ਹੈ, ਇਹ ਫੈਲਦਾ ਰਹੂਗਾ। ਇੱਕ ਟ੍ਰਾਈਡੈਂਟ ਫੈਕਟਰੀ ਵੀ ਲੱਗੀ ਹੈ ਜਿਹਦੇ ਵੱਲੋਂ ਵੀ ਜਿਹੜਾ ਧਰਤੀ ਹੇਠਲਾ ਪਾਣੀ ਦੂਸ਼ਿਤ ਕੀਤਾ ਜਾ ਰਿਹਾ, ਕੀ ਇਸ ਕਿਸਮ ਦੀ ਕਾਰਵਾਈ ਉਹਦੇ ਖਿਲਾਫ ਵੀ ਹੋਣੀ ਚਾਹੀਦੀ ਹੈ? ਸਾਰਿਆਂ ਦੇ ਖਿਲਾਫ ਹੋਣੀ ਚਾਹੀਦੀ ਹੈ। ਪਿਛਲੀ ਪਾਰਲੀਮੈਂਟ ਦੇ ਵਿੱਚ ਮੈਂ ਕਿਹਾ ਸੀਗਾ, ਜਿਹੜੇ ਸਾਡੇ ਬਰਨਾਲੇ ਦੇ ਵਜ਼ੀਰ ਸਾਹਿਬ ਹੈ, ਕੀ ਨਾਮ ਉਹਨਾਂ ਦਾ, ਇਹ ਜਿਹੜਾ ਟ੍ਰਾਈਡੈਂਟ ਦੇ ਮਾਲਕ ਭੁੰਨਰ ਸਾਹਿਬ,